सिमरियै गुर तेग बहादुर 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 सिमरियै कर नौ निधि आवै ताई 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 कर नौ निध आवे ताए कर नौ निध आवे ताए नौ निध आवे ताए कर नौ निध आवे ताए अर्जन हर गोबिंद नो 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 सिमरु श्री हर राय कर नौ निधि आवै ताई कर नौ निधि आवै ताई कर नौ निधि आवै ताई कर नौ निध आवे ताए कर नौ निध आवे ताए कर नौ निधि कर नौ निध आवे ताए कर नौ निध आवे ताए कर नौ निध आवे ताए तेग बहादुर सिंह
ਸਹਾਈ ਕਰਨੋ ਨਿਦ ਆਵੈ ਤਾਈ ਕਰਨੋ ਨਿਦ ਆਵੈ ਤਾਈ ਕਰਨੋ ਨਿਦ ਆਵੈ ਤਾਈ ਕਰਨੋ ਨਿਦ ਆਵੈ ਤਾਏ ਕਰਨੋ ਨਿਦ ਆਵੈ ਤਾਏ ਕਰਨੋ ਨਿਦ ਆਵੈ ਤਾਈ ਕਰਨੋ ਨਿਦ ਆਵੈ ਤਾਈ ਕਰਨੋ ਨਿਦ ਆਵੈ ਤਾਏ ਕਰਨੋ ਨਿਦ ਆਵੈ ਤਾਏ ਤੇਗ ਬਹਾਦਰ ਸਿਮਰਿਐ ਗੁਰ ਤੇਗ ਬਹਾਦਰ ਸਿਮਰਿਐ ਤੇਗ ਬਹਾਦਰ ਸਿਮਰਿਐ ਗੁਰ ਤੇਗ ਬਹਾਦਰ ਸਿਮਰਿਐ ਤੇਗ ਬਹਾਦਰ ਸਿਮਰਿਐ ਗੁਰ ਤੇਗ ਬਹਾਦਰ ਸਿਮਰਿਐ ਤੇਗ ਬਹਾਦਰ ਸਿਮਰਿਐ ਤੇਗ ਬਹਾਦਰ ਸਿਮਰਿਐ ਕਰਨੋ ਨਿਦ ਆਵੈ ਤਾਈ ਕਰਨੋ ਨਿਦ ਆਵੈ ਤਾਈ ਕਰਨੋ ਨਿਦ ਆਵੈ ਤਾਈ ਕਰਨੋ ਨਿਦ ਆਵੈ ਤਾਈ ਕਰਨੋ ਨਿਦ ਆਵੈ ਤਾਏ ਕਰਨੋ ਨਿਦ ਆਵੈ ਤਾਏ ਕਰਨੋ ਕਰਨੋ ਨਿਦ ਨਿਦ ਆਵੈ ਤਾਈ ਕਰਨੋ ਨਿਦ ਆਵੈ ਤਾਈ ਕਰਨੋ ਨਿਦ ਆਵੈ ਤਾਏ ਕਰਨੋ ਨਿਦ ਆਵੈ ਤਾਏ ਕਰਨੋ ਨਿਦ ਆਵੈ ਤਾਈ ਕਰਨੋ ਨਿਦ ਆਵੈ ਤਾਈ ਕਰਨੋ ਨਿਦ ਆਵੈ ਤਾਏ ਕਰਨੋ ਨਿਦ ਆਵੈ ਤਾਏ ਕਰਨੋ ਨਿਦ ਆਵੈ ਤਾਈ ਕਰਨੋ ਨਿਦ ਆਵੈ ਤਾਈ ਕਰਨੋ ਨਿਦ ਆਵੈ ਤਾਏ ਕਰਨੋ ਨਿਦ ਆਵੈ ਤਾਏ ਕਰਨੋ ਨਿਦ ਆਵੈ ਤਾਈ ਕਰਨੋ ਨਿਦ ਆਵੈ ਤਾਏ ਸੋ ਸਤਿਗੁਰਾਂ ਜੀ ਦੀ ਪਾਵਨ ਅਲਾਹੀ ਬਾਣੀ ਦਾ ਕੀਰਤਨ ਕਰਦਿਆਂ ਤੋਂ ਅਨੇਕ ਤਰ੍ਹਾਂ ਦੀਆਂ ਗਲਤੀਆਂ ਰਹਿਣੀਆਂ ਸੁਭਾਵਿਕ ਨੇ। ਸਤਿਗੁਰੂ ਜੀ ਅਤੇ ਸਤਿਗੁਰਾਂ ਦੀ ਸੰਗਤ ਬਖਸ਼ਣਯੋਗ ਹੈ। ਸੋ ਧਰਮ ਹੇਤ ਸਾਕਾ ਜਨ ਕੀਆ ਸੀਸ ਦੀਆ ਪਰ ਸਿਰਨ ਨਾ ਦੀਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਹੁਤ ਹੀ ਸਤਿਕਾਰਯੋਗ ਸਰਦਾਰ ਸਿਮਰਜੀਤ ਸਿੰਘ ਜੀ ਮਾਨ, ਉਹਨਾਂ ਦੇ ਸਮੁੱਚੀ ਹੀ ਮੈਨੇਜਮੈਂਟ ਕਮੇਟੀ ਵੱਲੋਂ ਬਹੁਤ ਹੀ ਸੋਹਣੇ ਉਪਰਾਲੇ ਕਰਕੇ ਪਰਸੋਂ ਰੋਜ਼ ਤੋਂ ਪਿੰਡ ਦੀਨਾ ਸਾਹਿਬ ਦੀ ਦਾਣਾ ਮੰਡੀ ਵਿਖੇ 3 ਰੋਜ਼ਾ ਜੋ ਗੁਰਮਤਿ ਸਮਾਗਮ ਉਲੀਕੇ ਗਏ ਸਨ, ਅੱਜ ਤੀਸਰੇ ਦਿਨ ਦੇ ਗੁਰਮਤਿ ਸਮਾਗਮਾਂ ਦੀ ਆਰੰਭਤਾ ਹੋਈ ਹੈ। ਆਪ ਸੰਗਤ ਨੇ ਬੜੇ ਹੀ ਪਿਆਰ ਦੇ ਨਾਲ ਬੈਠ ਕੇ ਇਲਾਹੀ ਬਾਣੀ ਦਾ ਕੀਰਤਨ ਸਰਵਣ ਕੀਤਾ ਹੈ। ਸੋ ਆਓ ਅਗਲੇ ਸਮੇਂ ਦੇ ਲਈ ਸਾਡੇ ਸਾਥੀ ਬਾਣੀ ਦੇ ਕੀਰਤਨ ਦੇ ਨਾਲ ਜੋੜਨਗੇ। ਸੋ ਆਓ ਉਹਨਾਂ ਪਾਸੋਂ ਇਲਾਹੀ ਬਾਣੀ ਦਾ ਕੀਰਤਨ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ
ਹਰ ਹਰ ਜਨ ਦੋਏ ਏਕ ਹੈ, ਵਿਵ ਵਿਚਾਰ ਕਿਛ ਨਾਹੀ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਏ। ਜਲ ਤੇ ਉਪਜ ਤਰੰਗ ਜਿਉ, ਜਲ ਤੇ ਉਪਜ ਤਰੰਗ ਜਿਉ। ਜਲ ਤੇ ਉਪਜ ਤਰੰਗ ਜਿਉ, ਜਲ ਤੇ ਉਪਜ ਤਰੰਗ ਜਿਉ, ਜਲ ਤੇ ਉਪਜ ਤਰੰਗ ਜਿਉ। ਜਲ ਹੀ ਬਿਖੈ ਸਮਾਏ, ਜਲ ਹੀ ਬਿਖੈ ਸਮਾਏ। ਜਲ ਤੇ ਉਪਜ ਤਰੰਗ ਜਿਉ, ਜਲ ਤੇ ਉਪਜ ਤਰੰਗ ਜਿਉ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਏ। ਜਲ ਹੀ ਬਿਖੈ ਸਮਾਏ। ਜਲ ਤੇ ਉਪਜ ਤਰੰਗ ਜਿਉ, ਜਲ ਤੇ ਉਪਜ ਤਰੰਗ ਜਿਉ। ਹਰ ਹਰ ਜਨ ਦੋਏ ਏਕ ਹੈ, ਹਰ ਹਰ ਜਨ ਦੋਏ ਏਕ ਹੈ। ਹਰ ਹਰ ਜਨ ਦੋਏ ਏਕ ਹੈ, ਬਿਬ ਵਿਚਾਰ ਕੁਛ ਨਾਹੀ। ਹਰ ਹਰ ਜਨ ਦੋਏ ਏਕ ਹੈ, ਹਰ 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 ਜਨ ਦੋਏ ਏਕ ਹੈ, ਬਿਬ ਵਿਚਾਰ ਕਛ ਨਾਹੀ। ਬਿਬ ਵਿਚਾਰ ਕਛ ਨਾਹੀ। ਜਲ ਤੇ ਉਪਜ ਤਰੰਗ ਜਿਉ, ਜਲ ਤੇ ਉਪਜ ਤਰੰਗ ਜਿਉ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਏ। ਜਲ ਹੀ ਬਿਖੈ ਸਮਾਏ। ਜਲ ਤੇ ਉਪਜ ਤਰੰਗ
ਜਲ ਤੇ ਉਪਜ ਤਰੰਗ ਜਿਉ। हर हर जन दोए एक है, हर हर जन दोए एक है, हर हर जन दोए, हर हर जन दोए एक है, बिब विचार किस नाहे, जल ते उपजत रंग द्यों। सूरज किरण मिले जल का जल हुआरा, सूरज किरण मिले जल का जल हुआ। राम ज्योति ज्योत रली संपूर्ण थिया। राम जल ते उपज तरंग जो, जल ते उपज तरंग जो, जल ही बिखै समाए। जल ही बिखै समाए, जल ते उपज तरंग जो, जल ते उपज तरंग जो, जल ते उपज तरंग जो। हर हर जन दोए एक है, हर हर जन दोए एक है, हर हर जन दोए एक है, हर हर जन दोए, हर हर जन दोए एक है, हर हर जन दोए एक है, जल ही बिखै समाए। जल ही बिखै समाए, जल ते उपज तरंग जो, जल ते उपज तरंग जो, जल ते उपज, जल ते उपज, जल ते उपज तरंग जो। पवन में पवन समाया, ज्योति में ज्योत रल जाया। पवन में पवन समाया, ज्योति में ज्योत रल जाया। ज्योति में ज्योत रल जाया।
पवने में पवन समाया, ज्योति में ज्योत रल जाया राया, ज्योति में ज्योत रल जाया। पवन में पवन समाया, ज्योति में ज्योत रल जाया जाया, ज्योति में ज्योत रल जाया। माटी माटी होई एक, माटी माटी होई एक, रोबन हारे की कवन टेक, रोवन हार की कवन टेक। पवन में पवन समाया, ज्योति में ज्योत रल जाया, ज्योति में ज्योत रल जाया। माटी माटी होई एक, माटी माटी होई एक, रोबन हार की कवन टेक, रोवन हार की कवन टेक। कौन मुआ रे कौन मुआ, कौन मुआ कौन मुआ, ब्रह्म ज्ञानी मेल करो विचारा, ब्रह्म ज्ञानी मेल करो विचारा। ए तो चलत पया, ए तो चलत पया, पवन में पवन समाया, ज्योति में ज्योत रल जाया जाया, ज्योति में ज्योत रल जाया। पवन में पवन समाया, ज्योति में ज्योत रल जाया, ज्योति में ज्योत रल जाया। अगली कछ खबर न पाए, अगली कछ खबर न पाए, रोब
रोवन हारे पे उठ सदाई। परम मोह के बांधे बंद, परम मोह के बांधे बंद, सुपन पया पखलाए अंध, सुपन पया पखलाए अंध। पवन में पवन समाया, ज्योति में ज्योत रल जाया जाया, ज्योति में ज्योत रल जाया। पवन में पवन समाया, ज्योति में ज्योत रल जाया। एह तो रचना रचया करतार, एह तो रचना रचया करतार। आवत जावत हुक्म अपार, आवत जावत हुक्म अपार। न को मुआ न मरने जोग, न को मुआ न मरने जोग, न बिन से अब नासी होग, न बिन से अब नासी होग। पवन में पवन समाया, ज्योति में ज्योत रल जाया जाया, ज्योति में ज्योत रल जाया। पवन में पवन समाया, ज्योति में ज्योत रल जाया। माटी माटी होई एक, माटी माटी होई एक, माटी माटी होई एक। रोवन हारे की कवन टेक, रोवन हारे की कवन टेक। पवन में पवन समाया, ज्योति में ज्योत रल जाया, ज्योति में ज्योत रल जाया। पवन में पवन समाया, ज्योति में ज्योत रल जाया। जो एह जानो
सोए नाए जानन हारे को बल जाओ। कहो नानक गुर परम चुकाया, कहो नानक गुर परम चुकाया। ना कोई मरै न आवे जाया, ना कोई मरै न आवे जाया। पवन में पवन समाया, ज्योति में ज्योत रल जाया। पवन में पवन समाया, ज्योति में ज्योत रल जाया। माटी माटी होई एक, माटी माटी होई एक। रोवन हारे की कवन टेक, रोवन हारे की कवन टेक। पवन में पवन समाया, ज्योति में ज्योत रल जाया। पवन में पवन समाया, ज्योति में ज्योत रल जाया। जाया ज्योति में ज्योत रल जाया। जाया ज्योत रल जा, ज्योति में ज्योत रल जाया। पवन में पवन समाया, ज्योति में ज्योत रल जाया। ज्योति में ज्योत रल जाया, ज्योति में ज्योत ज्योत रल जाया। वाहिगुरु ਦਿੱਤੇ ਹੋਏ ਸਮੇਂ ਦੀ ਸਮਾਪਤੀ ਹੈ ਜੀ। ਭੁੱਲਾਂ ਚੁੱਕਾਂ ਦੀ ਸੀਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। गुरु की साजी नवाजी साध संगत जी, आप जी ਨੂੰ ਨਿਮਰਤਾ ਸਹਿਤ ਫਤਿਹ ਅੱਜ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਹੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਦਾਣਾ ਮੰਡੀ ਪੰਡਾਲ 'ਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ 9ਵੇਂ ਪਾਤਸ਼ਾਹ श्री गुरु तेग बहादुर जी, भाई मती दास, भाई सती दास, भाई दयाला जी का 350वां शहीदी दिहाड़ा मनाया जा रहा है। जिन्नियां भी संगतां गुरुद्वारा दीना साहब, जफरनामा साहब बैठियां ने जां लंगर छक रहीआं ने, उन्हां दे चरनां 'च बेनती है कि वो सारियां संगतां
ਦੀਨਾ ਸਾਹਿਬ ਦੀ ਦਾਣਾ ਮੰਡੀ ਵਿੱਚ ਪਹੁੰਚਣ। ਇਹ ਸਾਰਾ ਸਮਾਗਮ ਉੱਥੇ ਹੋ ਰਿਹਾ ਹੈ। ਸੋ ਮੈਂ ਫਿਰ ਦੁਬਾਰਾ ਬੇਨਤੀ ਕਰਦਾ ਸਾਰੀਆਂ ਸੰਗਤਾਂ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇਹ ਸ਼ਹੀਦੀ ਸਮਾਗਮ ਦੀਨਾ ਸਾਹਿਬ ਦੀ ਦਾਣਾ ਮੰਡੀ ਵਿੱਚ ਹੋ ਰਿਹਾ ਹੈ। ਜਿਹੜੀਆਂ ਵੀ ਸੰਗਤਾਂ ਗੁਰਦੁਆਰਾ ਸਾਹਿਬ ਲੰਗਰ ਛਕ ਰਹੀਆਂ ਨੇ ਜਾਂ ਉੱਥੇ ਬੈਠੀਆਂ ਨੇ, ਉਹ ਸਾਰਿਆਂ ਚਰਨਾਂ 'ਚ ਬੇਨਤੀ ਹੈ ਕਿ ਉਹ ਦਾਣਾ ਮੰਡੀ ਦੀਨਾ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰਨ। ਦਾਣਾ ਮੰਡੀ ਦੀਨਾ ਸਾਹਿਬ। ठीक है गुरु की साजी नवाजी साध संगत जी। पिछे थोड़े थोड़े पिछे थोड़े पिछे कर, थोड़ी मुंह ते ज़्यादा आउंदी। हाँ बस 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 ऐ घुमा दे बस बस ठीक है। गुरु की साजी नवाजी साध संगत जी, वाहिगुरू जी का खालसा वाहिगुरू जी की फतेह। हुण मैं बेनती करूँगा भाई हरजोत सिंह जी जो कि इत्थे दीना साहब तो ही ਹਨ, ਉਹ 10 ਮਿੰਟ ਲਈ 9ਵੇਂ ਪਾਤਸ਼ਾਹ ਦੋ ਗੁਰੂ ਤੇਗ ਬਹਾਦਰ ਜੀ ਦੇ ਸ਼ਲੋਕਾਂ ਦੀ ਵਿਆਖਿਆ ਕਰਨਗੇ। ਭਾਈ ਹਰਜੋਤ ਸਿੰਘ ਜੀ दीना साहब। गुरु चरनां विच साजी निवाजी गुरु रूप साध संगत जी, सब तो पहला दशमेश पिता दी बख्शी हुई फतेह दी सांझ पाईए। सारे गज के बुलाओ वाहिगुरू जी का खालसा वाहिगुरू जी की फतेह। ठीकर फोर दिल सिर प्रपुर किया प्यान, तेग बहादुर सी क्रिया करी न किन्हू आन। तेग बहादुर के चलत भयो जगत को सोख, है सब जग भयो जय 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 सुर लोक। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਸੀਂ 350 ਸਾਲਾ ਸ਼ਹੀਦੀ ਦਿਹਾੜਾ ਜੋ ਮਨਾ ਰਹੇ ਹਾਂ। ਬਹੁਤ ਹੀ ਸਤਿਕਾਰ ਦੇ ਪਾਤਰ ਨੇ ਜਿਨ੍ਹਾਂ ਨੇ ਇਹ ਸਮਾਗਮ ਇਸ ਪਾਵਨ ਧਰਤੀ ਜਫਰਨਾਮਾ ਸਾਹਿਬ ਵਿਖੇ ਮਨਾਉਣ ਦਾ ਫੈਸਲਾ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਸ਼ਹਾਦਤ ਉਸ ਸਮੇਂ ਦੀ ਸਰਕਾਰ ਜੋ ਲੋਕਾਂ 'ਤੇ ਅਤਿਆਚਾਰ ਕਰ ਰਹੀ ਸੀ ਉਸ ਦੇ ਖਿਲਾਫ ਦਿੱਤੀ। ਸਿੱਖ ਕਦੇ ਵੀ ਕਿਸੇ ਧਰਮ ਜਾਂ ਕਿਸੇ ਕੌਮ ਦੇ ਖਿਲਾਫ ਨਹੀਂ, ਸਿੱਖ ਹਮੇਸ਼ਾ ਅਤਿਆਚਾਰ ਦੇ ਖਿਲਾਫ ਰਹੇ ਨੇ। ਉਸ ਸਮੇਂ ਦਾ ਬਾਦਸ਼ਾਹ ਜੋ ਔਰੰਗਜ਼ੇਬ ਸੀ ਉਹ ਹਿੰਦੂਆਂ 'ਤੇ ਅਤਿਆਚਾਰ ਕਰਦਾ ਸੀ। ਇਸ ਲਈ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਸ਼ਹਾਦਤ ਦਿੱਤੀ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਵਿੱਚ
57 ਸ਼ਲੋਕ ਅਤੇ 59 ਸ਼ਬਦ ਦਰਜ ਹਨ, ਜੋ ਕਿ 15 ਰਾਗਾਂ ਵਿੱਚ ਗੁਰੂ ਸਾਹਿਬ ਦੀ ਬਾਣੀ ਦਰਜ ਹੈ। ਜਜਾਵੰਤੀ ਰਾਗ ਵਿੱਚ ਗੁਰੂ ਸਾਹਿਬ ਦੀ ਸਭ ਤੋਂ ਵੱਧ ਬਾਣੀ ਦਰਜ ਹੈ। ਅੱਜ ਮੈਂ ਆਪ ਜੀ ਨੂੰ ਸ਼ਲੋਕ ਮਹਲਾ 9ਵਾਂ ਜੋ ਕਿ ਸਰਵਣ ਕਰਾਵਾਂਗਾ, ਉਸ ਦੇ ਅਰਥਾਂ ਦੀ ਵਿਆਖਿਆ ਕਰਾਂਗਾ। ਆਪ ਜੀ ਨੂੰ ਬੇਨਤੀ ਹੈ ਕਿ ਆਪ ਜੀ ਨੇ ਇਕਾਗਰ ਚਿੱਤ ਹੋ ਕੇ ਸ਼ਲੋਕਾਂ ਨੂੰ ਸਰਵਣ ਕਰਨਾ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ 9ਵਾਂ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਲੋਕ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ। ਜੇ ਤੂੰ ਪਰਮਾਤਮਾ ਦੇ ਗੁਣ ਕਦੇ ਨਹੀਂ ਗਾਏ ਤਾਂ ਤੂੰ ਆਪਣਾ ਮਨੁੱਖਾ ਜਨਮ ਵਿਅਰਥ ਗਵਾ ਲਿਆ ਹੈ। ਕਹੋ ਨਾਨਕ ਹਰ ਭਜਮਨਾ ਜਹ ਬਿਦ ਜਲ ਕੋ ਮੀਨ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਮਨ, ਤੂੰ ਪਰਮਾਤਮਾ ਦਾ ਇਉਂ ਭਜਨ ਕਰਿਆ ਕਰ, ਉਸ ਦਾ ਨਾਮ ਜਪਿਆ ਕਰ ਤੇ ਉਸ ਨੂੰ ਜ਼ਿੰਦਗੀ ਦਾ ਆਪਣਾ ਆਸਰਾ ਬਣਾ, ਜਿਵੇਂ ਮਛਲੀ ਪਾਣੀ ਨੂੰ ਆਪਣੀ ਜ਼ਿੰਦਗੀ ਦਾ ਆਸਰਾ ਬਣਾ ਕੇ ਰੱਖਦੀ ਹੈ। ਵਿਖਿਆਨ ਸਿਉ ਕਾਹੇ ਰਚਿਓ ਨਿਮਕ ਨਾ ਹੋਏ ਉਦਾਸ। ਤੂੰ ਵਿਸ਼ਿਆਂ ਵਿੱਚ ਇੰਨਾ ਮਸਤ ਕਿਉਂ ਰਹਿਣਾ ਹੈ? ਤੂੰ ਅੱਖ ਝਪਕਣ ਜਿੰਨੇ ਸਮੇਂ ਲਈ ਵੀ ਵਿਸ਼ਿਆਂ ਤੋਂ ਚਿੱਤ ਨਹੀਂ ਹਟਾਉਂਦਾ। ਕਹੋ ਨਾਨਕ ਭਜ ਹਰ ਮਨਾ ਪਰੇ ਨ ਜਮ ਕੀ ਫਾਸ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਮਨ, ਪਰਮਾਤਮਾ ਦਾ ਭਜਨ ਕਰਿਆ ਕਰ, ਪਰਮਾਤਮਾ ਦਾ ਨਾਮ ਜਪਿਆ ਕਰ। ਭਜਨ ਦੀ ਬਰਕਤ ਨਾਲ ਜਮਾਂ ਦੀ ਫਾਈ ਗਲ ਵਿੱਚ ਨਹੀਂ ਪੈਂਦੀ। ਤਰਨਾ ਪੋਇਓ ਹੀ ਗਇਓ ਲਿਓ ਜਰਾ ਤਨ ਜੀਤ। ਤੇਰੀ ਜਵਾਨੀ ਬੇਪਰਵਾਹੀ ਵਿੱਚ ਲੰਘ ਗਈ ਹੈ, ਹੁਣ ਬੁਢਾਪੇ ਨੇ ਤੇਰੇ ਸਰੀਰ ਨੂੰ ਜਿੱਤ ਲਿਆ ਹੈ। ਕਹੋ ਨਾਨਕ ਭਜ ਹਰ ਮਨਾ ਉਦ ਜਾਤ ਹੈ ਬੀਤ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਮਨ, ਪਰਮਾਤਮਾ ਦਾ ਭਜਨ ਕਰਿਆ ਕਰ। ਉਮਰ ਸਦਾ ਲੰਘਦੀ ਜਾ ਰਹੀ ਹੈ, ਘਟਦੀ ਜਾ ਰਹੀ ਹੈ ਉਮਰ। ਬਿਰਧ ਪਇਓ ਸੂਝੇ ਨਹੀਂ ਕਾਲ ਪਹੁੰਚਿਓ ਆਨ। ਵੇਖ ਤੂੰ ਹੁਣ ਬੁੱਢਾ ਹੋ ਗਏ, ਪਰ ਤੈਨੂੰ ਅਜੇ ਵੀ ਇਹ ਸਮਝ ਨਹੀਂ ਆ ਰਹੀ ਕਿ ਮੌਤ ਤੇਰੇ ਸਿਰ ਆ ਪਹੁੰਚੀ ਹੈ। ਕਹੋ ਨਾਨਕ ਨਿਰਬਾਬਰੇ ਕਿਉਂ ਨਾ ਭਜੇ ਭਗਵਾਨ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਝੱਲੇ ਮਨੁੱਖ, ਤੂੰ ਪਰਮਾਤਮਾ ਦਾ ਭਜਨ ਕਿਉਂ ਨਹੀਂ ਕਰਦਾ? ਤੂੰ ਪਰਮਾਤਮਾ ਦਾ ਨਾਮ ਕਿਉਂ ਨਹੀਂ ਲੈਂਦਾ? ਧਨਦਾਰਾ ਸੰਪਦ ਸਗਲ ਜਿੰਨੀ ਆਪਣੀ ਕਰਮਾਨ। ਹੇ ਭਾਈ, ਧਨ ਇਸਤਰੀ ਸਾਰੀ ਜਾਇਦਾਦ ਜਿਸ ਨੂੰ ਤੂੰ ਆਪਣੀ ਕਰਕੇ ਮੰਨਿਆ ਹੈ, ਜਿਸ ਨੂੰ ਸਮਝਦਾ ਹੈ ਕਿ ਸਭ ਕੁਝ ਮੇਰਾ ਹੈ, ਇਨ ਮੈਂ ਕੁਝ ਸੰਗੀ ਨਹੀਂ ਨਾਨਕ ਸਾਚੀ ਜਾਨ। ਹੇ ਨਾਨਕ, ਇਹ ਗੱਲ ਸੱਚੀ ਸਮਝ ਕਿ ਇਹਨਾਂ ਸਾਰਿਆਂ ਵਿੱਚੋਂ ਕੋਈ ਇੱਕ ਵੀ ਤੇਰਾ ਸਾਥੀ ਨਹੀਂ ਬਣ ਸਕਦਾ, ਕੋਈ ਇੱਕ ਵੀ ਨਹੀਂ ਹੈ ਜੋ ਤੇਰੇ ਨਾਲ ਜਾਵੇਗਾ, ਸਭ ਕੁਝ ਇੱਥੇ ਹੀ ਰਹਿ ਜਾਣਾ ਹੈ। ਪਤਤ ਉਦਾਹਰਨ ਪਏ ਹਰਨ ਹਰ ਅਨਾਥ ਕੇ ਨਾਥ। ਪ੍ਰਭੂ ਜੀ ਵਿਕਾਰੀਆਂ ਨੂੰ ਵਿਕਾਰਾਂ ਤੋਂ ਬਚਾਉਣ ਵਾਲੇ, ਸਾਰੇ ਡਰ ਦੂਰ ਕਰਨ ਵਾਲੇ ਅਤੇ ਨੀਕ ਖਸਮਿਆਂ ਦੇ ਖਸਮ ਹਨ। ਕਹੋ ਨਾਨਕ ਤਹਿ ਜਾਨੀਐ ਸਦਾ ਬਸਤ ਤੁਮ ਸਾਥ। ਗੁਰੂ ਸਾਹਿਬ ਫਰਮਾਉਂਦੇ ਹਨ, ਉਸ ਪ੍ਰਭੂ ਨੂੰ ਇਉਂ ਸਮਝਣਾ ਚਾਹੀਦਾ ਹੈ ਕਿ ਉਹ ਸਦਾ ਤੇਰੇ ਨਾਲ ਵਸਦਾ ਹੈ, ਉਹ ਹਮੇਸ਼ਾ ਤੇਰੇ ਨਾਲ ਰਹਿੰਦਾ ਹੈ। ਤਨ ਤਨ ਜੇ ਤੋ ਕੋ ਦਿਓ ਤਾਂ ਸਿਉ ਨਹਿ ਨਾ ਕੀਨ। ਜਿਸ ਪਰਮਾਤਮਾ ਨੇ ਤੈਨੂੰ ਤਨ ਦਿੱਤਾ, ਸਰੀਰ ਦਿੱਤਾ, ਧਨ ਦਿੱਤਾ, ਤੂੰ ਉਸ ਪਰਮਾਤਮਾ ਨਾਲ ਪਿਆਰ ਨਹੀਂ ਪਾਇਆ। ਕਹੋ ਨਾਨਕ ਨਰ ਬਾਬਰੇ ਅਬ ਕਿਉਂ ਡੋਲਤ ਦੀਨ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਝੱਲੇ ਮਨੁੱਖ, ਪਰਮਾਤਮਾ ਦੇ ਨਾਮ ਤੋਂ ਬਿਨਾ ਹੁਣ ਅਤੁਰ ਹੋ ਕੇ ਤੂੰ ਘਬਰਾਇਆ ਕਿਉਂ ਫਿਰਦਾ ਹੈ? ਤੂੰ ਪਰਮਾਤਮਾ ਨੂੰ ਯਾਦ ਕਿਉਂ ਨਹੀਂ ਕਰਦਾ? ਤਨ ਤਨ ਸੰਪੇ ਸੁਖ ਦਿਓ ਔਰ ਜਹ ਨੀਕੇ ਤਾਮ। ਜਿਸ ਪਰਮਾਤਮਾ ਨੇ ਤੈਨੂੰ ਸਰੀਰ ਦਿੱਤਾ, ਧਨ ਦਿੱਤਾ, ਜਾਇਦਾਦ ਦਿੱਤੀ, ਸੋਹਣੇ ਘਰ ਔਰ ਜਹ ਨੀਕੇ ਧਾਮ, ਸੋਹਣੇ ਘਰ ਦਿੱਤੇ। ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨ ਰਾਮ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਮਨ ਸੁਣ, ਉਸ ਪਰਮਾਤਮਾ ਤੂੰ ਸਿਮਰਨ ਕਿਉਂ ਨਹੀਂ ਕਰਦਾ ਜਿਸ ਨੇ ਤੈਨੂੰ ਸਭ ਕੁਝ ਦਿੱਤਾ ਹੈ। ਸਭ ਸੁਖ ਦਾਤਾ ਰਾਮ ਹੈ ਦੂਸਰ ਨਾਹਨ ਕੋਏ। ਪਰਮਾਤਮਾ ਹੀ ਤੈਨੂੰ ਸਾਰੇ ਸੁੱਖ ਦੇਣ ਵਾਲਾ ਹੈ, ਉਸ ਦੇ ਬਰਾਬਰ ਦਾ ਹੋਰ ਕੋਈ ਵੀ ਨਹੀਂ ਹੈ, ਦੁਨੀਆ ਤੇ ਕੋਈ ਵੀ ਪਰਮਾਤਮਾ ਦੇ ਬਰਾਬਰ ਦਾ ਨਹੀਂ ਹੈ। ਕਹੋ ਨਾਨਕ ਸੁਨ ਰੇ ਮਨਾ ਤੈ ਸਿਮਰਤ ਗਤ ਹੋਏ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਮਨ ਸੁਣ, ਉਸ ਦਾ ਸਿਮਰਨ ਕਰਦਿਆਂ ਤੇਰੀ ਉੱਚੀ ਆਤਮਿਕ ਅਵਸਥਾ ਹੋ ਜਾਏਗੀ, ਤੈਨੂੰ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੋ ਜਾਏਗੀ। ਜੈ ਸਿਮਰਤ ਗਤ ਪਾਈ ਹੈ ਤਹਿ ਭਜ ਰੇ ਤੇ ਮੀਤ। ਹੇ ਮਿੱਤਰ, ਤੂੰ ਉਸ ਪਰਮਾਤਮਾ ਦਾ ਭਜਨ ਕਰਿਆ ਕਰ ਜਿਸ ਦਾ ਨਾਮ ਸਿਮਰਦਿਆਂ ਤੇਰੀ ਆਤਮਿਕ ਅਵਸਥਾ ਉੱਚੀ ਹੋ ਜਾਵੇ। ਕਹੋ ਨਾਨਕ ਸੁਨ ਰੇ ਮਰਾ ਔਦ ਕਟਤ ਹੈ ਨੀਤ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਮਨ ਸੁਣ, ਤੇਰੀ ਉਮਰ ਸਦਾ ਘਟਦੀ ਜਾ ਰਹੀ ਹੈ, ਉਮਰ ਲੰਘਦੀ ਜਾ ਰਹੀ ਹੈ, ਪਰਮਾਤਮਾ ਦਾ ਸਿਮਰਨ ਕਰਿਆ ਕਰ। ਪਾਂਚ ਤਤ ਕੋ ਤਨ ਰਚਿਓ ਜਾਨੋ ਚਤੁਰ ਸੁਜਾਨ। ਹੇ ਚਤੁਰ ਮਨੁੱਖ, ਹੇ ਸਿਆਣੇ ਮਨੁੱਖ, ਤੂੰ ਇਹ ਗੱਲ ਚੰਗੀ ਤਰ੍ਹਾਂ ਜਾਣਦਾ ਹੈ ਕਿ ਤੇਰਾ ਇਹ ਜੋ ਸਰੀਰ ਹੈ ਪਰਮਾਤਮਾ ਨੇ 5 ਤੱਤਾਂ ਤੋਂ ਬਣਾਇਆ ਹੈ। 5 ਤਤ ਕੋ ਤਨ ਰਚਿਓ ਜਾਨੋ ਚਤੁਰ ਸੁਜਾਨ। ਜਹ ਤੇ ਉਪਜਿਓ ਨਾਨਕਾ ਲੀਨ ਤਾਹੇ ਮਹਿਮਾਨ। ਹੇ ਨਾਨਕ, ਇਹ ਗੱਲ ਵੀ ਸੱਚੀ ਮੰਨ ਕਿ ਜਿਨ੍ਹਾਂ ਤੱਤਾਂ ਤੋਂ ਤੇਰਾ ਇਹ ਮਨੁੱਖੀ ਸਰੀਰ ਬਣਿਆ ਹੈ ਮੁੜ ਉਹਨਾਂ ਵਿੱਚ ਹੀ ਲੀਨ ਹੋ ਜਾਵੇਗਾ। ਘਟ ਘਟ ਮੇ ਹਰ ਜੂ ਬਸੇ ਸੰਤਨ ਕਹਿਓ ਪੁਕਾਰ। ਸੰਤ ਜਨਾਂ ਨੇ ਉੱਚੀ ਕੂਕ ਕੇ ਦੱਸ ਦਿੱਤਾ ਹੈ ਕਿ ਪਰਮਾਤਮਾ ਤਾਂ ਹਰ ਇੱਕ ਸਰੀਰ ਦੇ ਵਿੱਚ ਮੌਜੂਦ ਹੈ, ਹਰ ਇੱਕ ਸਰੀਰ ਵਿੱਚ ਵਸ ਰਿਹਾ ਹੈ।
ਕਹੋ ਨਾਨਕ ਤੈ ਭਜ ਮਨਾ ਭਉ ਨਿਧ ਉਤਰੇ ਪਾਰ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਮਨ, ਪ੍ਰਮਾਤਮਾ ਦਾ ਨਾਮ ਸਿਮਰਿਆ ਕਰ, ਉਸ ਦਾ ਭਜਨ ਕਰਿਆ ਕਰ, ਤੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਵੇਂਗਾ। ਸੁਖ ਦੁੱਖ ਪਰਸੇ ਨਹੀਂ ਲੋਭ ਮੋਹ ਅਭਿਮਾਨ। ਜਿਸ ਮਨੁੱਖ ਦੇ ਹਿਰਦੇ ਨੂੰ ਸੁੱਖ ਦੁੱਖ ਨਹੀਂ ਪਹੁ ਸਕਦੇ, ਲੋਭ ਮੋਹ ਹੰਕਾਰ ਨਹੀਂ ਪਹੁ ਸਕਦਾ। ਕਹੋ ਨਾਨਕ ਸੁਨ ਰੇ ਮਨਾ ਸੋ ਮੂਰਤ ਭਗਵਾਨ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਮਨ ਸੁਣ, ਉਹ ਮਨੁੱਖ ਪ੍ਰਮਾਤਮਾ ਦਾ ਰੂਪ ਹੋ ਜਾਂਦਾ ਹੈ। ਉਸਤਤ ਨਿੰਦਿਆ ਨਾਹੇ ਜੈ ਕੰਚਨ ਲੋ ਸਮਾਨ। ਜਿਸ ਮਨੁੱਖ ਦੇ ਮਨ ਨੂੰ ਉਸਤਤ ਨਹੀਂ ਡਲਾ ਸਕਦੀ, ਨਿੰਦਿਆ ਨਹੀਂ ਡਲਾ ਸਕਦੀ, ਜਿਸ ਦੇ ਲਈ ਸੋਨਾ ਤੇ ਲੋਹਾ ਇੱਕ ਬਰਾਬਰ ਨੇ। ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੇ ਜਾਨ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਮਨ ਸੁਣ, ਇਹ ਗੱਲ ਪੱਕੀ ਜਾਣ ਕਿ ਉਹ ਮਨੁੱਖ ਮਾਇਆ ਦੇ ਮੋਹ ਤੋਂ ਮੁਕਤ ਹੋ ਚੁੱਕਿਆ ਹੈ। ਉਸ ਨੂੰ ਮਾਇਆ ਦਾ ਕੋਈ ਲਾਲਚ ਨਹੀਂ। ਜਿਸ ਨੂੰ ਸੋਨੇ ਦਾ ਨਹੀਂ ਲਾਲਚ, ਉਸ ਨੂੰ ਮਾਇਆ ਦਾ ਕੋਈ ਲਾਲਚ ਨਹੀਂ। ਹਰ ਇੱਕ ਸੋਗ ਜਾ ਕੇ ਨਹੀਂ ਬੈਰੀ ਮੀਤ ਸਮਾਨ। ਜਿਸ ਮਨੁੱਖ ਦੇ ਹਿਰਦੇ ਵਿੱਚ ਖੁਸ਼ੀ ਗਮੀ ਆਪਣਾ ਜ਼ੋਰ ਨਹੀਂ ਪਾ ਸਕਦੀ, ਜਿਹਨੂੰ ਆਪਣੇ ਦੁਸ਼ਮਣ ਤੇ ਆਪਣੇ ਮਿੱਤਰ, ਵੈਰੀ ਮਿੱਤਰ ਇੱਕੋ ਜਿਹੇ ਜਾਪਦੇ ਹਨ, ਇੱਕ ਸਮਾਨ ਜਾਪਦੇ ਹਨ, ਉਹਨਾਂ ਵਿੱਚ ਕੋਈ ਅੰਤਰ ਨਹੀਂ ਲੱਗਦਾ। ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੇ ਜਾਨ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਮਨ ਸੁਣ, ਇਹ ਗੱਲ ਤੂੰ ਪੱਕੀ ਜਾਣ ਕਿ ਉਹ ਮਨੁੱਖ ਮਾਇਆ ਦੇ ਮੋਹ ਤੋਂ ਮੁਕਤ ਹੋ ਚੁੱਕਾ ਹੈ, ਉਸ ਨੂੰ ਮਾਇਆ ਦੇ ਮੋਹ ਤੋਂ ਖਲਾਸੀ ਮਿਲ ਚੁੱਕੀ ਹੈ। ਭੈ ਕਾਹੂ ਕੋ ਦੇਤ ਨੈ ਨੈ ਪੈਮਾਨ ਧਿਆਨ। ਜਿਹੜਾ ਮਨੁੱਖ ਕਿਸੇ ਨੂੰ ਕਦੇ ਡਰਾਉਂਦਾ ਨਹੀਂ ਤੇ ਨਾ ਹੀ ਕਿਸੇ ਤੋਂ ਡਰਦਾ ਹੈ। ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਮਨ ਸੁਣ, ਉਸ ਮਨੁੱਖ ਨੂੰ ਹੀ ਆਤਮਿਕ ਜੀਵਨ ਦੀ ਸੋਝ ਵਾਲਾ ਗਿਆਨਵਾਨ ਮਨੁੱਖ ਸਮਝ। ਜੈ ਵਿਖਿਆ ਸਗਲੀ ਤਜੀ ਲਿਓ ਭੇਖ ਬਰਾਗ। ਜਿਸ ਮਨੁੱਖ ਨੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਸਾਰੀ ਦੀ ਸਾਰੀ ਮਾਇਆ ਛੱਡ ਦਿੱਤੀ, ਉਸ ਨੇ ਹੀ ਵਿਰਾਗ ਦਾ ਸਹੀ ਰੂਪ ਧਾਰਨ ਕੀਤਾ। ਕਹੋ ਨਾਨਕ ਸੁਨ ਰੇ ਮਨਾ ਤੈ ਨਰ ਮਾਥੇ ਭਾਗ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਉਸ ਮਨੁੱਖ ਦੇ ਮੱਥੇ ਉੱਤੇ ਚੰਗੇ ਭਾਗ ਜਾਗੇ ਸਮਝ। ਜੈ ਵਿਖਿਆ ਜੈ ਮਾਇਆ ਮਮਤਾ ਤਜੀ ਸਭ ਤੇ ਪਇਓ ਉਦਾਸ। ਜਿਸ ਮਨੁੱਖ ਨੇ ਮਾਇਆ ਦਾ ਮੋਹ ਛੱਡ ਦਿੱਤਾ, ਸਾਰੇ ਵਿਸ਼ਿਆ ਵਿਕਾਰਾਂ ਤੋਂ ਉਪਰਾਮ ਹੋ ਗਿਆ। ਕਹੋ ਨਾਨਕ ਸੁਨ ਰੇ ਮਨਾ ਕਹੋ ਨਾਨਕ ਸੁਨ ਰੇ ਮਨਾ ਧੈ ਘਟ ਬ੍ਰਹਮ ਨਿਵਾਸ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਮਨ ਸੁਣ, ਉਸ ਮਨੁੱਖ ਦੇ ਹਿਰਦੇ ਵਿੱਚ, ਉਸ ਮਨੁੱਖ ਦੇ ਮਨ ਵਿੱਚ ਪ੍ਰਮਾਤਮਾ ਦਾ ਨਿਵਾਸ ਹੋ ਜਾਂਦਾ ਹੈ। ਜੈ ਪ੍ਰਾਣੀ ਹੋਮੇ ਤਜੀ ਕਰਤਾ ਰਾਮ ਪਛਾਨ। ਜਿਸ ਮਨੁੱਖ ਨੇ ਕਰਤਾਰ ਅਕਾਲ ਪੁਰਖ ਵਾਹਿਗੁਰੂ ਨਾਲ ਡੂੰਗੀ ਸਾਝ ਪਾ ਲਈ ਤੇ ਆਪਣੇ ਅੰਦਰੋਂ ਹਉਮੈ ਤਿਆਗ ਦਿੱਤੀ। ਕਹੋ ਨਾਨਕ ਬਹੁ ਮੁਕਤ ਨਰ ਇਹ ਮਨ ਸਾਚੀ ਮਾਨ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਮਨ, ਇਹ ਗੱਲ ਤੂੰ ਸੱਚੀ ਮੰਨ ਕਿ ਉਹ ਮਨੁੱਖ ਮੁਕਤ ਹੈ। ਪੈ ਨਾਸਨ ਦੁਰਮਤ ਹਰਨ ਕਲਮੇ ਹਰਿ ਕੋ ਨਾਮ। ਇਸ ਕਲੇਸ਼ਾ ਭਰੇ ਸੰਸਾਰ ਵਿੱਚ ਪ੍ਰਮਾਤਮਾ ਦਾ ਨਾਂ ਹੀ ਸਾਰੇ ਡਰ ਦੂਰ ਕਰਨ ਵਾਲਾ ਹੈ, ਖੋਟੀ ਮਤ ਨੂੰ ਦੂਰ ਕਰਨ ਵਾਲਾ ਹੈ। ਨਿਸ ਦਿਨ ਜੋ ਨਾਨਕ ਭਜੈ ਸਫਲ ਹੋਏ ਤੇ ਕਾਮ। ਹੇ ਨਾਨਕ, ਜਿਹੜੇ ਮਨੁੱਖ ਦਿਨ ਰਾਤ ਪ੍ਰਮਾਤਮਾ ਦਾ ਸਿਮਰਨ ਕਰਦੇ ਨੇ, ਪ੍ਰਮਾਤਮਾ ਦਾ ਨਾਮ ਜਪਦੇ ਨੇ, ਉਹਨਾਂ ਦੇ ਸਾਰੇ ਕਾਰਜ ਰਾਸ ਹੁੰਦੇ ਨੇ, ਨੇਪੜੇ ਚੜ ਜਾਂਦੇ ਨੇ। ਜੇ ਬਾਗੁਣ ਗੋਬਿੰਦ ਭਜੋ ਕਰਨ ਸੁਨੋ ਹਰਿ ਨਾਮ। ਆਪਣੀ ਜੀਭ ਨਾਲ ਪ੍ਰਮਾਤਮਾ ਦੇ ਗੁਣ ਗਾਇਆ ਕਰੋ, ਆਪਣੇ ਕੰਨਾਂ ਨਾਲ ਪ੍ਰਮਾਤਮਾ ਦਾ ਨਾਮ ਸੁਣਿਆ ਕਰੋ। ਕਹੋ ਨਾਨਕ ਸੁਨ ਰੇ ਮਨਾ ਪਰੇ ਨ ਜਮ ਕੇ ਤਾਮ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਮਨ, ਜਿਹੜੇ ਮਨੁੱਖ ਪ੍ਰਮਾਤਮਾ ਦਾ ਨਾਮ ਜਪਦੇ ਹਨ, ਉਹ ਜਮਾਂ ਦੇ ਵਸ ਵਿੱਚ ਨਹੀਂ ਪੈਂਦੇ। ਜੋ ਪ੍ਰਾਣੀ ਮਮਤਾ ਤਜੈ ਲੋਭ ਮੋਹ ਅਹੰਕਾਰ। ਜਿਹੜਾ ਮਨੁੱਖ ਆਪਣੇ ਅੰਦਰੋਂ ਮਾਇਆ ਮਮਤਾ ਤਿਆਗਦਾ ਤੇ ਲੋਭ ਮੋਹ ਹੰਕਾਰ ਦੂਰ ਕਰਦਾ। ਕਹੋ ਨਾਨਕ ਆਪਨ ਤਰੇ ਔਰਨ ਲੇਤ ਉਦਾਰ। ਗੁਰੂ ਸਾਹਿਬ ਫਰਮਾਉਂਦੇ ਹਨ, ਉਹ ਆਪ ਵੀ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ ਤੇ ਹੋਰਾਂ ਨੂੰ ਵੀ ਵਿਕਾਰਾਂ ਤੋਂ ਬਚਾ ਲੈਂਦਾ ਹੈ। ਜੋ ਸੁਪਨਾ ਔਰ ਪੇਖਣਾ ਐਸੇ ਜਗ ਕੋ ਜਾਨ। ਜਿਵੇਂ ਮਨੁੱਖ ਸੁੱਤਾ ਪਿਆ ਸੁਪਨਾ ਵੇਖਦਾ ਹੈ, ਉਸ ਸੁਪਨੇ ਵਿੱਚ ਕਈ ਤਰ੍ਹਾਂ ਦੇ ਪਦਾਰਥ ਦੇਖੀਦੇ ਹਨ, ਇਸੇ ਤਰ੍ਹਾਂ ਹੀ ਇਸ ਜਗਤ ਨੂੰ ਸਮਝ ਲੈ। ਇਨਮੇ ਕੁਛ ਸਾਚੋ ਨਹੀਂ ਨਾਨਕ ਬਿਨ ਭਗਵਾਨ। ਹੇ ਨਾਨਕ, ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਇਸ ਜਗਤ ਵਿੱਚ ਕੁਝ ਵੀ ਸੱਚਾ ਨਹੀਂ ਹੈ, ਕੁਝ ਵੀ ਸਾਥ ਨਿਭਾਉਣ ਵਾਲਾ ਨਹੀਂ ਹੈ। ਨਿਸ ਦਿਨ ਮਾਇਆ ਕਾਰਨੇ ਪ੍ਰਾਣੀ ਢੋਲਤ ਨੀਤ। ਮਾਇਆ ਦੇ ਨਸ਼ੇ ਵਿੱਚ ਅੰਨਾ ਹੋਇਆ ਮਨੁੱਖ ਮਾਇਆ ਦੀ ਖਾਤਰ ਰਾਤ ਦਿਨ ਭਟਕਦਾ ਫਿਰਦਾ ਹੈ। ਕੋਟਨ ਮੈਂ ਨਾਨਕੂ ਨਾਰਾਇਣ ਜੈ ਜੈ ਚੀਤ। ਹੇ ਨਾਨਕ, ਕਰੋੜਾਂ ਬੰਦਿਆਂ ਵਿੱਚ ਕੋਈ ਬਿਰਲਾ ਹੀ ਹੁੰਦਾ ਹੈ ਜਿਸ ਦੇ ਮਨ ਵਿੱਚ ਪਰਮਾਤਮਾ ਦੀ ਯਾਦ ਟਿਕੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰੂੰਗਾ ਕਿ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ
ਮੈਂਬਰ ਪੀਏਸੀ ਪੰਜਾਬ ਦੀ ਬਾਡੀ ਅਤੇ ਇਸਤਰੀ ਵਿੰਗੀ ਦੀ ਪੰਜਾਬ ਦੀ ਬਾਡੀ, ਉਹ ਸਾਰੇ ਜਿੰਨੇ ਵੀ ਸੱਜਣ ਇੱਥੇ ਪਹੁੰਚੇ ਨੇ ਉਹ ਸਟੇਜ 'ਤੇ ਵਿਰਾਜਮਾਨ ਹੋ ਜਾਣ ਤਾਂ ਕਿ ਆਪਾਂ ਬੁਲਾਰਿਆਂ ਦੀ ਸਟੇਜ ਸ਼ੁਰੂ ਕਰ ਸਕੀਏ। ਜੋ ਅਸੀਂ 9ਵੇਂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਉਸ ਵਕਤ ਇਸ ਦੇਸ਼ ਦਾ ਰਾਜਾ ਔਰੰਗਜ਼ੇਬ ਸੀ, ਜਿਨੇ ਮਿਥ ਲਿਆ ਸੀ ਕਿ ਇਸ ਧਰਤੀ ਤੇ ਇਸ ਖਿੱਤੇ 'ਚ ਇੱਕੋ ਹੀ ਧਰਮ ਹੋਣਾ ਚਾਹੀਦਾ ਹੈ। ਤਾਂ ਗੁਰੂ ਤੇਗ ਬਹਾਦਰ ਜੀ ਨੇ ਜ਼ੁਲਮ ਦੇ ਖਿਲਾਫ ਕਿ ਜ਼ਬਰਦਸਤੀ ਤੂੰ ਕਿਸੇ ਦਾ ਧਰਮ ਤਬਦੀਲ ਨਹੀਂ ਕਰ ਸਕਦਾ, ਆਪਣੀ ਸ਼ਹਾਦਤ ਦਿੱਤੀ ਸੀ। ਮੈਂ ਮਹਿਸੂਸ ਕਰਦਾ ਕਿ ਅੱਜ ਭਾਵੇਂ ਰਾਜ ਬਦਲ ਗਿਆ ਪਰ ਜ਼ੁਲਮ ਉਹੀ ਹੋ ਰਿਹਾ ਹੈ। ਅੱਜ ਵੀ ਇੰਡੀਅਨ ਸਟੇਟ ਕਹਿੰਦੀ ਹੈ ਇੱਕ ਬੋਲੀ, ਇੱਕ ਧਰਮ, ਹਿੰਦੀ, ਹਿੰਦੂ, ਹਿੰਦੁਸਤਾਨ ਹੋਣਾ ਚਾਹੀਦਾ ਹੈ। ਤਾਂ ਫਿਰ ਇਹ ਅਸੀਂ ਕਿਵੇਂ ਮਹਿਸੂਸ ਕਰੀਏ ਕਿ ਔਰੰਗਜ਼ੇਬ ਦੇ ਰਾਜ ਜਾਂ ਅੱਜ ਮੋਦੀ ਦੇ ਰਾਜ ਦਾ ਕੋਈ ਫਰਕ ਹੈ? ਬਿਲਕੁਲ ਕੋਈ ਫਰਕ ਨਹੀਂ। ਆ ਮੇਰੇ ਸਾਹਮਣੇ ਸੁਖਵਿੰਦਰ ਸਿੰਘ ਜੀ ਭਾਟੀਆ, ਇਹਨਾਂ ਦੇ ਨਾਲ ਜਥੇਦਾਰ ਪਹੁੰਚੇ ਨੇ, ਜਿਨ੍ਹਾਂ ਨੇ ਨਵੰਬਰ 84 ਦਾ ਸਾਰਾ ਜ਼ੁਲਮ ਆਪਣੇ ਪਿੰਡੇ ਤੇ ਹੰਢਾਇਆ। ਤੀਜਾ ਵੱਡਾ ਘੱਲੂਘਾਰਾ ਜੂਨ 84 ਇੰਡੀਅਨ ਸਟੇਟ ਨੇ ਸਾਡੇ ਤੇ ਵਰਤਾਇਆ। ਅੱਜ ਇੱਥੇ ਘੱਟ ਗਿਣਤੀਆਂ ਮਹਿਫੂਜ਼ ਨਹੀਂ ਹਨ। ਗੁਰੂ ਸਾਹਿਬ ਨੇ ਵੀ ਮਨੁੱਖੀ ਅਧਿਕਾਰਾਂ ਵਾਸਤੇ ਆਪਣੀ ਸ਼ਹਾਦਤ ਦਿੱਤੀ, ਪਰ ਅੱਜ ਵੀ ਸਾਡੇ ਹੱਕ, ਸਾਡੇ ਮਨੁੱਖੀ ਅਧਿਕਾਰ, ਉਹਨਾਂ ਦਾ ਘਾਣ ਹੋ ਰਿਹਾ ਹੈ। ਸੋ ਮੈਂ ਸਾਡੇ ਮੋਗੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਬਲਰਾਜ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਆਈ ਸੰਗਤ ਨੂੰ ਜੀ ਆਇਆਂ ਕਹਿਣਗੇ ਤੇ ਨਾਲ 5 ਮਿੰਟ ਆਪਣੇ ਵਿਚਾਰ ਸਾਂਝੇ ਕਰਨਗੇ। ਸਰਦਾਰ ਬਲਰਾਜ ਸਿੰਘ ਜੀ ਮੋਗਾ। ਇਹਨਾਂ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਤਜਿੰਦਰ ਸਿੰਘ ਜੀ ਦਿਓਲ, ਜੋ ਕਿ ਸਾਡੇ ਯੂਥ ਦੇ ਪ੍ਰਧਾਨ ਨੇ, ਉਹਨਾਂ ਨੂੰ ਉਹ ਵੀ ਸਟੇਜ ਤੇ ਆ ਜਾਣ। ਇਹਨਾਂ ਤੋਂ ਬਾਅਦ ਉਹਨਾਂ ਟਾਈਮ ਹੈ। ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾਂ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਦੇ ਲਈ ਸੱਜ ਬੈਠੀ ਗੁਰੂ ਪਿਆਰੀ ਸਾਧ ਸੰਗਤ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਗੁਜ਼ਾਰਿਸ਼ ਕਰਨਾ ਚਾਹਾਂਗਾ ਕਿ ਜੋ ਸੰਗਤ ਪਿੱਛੇ ਚਾਹ ਤੇ ਲੰਗਰ ਦੇ ਨੇੜੇ ਬੈਠੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਉੱਠ ਕੇ ਤੁਸੀਂ ਅੱਗੇ ਪੰਡਾਲ ਵਿੱਚ ਆ ਜਾਓ। ਬਹੁਤ ਸਾਰੀ ਸੰਗਤ ਗੁਰਦੁਆਰਾ ਸਾਹਿਬ ਦੇ ਵਿੱਚ ਚਲੀ ਗਈ ਹੈ। ਉਹਨਾਂ ਨੂੰ ਵੀ ਬੇਨਤੀ ਹੈ ਕਿ ਨਮਸਕਾਰ ਕਰਨ ਤੋਂ ਬਾਅਦ ਉਹ ਦਾਣਾ ਮੰਡੀ ਵਿੱਚ ਸਜੇ ਹੋਏ ਪੰਡਾਲ ਦੇ ਵਿੱਚ ਆਉਣ ਦੀ ਕਿਰਪਾਲਤਾ ਕਰਨ, ਕਿਉਂਕਿ ਅੱਜ ਇੱਕ ਵੱਡਾ ਦਿਨ ਹੈ ਸਿੱਖ ਕੌਮ ਲਈ, ਮਾਣ ਵਾਲਾ ਦਿਨ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਵੱਡੀ ਕੁਰਬਾਨੀ ਕੀਤੀ ਹੈ। ਜੇ ਆਪਾਂ ਦੁਨੀਆ ਦੇ ਇਤਿਹਾਸ ਨੂੰ ਫਰੋਲੀਏ ਤੇ ਮਨੁੱਖੀ ਹੱਕਾਂ ਹਕੂਕਾਂ ਦੇ ਲਈ ਇਸ ਤੋਂ ਵੱਡੀ ਕੁਰਬਾਨੀ ਅੱਜ ਤੱਕ ਨਹੀਂ ਹੋਈ।
ਇਸ ਜਗ੍ਹਾ ਨੂੰ ਕਿਉਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਚੁਣਿਆ ਹੈ? ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਔਰੰਗਜ਼ੇਬ ਨੂੰ ਜਫਰਨਾਮਾ ਲਿਖਿਆ ਇਸ ਦੀਨਾ ਕਾਂਗੜ ਦੀ ਧਰਤੀ ਤੋਂ। ਬਿਲਕੁਲ ਨਾਲ ਹੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਲੋਹਗੜ੍ਹ ਸਾਹਿਬ ਜਫਰਨਾਮਾ ਸਾਹਿਬ ਗੁਰਦੁਆਰਾ। ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਪੂਰੇ ਸੰਸਾਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਦਿੱਲੀ ਦੀ ਸਰਕਾਰ ਵੀ ਮਨਾ ਰਹੀ ਹੈ, ਪੰਜਾਬ ਦੀ ਸਰਕਾਰ ਵੀ ਮਨਾ ਰਹੀ ਹੈ, ਸ਼੍ਰੋਮਣੀ ਕਮੇਟੀ ਵੀ ਮਨਾ ਰਹੀ ਹੈ, ਵੱਖ-ਵੱਖ ਸੰਸਥਾਵਾਂ ਮਨਾ ਰਹੀਆਂ ਨੇ। ਪਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਫੈਸਲਾ ਕੀਤਾ ਹੈ ਕਿ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਉਸ ਵੇਲੇ ਦੀ ਜਾਬਰ ਹਕੂਮਤ ਨੂੰ ਵੰਗਾਰ ਕੇ ਔਰ ਲਲਕਾਰ ਕੇ ਕਿਹਾ ਕਿ ਤੁਸੀਂ ਜਬਰੀ ਧਰਮ ਪਰਿਵਰਤਨ ਨਹੀਂ ਕਰ ਸਕਦੇ, ਉਹਨਾਂ ਨੇ ਆਪਣੀ ਸ਼ਹਾਦਤ ਦੇ ਕੇ ਧਰਮ ਪਰਿਵਰਤਨ ਰੋਕਿਆ, ਕਹਿਣ ਤੋਂ ਪਾਰ ਜੋਰਾ ਜ਼ਬਰਦਸਤੀ ਨੂੰ ਰੋਕਿਆ। ਤੇ ਅੱਜ ਵੀ 1947 ਤੋਂ ਬਾਅਦ ਸਿੱਖ ਕੌਮ ਦੇ ਨਾਲ ਜਿੰਨੀਆਂ ਵੀ ਘਟਨਾਵਾਂ ਹੋਈਆਂ ਉਹਨਾਂ ਦਾ ਅੱਜ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਚਾਹੇ ਉਹ 1978 ਸੀ, ਚਾਹੇ 1984 ਸੀ, ਚਾਹੇ ਦਿੱਲੀ ਵਿੱਚ ਸਿੱਖ ਕੌਮ ਦੀ ਜੈਨੋਸਾਈਡ ਹੋਈ, ਚਾਹੇ ਪੰਜਾਬ ਦੇ ਵਿੱਚ 1984 ਤੋਂ ਲੈ ਕੇ 95 ਤੱਕ ਸਿੱਖ ਨੌਜਵਾਨਾਂ ਨੂੰ ਕੋਹ ਕੇ ਮਾਰਿਆ ਗਿਆ, ਚਾਹੇ ਗੁਰੂ ਸਾਹਿਬ ਦੀ ਬੇਅਦਬੀ ਹੋਵੇ, ਚਾਹੇ ਅੱਜ ਸਿੱਖ ਨੌਜਵਾਨਾਂ ਨੂੰ ਨਸ਼ਾ ਪਰੋਸਿਆ ਜਾ ਰਿਹਾ ਹੈ, ਚਾਹੇ ਸਾਡੇ ਸਿੱਖ ਕੌਮ ਦੇ ਗਲਾਂ ਦੇ ਉੱਪਰ ਡੇਰਾਵਾਦ ਚੜਾਇਆ ਜਾ ਰਿਹਾ ਹੈ। ਇਹ ਸਾਰਾ ਕੁਝ ਸਰਕਾਰਾਂ ਕਰ ਰਹੀਆਂ ਨੇ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਤੋਂ ਸੇਧ ਲੈਂਦਾ ਹੋਇਆ ਇਸ ਲੜਾਈ ਨੂੰ ਲਗਾਤਾਰ ਲੜ ਰਿਹਾ ਹੈ। ਸੋ ਆਪਾਂ ਨੂੰ ਇਹ ਗੱਲ ਸਮਝਣੀ ਜ਼ਰੂਰੀ ਹੈ ਕਿ ਜਿਹੜੇ ਮਨੁੱਖੀ ਹੱਕ ਹਕੂਕ ਹੁੰਦੇ ਨੇ ਉਹ ਕਿਸੇ ਵੀ ਕੌਮ ਲਈ, ਕਿਸੇ ਵੀ ਦੇਸ਼ ਲਈ, ਕਿਸੇ ਵੀ ਖਿੱਤੇ ਲਈ, ਕਿਸੇ ਵੀ ਖਿੱਤੇ ਵਿੱਚ ਵਸਦੇ ਲੋਕਾਂ ਲਈ ਉਹ ਜ਼ਰੂਰੀ ਹੁੰਦੇ ਨੇ। ਪਰ ਸਾਨੂੰ ਅੱਜ ਦੀ ਗੌਰਮੈਂਟ ਇਹ ਅਹਿਸਾਸ ਕਰਾ ਰਹੀ ਹੈ ਗੁਲਾਮੀ ਵਾਲੀ ਗੱਲ। ਪਰ ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਕਹਿ ਕੇ ਇੱਕ ਵੱਡੀ ਲੜਾਈ ਸ਼ੁਰੂ ਕੀਤੀ ਸੀ ਜਿਹੜੀ ਬਦਸਤੂਰ ਜਾਰੀ ਹੈ। ਜਿਵੇਂ ਅੱਜ 350 ਸਾਲਾਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਨੂੰ ਵੱਡੇ ਪੱਧਰ ਤੇ ਯਾਦ ਕੀਤਾ ਜਾ ਰਿਹਾ ਹੈ, ਪਰ ਅੱਜ ਦੀ ਹਕੂਮਤ ਵੀ ਇਹ ਮੈਸੇਜ ਦੇਖ ਲਵੇ ਕਿ ਸਾਡੇ ਗੁਰੂ ਸਾਹਿਬਾਨ ਨੂੰ, ਸਾਡੇ ਟੋਪਰਜ਼ ਨੂੰ, ਗੁਰੂ ਅਰਜਨ ਸਾਹਿਬ ਤੋਂ ਸ਼ੁਰੂ ਕਰਕੇ ਤੁਸੀਂ ਹੁਣ ਤੱਕ ਮਾਰ ਰਹੇ ਹੋ, ਪਰ ਜਿਹੜਾ ਖਾਲਸਾ ਪੰਥ ਹੈ, ਸਿੱਖ ਪੰਥ ਹੈ, ਚੜ੍ਹਦੀ ਕਲਾ ਨਾਲ ਅੱਗੇ ਵਧ ਰਿਹਾ ਹੈ। ਸੋ ਆਪਾਂ ਗੁਰੂ ਪਿਆਰੀ ਸਾਧ ਸੰਗਤ ਇਹ ਗੱਲ ਇੱਥੇ ਕਰਨੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ, ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ, ਤੇ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਤਾਬਿਆ ਬੈਠੇ ਹਾਂ। ਸਾਨੂੰ ਅਗਵਾਈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਚਾਹੀਦੀ ਹੈ। ਪੰਜਾਬ ਦੇ ਵਿੱਚ ਬਣਿਆ ਹੋਇਆ ਡੇਰਾਵਾਦ, ਪੰਜਾਬ ਦੇ ਵਿੱਚ ਝੂਠੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਨਿਤ ਨਵਾਂ ਕੋਈ ਸ਼ੋਸ਼ਾ ਛੱਡ ਕੇ ਸਾਡੇ ਪੰਜਾਬ ਦਾ ਨੁਕਸਾਨ ਕਰਦੀਆਂ ਨੇ, ਉਹਨਾਂ ਤੋਂ ਤੁਸੀਂ ਬਚ ਕੇ ਰਹਿਣਾ ਹੈ ਤੇ ਆਪਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਲੜ ਲੱਗਣਾ ਹੈ। ਮੇਰੀਆਂ ਸਤਿਕਾਰਯੋਗ ਮਾਤਾਵਾਂ ਤੇ ਭੈਣਾਂ ਬੈਠੀਆਂ ਨੇ, ਮੈਂ ਇਹਨਾਂ ਨੂੰ ਖਾਸ ਬੇਨਤੀ ਕਰਨਾ ਚਾਹਾਂਗਾ ਕਿ ਅੱਜ ਪੰਜਾਬ ਦੀ ਨੌਜਵਾਨੀ ਨੂੰ, ਕਹਿਣ ਤੋਂ ਭਾਵ ਸਿੱਖ ਕੌਮ ਦੀ ਪਨੀਰੀ ਨੂੰ ਨਸ਼ਾ ਪਰੋਸਿਆ ਜਾ ਰਿਹਾ ਹੈ। ਇਹ ਵੀ ਸਾਡੀ ਜੈਨੋਸਾਈਡ ਹੈ, ਕਤਲੋਗਾਰਤ ਹੈ, ਨੌਜਵਾਨ ਨਸ਼ੇ ਨਾਲ ਮਰ ਰਹੇ ਨੇ। ਪਰ ਜੇ ਤੁਸੀਂ ਇਸ ਗੱਲ ਵੱਲ ਖਿਆਲ ਕਰੋ ਕਿ ਤੁਸੀਂ ਇਸ ਸਮਾਜ ਦੀਆਂ ਸਿਰਜਿਕੋ, ਵੱਡਾ ਮਾਣ ਗੁਰੂ ਸਾਹਿਬ ਨੇ ਦਿੱਤਾ ਹੈ, ਸਿਓ ਕੋ ਮੰਦਾ ਆਖੀਐ ਜਿਤ ਜੰਮੈ ਰਜਾਨ। ਤੇ ਅੱਜ ਤੁਹਾਡਾ ਫਰਜ਼ ਬਣਦਾ ਹੈ, ਜਿਵੇਂ ਕਿਸੇ ਵੇਲੇ ਮਾਤਾ ਗੁਜਰ ਕੌਰ ਨੇ, ਮਾਤਾ ਸਾਹਿਬ ਕੌਰ ਨੇ, ਮਹਾਰਾਣੀ ਜਿੰਦਾ ਨੇ, ਮਾਤਾ ਭਾਗ ਕੌਰ ਨੇ, ਜਿਹੜਾ ਸਮਾਂ ਉਹਨਾਂ ਨੂੰ ਮਿਲਿਆ ਉਹਨਾਂ ਨੇ ਇੱਕ ਸੱਚੀ ਅਗਵਾਈ ਕੀਤੀ ਤੇ ਆਪਣਾ ਬਣਦਾ ਯੋਗਦਾਨ ਪਾਇਆ। ਅੱਜ ਮੌਜੂਦ ਮਾਤਾਵਾਂ ਤੇ ਭੈਣਾਂ ਇਸ ਗੱਲ ਦਾ ਖਿਆਲ ਰੱਖਣ ਕਿ ਆਪਾਂ ਗੁਰੂ ਕੋਲੋਂ ਪੁੱਤ ਪੋਤਰੇ ਦੋਤਰੇ ਦੀ ਦਾਤ ਮੰਗਦੇ ਹਾਂ, ਮਿਲਦੀ ਹੈ, ਪਰ ਅਸੀਂ ਮੁੜ ਕੇ ਵੇਸਲੇ ਹੋ ਜਾਂਦੇ ਹਾਂ। ਜਦੋਂ 5-7 ਮਹੀਨੇ ਦਾ ਬੱਚਾ ਹੁੰਦਾ ਉਹਦੇ ਮੂੰਹ ਵਿੱਚ ਵਾਹਿਗੁਰੂ ਦੀ ਆਵਾਜ਼ ਪਾਓ, ਉਹਦੇ ਸਿਰ ਤੇ ਦਾੜਾ ਤੇ ਕੇਸ ਰਖਾਓ, ਉਹਨੂੰ ਗੁਰੂ ਦੀ ਹਜ਼ੂਰੀ ਵਿੱਚ ਲੈ ਕੇ ਜਾਓ ਤਾਂ ਜੋ ਗੁਰੂ ਦਾ ਸਿੱਖ ਬਣ ਕੇ ਦੁਨੀਆ ਤੇ ਕਿਤੇ ਵੀ ਜਾਏ, ਰਾਜਨੀਤਿਕ ਪਾਰਟੀ 'ਚ ਜਾਏ, ਅਫਸਰ ਬਣੇ, ਵਿਦੇਸ਼ ਵਿੱਚ ਜਾਏ, ਉਹਦੀ ਪਰਸਨੈਲਿਟੀ ਤੇ ਉਹਦੇ ਕੰਮਾਂ ਵਿੱਚੋਂ ਗੁਰੂ ਨਾਨਕ ਸਾਹਿਬ ਦਾ ਸਿੱਖ ਹੋਣ ਦੀ ਖੁਸ਼ਬੂ ਆਏ। ਸੋ ਮੇਰੀ ਇਹ ਬੇਨਤੀ ਹੈ ਸੰਗਤ ਨੂੰ ਕਿ ਤੁਸੀਂ ਆ ਕੇ
ਸਟੇਜ ਦੇ ਲਾਗੇ ਪੰਡਾਲ ਵਿੱਚ ਸਜੋ ਤਾਂ ਜੋ ਆਪਾਂ ਆਪਣੀ ਲੀਡਰਸ਼ਿਪ ਪਹੁੰਚਣ ਵਾਲੀ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਹੋਰ ਸਹਿਯੋਗੀ ਜਥੇਬੰਦੀਆਂ ਦੇ ਲੀਡਰ ਪਹੁੰਚਣ ਵਾਲੇ ਨੇ, ਆਪਾਂ ਉਹਨਾਂ ਦੇ ਵਿਚਾਰ ਸੁਣਨੇ ਨੇ। ਸੋ ਮੇਰੀ ਸਰਦਾਰ ਬਹਾਦਰ ਸਿੰਘ ਭਸੌੜ ਦੇ ਨਾਲ ਡਿਊਟੀ ਇਹ ਵੀ ਹੈ ਕਿ ਆਉਣ ਵਾਲੇ ਸਾਡੇ ਜਥੇਦਾਰਾਂ ਦੀ ਸੰਗਤ ਦੀ ਹਾਜ਼ਰੀ ਵੀ ਲਵਾਉਣੀ ਹੈ। ਸਾਡੇ ਵਿੱਚ ਸਭ ਤੋਂ ਪਹਿਲਾਂ ਪਹੁੰਚੇ ਨੇ ਬੀਬੀ ਰਜਿੰਦਰ ਕੌਰ ਜੀ ਜੈਤੋਂ, ਜੋ ਇਸਤਰੀ ਵਿੰਗ ਦੇ ਪ੍ਰਧਾਨ ਨੇ, ਵੱਡਾ ਜਥਾ ਲੈ ਕੇ ਆਏ ਨੇ, ਧੰਨਵਾਦ ਹੈ। ਬੀਬੀ ਅਮਨਦੀਪ ਕੌਰ ਜੀ ਮੋਗਾ ਜ਼ਿਲ੍ਹੇ ਦੇ ਪ੍ਰਧਾਨ ਨੇ, ਉਹ ਵੀ ਪਹੁੰਚੇ ਨੇ। ਬੀਬੀ ਮਨਦੀਪ ਕੌਰ ਜੀ ਬਿਲਾਸਪੁਰ ਮੋਗਾ ਜ਼ਿਲ੍ਹੇ ਦੇ ਪ੍ਰਧਾਨ, ਉਹ ਵੀ ਪਹੁੰਚੇ ਨੇ। ਮਨਦੀਪ ਕੌਰ ਜੀ ਲੁਧਿਆਣਾ, ਸੁਖਜੀਤ ਸਿੰਘ ਜੀ ਮਖੂ, ਪ੍ਰੀਤਮ ਸਿੰਘ ਜੀ ਮਾਨਗੜ੍ਹ ਜ਼ਿਲ੍ਹਾ ਲੁਧਿਆਣਾ ਦੇ ਪ੍ਰਧਾਨ ਆਪਦੀ ਟੀਮ ਦੇ ਨਾਲ ਵੱਡਾ ਜਥਾ ਲੈ ਕੇ ਆਏ ਨੇ। ਗੁਰਮੁਖ ਸਿੰਘ ਜੀ ਜਲੰਧਰੀ ਆਏ ਨੇ। ਗੁਰਨਾਇਬ ਸਿੰਘ ਜੀ ਰਾਮਪੁਰਾ ਸੰਗਰੂਰ ਜ਼ਿਲ੍ਹੇ ਦੇ ਪ੍ਰਧਾਨ ਨੇ, ਆਪਣੀ ਟੀਮ ਤੇ ਵੱਡੇ ਜਥੇ ਨਾਲ ਪਹੁੰਚੇ ਨੇ। ਭਾਈ ਓਂਕਾਰ ਸਿੰਘ ਜੀ ਬਰਾੜ PSC ਮੈਂਬਰ, ਉਹਨਾਂ ਦੇ ਨਾਲ ਸਰਜੀਤ ਸਿੰਘ ਜੀ, ਗੁਰਮੇਲ ਸਿੰਘ ਜੀ, ਬਲਜੀਤ ਕੌਰ ਜੀ ਸਰਕਲ ਪ੍ਰਧਾਨ, ਜਗਰਾਜ ਸਿੰਘ ਖਾਲਸਾ ਬਾਬਾ, ਜਰਨੈਲ ਸਿੰਘ, ਗੁਲਾਬ ਸਿੰਘ, ਸਤਨਾਮ ਸਿੰਘ, ਜਗਜੀਤ ਸਿੰਘ, ਸੋਹਣ ਸਿੰਘ, ਜੱਸੀ ਰਾਮਗੜ੍ਹ, ਕਮਲਪ੍ਰੀਤ ਸਿੰਘ, ਸਿਮਰਨਜੋਤ ਸਿੰਘ ਜੀ ਖਾਲਸਾ ਬਠਿੰਡੇ ਤੋਂ ਪਹੁੰਚੇ ਨੇ। ਗੁਰਚਰਨ ਸਿੰਘ ਕੋਟਲੀ, ਜੈਬ ਸਿੰਘ ਸਦੇਹਾ, ਗੁਰਚਰਨ ਸਿੰਘ ਭਗਤਾ, ਲਾਭ ਸਿੰਘ ਨਥਾਣਾ, ਬਲਵਿੰਦਰ ਸਿੰਘ ਭਗਤਾ ਢਾਡੀ, ਗੁਰਦੀਪ ਸਿੰਘ ਮੰਡੀ ਕਲਾਂ, ਅਮਰਨ ਸਿੰਘ, ਸਿਮਰਨਜੋਤ ਸਿੰਘ ਯੂਥ ਪ੍ਰਧਾਨ, ਗਗਨਦੀਪ ਸਿੰਘ ਸਿੱਧੂ। ਸੋ ਇਹ ਸਾਰੇ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ। ਹਰਭਜਨ ਸਿੰਘ ਜੀ ਕਸ਼ਮੀਰੀ ਪਹੁੰਚੇ ਨੇ ਵੱਡਾ ਜਥਾ ਲੈ ਕੇ, ਉਹਨਾਂ ਦਾ ਵੀ ਧੰਨਵਾਦ। ਨਵਨੀਤ ਕੁਮਾਰ ਜੀ ਗੋਪੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਸੁਖਮੰਦਰ ਸਿੰਘ ਜੀ ਖੋਸਾ ਰਣਧੀਰ ਵੱਡਾ ਜਥਾ ਲੈ ਕੇ ਆਏ ਨੇ ਤੇ ਉਹਨਾਂ ਦੀ ਟੀਮ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦਾਰਾ ਸਿੰਘ ਜੀ ਸਦਰਕੋਟ ਧਰਮਕੋਟ ਤੋਂ ਪਹੁੰਚੇ ਨੇ, ਬਹੁਤ ਵੱਡਾ ਜਥਾ ਆਇਆ, ਧੰਨਵਾਦ। ਜਗਜੀਤ ਸਿੰਘ ਜੀ ਸ਼ਹਿਰੀ ਪ੍ਰਧਾਨ ਧਰਮਕੋਟ, ਹਰਨੇਕ ਸਿੰਘ ਜੀ ਧਰਮਕੋਟ, ਚਮਕੌਰ ਸਿੰਘ ਜੀ ਕੋਟਲਾ ਸਾਡੇ ਵੱਡੇ ਜਥੇਦਾਰ ਨੇ, ਵੱਡਾ ਜਥਾ ਬੀਬੀਆਂ ਦਾ ਲੈ ਕੇ ਆਏ ਨੇ। ਬਲਰਾਜ ਸਿੰਘ ਜੀ ਮੇਲਕ ਮੰਦਰ ਸਾਡੇ ਜਥੇਦਾਰ ਨੇ, ਧਰਮਕੋਟ ਤੋਂ ਵੱਡਾ ਜਥਾ ਲੈ ਕੇ ਆਏ। ਜਗਤਾਰ ਸਿੰਘ ਜੀ ਇੰਦਗੜ੍ਹ, ਜਗਜੀਤ ਸਿੰਘ ਜੀ ਇੰਦਗੜ੍ਹ, ਰਜਿੰਦਰ ਸਿੰਘ ਕਿਸ਼ਨਪੁਰਾ, ਰਣਜੀਤ ਸਿੰਘ ਕਿਸ਼ਨਪੁਰਾ, ਗੁਰਭੇਜ ਸਿੰਘ ਜੀ ਮੰਦਰ, ਸੁਰਿੰਦਰ ਸਿੰਘ ਲੌਂਗੀਵਿੰਡ, ਸਤਪਾਲ ਸਿੰਘ ਜੀ ਕੜਿਆਲ, ਚਾਨਣ ਸਿੰਘ ਗਲੋਟੀ, ਗੁਰਪ੍ਰੀਤ ਸਿੰਘ ਲਾਟੀ, ਇਹ ਸਾਰੇ ਧਰਮਕੋਟ ਤੋਂ ਵੱਡੇ ਜਥੇ ਲੈ ਕੇ ਆਏ ਨੇ। ਸਰਦਾਰ ਬਹਾਦਰ ਸਿੰਘ ਜੀ ਬੁੱਟਰ, ਜਰਨੈਲ ਸਿੰਘ ਜੀ ਦੋਦਰ, ਓਂਕਾਰ ਸਿੰਘ ਬਰਾੜ, ਇਹ ਸਾਰੇ ਵੱਡੇ ਜਥੇ ਲੈ ਕੇ ਆਏ ਨੇ। ਸਾਰਿਆਂ ਦਾ ਸਟੇਜ ਤੋਂ ਧੰਨਵਾਦ ਕੀਤਾ ਜਾਂਦਾ ਹੈ। ਸੰਗਤ ਨੂੰ ਬੇਨਤੀ ਹੈ ਕਿ ਪੰਡਾਲ ਦੇ ਵਿੱਚ ਸਜਣ ਤਾਂ ਜੋ ਆਪਾਂ ਆਪਣੇ ਲੀਡਰਸ਼ਿਪ ਦੇ ਵਿਚਾਰ ਸੁਣ ਸਕੀਏ। ਅਗਲੀ ਕਾਰਵਾਈ ਸਰਦਾਰ ਬਹਾਦਰ ਸਿੰਘ ਜੀ ਕਰਨਗੇ। ਗੁਰੂ ਰੂਪ ਖਾਲਸਾ ਜੀ, ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਤਜਿੰਦਰ ਸਿੰਘ ਜੀ ਦਿਓਲ, ਜੋ ਕਿ ਸਾਡੇ ਪੰਜਾਬ ਦੇ ਯੂਥ ਦੇ ਪ੍ਰਧਾਨ ਨੇ, ਉਹ 5 ਮਿੰਟ ਲਈ ਆਪਣੇ ਵਿਚਾਰ ਸਾਂਝੇ ਕਰਨਗੇ। ਸਰਦਾਰ ਤਜਿੰਦਰ ਸਿੰਘ ਜੀ ਦਿਓਲ। ਸਰਦਾਰ ਚੈਨ ਸਿੰਘ ਜੀ ਫਰਾਂਸ, ਜੋ ਕਿ ਸਾਡੇ ਯੂਰਪ ਦੇ ਪ੍ਰਧਾਨ ਨੇ, ਇਹਨਾਂ ਤੋਂ ਬਾਅਦ ਉਹ ਤਿਆਰ ਰਹਿਣ। ਸਰਦਾਰ ਚੈਨ ਸਿੰਘ ਜੀ ਫਰਾਂਸ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ 350 ਸਾਲਾ ਸ਼ਹੀਦੀ ਸਮਾਗਮ ਦੇ ਸੰਬੰਧ ਵਿੱਚ ਦੀਨਾ ਸਾਹਿਬ ਦੀ ਧਰਤੀ, ਜਿੱਥੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਫਰਨਾਮਾ ਭਾਵ ਜਿੱਤ ਦੀ ਚਿੱਠੀ ਸਮੇਂ ਦੇ ਹਕੂਮਤ ਉਸ ਵਕਤ ਦੇ ਬਾਦਸ਼ਾਹ ਨੂੰ ਭੇਜੀ ਸੀ ਕਿ ਤੂੰ ਲੱਖ ਲੋਕਾਂ ਦੇ ਉੱਤੇ ਜ਼ੁਲਮ ਕਰਕੇ, ਮਨੁੱਖਤਾ ਦਾ ਘਾਣ ਕਰਕੇ, ਮੇਰੇ ਬੱਚਿਆਂ ਨੂੰ ਸ਼ਹੀਦ ਕਰਕੇ ਤੂੰ ਸੋਚਦਾ ਹੋਵੇਗਾ ਕਿ ਮੈਂ ਆਰਾਮ ਦੀ ਨੀਂਦਰ ਸੋਵਾਂਗਾ, ਪਰ ਕੁੰਡਲੀਆ ਸੱਪ ਅਜੇ ਵੀ ਦੀਨਾ ਸਾਹਿਬ ਦੀ ਧਰਤੀ ਤੇ ਬੈਠਾ ਹੈ। ਉਸ ਧਰਤੀ ਦੇ ਉੱਤੇ ਸਤਿਗੁਰੂ ਪਾਤਸ਼ਾਹ ਨੂੰ ਨਤਮਸਤਕ ਹੋਣ ਆਈ ਸਾਧ ਸੰਗਤ ਜੀਓ, ਆਓ ਨਿਮਰਤਾ ਸਹਿਤ ਫਤਿਹ ਅਰਜ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ, ਅਸੀਂ ਕਲਗੀਧਰ ਪਾਤਸ਼ਾਹ ਦੇ, ਤੁਸੀਂ ਉਹ ਸਪੁੱਤਰ ਹੋ ਜਿਹੜੇ ਪਾਤਸ਼ਾਹ ਦੀ ਸੋਚ ਨੂੰ ਲੈ ਕੇ ਤੁਸੀਂ ਅੱਗੇ ਵਧ ਰਹੇ ਹੋ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਕੌਮ ਨੇ ਕਰਵਟ ਲਈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਸਾਜਿਆ। ਮੁਗਲ ਦੀ ਸਲਤਨਤ ਦੀਆਂ ਜੜ੍ਹਾਂ ਹਿਲਾ ਦਿੱਤੀਆਂ ਤੇ ਆਉਣ ਵਾਲੇ ਖਾਲਸਾ ਰਾਜ ਦੀ ਨੀਂਹ ਰੱਖ ਦਿੱਤੀ ਤੇ ਆਪਣੇ ਸਿੱਖਾਂ ਨੂੰ ਸਮਝਾਇਆ ਕਿ ਚੂਕਾਰ ਅਜ ਹਮਾਹੀਲ ਤੇ ਦਰ ਗੁਸ਼ਤ ਹਲਾਲ ਅਸਤ ਬੁਰਦਨ ਬਾਦ ਸ਼ਮਸ਼ੀਰ ਦਸਤ, ਕਿ ਜਦੋਂ ਸਾਰੇ ਹੀਲੇ ਮੁੱਕ ਜਾਣ ਉਦੋਂ ਤਲਵਾਰ ਦੇ ਮੁੱਠੇ ਨੂੰ ਹੱਥ ਪਾਉਣਾ ਜਾਇਜ਼ ਏ। ਸੋ ਖਾਲਸਾ ਜੀ ਅੱਜ ਵੀ ਅਸੀਂ ਉਸੇ ਜਗ੍ਹਾ ਦੇ ਉੱਤੇ ਜਿੱਥੇ ਜੁੜ ਬੈਠੇ ਹਾਂ, ਅੱਜ ਸਮਾਂ ਵੀ ਉਹੋ ਜਿਹਾ ਆ ਗਿਆ। ਸਮੇਂ ਦੀ ਹਕੂਮਤ ਨੇ 1947 ਤੋਂ ਲੈ ਕੇ ਸਾਡੀ ਸਿੱਖ ਕੌਮ ਉੱਤੇ ਜ਼ਬਰ ਕੀਤਾ, ਜ਼ੁਲਮ ਕੀਤਾ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਮੌਕੇ ਦੀ ਹਕੂਮਤ ਦੇ ਵਿਰੁੱਧ ਇਸ ਧਰਤੀ ਦੇ ਉੱਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਆਖਰੀ ਸੰਦੇਸ਼ ਲੈ ਕੇ ਇਹ ਸੰਗਤਾਂ ਦੀ ਹਾਜ਼ਰੀ ਵਿੱਚ ਹਾਜ਼ਰ ਹੋਏ ਹਾਂ, ਕਿਉਂਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸ਼ਹੀਦੀ ਤੋਂ ਬਾਅਦ ਜਦੋਂ ਹਕੂਮਤ ਦੇ ਨਾਲ ਸਿੱਖਾਂ ਨੇ ਟੱਕਰ ਲਈ, ਖਾਲਸਾ ਪੰਥ ਸਾਜਿਆ ਗਿਆ। ਉਸ ਦਾ ਨਿਸ਼ਾਨਾ ਸੀ ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ, ਕਿ ਰਾਜ ਤੋਂ ਬਿਨਾ ਸਾਡਾ ਧਰਮ ਨਹੀਂ ਚੱਲ ਸਕਦਾ। ਅੱਜ ਸਾਨੂੰ ਫਿਰ ਲੋੜ ਏ ਕਿ ਅਸੀਂ ਆਪਣੇ ਖੁੱਸੇ ਹੋਏ ਰਾਜ ਨੂੰ ਪ੍ਰਾਪਤ ਕਰੀਏ। ਰਾਜ ਕੀ ਏ? ਜਿਨ੍ਹਾਂ ਦਾ ਰਾਜ ਹੋਵੇ ਉਹਨਾਂ ਦੇ ਆਦਮੀ ਕਤਲ ਕਰਕੇ, ਬਲਾਤਕਾਰ ਕਰਕੇ ਕੁਰਸੀਆਂ ਦੇ ਉੱਤੇ ਬੈਠ ਜਾਂਦੇ ਨੇ, ਤੇ ਜਿਨ੍ਹਾਂ ਦਾ ਰਾਜ ਨਹੀਂ ਹੁੰਦਾ ਉਹਨਾਂ ਉੱਤੇ ਜ਼ੁਲਮ ਕਰਨ ਵਾਲੇ ਸਮੇਤ ਸੈਣੀ ਵਰਗੇ ਤੁਸੀਂ ਲੱਖ ਜ਼ੋਰ ਲਾ ਲਿਆ, ਉਹਨੂੰ ਅੰਦਰ ਤੱਕ ਨਹੀਂ ਕਰਾ ਸਕੇ, ਉਹਨੂੰ ਦੇ ਪਾਪਾਂ ਦੀ ਸਜ਼ਾ ਨਹੀਂ ਦੇ ਸਕੇ। ਜਿਨ੍ਹਾਂ ਦਾ ਰਾਜ ਸੀ ਉਹਨਾਂ ਨੇ ਤੁਹਾਡੇ ਉੱਤੇ ਜ਼ੁਲਮ ਕਰਨ ਵਾਲਿਆਂ ਨੂੰ ਅਹੁਦੇ ਬਖਸ਼ੇ, ਕੁਰਸੀਆਂ ਬਖਸ਼ੀਆਂ, ਪਰ ਤੁਸੀਂ ਧਰਨੇ ਲਾਉਣ ਜੋਗੇ ਰਹਿ ਗਏ। ਅੱਜ ਦਾ ਇਹ ਇਕੱਠ ਭਾਰਤੀ ਹਕੂਮਤ ਨੂੰ ਇੱਕ ਵੰਗਾਰ ਪੇਸ਼ ਕਰਦਾ ਹੈ ਕਿ ਹੁਣ ਪੰਜਾਬ ਦਾ ਨੌਜਵਾਨ ਜਾਗ ਚੁੱਕਾ ਹੈ, ਤੁਹਾਡੇ ਕੋਲੋਂ ਪਾਈ ਪਾਈ ਦਾ ਹਿਸਾਬ ਲਵੇਗਾ। ਇਹ ਅੱਜ ਦਾ ਇਕੱਠ ਇਹ ਦਰਸਾਉਂਦਾ ਹੈ ਕਿ ਅੱਜ ਵੀ ਗੁਰੂ ਗੋਬਿੰਦ ਸਿੰਘ ਦੀ ਉਹ ਕਹੀ ਹੋਈ ਗੱਲ ਸਾਡੇ ਕੰਨਾਂ ਦੇ ਵਿੱਚ ਗੂੰਜਦੀ ਏ, ਇਨ ਪੁੱਤਰਨ ਕੇ ਸੀਸ ਪੇ ਵਾਰ ਦਿਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਅੱਜ ਵੀ ਖਾਲਸਾ ਹਜ਼ਾਰਾਂ ਦੀ ਗਿਣਤੀ ਵਿੱਚ ਜਿਉਂਦਾ ਹੈ। ਮੁਗਲ ਦੀ ਹਕੂਮਤ ਦੀਆਂ ਜੇਕਰ ਜੜ੍ਹਾਂ ਇਸ ਧਰਤੀ ਤੋਂ ਪੱਟੀਆਂ ਸੀ, ਅਸੀਂ ਅੱਜ ਐਲਾਨ ਕਰਦੇ ਹਾਂ ਕਿ ਇਸੇ ਧਰਤੀ ਤੋਂ ਹਿੰਦ ਹਕੂਮਤ ਦੀਆਂ ਜੜ੍ਹਾਂ ਵੀ ਅਸੀਂ ਪੱਟ ਕੇ ਦਿਆਂਗੇ। ਸੋ ਖਾਲਸਾ ਜੀ ਅੱਜ ਸਮਾਂ ਹੈ ਅਸੀਂ ਇਕਜੁੱਟ ਹੋ ਕੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਅਕਾਲ ਤਖਤ ਦੀ ਰਹਿਨਮਾਈ ਹੇਠ ਅਸੀਂ ਹਿੰਦ ਹਕੂਮਤ ਦੇ ਨਾਲ ਟੱਕਰ ਲਈਏ ਤੇ ਆਪਣਾ ਰਾਜ ਸਥਾਪਿਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਜੀ ਦਿਓਲ ਸਾਹਿਬ ਦਾ। ਸਾਡੇ ਵਿੱਚ ਪਹੁੰਚੇ ਨੇ ਮਾਤਾ ਚਰਨਜੀਤ ਕੌਰ ਜੀ, ਜੋ ਮਾਤਾ ਜੀ ਨੇ ਸ਼ਹੀਦ ਭਾਈ ਅਵਤਾਰ ਸਿੰਘ ਖੰਡਾ ਜੀ ਦੇ। ਬਲਦੇਵ ਸਿੰਘ ਜੀ ਗਗੜਾ ਮੈਂਬਰ PAC ਵੱਡਾ ਜਥਾ ਲੈ ਕੇ ਪਹੁੰਚੇ ਨੇ। ਗਗਨਦੀਪ ਸਿੰਘ ਜੀ ਜੈਮਲ ਵਾਲਾ ਵੱਡਾ ਜਥਾ ਲੈ ਕੇ ਪਹੁੰਚੇ ਨੇ। ਗੁਰਚਰਨ ਸਿੰਘ ਜੀ ਭੁੱਲਰ ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ ਵੱਡਾ ਜਥਾ ਲੈ ਕੇ ਆਏ ਨੇ, ਧੰਨਵਾਦ ਹੈ। ਦਲਜੀਤ ਸਿੰਘ ਜੀ ਘੋਲੀਆ ਵੱਡਾ ਜਥਾ ਲੈ ਕੇ ਪਹੁੰਚੇ ਨੇ, ਧੰਨਵਾਦ ਹੈ। ਬਲੌਰ ਸਿੰਘ ਜੀ ਰੌਂਤਾ, ਜਸਵੰਤ ਸਿੰਘ ਜੀ ਜਵਾਲ ਸਿੰਘ ਵਾਲਾ, ਕਰਮਜੀਤ ਸਿੰਘ ਜੀ, ਬਲਵਿੰਦਰ ਸਿੰਘ ਜੀ ਕਾਕਾ ਜ਼ਿਲ੍ਹੇ ਖੰਨੇ ਤੋਂ ਬਹੁਤ ਵੱਡਾ ਜਥਾ ਲੈ ਕੇ ਆਏ ਨੇ, ਧੰਨਵਾਦ। ਜਸਵੰਤ ਸਿੰਘ ਜੀ ਗੋਲੇਵਾਲਾ,
5 ਗੱਡੀਆਂ ਦਾ ਵੱਡਾ ਜਥਾ ਲੈ ਕੇ ਪਹੁੰਚੇ ਨੇ। ਗੁਰਜੀਤ ਸਿੰਘ ਜੀ ਸ਼ਹਿਣਾ ਯੂਥ ਪ੍ਰਧਾਨ ਭਦੌੜ ਵੱਡਾ ਜਥਾ ਲੈ ਕੇ ਆਏ ਨੇ ਬੱਸਾਂ ਤੇ ਗੱਡੀਆਂ ਦਾ। ਗੁਰਦੀਪ ਸਿੰਘ ਜੀ ਢੁੱਡੀ 5 ਬੱਸਾਂ ਤੇ 5 ਗੱਡੀਆਂ ਲੈ ਕੇ ਆਏ ਨੇ। ਉਹਨਾਂ ਦੇ ਨਾਲ ਮਾਸਟਰ ਜਗਤਾਰ ਸਿੰਘ, ਸੁਖਚੈਨ ਸਿੰਘ ਰਣ ਸਿੰਘ ਵਾਲਾ, ਰਣਜੀਤ ਸਿੰਘ ਜੀ 5 ਗਰਾਈ ਆਏ ਨੇ। ਨਵਦੀਪ ਸਿੰਘ ਜੀ ਢੱਡੇ ਪ੍ਰਧਾਨ ਇੰਟਰਨੈਸ਼ਨਲ ਯੂਥ ਅਕਾਲੀ ਦਲ ਪਹੁੰਚੇ ਨੇ, ਧੰਨਵਾਦ। ਪ੍ਰੀਤਮ ਸਿੰਘ ਜੀ ਮਾਨਗੜ੍ਹ ਜ਼ਿਲ੍ਹਾ ਪ੍ਰਧਾਨ ਦਿਹਾਤੀ ਪਹੁੰਚੇ ਨੇ। ਉਹਨਾਂ ਨਾਲ ਜਸਕੀਰਤ ਸਿੰਘ ਜੀ ਮੁੰਡੀ, ਸਰਪੰਚ ਬਲਵੰਤ ਸਿੰਘ ਢੱਲੋਂ, ਵਿੱਕੀ ਸ਼ਰਮਾ, ਸਿਕੰਦਰ ਸਿੰਘ ਬਿਲਗਾ, ਗੁਰਮੇਲ ਸਿੰਘ ਕਨੇਜ ਵੱਡੀਆਂ 8 ਗੱਡੀਆਂ ਤੇ ਬੱਸਾਂ ਲੈ ਕੇ ਆਏ ਨੇ। ਜ਼ਿਲ੍ਹਾ ਪ੍ਰਧਾਨ ਆਲ ਇੰਡੀਆ ਸੈਕਸ਼ਨ ਫੈਡਰੇਸ਼ਨ ਜ਼ਿਲ੍ਹਾ ਪ੍ਰਧਾਨ ਭਾਈ ਰੇਸ਼ਮ ਸਿੰਘ ਮਾਣੂ ਕੇ ਪਹੁੰਚੇ ਨੇ, ਧੰਨਵਾਦ ਹੈ। ਸੋ ਅਗਲੀ ਕਾਰਵਾਈ ਲਈ ਸਰਦਾਰ ਰਜਿੰਦਰ ਸਿੰਘ ਜੀ ਕਿਸ਼ਨਪੁਰਾ ਪਹੁੰਚੇ ਨੇ। ਉਹਨਾਂ ਦੇ ਨਾਲ ਪ੍ਰਧਾਨ ਵਜ਼ੀਰ ਸਿੰਘ, ਗੁਰਦੇਵ ਸਿੰਘ, ਰਣਜੀਤ ਸਿੰਘ, ਸੇਵਕ ਸਿੰਘ, ਨੰਬਰਦਾਰ ਤੇ ਵੱਡੀ ਟੀਮ ਆਈ ਹੈ, ਸਾਰਿਆਂ ਦਾ ਧੰਨਵਾਦ। ਬਾਬਾ ਜਸਵੀਰ ਸਿੰਘ ਜੀ ਖਾਲਸਾ ਜ਼ਿਲ੍ਹਾ ਪ੍ਰਧਾਨ ਨਵਾਂ ਸ਼ਹਿਰ ਪਹੁੰਚੇ ਨੇ। ਸਾਰੇ ਜਿਹੜੇ ਜਥੇ ਲੈ ਕੇ ਸਾਡੀ ਸੰਗਤ ਪਹੁੰਚੀ ਹੈ, ਸਾਰਿਆਂ ਦਾ ਤਹਿ ਦਿਲੋਂ ਜੀ ਆਇਆਂ ਆਖਿਆ ਜਾਂਦਾ ਹੈ, ਧੰਨਵਾਦ ਕੀਤਾ ਜਾਂਦਾ ਹੈ। ਮੈਂ ਧੰਨਵਾਦ ਵੀ ਕਰਨਾ ਚਾਹਾਂਗਾ ਪ੍ਰੋਫੈਸਰ ਮਹਿੰਦਰਪਾਲ ਸਿੰਘ ਤੇ ਬਹਾਦਰ ਸਿੰਘ ਜੀ ਪਸੌੜ, ਜਿਨ੍ਹਾਂ ਨੇ ਪਿਛਲੇ ਦਿਨਾਂ ਦੀ ਇਹ ਸਾਰੀ ਤਿਆਰੀ ਕਰਵਾਈ ਹੈ, ਤੇ ਸਾਡੇ ਇੱਥੋਂ ਦੇ ਜਹੇਦਾਰ ਬਲਵਿੰਦਰ ਸਿੰਘ ਜੀ ਭੋਲਾ ਤੇ ਅੰਗਰੇਜ਼ ਸਿੰਘ ਜੀ ਤਖਤੂਪੁਰਾ, ਸਰਦਾਰ ਹਰਪਾਲ ਸਿੰਘ ਜੀ ਕੁੱਸਾ, ਜਿਨ੍ਹਾਂ ਨੇ ਸਾਰੀਆਂ ਤਿਆਰੀਆਂ ਦੇ ਵਿੱਚ, ਅੰਗਰੇਜ਼ ਸਿੰਘ ਜੀ ਤਖਤੂਪੁਰਾ ਉਹਨਾਂ ਨੇ ਵੱਡਾ ਯੋਗਦਾਨ ਪਾਇਆ। ਸੋ ਅਗਲੀ ਕਾਰਵਾਈ ਲਈ ਸਰਦਾਰ ਬਹਾਦਰ ਸਿੰਘ ਜੀ ਪਸੌੜ। ਗੁਰੂ ਰੂਪ ਖਾਲਸਾ ਜੀ ਮੋਗਾ ਜ਼ਿਲ੍ਹੇ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਸਖਤ ਮਿਹਨਤ ਕੀਤੀ ਹੈ ਇਸ ਇਕੱਠ ਕਰਨ ਲਈ। ਸੋ ਹੁਣ ਮੈਂ ਬੇਨਤੀ ਕਰੂੰਗਾ ਚੈਨ ਸਿੰਘ ਜੀ ਫਰਾਂਸ, ਜੋ ਕਿ ਸਾਡੇ ਯੂਰਪ ਦੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਨੇ, ਉਹਨਾਂ ਨੂੰ ਕਿ ਉਹ ਵੀ 5 ਮਿੰਟ ਲਈ ਆਪਣੇ ਵਿਚਾਰ ਸਾਂਝੇ ਕਰਨਗੇ। ਸਰਦਾਰ ਚੈਨ ਸਿੰਘ ਜੀ ਫਰਾਂਸ। ਪਾਵਨ ਪਿਤਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੋਰਦਾ ਨਿੱਘ ਮਾਰ ਰਹੀ ਪਿਆਰੀ ਸਾਧ ਸੰਗਤ ਜੀ, ਗੱਜ ਕੇ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸਮੁੱਚੀ ਲੀਡਰਸ਼ਿਪ, ਸਰਦਾਰ ਸਿਮਰਜੀਤ ਸਿੰਘ ਮਾਨ ਪ੍ਰਧਾਨ ਸਾਹਿਬ, ਉਹਨਾਂ ਵੱਲੋਂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ 350 ਸਾਲਾ ਸ਼ਹਾਦਤ ਨੂੰ ਮਨਾਉਣ ਲਈ ਇਹ ਪਵਿੱਤਰ ਧਰਤੀ ਤੇ ਆਪ ਸੰਗਤਾਂ ਪਹੁੰਚੀਆਂ। ਹੋ ਦਾਸ ਵੀ ਭਾਗਾਂ ਵਾਲਾ ਹੈ, ਕਿਉਂਕਿ ਪੰਜਾਬ ਆਇਆ ਹੀ ਤੇ ਇਹ ਆਪ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਨਸੀਬ ਹੋਏ ਹਨ। ਖਾਲਸਾ ਜੀ ਉਹੀ ਜਨੇਊ ਜਿਹਨੂੰ ਗੁਰੂ ਮਹਾਰਾਜ ਪਾਤਸ਼ਾਹ ਨੇ ਨਕਾਰਿਆ, ਲੇਕਿਨ ਉਹ ਜਨੇਊ ਜਦੋਂ ਔਰੰਗਜ਼ੇਬ ਜ਼ਬਰਦਸਤੀ ਲਾਉਂਦਾ ਸੀ ਤੇ ਮੇਰੇ ਨੌਵੇਂ ਪਾਤਸ਼ਾਹ ਨੇ ਆਪਣੀ ਸ਼ਹਾਦਤ ਦੇ ਕੇ ਇਹ ਬੋਦੀ ਤੇ ਟੋਪੀ ਇਹਨੂੰ ਬਚਾਇਆ। ਉਹ ਵਕਤ ਕਸ਼ਮੀਰੀ ਪੰਡਤ, ਕਿਉਂਕਿ ਔਰੰਗਜ਼ੇਬ ਬਹੁਤ ਸਿਆਣਾ ਸੀ, ਉਹਨੂੰ ਪਤਾ ਸੀ ਕਿ ਕਸ਼ਮੀਰ ਵਿੱਚ ਪੜ੍ਹੇ ਲਿਖੇ ਪੰਡਤ ਹਨ ਤੇ ਜੇਕਰ ਉਹਨਾਂ ਨੂੰ ਕਬਜ਼ੇ 'ਚ ਕੀਤਾ ਗਿਆ ਤੇ ਬਾਕੀ ਆਪ ਹੀ ਆ ਜਾਣਗੇ। ਜਿਵੇਂ ਕਿ ਅੱਜ ਮੇਰੀ ਕੌਮ ਦਾ ਹਾਲ ਹੈ। ਸਾਡੇ ਧਾਰਮਿਕ ਲੀਡਰ, ਸਾਡੇ ਪ੍ਰਚਾਰਕ ਸਾਰੇ ਉਹ ਇਹੋ ਜਿਹੇ ਸਿੱਖ ਜਿਹੜੇ ਅੱਜ ਦੀ ਹਕੂਮਤ ਦੇ ਇਸ਼ਾਰੇ 'ਤੇ ਚੱਲ ਰਹੇ ਹਨ, ਜਿਹਦਾ ਬਹੁਤ ਵੱਡਾ ਕੌਮ ਨੂੰ ਨੁਕਸਾਨ ਹੈ। ਜੇਕਰ ਇਹ ਸਾਰੇ ਅਦਾਰੇ ਜ਼ਮੀਰ ਰੱਖ ਕੇ ਆਪਣੀ ਕੌਮ ਦੀ ਗੱਲ ਕਰਨ ਤੇ ਜੋ ਜ਼ੁਲਮ ਸਾਡੇ ਤੇ ਹੋ ਰਿਹਾ ਉਹ ਬੰਦ ਹੋ ਸਕਦਾ। ਦਾਸ ਫਰਾਂਸ ਵਿੱਚ ਰਹਿੰਦਾ ਹੈ। ਗੁਲਾਮੀ ਦਾ ਅਹਿਸਾਸ ਜੋ ਮੈਂ ਆਪ ਜੀ ਨਾਲ ਸਾਂਝਾ ਕਰਾਂਗਾ, ਉੱਥੇ ਸਾਨੂੰ ਦਸਤਾਰ ਬੰਨ੍ਹ ਕੇ ਫੋਟੋ ਲਾਉਣ ਦਾ ਕੋਈ ਹੱਕ ਨਹੀਂ। ਛੋਟੇ ਛੋਟੇ ਬੱਚੇ ਸਕੂਲਾਂ ਵਿੱਚ ਜਾਂਦੇ ਨੇ, ਉਹਨਾਂ ਨੂੰ ਪਟਕਾ ਤਾਂ ਕਿਤੇ ਰਹਿ ਗਿਆ, ਜੂੜੇ ਤੇ ਰੁਮਾਲ ਬੰਨ੍ਹ ਕੇ ਅੰਦਰ ਵਾੜਨਾ ਵੀ ਮੁਸ਼ਕਲ ਹੈ। ਇਹ ਗੁਲਾਮੀ ਦੀ ਨਿਸ਼ਾਨੀ ਆ, ਕਿਉਂਕਿ ਅਸੀਂ ਗੁਲਾਮ ਹੈ। ਜੋ ਹਿੰਦੂ ਸਰਕਾਰ ਹੈ ਉਹ ਤੇ ਇੱਥੇ ਪੰਜਾਬ ਵਿੱਚ ਵੀ ਤੁਹਾਡੇ ਕੜੇ ਲਾਉਂਦੀ ਆ ਤੇ ਅਸੀਂ ਤਾਂ ਦੂਰ ਬੈਠੇ ਆ, ਕਿਉਂਕਿ ਜਿੰਨਾ ਚਿਰ ਤੱਕ ਤੁਹਾਡਾ ਰਾਜ ਨਹੀਂ, ਤੁਹਾਨੂੰ ਧੱਕੇ ਪੈਣੇ ਨੇ।
ਸਾਧ ਸੰਗਤ ਜੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਖਾਸ ਕਰੇ ਸਰਦਾਰ ਸਿਮਰਤ ਸਿੰਘ ਮਾਨ ਜੋ ਹੋਕਾ 40 ਸਾਲ ਤੋਂ ਦੇ ਰਹੇ ਹਨ, ਇਸ ਹੋਕੇ ਨੂੰ ਸੁਣ ਲਈ ਸਿੱਖਾਂ ਨੂੰ ਆਪਣੀ ਜ਼ਮੀਰ ਜਗਾਉਣੀ ਪੈਣੀ ਆ। ਨਹੀਂ ਤੇ ਆਉਣ ਵਾਲੇ ਵਕਤ ਤੇ ਪਿਛਲੇ ਵਕਤ ਵਿੱਚ ਕੀ ਕੋ ਹੋ ਰਿਹਾ, 25 30 ਸਾਲ ਤੋਂ ਹਕੂਮਤ ਦੀ ਜੋ ਦਿੱਤੀ ਸਜ਼ਾ ਉਹਨੂੰ ਭੁਗਤ ਰਹੇ ਗੁਰਸਿੱਖ, ਉਹਨਾਂ ਨੂੰ ਰਿहा ਨਹੀਂ ਕੀਤਾ ਜਾ ਰਿਹਾ। ਤੁਹਾਡੇ ਨੌਜਵਾਨ ਬੱਚੇ ਕਿਤੇ ਵੀ ਕੋਈ ਇਹੋ ਜਿਹਾ ਸਰਕਲ ਆ ਉਹਦੇ ਉੱਤੇ ਕੇਸ ਬਣਾਇਆ ਜਾਂਦਾ ਹੈ। 1978 ਤੋਂ ਲੈ ਕੇ 84 ਤੇ ਅੱਜ ਤੱਕ ਤੁਸੀਂ ਇਨਸਾਫ ਮੰਗਦੇ ਹੋ, ਹੱਥ ਡਾਹ ਕੇ ਤੁਸੀਂ ਭੀਖ ਮੰਗਦੇ ਹੋ। ਤੁਹਾਨੂੰ ਇਨਸਾਫ ਕੌਣ ਦੇਗਾ? ਤੁਹਾਨੂੰ ਆਪਣੇ ਰਾਜ ਦੇ ਮਾਲਕ ਬਣਨਾ ਪੈਣਾ। ਸੋ ਜਾਗੋ, ਕਿਉਂਕਿ ਸਮਾਂ ਬੜਾ ਨਾਜ਼ੁਕ ਹੈ ਜੋ ਅਸੀਂ ਵਿਦੇਸ਼ਾਂ ਵਿੱਚ ਵੇਖ ਰਹੇ ਹਾਂ। ਛੋਟੇ ਛੋਟੇ ਮੁਲਕ ਆਪਣੀ ਹੋਂਦ ਬਣਾ ਰਹੇ ਨੇ। ਤੁਸੀਂ ਪੰਜਾਬ ਦੇ ਮਾਲਕ ਹੀ, ਤੁਹਾਡੇ ਨਾਲ ਦਗਾ ਹੋਇਆ। ਹਿੰਦੁਸਤਾਨ ਦੀ ਵੰਡ ਕੀਤੀ ਉਹਨਾਂ ਨੇ, ਚਾਦਰਾਂ ਨੇ ਤੁਹਾਡਾ ਪੰਜਾਬ ਵੰਡ ਕੇ ਅੱਧਾ ਪੰਜਾਬ ਉਧਰ ਕਰਤਾ, ਅੱਧਾ ਇੱਧਰ ਕਰ ਦਿੱਤਾ। ਉਸ ਵਕਤ ਦੀ ਲੀਡਰਸ਼ਿਪ ਅਣਜਾਣਪੁਣੇ ਵਿੱਚ ਜੇਕਰ ਜਿਨਾਹ ਨੂੰ ਇੱਕ ਟੋਟਾ ਬੰਗਾਲ ਵੱਲ ਦਿੱਤਾ ਜਾਂਦਾ, ਉਹਨੂੰ ਉਹ ਟੋਟੇ ਦੇ ਨਾਲ ਕਿਉਂ ਨਹੀਂ ਪਾਕਿਸਤਾਨ ਦਿੱਤਾ ਗਿਆ? ਅੱਜ ਅਸੀਂ ਇਹੋ ਜਿਹੀ ਸਿਚੁਏਸ਼ਨ ਫਸੇ ਹਾਂ। ਉਹਦੇ ਤੋਂ ਨਿਕਲਣਾ, ਤੁਹਾਨੂੰ ਸੁਚੇਤ ਹੋ ਕੇ ਆਪਣੇ ਜੋ ਹੱਕ ਆ ਉਹਨਾਂ ਨੂੰ ਦਲੇਰੀ ਨਾਲ ਮੰਗੀਏ। ਆਪਣੇ ਜਿੰਨਾ ਚਿਰ ਤੱਕ ਆਪਣਾ ਰਾਜ ਨਹੀਂ, ਅਸੀਂ ਆਉਣ ਵਾਲੇ ਵਕਤ ਵਿੱਚ ਆਪਣੇ ਇਹਨਾਂ ਛੋਟੇ ਛੋਟੇ ਬੱਚਿਆਂ ਨੂੰ ਨਹੀਂ ਬਚਾ ਸਕਦੇ। ਸੋ ਮੈਂ ਧੰਨਵਾਦੀ ਹਾਂ ਆਪ ਸਮੁੱਚੀਆਂ ਸੰਗਤਾਂ ਦਾ। ਅੱਜ ਉਹ 10ਵੇਂ ਪਾਤਸ਼ਾਹ ਦੀ ਪੁੱਤਰ ਧਰਤੀ ਜਿਹੜੇ ਦਰਸ਼ਨ ਹੋਏ, ਥੋੜ੍ਹੇ ਚਿਰ ਲਈ ਮੈਨੂੰ ਟਾਈਮ ਦਿੱਤਾ। ਮੈਂ ਆਪ ਸਮੁੱਚੇ ਸੇਵਾ ਜ਼ਿੰਮੇਵਾਰ ਗੁਰਸਿੱਖ ਪਾਰਟੀ ਦੇ ਪ੍ਰਧਾਨ ਸਾਹਿਬ ਆਏ ਨਹੀਂ, ਸਾਰੀ ਸਮੁੱਚੀ ਟੀਮ ਦਾ ਧੰਨਵਾਦੀ ਹਾਂ। ਸੋ ਮੇਰੇ ਵੱਲੋਂ ਆਪ ਸਮੁੱਚੀਆਂ ਸੰਗਤਾਂ ਨੂੰ ਕੋਈ ਵੱਧ ਘੱਟ ਲਫ਼ਜ਼ ਕਿਹਾ ਹੋਏ ਤਾਂ ਖਿਮਾ ਦਾ ਜਾਚਕਾਂ। ਸੋ ਇਹਨਾਂ ਕੋ ਕਹਿੰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਿੱਚ ਪਹੁੰਚੇ ਨੇ ਸਰਦਾਰ ਭਜਨ ਸਿੰਘ ਜੀ ਗੋਲੇਵਾਲਾ, ਗੁਰਬਖਸ਼ ਸਿੰਘ ਜੀ ਬੁੱਗੀਪੁਰਾ, ਪਰਮਿੰਦਰ ਸਿੰਘ, ਕਰਮ ਸਿੰਘ, ਗੁਰਪ੍ਰੀਤ ਸਿੰਘ ਜੀ, ਯੂਥ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ, ਵੱਡਾ ਜਥਾ ਲੈ ਕੇ ਆਏ ਨੇ। ਜਗਰੂਪ ਸਿੰਘ ਜੀ ਧੱਲੇਕਿਆਂ ਤੋਂ ਪਹੁੰਚੇ ਨੇ। ਅੰਗਰੇਜ਼ ਸਿੰਘ ਜੀ ਉਮਰੀਵਾਣਾ ਵੱਡਾ ਜਥਾ ਲੈ ਕੇ ਆਏ ਨੇ, ਧੰਨਵਾਦ ਹੈ। ਗੁਰਪ੍ਰੀਤ ਸਿੰਘ ਜੀ ਮੰਗੇਵਾਲਾ ਸਿਟੀ ਪ੍ਰਧਾਨ ਬਰਨਾਲਾ ਵੱਡਾ ਜਥਾ ਲੈ ਕੇ ਆਏ ਨੇ, ਧੰਨਵਾਦ। ਗਿਆਨੀ ਬਲਦੇਵ ਸਿੰਘ ਜੀ SGPC ਹਲਕਾ ਤਲਵੰਡੀ ਭਾਈ ਵੱਡਾ ਜਥਾ ਲੈ ਕੇ ਪਹੁੰਚੇ ਨੇ, ਧੰਨਵਾਦ। ਗਿਆਨ ਸਿੰਘ ਜੀ ਮੰਡ, ਨਿਸ਼ਾਨ ਸਿੰਘ, ਦਲਵੀਰ ਸਿੰਘ, ਗੁਰਚਰਨ ਸਿੰਘ ਭੁੱਲਰ ਵੱਡਾ ਜਥਾ ਲੈ ਕੇ ਆਏ ਨੇ, ਧੰਨਵਾਦ। ਸੂਰ ਸਿੰਘ ਜੀ ਮੰਡੋਟ, ਮੇਰ ਸਿੰਘ, ਸੁਖਦੇਵ ਸਿੰਘ, ਜਸਵੰਤ ਸਿੰਘ ਵੱਡੇ ਜਥੇ ਲੈ ਕੇ ਆਏ ਨੇ, ਬਹੁਤ ਧੰਨਵਾਦ। ਬਖਸ਼ੀਸ਼ ਸਿੰਘ ਯੂਥ ਪ੍ਰਧਾਨ ਤਲਵੰਡੀ ਭਾਈ, ਸੁਰਿੰਦਰ ਸਿੰਘ ਤੇ ਉਹਨਾਂ ਦੀ ਟੀਮ, ਧੰਨਵਾਦ ਹੈ। ਦਲਜੀਤ ਸਿੰਘ ਜੀ ਕੋਲੀਆ, ਹਰਮੇਲ ਸਿੰਘ ਜੀ ਮਟਵਾਣੀ, ਬਲਦੇਵ ਸਿੰਘ ਜੀ ਗਗੜਾ ਸਾਰੇ ਵੱਡਾ ਜਥਾ ਲੈ ਕੇ ਆਏ ਨੇ, ਧੰਨਵਾਦ ਹੈ। 1984 ਸਿੱਖ ਕਤਲੇਆਮ ਪੀੜਤ ਵੈਲਫੇਅਰ ਸੁਸਾਇਟੀ ਪੰਜਾਬ ਸਾਹਿਬਜ਼ਾਦਾ ਅਜੀਤ ਸਿੰਘ ਨਗਰ 2 ਬੱਸਾਂ ਲੈ ਕੇ ਪਹੁੰਚੇ ਨੇ। ਬਲਵੀਰ ਸਿੰਘ ਜੀ ਸੁਹਾਣਾ, ਬਲਵਿੰਦਰ ਸਿੰਘ, ਕਸ਼ਮੀਰਾ ਸਿੰਘ, ਬਹੁਤ ਧੰਨਵਾਦ ਹੈ। ਪੁਲਿਸ ਜ਼ਿਲ੍ਹਾ ਖੰਨਾ ਦੇ ਹਲਕਾ ਪਾਇਲ ਤੋਂ ਭੈਣ ਸਿੰਦਰ ਕੌਰ ਹਲਕਾ ਪ੍ਰਧਾਨ ਬੀਬੀਆਂ ਦਾ ਵੱਡਾ ਜਥਾ ਲੈ ਕੇ ਆਏ ਨੇ। ਜਹੇਦਾਰ ਲਖਵਿੰਦਰ ਸਿੰਘ ਸਿਹੋੜਾ, ਬਹੁਤ ਧੰਨਵਾਦ। ਪੁਲਿਸ ਜ਼ਿਲ੍ਹਾ ਖੰਨਾ ਤੋਂ ਬਲਵਿੰਦਰ ਸਿੰਘ ਗਿੱਲ, ਸਤਪਾਲ ਸਿੰਘ, ਗੁਰਮੇਲ ਸਿੰਘ, ਸੁਰਜੀਤ ਸਿੰਘ, ਪ੍ਰਿਤਪਾਲ ਸਿੰਘ ਕੁਡਾਣੀ ਸਾਰੀ ਟੀਮ ਵੱਡਾ ਜਥਾ ਲੈ ਕੇ ਆਈ ਹੈ, ਬਹੁਤ ਧੰਨਵਾਦ। ਅਵਤਾਰ ਸਿੰਘ ਜੀ ਸੈਣੀ ਵਰਕਿੰਗ ਕਮੇਟੀ ਮੈਂਬਰ ਲੁਧਿਆਣਾ ਵੱਡਾ ਜਥਾ ਲੈ ਕੇ ਆਏ ਨੇ, ਧੰਨਵਾਦ। ਸੁਖਪ੍ਰੀਤ ਕੌਰ ਸਮਾਧ ਭਾਈ ਇਸਤਰੀ ਵਿੰਗ ਪ੍ਰਧਾਨ ਨਿਹਾਲ ਸਿੰਘ ਵਾਲਾ, ਕਰਮਜੀਤ ਕੌਰ ਕੋਟਲਾ, ਹਰਮੇਲ ਸਿੰਘ ਮਟਵਾਣੀ ਸਾਰੇ ਵੱਡਾ ਜਥਾ ਲੈ ਕੇ ਆਏ ਨੇ, ਬਹੁਤ ਧੰਨਵਾਦ ਹੈ। ਸਰਦਾਰ ਖਜਾਨ ਸਿੰਘ ਜੀ ਹਰਿਆਣੇ ਤੋਂ ਪਹੁੰਚੇ ਨੇ, ਜੀ ਆਇਆਂ ਆਖਦੇ ਬਹੁਤ ਧੰਨਵਾਦ। ਪਿੰਡ ਚੀਮਾ ਜ਼ਿਲ੍ਹਾ ਬਰਨਾਲਾ ਤੋਂ ਵੱਡੀ ਸੰਗਤ ਆਈ ਹੈ, ਬਹੁਤ ਧੰਨਵਾਦ। ਅੱਗੇ ਲਈ ਸਰਦਾਰ ਬਹਾਦਰ ਸਿੰਘ ਪਸੌੜ। ਗੁਰੂ ਰੂਪ ਖਾਲਸਾ ਜੀ, ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜਿਨ੍ਹਾਂ ਨੇ ਚਾਹ ਪਾਣੀ ਲੰਗਰ ਪਾਣੀ ਛਕ ਲਿਆ,
ਉਹ ਇਹਦੇ ਸਟੇਜ 'ਤੇ ਲਾ ਕੇ ਸਾਰੇ ਸਜਣ ਪ੍ਰਧਾਨ ਸਾਹਿਬ ਪਹੁੰਚ ਚੁੱਕੇ ਨੇ। ਹੁਣ ਮੈਂ ਬੇਨਤੀ ਕਰੂੰਗਾ ਬੀਬੀ ਰਜਿੰਦਰ ਕੌਰ ਜੀ ਜੈਤੋਂ, ਜੋ ਕਿ ਪੰਜਾਬ ਦੇ ਇਸਤਰੀ ਵਿੰਗ ਦੇ ਪ੍ਰਧਾਨ ਨੇ, ਉਹ 5 ਮਿੰਟ ਲਈ ਆਪਣੇ ਵਿਚਾਰ ਸਾਂਝੇ ਕਰਨਗੇ। ਬੀਬੀ ਰਜਿੰਦਰ ਕੌਰ ਜੀ ਜੈਤੋਂ। ਕਰੋੜਾਂ ਖੰਡਾਂ ਬ੍ਰਹਮੰਡਾਂ ਦੇ ਮਾਲਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਖਾਲਸਾ ਸਾਧ ਸੰਗਤ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬੜੇ ਵੱਡਿਆਂ ਭਾਗਾਂ ਵਾਲੇ ਹਾਂ ਕਿ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਅਸੀਂ ਮਨਾ ਰਹੇ ਹਾਂ। ਬਹੁਤ ਵੱਡੇ ਭਾਗ ਅਸੀਂ ਸ਼ਤਾਬਦੀਆਂ ਸਾਡੇ ਹਿੱਸੇ ਆਈਆਂ। ਅਸੀਂ ਪਹਿਲਾਂ ਖਾਲਸਾ ਪੰਥ ਦੀ ਸ਼ਤਾਬਦੀ ਮਨਾਈ, 550 ਸਾਲ ਗੁਰੂ ਨਾਨਕ ਪਾਤਸ਼ਾਹ ਦਾ ਮਨਾਇਆ। ਅੱਜ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਬਹੁਤ ਹੀ ਸ਼ਿੱਦਤ ਨਾਲ, ਬਹੁਤ ਹੀ ਅਕੀਦਾ ਭੇਟ ਕਰਦੇ ਹੋਏ ਮਨਾਇਆ ਜਾ ਰਿਹਾ ਹੈ। ਤਾਂ ਗੁਰੂ ਪਿਆਰਿਓ, ਅੱਜ ਸਾਡੀ ਪਾਰਟੀ ਨੇ ਗੁਰੂ ਸਾਹਿਬ ਦਾ ਸ਼ਤਾਬਦੀ ਦਿਹਾੜਾ ਮਨਾਉਣ ਵਾਸਤੇ ਦੀਨਾ ਕਾਂਗੜ ਦੀ ਧਰਤੀ ਨੂੰ ਕਿਉਂ ਚੁਣਿਆ? ਤਾਂ ਗੁਰੂ ਪਿਆਰਿਓ, ਮੈਂ ਤੁਹਾਨੂੰ ਇਤਿਹਾਸ ਦੱਸਣਾ ਚਾਹੁੰਦੀ ਹਾਂ। ਜਦੋਂ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਘੇਰਾ ਪੈ ਗਿਆ ਸੀ ਤਾਂ ਮੁਸਲਮਾਨਾਂ ਨੇ ਝੂਠੀਆਂ ਸੌਹਾਂ ਚੱਕੀਆਂ, ਆਟੇ ਦੀ ਗਊ ਬਣਾ ਕੇ ਹਿੰਦੂਆਂ ਨੇ ਮਾਤਾ ਗੁਜਰ ਕੌਰ ਕੋਲ ਪੇਸ਼ ਹੋਏ ਕਿ ਤੁਸੀਂ ਇਹ ਕਿਲਾ ਛੱਡ ਜਾਓ, ਅਸੀਂ ਤੁਹਾਡਾ ਪਿੱਛਾ ਨਹੀਂ ਕਰਾਂਗੇ। ਪਰ ਉਹਨਾਂ ਰਾਜਿਆਂ ਨੇ ਹਰਾਮ ਜਦਗੀ ਕੀਤੀ, ਗੁਰੂ ਸਾਹਿਬ ਦੀਆਂ ਫੌਜਾਂ ਦਾ ਪਿੱਛਾ ਕੀਤਾ ਤਾਂ ਸਰਸਾ ਨਦੀ ਤੇ ਭਾਰੀ ਯੁੱਧ ਹੋਇਆ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਅਲੱਗ ਹੋ ਗਏ, ਕਈ ਸਿੰਘ ਸ਼ਹੀਦ ਹੋ ਗਏ। ਚਮਕੌਰ ਦੀ ਗੜੀ ਵਿੱਚ ਸਾਡੇ ਸਿੰਘਾਂ ਨੇ ਜੋਹਰ ਦਿਖਾਏ, 10 ਲੱਖ ਸੈਨਾ ਨਾਲ ਸਾਡੇ 40 ਸਿੰਘ ਜੂਝ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਤਾਂ ਗੁਰੂ ਪਿਆਰਿਓ, ਆਪਾਂ ਕਹਿ ਦਿੰਨੇ ਆ 1.25 ਲੱਖ ਸੇ ਏਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਇਹ ਗੱਲ ਕਿਵੇਂ ਪ੍ਰਚਲਿਤ ਹੋਈ? 40 ਸਿੰਘ ਸੀ, ਗੁਰੂ ਸਾਹਿਬ 8-8 ਸਿੰਘਾਂ ਦਾ ਜੱਥਾ ਬਣਾ ਕੇ ਭੇਜਦੇ ਸੀ। ਸਾਹਮਣੇ 10 ਲੱਖ ਦੁਸ਼ਮਣ ਫੌਜ, ਇੱਕ ਸਿੰਘ ਦੇ ਹਿੱਸੇ 1.25 ਲੱਖ ਦੁਸ਼ਮਣ ਆਉਂਦਾ ਸੀ। ਸੋ ਗੁਰੂ ਪਿਆਰਿਓ, ਬੜਾ ਇਤਿਹਾਸ ਵਾਪਰਿਆ। ਚਮਕੌਰ ਦੀ ਗੜੀ ਵਿੱਚ ਸਿੰਘ ਸ਼ਹੀਦ ਹੋ ਗਏ, 2 ਸਾਹਿਬਜ਼ਾਦੇ ਸ਼ਹੀਦ ਹੋ ਗਏ, 2 ਸਾਹਿਬਜ਼ਾਦੇ ਨੀਹਾਂ ਵਿੱਚ ਚਿਣੇ ਗਏ। ਤਾਂ ਰਾਏਕੋਟ ਤੋਂ ਹੁੰਦੇ ਹੋਏ, ਮਾਛੀਵਾੜੇ ਤੋਂ ਹੁੰਦੇ ਹੋਏ ਗੁਰੂ ਸਾਹਿਬ ਦੀਨਾ ਕਾਂਗੜ ਦੀ ਧਰਤੀ ਤੇ ਪਹੁੰਚੇ। ਇੱਥੇ ਪਹੁੰਚ ਕੇ ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ। ਸਾਡੀ ਪਾਰਟੀ ਨੇ ਧਰਤੀ ਤਾਂ ਚੁਣੀ ਹੈ, ਉਸ ਸਮੇਂ ਵੀ ਜ਼ੁਲਮ ਦੀ ਇੰਤਹਾ ਸੀ, ਅੱਜ ਵੀ ਜ਼ੁਲਮ ਦੀ ਇੰਤਹਾ ਹੈ। ਭਾਵੇਂ ਕਹਿਣ ਨੂੰ ਅਸੀਂ ਆਜ਼ਾਦ ਹੈ, ਪਰ ਅਸੀਂ ਆਜ਼ਾਦ ਨਹੀਂ। ਅੱਜ ਸਾਡੀਆਂ ਸਿੱਖ ਬੱਚੀਆਂ ਜੱਜ ਦਾ ਪੇਪਰ ਦੇਣ ਜਾਂਦੀਆਂ, ਉਹਨਾਂ ਨੂੰ ਕਕਾਰ ਲਾਉਣ ਲਈ ਮਜਬੂਰ ਕੀਤਾ ਜਾਂਦਾ ਹੈ। ਸਾਡੇ ਕਿਸਾਨ ਲੀਡਰਾਂ ਨੂੰ ਡੋਮੈਸਟਿਕ ਉਡਾਨ ਚਲਾਉਣ ਲਈ ਮਜਬੂਰ ਕੀਤਾ ਜਾਂਦਾ ਹੈ। ਸਾਡੇ ਬਲਦੇਵ ਸਿੰਘ ਸਿਰਸਾ ਜੀ, ਉਹਨਾਂ ਨੂੰ ਮੈਟਰੋ ਟ੍ਰੇਨ 'ਚ ਨਹੀਂ ਚੜ੍ਹਨ ਦਿੱਤਾ ਗਿਆ, ਜਦੋਂ ਕਿ ਸੰਵਿਧਾਨ ਵਿੱਚ ਸਪਸ਼ਟ ਲਿਖਿਆ ਹੈ ਸਿੱਖ ਕਿਰਪਾਨ ਪਹਿਨ ਸਕਦਾ, ਲੈ ਕੇ ਚੱਲ ਸਕਦਾ। ਕੋਈ ਪੈਮਾਨਾ ਨਹੀਂ ਕਿ ਕਿੰਨੇ ਇੰਚ ਦੀ ਹੋਏਗੀ, ਕਿੰਨੇ ਫੁੱਟ ਦੀ ਹੋਏਗੀ। ਅੱਜ ਵੀ ਅਸੀਂ ਗੁਲਾਮ ਹੈ, ਧੱਕੇ ਨਾਲ ਸਾਡਾ ਪਾਣੀ ਖੋਇਆ ਜਾ ਰਿਹਾ ਹੈ। ਚੰਡੀਗੜ੍ਹ ਜੋ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ, ਉਹ ਸਾਡੇ ਤੋਂ ਖੋਹ ਲਿਆ। ਪੀਜੂ ਖੋਣ ਨੂੰ ਫਿਰਦੇ ਨੇ ਪੰਜਾਬ ਯੂਨੀਵਰਸਿਟੀ। 1984 ਵਿੱਚ ਸਾਡਾ ਜੈਨੋਸਾਈਡ ਕੀਤਾ, ਅੱਜ ਤੱਕ ਕੋਈ ਨਿਆਂ ਨਹੀਂ ਮਿਲਿਆ। ਸਾਡੇ 1 ਲੱਖ ਮੁੰਡਿਆਂ ਨੂੰ 78 ਤੋਂ ਲੈ ਕੇ 95 ਤੱਕ ਕੋ ਕੇ ਸ਼ਹੀਦ ਕੀਤਾ ਗਿਆ। ਆ ਸ਼ਹੀਦ ਪਰਿਵਾਰਾਂ ਦੇ, ਸ਼ਹੀਦ ਸਿੰਘਾਂ ਦੇ ਪਰਿਵਾਰ ਸਾਡੇ ਨਾਲ ਸਟੇਜ ਤੇ ਮੌਜੂਦ ਨੇ। ਉਹਨਾਂ ਲਾਸ਼ਾਂ ਦਾ ਹਿਸਾਬ ਜਦੋਂ ਭਾਈ ਖਾਲੜਾ ਜੀ ਨੇ ਲੱਭਿਆ ਤਾਂ ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਇੱਥੇ ਅੱਜ ਅਸੀਂ ਗੁਲਾਮ ਹੈ। ਇੱਥੇ ਘੱਟ ਗਿਣਤੀਆਂ ਸੇਫ ਨਹੀਂ। ਮਨੀਪੁਰ ਵਿੱਚ ਈਸਾਈ ਬੱਚੀਆਂ ਨੂੰ ਨੰਗਾ ਦੌੜਾਇਆ ਜਾਂਦਾ ਹੈ। ਬਿਲਕਸ ਬਾਨੋ ਵਰਗੇ ਕੇਸ ਵਾਪਰੇ, ਰੇਪਿਸਟ ਨੂੰ ਸਗੋਂ ਸਹੂਲਤਾਂ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਮਾਫ ਕੀਤਾ ਜਾਂਦਾ ਹੈ। ਸਾਡੇ ਬੰਦੀ ਸਿੰਘ 32 ਸਾਲਾਂ ਤੋਂ ਜੇਲ੍ਹਾਂ ਵਿੱਚ ਪਏ ਨੇ। ਅਸੀਂ ਗੁਲਾਮ ਹੈ। ਸਾਡੀ ਜਿਨਸ ਅਸੀਂ ਪਾਕਿਸਤਾਨ ਨਾਲ ਵੇਚੀਏ, ਸਾਨੂੰ ਵਪਾਰ ਦੀ ਖੁੱਲ੍ਹ ਹੋਣੀ ਚਾਹੀਦੀ ਹੈ। ਸਾਡੀ ਬੰਦਰਗਾਹ ਬੰਦ ਹੈ, ਸਾਡਾ ਬਾਰਡਰ ਬੰਦ ਹੈ, ਜਦੋਂ ਕਿ ਅੰਡਾਨੀ ਦੀ ਬੰਦਰਗਾਹ ਤੋਂ ਸਾਰਾ ਵਪਾਰ ਚੱਲ ਰਿਹਾ ਹੈ। ਅਸੀਂ ਅੱਜ ਗੁਲਾਮ ਹੈ।
ਇੱਥੋਂ ਅੱਜ ਸਾਡੀ ਪਾਰਟੀ ਨੇ ਤਹਈਆ ਕੀਤਾ ਹੈ ਕਿ ਗੁਲਾਮੀ ਦੀ ਲੰਬੀ ਫਰਿਸ਼ਤ ਹੈ। ਕਿਵੇਂ ਸਾਡੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ, ਅੱਜ ਵੀ ਗੈਂਗਸਟਰ ਕਹਿ ਕੇ ਸਾਡੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ। ਇੱਥੋਂ ਇੱਕ ਲੰਬੀ ਫਰਿਸ਼ਤ ਬਣਾ ਕੇ ਇਹਨਾਂ ਦੇ ਗੁਨਾਹਾਂ ਦੀ ਸੈਂਟਰ ਸਰਕਾਰ ਨੂੰ ਭੇਜੀ ਜਾਏਗੀ ਔਰ ਦੱਸਿਆ ਜਾਏਗਾ ਕਿ ਸਿੱਖ ਅਣਖੀ ਯੋਧੇ ਨੇ, ਜਰਨੈਲ ਨੇ, ਇਹ ਤੇਰਾ ਝੂਠ ਦਾ ਕਿਲਾ ਪੱਟ ਦੇਣਗੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕਿਹਾ ਸੀ, ਜਿਸ ਦਿਨ ਹਿੰਦ ਹਕੂਮਤ ਦਰਬਾਰ ਸਾਹਿਬ ਤੇ ਚੜ ਕੇ ਆ ਗਈ, ਸਮਝ ਲਓ ਅਕਾਲ ਤਖਤ ਸਾਹਿਬ ਸਮਝ ਲਓ ਖਾਲਿਸਤਾਨ ਦੀ ਨੀਂਹ ਰੱਖੀ ਗਈ। ਸੋ ਗੁਰੂ ਪਿਆਰਿਓ, ਖਾਲਿਸਤਾਨ ਦੀ ਨੀਂਹ ਰੱਖੀ ਹੋਈ ਹੈ। ਅਸੀਂ ਖਾਲਿਸਤਾਨ ਦੀ ਬਿਲਡਿੰਗ ਦਾ ਨਿਰਮਾਣ ਕਰਨਾ ਹੈ। ਅਕਾਲ ਪੁਰਖ ਵਾਹਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਸਿਰ ਤੇ ਰਹਿਮਤਾਂ ਭਰਿਆ ਹੱਥ ਰੱਖਣ। ਅਸੀਂ ਆਪਣਾ ਖਾਲਿਸਤਾਨ ਲੈ ਕੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ, ਹੁਣ ਮੈਂ ਬੇਨਤੀ ਕਰੂੰਗਾ ਸੁਖਵਿੰਦਰ ਸਿੰਘ ਜੀ ਭਾਟੀਆ, ਜਿਨ੍ਹਾਂ ਨੇ ਨਵੰਬਰ 84 ਦਾ ਕਤਲੇਆਮ ਆਪਣੇ ਪਿੰਡ ਤੇ ਹੰਢਾਇਆ, ਉਹਨਾਂ ਨੂੰ ਬੇਨਤੀ ਕਰੂੰਗਾ ਕਿ 5 ਮਿੰਟ ਲਈ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਸੁਖਵਿੰਦਰ ਸਿੰਘ ਜੀ ਭਾਟੀਆ। परम सत्कारयोग साध संगत जी, सब तो पहला गुरु महाराज दी फतेह प्रवान करियो। वाहिगुरु जी का खालसा, वाहिगुरु जी की फतेह। खालसा जी, अज मैं सरदार सिमरनजीत सिंह मान साहब जी का अति धन्यवाद करता, जिन्हों ने जिथों गुरु गोबिंद सिंह महाराज ने जफरनामा भेजा सी, अज उस धरती तो एक इकट्ठ करके एक हिंदू हुकूमत नू एक पत्र जारी करना, जिदे विच नवंबर 1984 की भी गल की जानी है। असी वो परिवार आ जिन्हां दे गलां च टैर पाए। मैं उह चशमदीद गवाह वा जिहड़ा एक दोजी दे स्कूटर दे उत्तों ओहदा ही पेट्रोल कढ के ओहदी पग बन के ओहनूं अग लगाई गई। 3-3 महीनिਆਂ ਦੇ ਬੱਚਿਆਂ ਨੂੰ स्टोव ते रख के कुकड़ा ते वांगू भुनिया गया। पर साडे पग्गां सिर फसाण वाले सिख, पंजाब दी धरती ते पैदा होए होए सिख, जिहड़े कि सिख मुखौटियां विच बैठे ने, उन्हां ने उन्हां दी पुष्टपनाई कीती। इंदिरा गांधी, राहुल गांधी, राजीव गांधीआं नूं अपनी मां प्यो दे खिताब दिते। मैं पूछना चाहना, इस देश नूं, इस पंजाब दे लोकां नूं तुहानूं शर्म नहीं आउंदी जदों तुसीं 3-3 वारी उस तो बाद भी पंजाब दी धरती दे कांग्रेस दी सरकार बना लैंदे हो? तुहानूं शर्म नहीं आंदी जदों चोण मैनिफेस्टो च साडे गलां विच टैर पा के साडियां हड्डियां कुत्तिआं नूं खवांदे होए दिखा के उन्हां दी कोई गल नहीं करदा। पर सरदार सिमरनजीत सिंह मान साहब एक शख्सियत ने जिन्हां ने सिख जनोसाइड की गल एक ठोक के पंजाब की असैंबली पार्लीमेंट दे विच कीती आ। मैं प्रधान साहब दा उह दिन तो कायल हां जिस दिन तो प्रधान साहब ने वो गल कीती। सो खालसा जी, सिखी दी आन, सिखी दी बान, सिखी दी शान नूं मुख रखदे असी गुरु ग्रंथ साहब दे अगे सिर झुकांदे होए अज जफरनामा गुरुद्वारा साहब की धरती तो प्रधान साहब नूं एक अपील करते आ कि 1984 सिख कतलेआम दी गल उस कागज विच लिखी जाए, जिस तरह गुरु गोबिंद सिंह महाराज जी ने उस समय दे हाकम हुकूमत नूं लिखी सी, तां जो हिंदू हुकूमत दियां भी जड़ा तैश नैश करतिया जान। सिखी प्रफुल्लत है, प्रफुल्लत रहेगी। खालसा पंथ चढ़दी कला च, चढ़दी कला च रहेगा। खालसा ना झुकिया, ना कदी किसी दे अगे, ना कदी अपनी मंग दे लई किसी कोलों मंगदे वांगू मंगिया। साडे हक असी लैना जानते आ।
ਮੈਂ ਪ੍ਰਧਾਨ ਸਾਹਿਬ ਦੇ ਅੱਗੇ ਅਰਜ਼ੋਈ ਕਰਦਾ ਸੁਸਾਇਟੀ ਵੱਲੋਂ, ਜਿੱਥੇ ਵੀ ਤੁਸੀਂ ਕੋਈ ਵੀ ਡਿਊਟੀ ਸਾਨੂੰ ਨਵੰਬਰ 1984 ਦੇ ਮੁੱਦੇ ਉੱਤੇ ਲਾਓਗੇ, ਅਸੀਂ ਤਨਦੇਹੀ ਦੇ ਨਾਲ ਜਿੰਨੀ ਵੀ ਸਮਰੱਥਾ ਰੱਖਦੇ ਆ ਅਸੀਂ ਪੂਰੀ ਕਰਾਂਗੇ। ਅਸੀਂ ਭਾਈ ਸਾਹਿਬ ਜਿਹੜੀਆਂ ਵੀ ਜਥੇਬੰਦੀਆਂ ਇੱਥੇ ਆਈਆਂ ਨੇ ਉਹਨਾਂ ਨੂੰ ਹੀ ਅਪੀਲ ਕਰਦੇ ਆ, ਖਾਲਸਾ ਜੀ ਪੱਗਾਂ 'ਚ ਸਿਰ ਫਸਾਣ ਵਾਲਿਆਂ ਨੂੰ ਉਹਨਾਂ ਦੀ ਛੁੱਟੀ ਕਰੋ। ਖਾਲਸਾ ਜੀ ਆਪਣਾ ਮੂਲ ਪਛਾਣੋ, ਸਿੱਖੀ ਸਿਧਾਂਤਾਂ ਦੀ ਗੱਲ ਕਰੋ, ਨਾ ਬਾਣੀ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਜੀ ਸਿੰਘ ਸਾਹਿਬ ਦਾ। ਬੀਬੀ ਕੁਲਵੀਰ ਕੌਰ ਪਤਨੀ ਰੇਸ਼ਮ ਸਿੰਘ ਬੱਬਰ ਪ੍ਰਧਾਨ ਜੀਰਾ ਸਰਕਲ ਪਹੁੰਚੇ ਨੇ। ਸ਼ਹੀਦ ਭਾਈ ਰੇਸ਼ਮ ਸਿੰਘ ਜੀ ਦਾ ਭਤੀਜਾ ਪਹੁੰਚਿਆ। ਸੁਖਰਾਜ ਸਿੰਘ ਜੀ ਨਿਆਮੀ ਵਾਲਾ ਆਏ ਨੇ, ਧੰਨਵਾਦ। ਹਰਜੀਤ ਸਿੰਘ ਪ੍ਰੋਜਵਾਲ, ਪਰਮਜੀਤ ਸਿੰਘ, ਬਲਵੀਰ ਸਿੰਘ ਸਰਾਵਾਂ ਪਹੁੰਚੇ ਨੇ ਫਰੀਦਕੋਟ ਤੋਂ ਵੱਡਾ ਜਥਾ ਲੈ ਕੇ। ਪਰਮਿੰਦਰ ਸਿੰਘ ਜੀ ਬਾਲਿਆਂ ਵਾਲੀ ਆਏ ਨੇ ਵੱਡਾ ਜਥਾ ਲੈ ਕੇ। ਕੁਲਦੀਪ ਸਿੰਘ ਜੀ ਭਾਗੋਵਾਲ ਜਰਨਲ ਸਕੱਤਰ ਪਹੁੰਚੇ ਨੇ, ਬਹੁਤ ਧੰਨਵਾਦ ਹੈ। ਕੁਲਵਿੰਦਰ ਕੌਲ ਤੁਗਲਵਾਲ ਸ਼ਹੀਦੀ ਪਤੀ ਸੀਨੀਅਰ ਮੀਤ ਪ੍ਰਧਾਨ ਪੰਜਾਬ ਆਏ ਨੇ, ਬਹੁਤ ਧੰਨਵਾਦ ਹੈ। ਪਿੰਡ ਨੂਰਪੁਰ ਹਕੀਮਾਂ ਦੀ ਸੰਗਤ ਪਹੁੰਚੀ ਹੈ। ਕੁਲਦੀਪ ਸਿੰਘ, ਅਵਤਾਰ ਸਿੰਘ, ਜਗਤਾਰ ਸਿੰਘ, ਬਹੁਤ ਧੰਨਵਾਦ ਹੈ। ਮਨਜੀਤ ਸਿੰਘ ਜੀ ਸੰਘੇੜਾ, ਬਚਿੱਤਰ ਸਿੰਘ ਸੰਘੇੜਾ ਸਮੂਹ ਟੀਮ ਇਹਨਾਂ ਦੇ ਹੈ। ਬੱਲਮ ਸਿੰਘ ਜੀ ਖਾਲਿਸਤਾਨੀ ਵੱਡੀ ਟੀਮ ਲੈ ਕੇ ਪਹੁੰਚੇ ਨੇ, ਬਹੁਤ ਧੰਨਵਾਦ। ਬਾਬਾ ਨਗਿੰਦਰ ਸਿੰਘ ਜੀ ਸਿਆਣਾ ਗੁਰਦੁਆਰਾ ਪਾਤਸ਼ਾਹੀ 6ਵੀਂ ਵੱਡੀ ਟੀਮ ਤੇ ਜਥਾ ਲੈ ਕੇ ਆਏ ਨੇ, ਧੰਨਵਾਦ। ਲਖਵਿੰਦਰ ਸਿੰਘ ਗਾਲਬ ਕਲਾਂ ਤਰਨੋਕ ਸਿੰਘ ਚੌਧਰੀਵਾਲ ਪਹੁੰਚੇ ਨੇ, ਬਹੁਤ ਧੰਨਵਾਦ। ਯਾਦਵਿੰਦਰ ਸਿੰਘ ਭਾਗੀਵੰਦਰ, ਸੁੱਖਾ ਸਿੰਘ ਚੂੜ ਚੱਕ, ਅੰਗਰੇਜ਼ ਸਿੰਘ ਉਮਰੀਆਣਾ, ਬਹੁਤ ਧੰਨਵਾਦ। ਜਦਵਿੰਦਰ ਸਿੰਘ, ਗੁਰਜੀਤ ਸਿੰਘ ਕੋਟ ਬਖਤੋ, ਹਰਪਾਲ ਸਿੰਘ ਪਾਲਾ, ਸਤਨਾਮ ਸਿੰਘ ਰੱਤੋ ਕੇ ਯੂਥ ਵਿੰਗ ਜ਼ਿਲ੍ਹਾ ਪ੍ਰਧਾਨ ਸੰਗਰੂਰ ਵੱਡੀ ਟੀਮ ਤੇ ਵੱਡਾ ਜਥਾ ਲੈ ਕੇ ਆਏ ਨੇ, ਧੰਨਵਾਦ। ਜਗਜੀਤਪੁਰਾ ਤੋਂ ਇੱਕ ਬੱਸ ਆਈ ਹੈ, ਬਹੁਤ ਧੰਨਵਾਦ। ਬਲਕਾਰ ਸਿੰਘ ਜੀ ਬਾਲੀਆ, ਮਹਿੰਦਰਪਾਲ ਸਿੰਘ ਮਹਿਤਾ, ਤਰਲੋਕ ਸਿੰਘ, ਬਹੁਤ ਧੰਨਵਾਦ, ਵੱਡਾ ਜਥਾ ਲੈ ਕੇ ਆਏ ਨੇ। ਜਗਤਾਰ ਸਿੰਘ ਖੇੜੀ ਐਗਜ਼ੈਕਟਿਵ ਮੈਂਬਰ, ਵੱਡਾ ਜਥਾ ਬੀਬੀਆਂ ਸਮੇਤ ਭਾਈਆਂ ਦਾ ਜਥਾ ਵੀ ਲੈ ਕੇ ਆਏ ਨੇ। ਮੁਖਤਿਆਰ ਸਿੰਘ ਡਿਡਵੰਡੀ ਜ਼ਿਲ੍ਹਾ ਪ੍ਰਧਾਨ ਕਪੂਰਥਲਾ ਵੱਡੀ ਟੀਮ ਤੇ ਜਥਾ ਲੈ ਕੇ ਆਏ ਨੇ, ਧੰਨਵਾਦ ਹੈ। ਜਤਿੰਦਰ ਸਿੰਘ ਨੇਲੂ ਯੂਥ ਪ੍ਰਧਾਨ ਲੁਧਿਆਣਾ ਦਿਹਾਤੀ, ਮਨਪ੍ਰੀਤ ਸਿੰਘ, ਹਨਪ੍ਰੀਤ ਸਿੰਘ ਬੱਸਾਂ ਤੇ ਗੱਡੀਆਂ ਦਾ ਜਥਾ ਲੈ ਕੇ ਆਏ, ਧੰਨਵਾਦ। ਜਹੇਦਾਰ ਤਰਲੋਚਨ ਸਿੰਘ ਪਿੰਡ ਚੌਧਰੀਵਾਲ ਆਏ ਨੇ। ਪ੍ਰੈਸ ਕਲੱਬ ਰਜਿਸਟਰ ਮਹਿਲ ਕਲਾਂ ਜਗਰਾਜ ਸਿੰਘ ਮੂਮ, ਰਜਵਿੰਦਰ ਸਿੰਘ ਪਹੁੰਚੇ ਨੇ, ਧੰਨਵਾਦ। ਗਗਨਦੀਪ ਸਿੰਘ ਜੈਮਲਵਾਲਾ, ਮਨਜੀਤ ਸਿੰਘ ਮੱਲਾ ਵੱਲੋਂ ਆਏ ਨੇ, ਬਹੁਤ ਧੰਨਵਾਦ। ਫਰੀਦਕੋਟ ਦੇ ਜੈਤੋ ਹਲਕੇ ਤੋਂ ਸੁਖਚੈਨ ਸਿੰਘ ਰਣ ਸਿੰਘ ਵਾਲਾ, ਅਜੈਬ ਸਿੰਘ ਫੱਤੀ ਭੈਣਾ, ਪੱਖੋ ਕਲਾਂ ਤਾਜੋ ਕੇ ਪੰਧੇਰ ਤੋਂ ਜਥੇਦਾਰ ਆਏ ਨੇ, ਬਹੁਤ ਧੰਨਵਾਦ। ਗੁਰਦੀਪ ਸਿੰਘ ਜੀ ਖੁਣਖੁਣ, ਗੁਰਨਾਮ ਸਿੰਘ ਜੀ ਸਿੰਗਰੀਵਾਲ ਹਰਸਿਆਰਪੁਰ ਤੋਂ ਵੱਡਾ ਜਥਾ ਲੈ ਕੇ ਆਏ ਨੇ, ਸਾਰਿਆਂ ਨੂੰ ਜੀ ਆਇਆਂ ਆਖਦੇ ਹੋਏ ਧੰਨਵਾਦ ਕਰਦੇ ਹਾਂ। ਅਗਲੀ ਕਾਰਵਾਈ ਪਸੌੜ ਸਾਹਿਬ। ਗੁਰੂ ਰੂਪ ਖਾਲਸਾ ਜੀ, ਹੁਣ ਮੈਂ ਬੇਨਤੀ ਕਰੂੰਗਾ ਐਡਵੋਕੇਟ ਸਿਮਰਨਜੀਤ ਸਿੰਘ ਜੀ ਚੰਡੀਗੜ੍ਹ, ਉਹ 5 ਮਿੰਟ ਲਈ ਆਪਣੇ ਵਿਚਾਰ ਸਾਂਝੇ ਕਰਨਗੇ। ਐਡਵੋਕੇਟ ਸਿਮਰਨਜੀਤ ਸਿੰਘ ਜੀ। ਦੀਨਾ ਕਾਂਗੜ ਦੀ ਇਤਿਹਾਸਕ ਧਰਤੀ ਉੱਪਰ ਇਕੱਤਰ ਖਾਲਸਾ ਪੰਥ ਫਤਿਹ ਪ੍ਰਵਾਨ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਗੁਰੂ ਸਾਹਿਬ ਨੇ ਜ਼ਫਰਨਾਮਾ ਲਿਖਿਆ ਸੀ, ਉਹ ਉਸ ਵੇਲੇ ਦੇ ਜਿਹੜਾ ਹਾਕਮ ਹੈ ਉਹਨੂੰ ਇੱਕ ਮੈਸੇਜ ਸੀ ਕਿ ਤੂੰ ਸਿੱਖਾਂ ਦੇ ਉੱਪਰ, ਛੋਟੇ ਸਾਹਿਬਜ਼ਾਦਿਆਂ ਦੇ ਉੱਪਰ ਜ਼ੁਲਮ ਕੀਤਾ ਹੈ। ਤੇ ਸਰਦਾਰ ਈਮਾਨ ਸਿੰਘ ਮਾਨ ਹੁਣਾਂ ਨੇ ਉਸ ਸਿਧਾਂਤ ਤੇ ਪਹਿਰਾ ਦਿੰਦਿਆਂ ਹੋਇਆਂ ਅੱਜ ਦਾ ਇਹ ਪ੍ਰੋਗਰਾਮ ਪਲਾਨ ਕੀਤਾ ਹੈ। ਉਹ ਚਾਹੁੰਦੇ ਨੇ ਕਿ 1947 ਤੋਂ ਬਾਅਦ, ਵਿਸ਼ੇਸ਼ ਤੌਰ ਤੇ 1984 ਤੋਂ ਬਾਅਦ ਜਿਹੜਾ ਹਿੰਦ ਹਕੂਮਤ ਨੇ ਸਿੱਖਾਂ ਤੇ ਜ਼ੁਲਮ ਕੀਤਾ ਹੈ, ਉਹਦਾ ਅਸੀਂ ਮੈਸੇਜ ਇੰਟਰਨੈਸ਼ਨਲ ਵਰਲਡ ਔਰ ਦਿੱਲੀ ਦੀ ਹਿੰਦ ਹਕੂਮਤ ਨੂੰ ਦੱਸਣਾ ਚਾਹੁੰਦੇ ਹਾਂ। 1984 ਦੇ ਵਿੱਚ ਇੰਡੀਅਨ ਸਟੇਟ ਨੇ 19 ਸਟੇਟਾਂ ਦੇ ਵਿੱਚ ਜਿਵੇਂ ਜੂਸ ਨੂੰ ਉਹਨਾਂ ਦੀ ਲਾਈਵ ਵਾਰਨਿੰਗ ਜੂਨ ਦੇ ਫੂਕਿਆ ਗਿਆ ਗੈਸ ਚੈਂਬਰਸ ਦੇ ਵਿੱਚ, 19 ਸਟੇਟਾਂ ਦੇ ਵਿੱਚ ਤਕਰੀਬਨ 25 ਤੋਂ 30 ਹਜ਼ਾਰ ਸਿੱਖ ਸਾਡਾ ਜਿਹੜਾ ਇਹਨਾਂ ਨੇ ਲਾਈਵ ਵਾਰਨਿੰਗ ਕਰਕੇ ਸ਼ਹੀਦ ਕੀਤਾ ਹੈ। ਫਿਰ ਤੁਸੀਂ ਦੇਖੋ ਕਿ ਇੰਡੀਅਨ ਸਟੇਟ ਨੇ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਸ਼ਹੀਦ ਕੀਤਾ ਹੈ। ਸਾਡੇ 2 ਮੈਂਬਰ ਪਾਰਲੀਮੈਂਟ ਖੁੱਡੀਆ ਸਾਹਿਬ, ਬੀਬੀ ਬਿਮਲ ਖਾਲਸਾ ਨੂੰ ਵੀ ਸ਼ਹੀਦ ਕੀਤਾ ਹੈ। ਤੇ ਜਿਹੜੀ ਹਿੰਦੁਸਤਾਨ ਦੀ ਸਭ ਤੋਂ ਵੱਡੀ ਏਜੰਸੀ ਹੈ CBI ਨੇ
3 ਸ਼ਮਸ਼ਾਨ ਘਾਟਾਂ ਦਾ ਡਾਟੇ ਦੀ ਇਨਵੈਸਟੀਗੇਸ਼ਨ ਕੀਤੀ ਹੈ, ਜਿਹਦੇ ਵਿੱਚ CBI ਦਾ ਡਾਟਾ ਕਹਿੰਦਾ ਹੈ ਕਿ 3 ਸ਼ਮਸ਼ਾਨ ਘਾਟਾਂ ਦੇ ਵਿੱਚ 297 ਡੈੱਡ ਬੋਡੀਜ਼ ਲਵਾਰਿਸ਼ ਕਹਿ ਕੇ ਫੂਕੀਆਂ ਗਈਆਂ ਨੇ। ਪਰ ਇੰਨਾ ਸਮਾਂ ਬੀਤਣ ਦੇ ਬਾਵਜੂਦ ਵੀ ਇੱਥੇ ਸਾਨੂੰ ਕਿਸੇ ਕਿਸਮ ਦਾ ਕੋਈ ਇਨਸਾਫ ਨਹੀਂ ਮਿਲਿਆ। ਜਿਹੜਾ ਇੰਡੀਅਨ ਹਕੂਮਤ ਨੇ ਸਨ 2019 ਦੇ ਵਿੱਚ ਕਸ਼ਮੀਰ ਨੂੰ ਤੋੜਨ ਤੋਂ ਬਾਅਦ ਪੰਜਾਬ ਦੇ ਵਿੱਚ ਸਿੱਖਾਂ ਦੇ ਵਿੱਚ ਆਪ ਦੇ ਦਲਾਲਾਂ ਰਾਹੀਂ ਤੇ ਕੁਝ ਸਿੱਖ ਅਫਸਰਾਂ ਰਾਹੀਂ ਆਪਰੇਸ਼ਨ ਡੀ ਰੈਡੀਕਲਾਈਜੇਸ਼ਨ ਸ਼ੁਰੂ ਕੀਤਾ ਹੈ, ਜਿਸ ਆਪਰੇਸ਼ਨ ਦੇ ਰਾਹੀਂ ਉਹ ਸਿੱਖਾਂ ਨੂੰ ਕਹਿਣਾ ਚਾਹੁੰਦੇ ਹੈ ਵੀ ਤੁਸੀਂ ਦਿੱਲੀ ਦੀ ਈਨ ਮੰਨ ਲਓ ਤੇ ਮੇਨ ਸਟ੍ਰੀਮ ਹੋ ਜਾਓ। ਪਰ ਜਿਹੜੀ ਅਸੀਂ ਅੱਜ ਇੱਥੇ ਮਨਾ ਰਹੇ ਹਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਸ਼ਤਾਬਦੀ ਹੈ, ਖਾਲਸਾ ਪੰਥ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਉਹਨਾਂ ਦੇ ਪਿਤਾ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਦਿੱਲੀ ਦੀ ਉਸ ਵੇਲੇ ਦੀ ਮੁਗਲ ਹਕੂਮਤ ਦੇ ਖਿਲਾਫ, ਇਨਜਸਟਿਸ ਦੇ ਖਿਲਾਫ ਆਪ ਦੀ ਜੰਗ ਜਾਰੀ ਰੱਖੀ ਹੈ। ਫਿਰ ਉਸੇ ਹੀ ਲੜੀ ਨੂੰ ਜਾਰੀ ਕਰਦਿਆਂ ਹੋਇਆਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਹੈ, ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਹੈ ਤੇ 4 ਪੀੜ੍ਹੀਆਂ ਦੇ ਸ਼ਹਾਦਤਾਂ ਹੋਈਆਂ ਨੇ। ਸੋ ਇਹ ਜਿਹੜੇ ਦਿੱਲੀ ਦੇ ਏਜੰਟ ਜਿਹੜੇ ਹੁਣ ਜਿਨ੍ਹਾਂ ਨੂੰ ਦਿੱਲੀ ਦੇ ਵਿੱਚ ਚੇਅਰਮੈਨ ਵੀ ਲਾਇਆ ਤੇ ਪੰਜਾਬ ਦੇ ਵਿੱਚ ਵੀ ਇੱਕ ਅਫਸਰ ਐਕਟਿਵ ਹੈ, ਇਹ ਸਿੱਖਾਂ ਨੂੰ ਇਹ ਕਹਿ ਰਹੇ ਨੇ ਕਿ ਤੁਸੀਂ ਖਾਲਿਸਤਾਨ ਦੀ ਗੱਲ ਨਹੀਂ ਕਰਨੀ, ਆਜ਼ਾਦੀ ਦੀ ਗੱਲ ਨਹੀਂ ਕਰਨੀ, ਤੁਸੀਂ ਅੰਮ੍ਰਿਤ ਛਕਾਉਣ ਦੀ ਗੱਲ ਕਰੋ। ਉਹਨਾਂ ਦਾ ਮਕਸਦ ਹੈ ਕਿ ਸਿੱਖ ਜਿਹੜੇ ਨੇ ਉਹ ਦਿੱਲੀ ਦੀ ਜਿਹੜੀ ਈਨ ਹੈ ਉਹ ਕਬੂਲ ਕਰਨ। ਅੱਜ ਕਿਉਂਕਿ ਜਦੋਂ ਗੁਰੂ ਪਾਤਸ਼ਾਹ ਸ਼ਹੀਦ ਹੋਏ ਸੀ ਉਦੋਂ ਇੱਕ ਕਹਾਵਤ ਪੰਜਾਬ ਦੇ ਵਿੱਚ ਪ੍ਰਚਲਿਤ ਹੋਈ ਹੈ, ਨਾ 3 ਵਿੱਚੋਂ ਨਾ 13 ਵਿੱਚੋਂ। ਉਸ ਵੇਲੇ ਜਦੋਂ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ ਗਿਆ ਤੇ 3 ਸਿੱਖ ਸੀ ਜਿਹੜੇ ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਨੂੰ ਹਿੰਦੁਸਤਾਨ ਦੀ ਉਦੋਂ ਦੇ ਮੁਗਲ ਹਕੂਮਤ ਨੇ ਆਫਰ ਕੀਤੀ ਕਿ ਤੁਸੀਂ ਸਿੱਖੀ ਨੂੰ ਛੱਡ ਦਿਓ, ਸਾਡਾ ਸਾਥ ਦੇ ਦਿਓ, ਅਸੀਂ ਤੁਹਾਨੂੰ ਛੱਡ ਦੇਵਾਂਗੇ। ਉਸ ਵੇਲੇ ਜਿਹੜੇ ਬਾਬਾ ਦਿਆਲਾ ਜੀ ਸੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਉਹਨਾਂ ਦਾ ਕਹਿਣਾ ਸੀ ਹਕੂਮਤ ਨੂੰ ਕਿ ਸਾਡਾ ਜਿਹੜਾ ਮੂੰਹ ਹੈ ਗੁਰੂ ਸਾਹਿਬ ਵਾਲੇ ਪਾਸੇ ਕਰ ਦਿਓ। 13 ਬੰਦੇ ਉਹ ਸੀ ਜਿਹੜੇ ਜੀਸਸ ਮੁਹੰਮਦ ਦੇ ਨਾਲ ਲਾਸਟ ਵੇਲੇ ਜਦੋਂ ਉਹਨਾਂ ਦੀ ਪਰਸੀਕਿਊਸ਼ਨ ਹੋਣੀ ਸੀ ਉਹਨਾਂ ਦੇ ਨਾਲ ਗਏ। ਉਹ 13 ਦੇ 13 ਹੀ ਉਹਨਾਂ ਨੂੰ ਛੱਡ ਕੇ ਚਲੇ ਗਏ। ਇਹ ਮੁਹਾਵਰਾ ਬਣ ਗਿਆ ਕਿ ਨਾ 3 ਨਾ 13 ਵਿੱਚੋਂ। ਤੇ ਇਹ ਜਿਹੜਾ ਖਾਲਸਾ ਪੰਥ ਬੈਠਿਆ ਹੋਇਆ ਹੈ ਇਹ ਸਾਰੇ ਉਹ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਵਾਰਸ ਹੈਗੇ ਹੋ। ਜਿਹੜੀ ਕਿਉਂਕਿ ਸਾਡੇ ਕੋਲ ਰਾਜਨੀਤਿਕ ਤਾਕਤ ਨਹੀਂ ਹੈ। ਹੁਣ ਤੁਸੀਂ ਦੇਖੋ ਕਿ ਜਿਹੜਾ ਸਰਦਾਰ ਈਮਾਨ ਸਿੰਘ ਮੈਸੇਜ ਦੇਣਾ ਚਾਹੁੰਦੇ ਨੇ, ਅਸੀਂ ਇੰਟਰਨੈਸ਼ਨਲ ਵਰਲਡ ਨੂੰ ਇਹ ਮੈਸੇਜ ਨਹੀਂ ਦੇ ਸਕੇ ਕਿ ਸਿੱਖਾਂ ਦੀ ਜਿਹੜੀ ਨਸਲਕੁਸ਼ੀ ਹੋਈ ਹੈ ਉਹਦੇ ਉੱਪਰ ਕਿਸੇ ਨੇ ਵੀ ਕੋਈ ਐਕਸ਼ਨ ਨਹੀਂ ਕੀਤਾ ਹੈ। ਤੁਸੀਂ ਇਹ ਦੇਖੋ ਡਰਾਇੰਗ ਰੂਮ ਦੇ ਵਿੱਚ ਬੈਠ ਕੇ ਰਾਜੀਵ ਗਾਂਧੀ ਦੇ ਨਾਲ ਅਰੁਣ ਨਹਿਰੂ ਨੇ, ਅਰੁਣ ਸਿੰਘ ਨੇ, ਅਮਿਤਾਭ ਬੱਚਨ ਨੇ ਹਿੰਦੁਸਤਾਨ ਦੇ 19 ਸੂਬਿਆਂ ਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ ਦੀ, ਉਹਨਾਂ ਨੂੰ ਮਾਰਨ ਦੀ ਸਾਜ਼ਿਸ਼ ਕੀਤੀ ਹੈ। ਪਰ ਉਹਨਾਂ ਦੇ ਕਿਸੇ ਦੇ ਵੀ ਖਿਲਾਫ 120 ਦਾ ਮੁਕੱਦਮਾ ਨਹੀਂ ਚਲਾਇਆ ਗਿਆ। ਪਰ ਹਿੰਦੁਸਤਾਨ ਦੀ ਹਕੂਮਤ ਨੇ ਭਾਈ ਕੇਰ ਸਿੰਘ, ਭਾਈ ਦਵਿੰਦਰਪਾਲ ਸਿੰਘ ਭੁੱਲਰ, ਅਫਜ਼ਲ ਗੁਰੂ ਨੂੰ 120 ਦੇ ਵਿੱਚ ਫਾਂਸੀ ਕੀਤਾ। ਸੋ ਮੇਰੀ ਇਹੀ ਹੈਗਾ ਕਿ ਜਦੋਂ ਤੱਕ ਆਪਣੀ ਸਟੇਟ ਕਾਇਮ ਨਹੀਂ ਹੁੰਦੀ, ਜਿਵੇਂ ਜੂਸ ਨੇ ਇਜ਼ਰਾਈਲ ਬਣਾਇਆ ਹੈ ਤੇ ਉਹਨਾਂ ਨੇ ਵੇਖੋ 60-70 ਸਾਲਾਂ ਬਾਅਦ ਵੀ ਜਾ ਕੇ ਲੋਕਾਂ ਨੂੰ ਸਜ਼ਾਵਾਂ ਦਿੱਤੀਆਂ ਨੇ। ਤੇ ਜਿਵੇਂ ਸਰਦਾਰ ਮਾਨ ਸਾਹਿਬ ਕੌਮ ਨੂੰ ਇੱਕ ਸਟੇਟ ਬਣਾ ਕੇ ਦੇਣਾ ਚਾਹੁੰਦੇ ਆ, ਇਹ ਇਨਸਾਫ ਉਦੋਂ ਹੀ ਹੋਊਗਾ ਜਦੋਂ ਆਪਾਂ ਮਾਨ ਸਾਹਿਬ ਨੂੰ ਤਗੜਿਆਂ ਕਰਾਂਗੇ। ਤੇ ਇਸ ਸਟੇਜ ਰਾਹੀਂ ਮੈਂ ਪ੍ਰਧਾਨ ਸਾਹਿਬ ਨੂੰ ਰਿਕੁਐਸਟ ਕਰਨਾ ਚਾਹੁੰਦਾ ਕਿ ਜਿੰਨਾ ਚਿਰ ਸਿੱਖ ਸਟੇਟ ਦੀ ਸਟਰਗਲ ਜਾਰੀ ਹੈ ਉਦੋਂ ਤੱਕ ਸਾਨੂੰ ਪੰਜਾਬ ਦੀ ਧਰਤੀ ਤੇ ਆਪ ਦੀ ਸਰਕਾਰ ਬਣਾਉਣ ਦੀ ਲੋੜ ਹੈ। ਜਿਵੇਂ ਨਾਗਾਲੈਂਡ ਦੇ ਵਿੱਚ ਉੱਥੋਂ ਦੇ ਚੀਫ ਮਿਨਿਸਟਰ ਨੇ ਪਿਛਲੇ ਸਾਲ ਆਰਮੀ ਨੂੰ ਕਹਿ ਦਿੱਤਾ ਹੈ
ਕਿ ਮੈਂ ਆਪ ਦੀ ਧਰਤੀ ਦੇ ਉੱਪਰ ਨਾਗਾਲੈਂਡ ਦੇ ਵਿੱਚ ਕੋਈ ਵੀ ਆਰਮੀ ਨੂੰ ਕਿਲਿੰਗ ਨਹੀਂ ਕਰਨ ਦੇਵਾਂਗਾ। ਜੇ ਪੰਜਾਬ ਦੇ ਵਿੱਚ 2027 ਦੇ ਵਿੱਚ ਪ੍ਰਧਾਨ ਸਾਹਿਬ ਪੰਥਕ ਧਿਰਾਂ ਨੂੰ ਇਕੱਠੇ ਹੋ ਕੇ ਤੁਸੀਂ ਸਰਕਾਰ ਬਣਾਉਂਦੇ ਹੋ ਤੇ ਫਿਰ ਕਿਸੇ ਮੁੰਡੇ ਤੇ NSA ਨਹੀਂ ਲੱਗੂਗੀ, ਕਿਸੇ ਨੂੰ ਨਜਾਇਜ਼ ਜੇਲ੍ਹ ਨਹੀਂ ਹੋਊਗੀ। ਤੇ ਜਿਹੜੇ ਬੰਦੇ ਸਾਡੇ, ਤੁਸੀਂ ਇਹ ਦੇਖ ਲਓ ਕਿ ਜਿਹੜੀ ਹਿੰਦੁਸਤਾਨ ਦਾ ਕਾਨੂੰਨ ਹੈ ਉਹ ਕਹਿੰਦਾ ਹੈ ਕਿ ਜਿਹੜੀ ਉਮਰ ਕੈਦ ਹੈ ਉਹ ਹੁੰਦੀ ਹੈ 14 ਸਾਲ ਦੀ, 20 ਸਾਲ ਦੀ। ਪਰ ਜਿਹੜੇ ਸਾਡੇ ਸੰਘਰਸ਼ੀਲ ਯੋਧੇ ਭਾਈ ਜਗਤਾਰ ਸਿੰਘ ਹਵਾਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਪਰਮਜੀਤ ਸਿੰਘ ਭਿਉਰਾ, ਇਹਨਾਂ ਦੀਆਂ ਜਿਹੜੀਆਂ ਜੇਲ੍ਹਾਂ ਨੇ ਉਹ 30-30, 35-35 ਸਾਲ ਦੀਆਂ ਹੋ ਗਈਆਂ ਨੇ। ਸੋ ਇਹਨਾਂ ਦੇ ਉੱਪਰ ਜਿਹੜੇ ਡਬਲ ਸਟੈਂਡਰਡਸ ਲਾਗੂ ਹੋ ਰਹੇ ਨੇ। ਤੇ ਇੱਥੇ ਇਹ ਵੀ ਅਸੀਂ ਕਹਾਂਗੇ ਵੀ ਜਿਹੜਾ ਇੰਟਰਨੈਸ਼ਨਲ ਵਾਰਡ ਹੈ, ਸਰਦਾਰ ਇਮਾਨ ਸਿੰਘ ਉਹਨਾਂ ਨੂੰ ਰਿਕੁਐਸਟ ਕਰਾਂਗੇ ਜਿਹੜਾ ਇਹ UN ਨੂੰ ਡਾਕੂਮੈਂਟ ਭੇਜਣਾ ਚਾਹੁੰਦੇ ਨੇ ਉਹਦੇ ਵਿੱਚ ਵਿਸ਼ੇਸ਼ ਤੌਰ ਤੇ UN ਦੇ ਸੈਕਟਰੀ ਨੂੰ ਲਿਖ ਕੇ ਭੇਜਣ ਕਿ ਜਿਹੜੇ ਸਿੰਘ ਦਿੱਲੀ ਦੀਆਂ ਜੇਲ੍ਹਾਂ 'ਚ ਬੰਦ ਨੇ ਉਹ ਜੰਗੀ ਕੈਦੀ ਨੇ, ਉਹਨਾਂ ਨੂੰ ਪ੍ਰਿਜ਼ਨਰ ਆਫ ਵਾਰ ਡਿਕਲੇਅਰ ਕੀਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਧੰਨਵਾਦ ਭਾਈ ਸਾਹਿਬ ਉਹਨਾਂ ਦਾ। ਸੁਲੱਖਣ ਸਿੰਘ ਜੀ ਸ਼ਾਹਕੋਟ ਪਹੁੰਚੇ ਨੇ, ਰਣਜੀਤ ਸਿੰਘ ਜੀ ਪੰਜਗਰਾਈ ਪਹੁੰਚੇ ਨੇ, ਭੁਪਿੰਦਰ ਸਿੰਘ ਵਰੇ, ਸਰਦਾਰ ਗੁਰਦੀਪ ਸਿੰਘ ਬਠਿੰਡਾ ਪਹੁੰਚੇ ਨੇ, ਜਰਨੈਲ ਸਿੰਘ ਜੀ ਦੋਦਰ ਪਹੁੰਚੇ ਨੇ, ਦਲਜੀਤ ਸਿੰਘ ਜੀ ਦੋਦਰ, ਹਰਦੇਵ ਸਿੰਘ ਜੀ ਪੱਪੂ ਜ਼ਿਲ੍ਹਾ ਪ੍ਰਧਾਨ ਮਲੇਰਕੋਟਲਾ ਪਹੁੰਚੇ ਨੇ, ਦਰਸ਼ਨ ਸਿੰਘ ਜੀ ਮਟੇਰ ਜ਼ਿਲ੍ਹਾ ਪ੍ਰਧਾਨ ਬਰਨਾਲਾ ਪਹੁੰਚੇ ਨੇ, ਪਰਮਜੀਤ ਸਿੰਘ ਜੀ ਮੰਡ ਪ੍ਰਧਾਨ ਦਲ ਖਾਲਸਾ ਪਹੁੰਚੇ ਨੇ, ਜੀ ਆਇਆਂ ਆਖਦੇ ਹਾਂ। ਮੱਖਣ ਸਿੰਘ ਜੀ ਸਮਾਓ ਪਹੁੰਚੇ ਨੇ, ਬਹੁਤ ਧੰਨਵਾਦ। ਗੁਰੂ ਰੂਪ ਖਾਲਸਾ ਜੀ, ਹੁਣ ਮੈਂ ਬੇਨਤੀ ਕਰੂੰਗਾ ਬੀਬੀ ਚਰਨਜੀਤ ਕੌਰ ਜੀ ਜੋ ਕਿ ਸ਼ਹੀਦ ਭਾਈ ਅਵਤਾਰ ਸਿੰਘ ਜੀ ਖੰਡਾ, ਜਿਨ੍ਹਾਂ ਨੂੰ ਇੰਡੀਅਨ ਸਟੇਟ ਨੇ ਇੰਗਲੈਂਡ ਵਿੱਚ ਸ਼ਹੀਦ ਕੀਤਾ ਹੈ, ਉਹ ਸਾਰੇ ਮਾਤਾ ਜੀ ਨੂੰ ਮੈਂ ਫੇਰ ਬੇਨਤੀ ਕਰੂੰਗਾ ਕਿ ਉਹ 5 ਮਿੰਟ ਲਈ ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕਰਨ। ਬੀਬੀ ਚਰਨਜੀਤ ਕੌਰ ਜੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਹੋਈ ਸਤਿਕਾਰਯੋਗ ਸਾਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦੀਨਾ ਕਾਂਗੜ ਦੀ ਧਰਤੀ ਤੇ ਇੱਥੇ ਸਾਰੇ ਇਕੱਠੇ ਕਿਸ ਮਕਸਦ ਲਈ ਹੋਏ ਹਾਂ, ਇਹ ਸਾਨੂੰ ਜਾਣਨਾ ਪਵੇਗਾ। ਅਸੀਂ ਇੱਥੇ ਇਕੱਠੇ ਤਾਂ ਹੋਏ ਹਾਂ ਕਿਉਂਕਿ ਸਾਡੀ ਆਵਾਜ਼ ਨਹੀਂ ਕੋਈ ਸੁਣ ਰਿਹਾ। ਜਿਹੜੀ ਸਰਕਾਰ ਹੈ ਉਹ ਬੋਲੀ ਹੈ, ਉਹਦੇ ਕੰਨਾਂ 'ਚ ਸਿੱਖਾਂ ਦੀ ਆਵਾਜ਼ ਨਹੀਂ ਸੁਣ ਰਹੀ ਵੀ ਅਸੀਂ ਕੀ ਮੰਗਦੇ ਹਾਂ। ਜੇ ਹਰ ਇੱਕ ਨੂੰ ਆਪਣੇ ਕੌਮੀ ਘਰ ਦੀ ਲੋੜ ਹੈ ਤੇ ਸਾਨੂੰ ਵੀ ਲੋੜ ਹੈ। ਸਾਡੇ ਗੁਰੂ ਸਾਹਿਬਾਂ ਨੇ ਧਰਮ ਦੀ ਖਾਤਰ ਲੜਾਈ ਕੀਤੀ ਹੈ, ਨਾ ਧਰਮ ਪਿੱਛੇ ਲੜੇ ਹੈ, ਜ਼ੁਲਮ ਪਿੱਛੇ ਲੜੇ ਹੈ। ਅਸੀਂ ਧਰਮ ਨੂੰ ਪਛਾਣੀਏ ਵੀ ਅਸੀਂ ਕਿਹੜੇ ਧਰਮ 'ਚ ਹੈ, ਕਿ ਜਿਹੜਾ ਪੰਥ ਹੈ ਇਕੱਲੇ ਇੱਕ ਧਿਰ ਦਾ ਹੀ ਹੈ। ਅਸੀਂ ਸਾਰੇ ਇੱਥੇ ਪੰਥ ਇਕੱਠਾ ਹੋਏ ਹਾਂ, ਸਾਰੇ ਪੰਥ ਨੂੰ ਮਿਲ ਕੇ ਸਰਕਾਰ ਦੀਆਂ ਕੰਨਾਂ ਵਿੱਚ ਆਵਾਜ਼ ਪਾਉਣੀ ਪਵੇਗੀ ਵੀ ਸਾਨੂੰ ਕੀ ਚਾਹੀਦਾ। 9ਵੇਂ ਪਾਤਸ਼ਾਹ ਤੱਕ ਸ਼ਹੀਦੀਆਂ ਹੋਈਆਂ। ਗੁਰੂ ਗੋਬਿੰਦ ਸਿੰਘ ਜੀ 9 ਸਾਲ ਦੇ ਗੋਬਿੰਦ ਰਾਏ ਸਨ। ਜਦੋਂ ਆਨੰਦਪੁਰ ਸਾਹਿਬ ਦੀ ਧਰਤੀ ਤੇ ਜਦੋਂ ਕਸ਼ਮੀਰ ਦੇ ਪੰਡਤ ਜਾਂਦੇ ਆ ਤੇ ਗੋਬਿੰਦ ਰਾਏ ਕਹਿੰਦੇ ਵੀ ਕੀ ਚਾਹੀਦਾ ਇਹਨਾਂ ਨੂੰ, ਕਿਉਂ ਰੋ ਰਹੇ ਆ। ਅਸੀਂ ਵੀ ਰੋ ਰਹੇ ਹਾਂ। ਇੱਕ ਬਾਪੂ ਆ ਸਾਡਾ ਜਿਹੜਾ ਸੁਣ ਰਿਹਾ, ਇਹ ਕਿਉਂ ਰੋਂਦੇ ਆ। ਅਸੀਂ ਆਪਦਾ ਦਰਦ ਦੱਸਦੇ ਇਹਨਾਂ ਨੂੰ। ਇਹ ਸਾਡੇ ਦਰਦ ਜਿਹੜੇ ਉੱਥੇ ਸੈਂਟਰ ਗੌਰਮੈਂਟ ਬਾਹਰਲੀਆਂ ਸਟੇਟਾਂ ਵਿੱਚ ਦੱਸਦੇ ਆ ਤੇ ਦੱਸਣਗੇ। ਸਾਡੇ ਜਿਹੜੇ ਜ਼ਖਮ ਹੈ ਉਹਨਾਂ ਤੇ ਮਲਮ ਕੌਣ ਲਾਊਗਾ। ਕੀ ਜਿਹੜੇ ਕੁਰਸੀਆਂ ਤੇ ਬਹਿ ਕੇ ਗਦਾਰੀਆਂ ਕਰ ਜਾਂਦੇ ਕੌਮ ਨਾਲ, ਜਿਹੜੇ ਕੁਰਸੀਆਂ ਦੀ ਲਾਲਚ ਖਾਤਰ, ਪੈਸਿਆਂ ਦੀ ਖਾਤਰ ਆਪਦਾ ਇਮਾਨ ਵੇਚ ਦਿੰਦੇ ਆ, ਕੀ ਅਸੀਂ ਉੱਥੋਂ ਆਸ ਰੱਖਾਂਗੇ। ਜੇ ਮੇਰੇ ਵਰਗਾ ਕੋਈ ਸੱਚਾ ਬੋਲਦਾ ਹੈ, ਮੈਂ ਸੱਚ ਬੋਲਦੀ ਕਹਿੰਦੇ ਖੰਡੇ ਦੀ ਮਾਂ ਦਾ ਤਾਂ ਦਿਮਾਗ ਹੀ ਖਰਾਬ ਹੈ, ਇਹ ਤਾਂ ਮੈਂਟਲੀ ਅਪਸੈਟ ਹੈ। ਆ ਦੇਖੋ ਮੇਰਾ ਦਿਮਾਗ ਮੈਂਟਲੀ ਅਪਸੈਟ ਹੈ। ਕੀਤਾ ਲੋਕਾਂ ਨੇ
ਇਹ ਸਰਕਾਰਾਂ ਨੇ ਕੀਤਾ ਹੈ। ਸਰਕਾਰਾਂ ਨੇ ਸਾਡੇ ਸਿੰਘ ਕੋ ਕੇ ਸ਼ਹੀਦ ਕੀਤੇ ਹੈ। ਅਸੀਂ ਪਿੱਟੀਏ ਨਾ, ਅਸੀਂ ਰੌਲਾ ਨਾ ਪਾਈਏ, ਘਰੇ ਚੁੱਪ ਕਰਕੇ ਬਹਿ ਜਾਈਏ। ਉਹ ਜਿਨ੍ਹਾਂ ਦੇ 5-5 7-7 ਸ਼ਹੀਦ ਹੋ ਗਏ ਉਹ ਕਿਵੇਂ ਚੁੱਪ ਕਰਕੇ ਬੈਠਣਗੇ? ਸਾਨੂੰ ਕਹਿੰਦੇ ਵੀ ਤੁਸੀਂ ਖਾਲਿਸਤਾਨ ਦੀ ਮੰਗ ਨਾ ਕਰੋ, ਤੇ ਜੇ ਕੁਐਸਚਨ ਪੁੱਛਦਾ ਕੋਈ ਮੀਡੀਆ ਵਾਲਾ ਵੀ ਤੁਸੀਂ ਖਾਲਿਸਤਾਨ ਪਿੱਛੇ ਹੁਣ ਲੜੇ ਸੀ ਇਲੈਕਸ਼ਨ, ਨਹੀਂ ਜੀ ਇਸ ਤਰ੍ਹਾਂ ਕਹਿੰਦੇ ਸਿੱਖ ਰਾਜ ਲਈ। ਉਹ ਸਿੱਖ ਰਾਜ ਕੀ ਹੈ? ਸਿੱਖ ਕਿੱਥੇ ਰਾਜ ਕਰੂਗਾ? ਆਹ ਜਿਹੜੇ ਸਾਡੀ ਸਰਕਾਰ ਆ ਸਾਨੂੰ ਸਾਹ ਨਹੀਂ ਲੈਣ ਦਿੰਦੀ, ਇੱਥੇ ਰਾਜ ਕਰੂਗਾ? ਆਪਦਾ ਵੱਖਰਾ ਘਰ ਚਾਹੀਦਾ ਸਾਨੂੰ। ਆਪਦੇ ਵੱਖਰੇ ਘਰ ਵਿੱਚ, ਸਾਂਝੇ ਘਰ ਵਿੱਚ ਬੀਬੀ ਇਕੱਲੀ ਨਹੀਂ ਬੋਲ ਸਕਦੀ, ਉਹ ਤੇ ਸਾਰੇ ਜਾਣੇ ਹਾਵੀ ਹੋ ਜਾਂਦੇ ਆ। ਜਦੋਂ ਅੱਡ ਹੋ ਜਾਂਦੀ ਹੈ, ਆਪਦਾ ਕੱਲਾ ਘਰ ਬਣ ਜਾਂਦਾ, ਉਹ ਆਦੀ ਮਰਜ਼ੀ ਕਰਦੀ ਹੈ। ਇਹੀ ਸਾਡਾ ਹਾਲ ਹੈ। ਅਸੀਂ ਸਾਂਝੇ ਘਰ ਵਿੱਚ ਤਾਂ ਹੀ ਰਹਿ ਸਕਦੇ ਹਾਂ ਜੇ ਸਾਡੀ ਸਾਂਝੀ ਗੱਲ ਸੁਣੀ ਜਾਵੇ, ਸਾਨੂੰ ਬਣਦੇ ਹੱਕ ਦਿੱਤੇ ਜਾਣ। ਜਿਹੜੇ ਦੇਖੋ 35-35 ਸਾਲ ਹੋ ਗਏ ਭਰਾਵਾਂ ਨੂੰ ਜੇਲ੍ਹਾਂ ਵਿੱਚ ਬੈਠਿਆਂ ਨੂੰ, ਕੀ ਉਹ ਦੂਰਾ ਮਾਪਦੰਡ ਨਹੀਂ? ਜਿਹੜੀ ਉਮਰ ਕੈਦ ਹੁੰਦੀ 20 ਸਾਲ ਦੀ ਹੁੰਦੀ ਹੈ ਤੇ 35-35 ਸਾਲ ਹੋ ਗਏ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ। ਕਹਿੰਦੇ ਤੁਸੀਂ ਸਰਕਾਰ ਕਹਿੰਦੀ ਈਨ ਮੰਨੋ ਵੀ ਅਸੀਂ ਗਲਤੀ ਕਰ ਲਈ, ਉਹ ਨਾਲੇ ਤਾਂ ਉਹਨਾਂ ਨੇ ਸਾਰਾ ਕੁਛ ਉਲਟਾ ਲਿਆ, ਨਾਲੇ ਕਹਿਣਾ ਸੀ ਵੀ ਮਾਫੀ ਸਾਨੂੰ ਦੇ ਦਿਓ। ਇਹ ਕਿੱਥੇ ਲਿਖਿਆ? ਸਾਨੂੰ ਆਪਦੀ ਆਵਾਜ਼ ਬੁਲੰਦ ਕਰਨੀ ਪਵੇਗੀ, ਸਾਨੂੰ ਖੁੱਲ੍ਹ ਕੇ ਬੋਲਣਾ ਪਵੇਗਾ। ਸਾਨੂੰ ਕੀ ਚਾਹੀਦਾ? ਜੇ ਸਾਨੂੰ ਕੋਈ ਮੀਡੀਆ ਪੁੱਛਣ ਆ ਜਾਵੇ ਤਾਂ ਅਸੀਂ ਕਹਿੰਦੇ ਨਹੀਂ ਜੀ ਅਸੀਂ ਤਾਂ ਖਾਲਸਾ ਰਾਜ ਦੀ ਗੱਲ ਕੀਤੀ ਹੈ, ਅਸੀਂ ਤਾਂ ਖਾਲਿਸਤਾਨ ਦੀ ਗੱਲ ਨਹੀਂ ਕੀਤੀ। ਉਹ ਖਾਲਿਸਤਾਨ ਹੈ ਕੀ? ਲੋਕਾਂ ਨੂੰ ਮਾਰਨ ਵਾਲਾ। ਖਾਲਿਸਤਾਨ ਦਾ ਮਤਲਬ ਹੈ ਸਾਰਿਆਂ ਨੂੰ ਬਣਦਾ ਹੱਕ ਮਿਲੇ। ਕੀ ਖਾਲਸੇ ਕਹਿੰਦੇ ਅਸੀਂ ਇਕੱਲੇ ਰਵਾਂਗੇ, ਇੱਥੋਂ ਹਿੰਦੂ ਭੱਜਣ? ਅਸੀਂ ਹਿੰਦੂਆਂ ਨੂੰ ਇੰਨਾ ਚਿਰ ਨਾਲ ਲਾਇਆ ਹੈ, ਸਾਡੇ ਭੈਣ ਭਰਾ ਹੈ, ਸਾਨੂੰ ਵੀ ਹੁਣ ਥੋੜ੍ਹੀ ਜਗ੍ਹਾ ਦੇ ਦਿਓ, ਸਾਨੂੰ ਕਰਕੇ ਵੇਖ ਲੈਣ ਦਾ ਆਪਦੇ ਘਰੇ ਮਰਜ਼ੀ। ਇਹ ਸਾਨੂੰ ਆਪਦੇ ਹੱਕ ਖੁੱਲ੍ਹ ਕੇ ਮੰਗਣੇ ਪੈਣਗੇ, ਨਾ ਕਿ ਸਾਨੂੰ ਡਰ ਕੇ। ਇਹ ਸਾਡੇ ਬਾਪੂ ਜੀ ਨੇ ਇੱਥੇ ਜਿਹੜਾ ਇੰਨਾ ਇਕੱਠ ਕੀਤਾ, ਇਹ ਕਿਉਂ ਕੀਤਾ? ਜਿਹੜੀ ਸੈਂਟਰ ਗੌਰਮੈਂਟ ਹੈ, ਬੋਲੀ ਗੌਰਮੈਂਟ ਹੈ, ਉਹਨਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਈ ਜਾਵੇ। ਇਹ ਆਵਾਜ਼ ਕਿਵੇਂ ਪਹੁੰਚਾਈ ਜਾਵੇਗੀ? ਜਿਹੜਾ ਮੂਹਰੇ ਲੱਗਣ ਵਾਲਾ ਪ੍ਰਧਾਨ ਹੈ ਉਹਨੂੰ ਜੇ ਮਜ਼ਬੂਤ ਕੀਤਾ ਜਾਵੇ। ਔਰ ਜਦੋਂ ਸਾਨੂੰ ਮਜ਼ਬੂਤ ਕਰਨ ਦਾ ਟਾਈਮ ਆਉਂਦਾ ਹੈ, ਅਸੀਂ ਤਾਂ ਹੌਲੀ ਹੌਲੀ ਕਹਿੰਦੇ ਵੀ ਪਤਾ ਨਾ ਲੱਗੇ ਹਾਂਜੀ ਅਸੀਂ ਮਾਨ ਸਾਹਿਬ ਨੂੰ ਵੋਟ ਪਾਉਣੀ ਹੈ, ਤੇ ਹੌਲੀ ਕਿਤੇ ਦੂਜੇ ਪਾਸੇ ਪਾ ਦੇਣੇ। ਆਏ ਨਹੀਂ ਸਾਨੂੰ ਅਲੱਗ-ਅਲੱਗ ਹੋਏ ਘਰ ਮਿਲਣਾ, ਸਾਨੂੰ ਸਾਰਿਆਂ ਨੂੰ ਇੱਕ ਝੰਡੇ ਥੱਲੇ ਆਉਣਾ ਪਵੇਗਾ। ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਐਕਸੈਪਟ ਮੰਨਣੇ ਪੈਣਗੇ, ਉਹਨਾਂ ਦੀਆਂ ਗੱਲਾਂ ਮੰਨਣੀਆਂ ਪੈਣਗੀਆਂ। ਤੁਸੀਂ ਇਹ ਸੋਚੋ ਵੀ ਅਸੀਂ ਗੁਰਬਾਣੀ ਨੂੰ ਆਪਦੇ ਸਰੀਰ ਤੇ ਲਾਗੂ ਕਰੀਏ। ਜਿਹੜੇ ਕਿਸੇ ਦੀ ਗੱਲ ਨਾ ਮੰਨੋ, ਗੁਰਬਾਣੀ ਦੇ ਆਧਾਰ ਤੇ ਆਪਦਾ ਜੀਵਨ ਬਤੀਤ ਕਰਨ ਲੱਗ ਜਾਓ। ਗੁਰਬਾਣੀ ਸਾਨੂੰ ਇੰਨੀ ਸ਼ਕਤੀ ਦੇਵੇਗੀ, ਆਪਣੇ ਆਪ ਰਾਜ ਮਿਲ ਜਾਣਾ। ਜਦੋਂ ਅਸੀਂ ਗੁਰਬਾਣੀ ਦੇ ਆਧਾਰ ਤੇ ਆਪਦਾ ਜੀਵਨ ਬਤੀਤ ਕਰਨ ਲੱਗੇ, ਸੱਚ ਬੋਲਣ ਲੱਗੇ, ਸੱਚੇ ਉਰੇ ਸਭ ਕੋ ਉੱਪਰ ਸੱਚ ਚਾਰ। ਪਹਿਲਾਂ ਸਾਡਾ ਸੱਚ ਵਾਲਾ ਆਚਰਣ ਹੋਣਾ ਚਾਹੀਦਾ। ਦੇਖ ਪਰਾਂਝਾ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੀ, ਇਹ ਸਾਡੇ 'ਚ ਧਰਮ ਹੋਣ, ਇਹ ਸਾਡੇ 'ਚ ਜਾਣੀ ਕਿ ਬਣਾਉਣੇ ਚਾਹੀਦੇ ਨਿਯਮ ਵੀ ਜਿਹੜੀ ਭਾਵੇਂ ਮੁਸਲਮਾਨ ਦੀ ਧੀ ਹੈ, ਭਾਵੇਂ ਹਿੰਦੂ ਦੀ ਹੈ, ਭਾਵੇਂ ਸਿੱਖ ਦੀ, ਉਹ ਸਾਡੀ ਹੈ। ਸਾਡੀ ਸੋਚ ਇਹ ਹੋਣੀ ਚਾਹੀਦੀ ਹੈ। ਸਾਨੂੰ ਆਪਦੇ ਧਰਮ ਤੇ ਖੜਨਾ ਚਾਹੀਦਾ, ਸਾਨੂੰ ਆਪਦੇ ਹੱਕਾਂ ਲਈ ਮਜ਼ਬੂਤ ਹੋਣਾ ਪੈਣਾ। ਤਾਂ ਅਸੀਂ ਮਜ਼ਬੂਤ ਕਿਵੇਂ ਹੋਵਾਂਗੇ? ਜੇ ਅਸੀਂ ਇੱਕ ਝੰਡੇ ਥੱਲੇ ਆਵਾਂਗੇ, ਅਸੀਂ ਸਾਰੇ ਇਕੱਠੇ ਹੋ ਕੇ ਹੰਬਲਾ ਮਾਰਾਂਗੇ। ਜਿਹੜੀ ਧਿਰ ਸਾਨੂੰ ਸਰਕਾਰ ਤੱਕ, ਬੋਲੀ ਸਰਕਾਰ ਤੱਕ ਲੈ ਕੇ ਜਾਵੇ, ਸਾਨੂੰ ਉਹਦਾ ਸਾਥ ਦੇਣਾ ਚਾਹੀਦਾ। ਹੁਣ ਦੇਖੋ ਤੁਸੀਂ ਕਿਹੜੀ ਧਿਰ ਲਿਜਾ ਸਕਦੀ ਹੈ, ਇਹ ਸਾਨੂੰ ਸੋਚਣਾ ਪਵੇਗਾ। ਸਾਰੇ ਸੋਚ ਵਿਚਾਰ ਕਰੋ ਵੀ ਅਸੀਂ ਕੀ ਆਜ਼ਾਦ ਹੈ? ਕੀ ਅਸੀਂ ਰੋਟੀ ਖਾ ਲਈ ਆਪਦੇ ਘਰ ਵਿੱਚ ਬੈਠ ਕੇ ਤੇ ਅਸੀਂ ਵਧੀਆ ਆਪਦੇ ਕੱਪੜੇ ਪਾ ਲਏ, ਇਹੀ ਸਾਡੀ ਆਜ਼ਾਦੀ ਹੈ? ਸਾਡੀ ਬੋਲੀ ਤੇ ਰੋਕ ਲਾਈ ਜਾ ਰਹੀ ਹੈ ਵੀ ਆਪਦੇ ਘਰ ਦੀ ਮੰਗ ਨਾ ਕਰੋ। ਕੀ ਗੱਲ ਦੂਜਿਆਂ ਦੇ ਘਰ ਹੈ ਨਹੀਂ? ਈਸਾਈਆਂ ਦਾ ਘਰ ਹੈ ਨਹੀਂ? ਮੁਸਲਮਾਨਾਂ ਦਾ ਹੈ ਨਹੀਂ? ਹਿੰਦੂਆਂ ਦਾ ਹੈ ਨਹੀਂ? ਸਾਡਾ ਕਿੱਥੇ ਗਿਆ? ਸਾਨੂੰ ਵੀ ਦਿਓ ਹੱਕ। ਇਸ ਲਈ ਅਸੀਂ ਅੱਜ ਇੱਥੇ ਇਹੀ ਮਕਸਦ ਹੈ ਵੀ ਸਾਨੂੰ ਆਪਦੇ ਹੱਕਾਂ ਲਈ ਬੋਲਣਾ ਪਵੇਗਾ।
ਬੋਲੋ ਸਾਰੇ, ਇੱਕ ਝੰਡੇ ਥੱਲੇ ਇਕੱਠੇ ਹੋਵੋ ਤੇ ਬਾਪੂ ਜੀ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਜੀ। ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਹਰਪਾਲ ਸਿੰਘ ਜੀ ਬਲੇਰ, ਜੋ ਕਿ ਸਾਡੇ ਜਨਰਲ ਸਕੱਤਰ ਨੇ ਪਾਰਟੀ ਦੇ, ਉਹ ਸਟੇਜ 'ਤੇ ਆਉਣ ਤੇ 5 ਮਿੰਟ ਲਈ ਆਪਣੇ ਵਿਚਾਰ ਸਾਂਝੇ ਕਰਨ। ਸਰਦਾਰ ਹਰਪਾਲ ਸਿੰਘ ਜੀ ਬਲੇਰ। ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਪੰਥ ਕੀ ਡੇਗ ਤੇ ਬੋਲੇ ਸੋ ਨਿਹਾਲ। ਨਗਰ ਦੀਨਾ ਦੇ ਪਿੰਡ ਦੇ ਵਿੱਚ ਬੀਰੀ ਪੀਰੀ ਇਕੱਠ ਦੇ ਵਿੱਚ ਬੈਠੀ ਸਾਧ ਸੰਗਤ ਜੀ, ਮੈਂ ਆਪ ਸਭ ਨੂੰ ਸਭ ਤੋਂ ਪਹਿਲਾਂ 10ਵੇਂ ਪਾਤਸ਼ਾਹ ਪੁੱਤਰਾਂ ਦੇ ਦਾਨੀ ਦੀ ਬਖਸ਼ੀ ਹੋਈ ਫਤਿਹ ਅਰਜ ਕਰਨ ਲੱਗਾ। ਗੱਜ ਕੇ ਬੁਲਾਇਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਖਾਲਸਾ ਜੀ, ਜਿਹੜਾ ਅੱਜ ਦਾ ਇਕੱਠ ਹੈ, ਇਹ ਇਕੱਠ ਗੁਲਾਮੀ ਦੇ ਵਿਰੋਧ ਚੋਂ ਨਿਕਲਿਆ ਤੇ ਆਜ਼ਾਦੀ ਦੀ ਭਾਵਨਾ ਚੋਂ ਨਿਕਲਿਆ ਤੇ ਅੱਜ ਦਾ ਇਕੱਠ ਤੇ ਇਹ ਸਟੇਜ ਅੱਜ ਦਿੱਲੀ ਨੂੰ ਚੈਲੰਜ ਕਰਨ ਵਾਸਤੇ, ਕੁਝ ਪੱਤਰ ਲਿਖਣ ਵਾਸਤੇ ਦੀਨਾ ਕਾਂਗੜ ਦੀ ਧਰਤੀ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਇਹ ਇਕੱਠ ਰੱਖਿਆ ਹੈ। ਇਸ ਇਕੱਠ ਦੇ ਤੇ ਦੂਜਿਆਂ ਇਕੱਠਾਂ ਦੇ ਜ਼ਮੀਨ ਅਸਮਾਨ ਦੇ ਫਰਕ ਨੇ। ਸਤਿਕਾਰਯੋਗ ਖਾਲਸਾ ਜੀ, ਜਿੱਥੇ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦਾ ਹੈ, ਜਿੱਥੇ ਅਸੀਂ ਆਪਣੇ ਰਾਜ ਭਾਗ ਦੀ ਗੱਲ ਕਰਨ ਵਾਸਤੇ ਲੰਮਾ ਸਮਾਂ ਲਾਇਆ ਹੈ, ਉੱਥੇ ਵਿਰੋਧੀਆਂ ਨੇ ਜੋ ਸਾਡੇ ਨਾਲ ਕੀਤਾ ਹੈ ਤੇ ਜੋ ਕਰ ਰਹੇ ਹੈ, ਉਹ ਵੀ ਅੱਜ ਇਸ ਸਟੇਜ ਤੋਂ ਤੁਹਾਡੇ ਤੱਕ ਪਹੁੰਚਾਉਣਾ ਹੈ। ਸਤਿਕਾਰਯੋਗ ਖਾਲਸਾ ਜੀ, ਬੜਾ ਸੌਖਾ ਹੁੰਦਾ ਹੈ ਇਹ ਗੱਲਾਂ ਕਹਿ ਦੇਣੀਆਂ ਕਿ ਕੋਈ ਗੱਲ ਨਹੀਂ, ਕੋਈ ਸਮਾਂ ਆਊ ਤੇ ਵੇਖਾਂਗੇ, ਪਰ ਅਗਲਿਆਂ ਨੇ ਤਾਂ ਕਰਕੇ ਵਿਖਾਤੀ। ਪਰ ਅਸੀਂ ਕੀ ਕੀਤਾ ਹੈ, ਅੱਜ ਇੱਥੇ ਲੇਖਾ ਜੋਖਾ ਹੋਣਾ ਹੈ। ਸਤਿਕਾਰਯੋਗ ਖਾਲਸਾ ਜੀ, ਅੱਜ ਮੈਂ ਇਸ ਸਟੇਜ ਤੋਂ ਇਹ ਵੀ ਦੱਸਣਾ ਚਾਹੁੰਦਾ ਹੈ ਕਿ ਜਿਹੜਾ KPS ਗਿੱਲ ਤੇ ਸਮੇਤ ਸਿੰਘ ਸੈਣੀ ਤੇ ਅਜ਼ਹਰ ਆਲਮ ਤੇ ਸੂਬਾ ਸਰਹੰਦ ਤੇ ਗੋਬਿੰਦ ਰਾਮ ਤੇ ਤੇਗ ਬਹਾਦਰ ਜਿਹੜਾ ਭਿੱਖੀਵਿੰਡ ਲੱਗਾ ਹੁੰਦਾ ਸੀ SHO, ਜਿਹੜੀ ਬੁੱਚੜਬਾਜੀ ਇਹਨਾਂ ਨੇ ਸਾਡੇ ਇਲਾਕਿਆਂ ਦੇ ਵਿੱਚ ਕੀਤੀ ਹੈ, ਪੰਜਾਬ ਦੇ ਵਿੱਚ ਕੀਤੀ ਹੈ, ਉਹ ਬੁੱਚੜਬਾਜੀ ਦਾ ਸ਼ਿਕਾਰ ਹੋਏ ਇੱਥੇ ਸਭ ਤੋਂ ਵੱਧ ਪਰਿਵਾਰ ਬੈਠੇ ਆ। ਮੈਂ ਇਸ ਕਰਕੇ ਸ਼ੁਰੂ ਦੇ ਵਿੱਚ ਇਹ ਗੱਲ ਕਹੀ ਹੈ ਕਿ ਜਿਹੜੀਆਂ ਗੱਲਾਂ ਬੀਬੀ ਜੀ ਕਰਕੇ ਗਏ ਆ, ਜਿਹੜੀਆਂ ਗੱਲਾਂ ਮਨਦੀਪ ਸਿੰਘ ਸਿੱਧੂ ਨੇ ਕਰਨੀਆਂ, ਭਾਈ ਦੀਪ ਸਿੰਘ ਸਿੱਧੂ ਦੇ ਭਰਾ ਨੇ, ਜਿਹੜੀਆਂ ਗੱਲਾਂ ਸਿਮਰਨਜੀਤ ਸਿੰਘ ਮਾਨ ਨੇ ਕਰਨੀਆਂ, ਉਹ ਗੁਲਾਮੀ ਦੇ ਵਿਰੋਧ ਚੋਂ ਨਿਕਲੀਆਂ। ਉਹ ਉਹਨਾਂ ਲੋਕਾਂ ਨੇ ਕਰਨੀਆਂ ਜਿਨ੍ਹਾਂ ਨੂੰ ਸੇਕ ਲੱਗਾ ਹੈ, ਜਿਨ੍ਹਾਂ ਦੇ ਦੁੱਧ ਮੱਖਣਾ ਨਾਲ ਪਾਲੇ ਪੁੱਤ। ਉਹ ਮਾਪਿਆਂ ਨੇ ਸੋਚਿਆ ਸੀ ਕਿ ਵੱਡਾ ਹੋਊਗਾ ਤੇ ਸਾਡੇ ਬੁਢਾਪੇ ਦੀ ਡੰਗੋਰੀ ਬਣੂਗਾ, ਪਰ ਬਜ਼ੁਰਗ ਮਾਪੇ ਆਪਣੇ ਨੌਜਵਾਨ ਪੁੱਤਾਂ ਦੀਆਂ ਲਾਸ਼ਾਂ ਮੜੀਆਂ ਦੇ ਵਿੱਚ ਜਾ ਕੇ ਸਾੜ ਆਏ ਤੇ ਉਹ ਅੱਜ ਦਰ-ਦਰ ਤੇ ਤੁਰੇ ਫਿਰਦੇ ਆ ਕਿ ਸਾਨੂੰ ਕੋਈ ਇਨਸਾਫ ਮਿਲੂਗਾ। ਤੇ ਇਨਸਾਫ ਕਿਹਨੂੰ ਮਿਲ ਰਿਹਾ ਹੈ? ਸੱਜਣ ਕੁਮਾਰ ਵਰਗਿਆਂ ਨੂੰ, ਟੈਟਲਰ ਵਰਗਿਆਂ ਨੂੰ ਤੇ ਸੈਣੀ ਵਰਗਿਆਂ ਨੂੰ DGP ਲਾਇਆ ਇੱਥੇ ਉਹਨਾਂ ਲੋਕਾਂ ਨੇ
ਜਿਹੜੇ ਕਹਿੰਦੇ ਸੀ ਅਸੀਂ ਪੰਥ ਦਾ ਢੰਡੋਰਾ ਪਿੱਟਦੇ ਆ ਤੇ ਪੰਥ ਸਾਡਾ ਹੈ। ਸਤਿਕਾਰਯੋਗ ਖਾਲਸਾ ਜੀ, ਅਸੀਂ ਉਹ ਲੋਕ ਆ ਜਿਨ੍ਹਾਂ ਨੂੰ ਬੱਚਿਆਂ, ਛੋਟੇ ਛੋਟੇ ਬੱਚੇ ਹੁੰਦੇ ਭੈਣ ਭਰਾਵਾਂ ਨੂੰ ਅਨਾਥ ਕਰ ਦਿੱਤਾ। ਕਿੰਨੇ ਕੀਤਾ? ਸਾਨੂੰ ਸ਼ਰਮ ਆਉਂਦੀ ਐ, ਇਸ ਦੇਸ਼ ਨੂੰ ਦੇਸ਼ ਕਹਿੰਦੇ ਆ। ਜਦੋਂ ਵੀ ਕੋਈ ਪੁੱਛਦਾ ਹੈ ਤੇ ਅਸੀਂ ਇਸ ਗੱਲ ਦਾ ਬੜਾ ਸ਼ਰਮ ਮਹਿਸੂਸ ਕਰਦੇ ਆ ਕਿ ਅਸੀਂ ਉਸ ਦੇਸ਼ ਦੇ ਵਿੱਚ ਰਹਿੰਦੇ ਆ ਜਿਹੜਾ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਚਲਾਉਂਦਾ ਹੈ। ਇਹ ਗੋਲੀਆਂ ਕਦੀ ਵੀ ਪਾਕਿਸਤਾਨ, ਇੰਗਲੈਂਡ, ਜਰਮਨ, ਫਰਾਂਸ, ਅਮਰੀਕਾ, ਕੈਨੇਡਾ ਨੇ ਆਪਣੇ ਰਹਿਣ ਵਾਲੇ ਵਸਿੰਦਿਆਂ ਤੇ ਨਹੀਂ ਚਲਾਈਆਂ। ਪਰ ਇਸ ਭਾਰਤ ਹਕੂਮਤ ਨੂੰ ਅੱਗ ਲੱਗੀ ਹੈ ਕਿ ਅਸੀਂ ਹਿੰਦੂ ਰਾਸ਼ਟਰ ਬਣਾਉਣਾ ਹੈ। ਇਹੋ ਹੀ ਅੱਗ ਉਸ ਵੇਲੇ ਰੰਗਜੇਬ ਨੂੰ ਲੱਗੀ ਸੀ। ਉਹਨੇ ਮਹਾਰਾਜ ਸਾਹਿਬ ਦਾ ਪਰਿਵਾਰ ਵੀ ਸ਼ਹੀਦ ਕਰ ਦਿੱਤਾ। ਅੱਜ ਤੁਸੀਂ ਉਸ 9ਵੇਂ ਪਾਤਸ਼ਾਹ ਦੀ 350 ਸਾਲਾ ਸ਼ਤਾਬਦੀ ਮਨਾਉਣ ਵਾਸਤੇ ਆਏ ਹੋ, ਜਿਨਨੇ ਆਪਣਾ ਬਲੀਦਾਨ ਦੇ ਕੇ ਇਸ ਹਕੂਮਤ ਦਾ ਜੰਜੂ ਬਚਾਇਆ ਤੇ ਇਹਨੂੰ ਇਹ ਦੱਸਿਆ ਕਿ ਸਿੱਖਾਂ ਦੀ ਵਿਲੱਖਣਤਾ ਵੱਖਰੀ ਹੈ। ਜੇ ਤੁਸੀਂ ਅੱਜ 900 ਸਾਲ ਦੀ ਗੁਲਾਮੀ ਤੋਂ ਬਾਅਦ ਰਾਜ ਭਾਗ ਕਰਦੇ ਹੋ ਤੇ ਉਹ ਰਾਜ ਭਾਗ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਿੱਤੇ ਹੋਏ ਸੀਸ ਦਾ ਕਰਕੇ ਕਰਦੇ ਹੋ। ਸਤਿਕਾਰਯੋਗ ਖਾਲਸਾ ਜੀ, ਅਸੀਂ ਛੋਟੇ ਛੋਟੇ ਸਾਂ ਜਦੋਂ ਸਾਡੇ CRP ਨੇ ਮੁਕਾਬਲਾ ਕੀਤਾ, ਪਹਿਲੇ ਮੁਕਾਬਲਾ 99 ਦੇ ਵਿੱਚ, ਤੇ ਉਸ ਵੇਲੇ ਮੇਰੇ ਬਾਪੂ ਜੀ ਮੈਨੂੰ ਚੁੱਕ ਕੇ ਲਈ ਆਉਂਦੇ ਸਨ ਬੋਤੇ ਦੇ ਉੱਤੇ ਪੱਠੇ ਲੱਦ ਕੇ। ਬੁੱਢਿਆਂ ਵਾਲਾ ਖੇਤ, ਸਾਡੇ ਇੱਕ ਖੇਤ ਪਿੰਡ 'ਚ ਇੱਕ ਬਾਹਰ, ਤੇ ਜਦੋਂ CRP ਸਿਵਲ ਵਰਦੀ ਦੇ ਵਿੱਚ ਤੁਰੀ ਆਉਂਦੀ ਸੀ ਤੇ ਉਸ ਵੇਲੇ ਜੁਝਾਰੂ ਸਿੱਖ ਸਾਡੇ ਮੋਟਰ ਤੇ ਚਬੱਚੇ ਦੇ ਉੱਤੇ ਇਸ਼ਨਾਨ ਕਰਦੇ ਸਨ। ਉਹਨਾਂ ਨੇ ਉਹਨਾਂ ਨੂੰ ਇਸ਼ਨਾਨ ਕਰਦਿਆਂ ਨੂੰ ਸ਼ਹੀਦ ਕਰਨਾ ਸੀ, ਪਰ ਮੇਰੇ ਪਿਤਾ ਜੀ ਨੇ ਫਤਿਹ ਬੁਲਾਈ। ਸਤਿਕਾਰਯੋਗ ਖਾਲਸਾ ਜੀ, ਮੈਂ ਇਸ ਕਰਕੇ ਦੱਸਣ ਲੱਗਾ ਕਿ ਇਹ ਉਹ ਸੱਚੇ ਪਾਤਸ਼ਾਹ ਦੀ ਧਰਤੀ ਹੈ, 9ਵੇਂ ਪਾਤਸ਼ਾਹ ਦੀ, ਤੇ ਇੱਥੇ ਉਹ ਸੱਚ ਬੋਲਣਾ ਚਾਹੀਦਾ ਹੈ। ਮੈਨੂੰ ਹੁਕਮ ਹੋਇਆ ਸੀ ਕਿ ਜਿੰਨਾ ਵੀ ਜ਼ਬਰ ਹੋਇਆ ਦੱਸਣਾ ਚਾਹੀਦਾ। ਸਾਡੀਆਂ ਮਾਵਾਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੇ ਬਜ਼ੁਰਗਾਂ ਨੂੰ ਪਤਾ ਲੱਗੇ ਕਿ ਅਸੀਂ ਕਿਉਂ ਆ ਖਾਲਿਸਤਾਨ ਦੀ ਮੰਗ ਕਰਦੇ ਹਾਂ, ਸਾਨੂੰ ਕਿਉਂ ਲੋੜ ਹੈ ਤੇ ਦੂਜਿਆਂ ਨੂੰ ਕਿਉਂ ਘੱਟ ਹੈ। ਸਤਿਕਾਰਯੋਗ ਖਾਲਸਾ ਜੀ, ਜਦੋਂ ਉੱਥੇ ਫਤਿਹ ਬੁਲਾਈ ਤੇ ਉਹਨੇ ਫਤਿਹ ਨਹੀਂ ਬੋਲੀ, ਤੀਜੇ ਚੌਥੇ ਨੂੰ ਬੁਲਾਈ ਉਹਨੇ ਵੀ ਨਹੀਂ ਬੋਲੀ, ਤੇ ਇਧਰਲੇ ਬੰਨੇ ਹੋ ਕੇ ਮੇਰੇ ਪਿਤਾ ਜੀ ਨੇ ਸਰੋਪਾ ਮਾਰ ਦਿੱਤਾ ਜੁਝਾਰੂ ਸਿੰਘਾਂ ਨੂੰ ਵੀ ਤਕੜੇ ਹੋ ਜਾਓ, ਬੰਦੇ ਕੋਈ ਉੱਪਰੇ ਹੈ। ਤੇ ਉਸ CRP ਵਾਲਿਆਂ ਨੇ ਵੱਜਾ ਹੋਇਆ ਸਰੋਪੇ ਦਾ ਇਸ਼ਾਰਾ ਵੇਖ ਕੇ ਲੱਗ ਗਈ। ਮੰਜੀ ਸਾਹਿਬ ਤੋਂ ਕਥਾ ਕਰਦਾ ਭਾਈ ਦਿਲਬਾਗ ਸਿੰਘ ਸਾਡੇ ਨਗਰ ਦੇ ਵਿੱਚ, ਉਹਨਾਂ ਦੀ ਬੈਕ ਨੂੰ ਸਾਹਮਣੇ ਗੋਡਾ ਲਾ ਕੇ ਤੇ ਸਾਡੇ ਵੱਲ ਅੰਨ੍ਹੇਵਾਹ ਫਾਇਰਿੰਗ ਕੀਤੀ। ਜਿਸ ਤਰੀਕੇ ਦੇ ਨਾਲ ਮੀਂਹ ਦੇ ਵਿੱਚ ਮਿੱਟੀ ਦੇ ਵਿੱਚ ਬੁਲਬੁਲੇ ਉੱਠਦੇ, ਇਸ ਤਰੀਕੇ ਨਾਲ ਗੋਲੀਆਂ ਦੇ ਨਿਸ਼ਾਨ ਮੈਂ ਆਪਣੀ ਅੱਖਾਂ ਨਾਲ ਵੇਖੇ। ਮੇਰੀ 6-7 ਸਾਲ ਦੀ ਉਮਰ ਸੀ। ਸਤਿਕਾਰਯੋਗ ਖਾਲਸਾ ਜੀ, ਮੇਰੇ ਪਿਤਾ ਜੀ ਮੈਨੂੰ ਮੋਢਿਆਂ ਤੇ ਚੁੱਕ ਕੇ ਭੱਜੇ। ਜਦੋਂ ਬ੍ਰਸ਼ਟ ਵੱਜਦਾ ਡਿੱਗ ਪੈਂਦੇ ਹਾਂ, ਫੇਰ ਭੱਜਦੇ ਹਾਂ, ਫੇਰ ਡਿੱਗਦੇ ਹਾਂ, ਫੇਰ ਭੱਜਦੇ। ਇਸ ਤਰ੍ਹਾਂ ਕਰਦੇ ਕਰਦੇ ਅਸੀਂ ਆਪਣੀਆਂ ਬਾਈਕਾਂ ਲੰਘਦੇ ਫਾਸਲਾ ਤੈਅ ਕੀਤਾ। ਤੇ ਜਦੋਂ ਹੀ ਅਸੀਂ ਉਹਨਾਂ ਨੂੰ ਪਾਰ ਕਰਕੇ ਤੇ ਸਿੱਖਾਂ ਨੇ ਫਿਰ ਉਹ ਛੱਲੀਆਂ ਵਾਂਗੂ ਭੁੰਨੇ ਜਿਨ੍ਹਾਂ ਨੇ ਸਾਡੇ ਉੱਤੇ ਅੰਨ੍ਹੇਵਾਹ ਫਾਇਰਿੰਗ ਕੀਤੀ। ਸਤਿਕਾਰਯੋਗ ਖਾਲਸਾ ਜੀ, ਮੇਰੇ ਦਾਦਾ ਜੀ ਪਿੱਛੇ ਸਨ। ਉਹਨਾਂ ਨੇ ਵੇਖਿਆ ਕਿ ਜਥੇਦਾਰ ਤਾਂ ਤਕੜਾ ਹੈ ਤੇ ਪਰ ਮੇਰਾ ਪੋਤਰਾ ਕੱਲਾ ਕੱਲਾ ਹੈ ਤੇ ਮੈਂ ਉਹਦਾ ਪਤਾ ਲਵਾਂ। ਮੇਰੇ ਦਾਦਾ ਜੀ ਜਦੋਂ ਆਏ, ਉਹਨਾਂ ਦੇ ਨਾਲ ਇੱਕ ਮਿਸਤਰੀ ਸਿੰਘਾਂ ਦਾ ਮੁੰਡਾ ਛੋਟਾ ਜਿਹਾ, ਉਹਨੇ ਘਾਹ ਦੀ ਪੰਡ ਵੱਡੀ, ਉਹ ਕਹਿੰਦਾ ਮੈਂ ਵੀ ਬਾਪੂ ਜੀ ਦੇ ਨਾਲ ਲੰਘ ਜਾਣਾ ਹੈ। CRP ਨਾਲ ਕਾਲਾ ਹੋਇਆ ਪਿੰਡ, ਤੇ ਉਹਨਾਂ ਨੇ ਪੁੱਛਿਆ ਵੀ ਤੁਸੀਂ ਕੌਣ ਹੋ? ਇਹ ਜਿਹੜਾ ਜਥੇਦਾਰ ਭੱਜਾ, ਇਹ ਕੀ ਲੱਗਦਾ ਤੁਹਾਡਾ? ਉਹਨੇ ਕਿਹਾ ਮੇਰਾ ਪੁੱਤ ਹੈ। ਜਦੋਂ ਮੇਰੇ ਦਾਦਾ ਜੀ ਨੇ ਇਹ ਗੱਲ ਕਹੀ ਸਰਦਾਰ ਹਜ਼ਾਰਾ ਸਿੰਘ ਜੀ ਨੇ ਕਿ ਮੇਰਾ ਪੁੱਤ ਹੈ, ਉਹਨਾਂ ਨੇ ਕਿਹਾ ਇੱਧਰ ਹੋ ਜਾ। ਉਹਨਾਂ ਕਿਹਾ ਕਾਕਾ ਤੇਰਾ ਕੀ ਲੱਗਦਾ ਹੈ? ਕਹਿੰਦਾ ਜੀ ਮੇਰਾ ਇਹ ਬਾਪੂ ਆ। ਉਹਨੇ ਉਤਰਾ ਹੀ ਕਹਿ ਦਿੱਤਾ ਕਿ ਇਹਨੂੰ ਨਗਾਉਣ ਲੱਗੇ ਤੇ ਮੈਨੂੰ ਵੀ ਨਗਾ ਦੇਣਗੇ। ਉਹਨਾਂ ਨੇ
ਬਾਪੂ ਜੀ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ, ਤੇ ਨਾਲ ਉਹ ਮੁੰਡਾ ਜਿਹੜਾ ਘਾਹ ਦੀ ਪੰਡ ਵੱਢੀ ਜਾਂਦਾ ਸੀ, ਸਾਡੇ ਪਿੰਡ ਦਾ ਮਿਸਤਰੀ ਸਿੰਘਾਂ ਦਾ ਮੁੰਡਾ, ਉਹਦੇ ਹੱਥਾਂ ਨੂੰ ਆਟਾ ਲਾ ਕੇ ਉਹਨੂੰ ਵੀ ਗੋਲੀਆਂ ਮਾਰ ਦਿੱਤੀਆਂ ਕਿ ਇਹਨਾਂ ਦਾ ਲਾਂਗਰੀ ਹੈ। ਸਤਿਕਾਰਯੋਗ ਖਾਲਸਾ ਜੀ, ਦਾਦੀ ਮੇਰੀ ਨੂੰ ਲਾਸ਼ ਦਾ ਮੂੰਹ ਨਹੀਂ ਵੇਖਣ ਦਿੱਤਾ, ਧੱਕੇ ਮਾਰ ਕੇ ਪਿੱਛੇ ਕਰ ਦਿੱਤਾ। ਉਹ ਅੱਜ ਵੀ ਮਾਵਾਂ ਮੌਜੂਦ ਆ ਬਲੇਰ ਦੇ ਵਿੱਚ, ਜਿਨ੍ਹਾਂ ਨੇ ਪੇਟੀਆਂ ਦੇ ਵਿੱਚ ਲੁਕੋ ਲੁਕੋ ਕੇ ਸਾਨੂੰ ਪਾਲਿਆ। ਕੋਈ ਸਿਰ ਕਿਤੇ ਵਾਉਂਦਾ ਸੀ, ਨਵਾਉਂਦਾ ਕਿਤੇ ਹੁੰਦਾ ਸੀ, ਮਾਂ ਦਾ ਅਸੀਂ ਪਹਿਲਾਂ ਹੀ ਨਹੀਂ ਮੂੰਹ ਵੇਖਿਆ। ਫੇਰ ਮੁੜ ਕੇ ਦੂਜਾ ਮੁਕਾਬਲਾ ਹੋਇਆ ਤੇ ਉਸ ਵਿੱਚ ਫੇਰ ਸਾਡੇ ਪਿਤਾ ਜੀ ਨੂੰ ਵੀ ਸ਼ਹੀਦ ਕਰ ਦਿੱਤਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਅਸੀਂ ਆਜ਼ਾਦੀ ਤਾਂ ਮੰਗਦੇ ਆ, ਅਸੀਂ ਆਪਣਾ ਦੇਸ਼ ਤਾਂ ਮੰਗਦੇ ਆ ਕਿ ਕਦੀ ਹਿੰਦੂਆਂ ਨੂੰ ਇਸ ਤਰ੍ਹਾਂ ਗੋਲੀਆਂ ਵੱਜਦੀਆਂ ਵੇਖੀਆਂ। ਇਸ ਕਰਕੇ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜਾ ਬੜੇ ਲੰਮੇ ਸਮੇਂ ਤੋਂ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦਾ ਆਇਆ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ, ਅੱਜ ਵੀ ਇੱਕ ਇੱਕ ਗੱਲ ਤੇ ਕਰੜੀ ਨਜ਼ਰ ਰੱਖਦਾ ਹੈ ਕਿ ਹਕੂਮਤ ਕੀ ਕਰ ਰਹੀ ਹੈ, ਕਿਹਦੇ ਨਾਲ ਕਰ ਰਹੀ ਹੈ, ਤੁਹਾਡੇ ਬੱਚਿਆਂ ਨਾਲ, ਤੁਹਾਡੀਆਂ ਬੇਟੀਆਂ ਦੇ ਨਾਲ ਆਉਣ ਵਾਲੇ ਸਮੇਂ 'ਚ ਕੀ ਕਰਨਾ ਹੈ, ਤੇ ਸਾਡਾ ਫਰਜ਼ ਬਣਦਾ ਸਾਥ ਦੇਣ ਦਾ। ਸਤਿਕਾਰਯੋਗ ਖਾਲਸਾ ਜੀ, ਸਮਾਂ ਇਹਨਾਂ ਨੇ ਬਹੁਤ ਬੁਲਾਰਿਆਂ ਨੇ ਤੁਹਾਡੇ ਨਾਲ ਸਾਂਝ ਪਾਉਣੀ ਹੈ। ਮੈਂ ਆਸ ਕਰਦਾ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਪਰਨਵਤ ਨਾਨਕ ਤਾਰੇ ਸੋਏ। ਪਰ ਜਿਹੜੇ ਵੀ ਬੰਦੇ ਅੱਜ ਜਿਸ ਤਰੀਕੇ ਨਾਲ ਬਾਬਾ ਦਿਆਲਾ ਜੀ ਤੇ ਬਾਬਾ ਮਤੀ ਦਾਸ ਤੇ ਸਤੀ ਦਾਸ ਜੀ ਨੇ ਕਿਹਾ ਸੀ ਨਾ ਕਿ ਮੇਰਾ ਮੁੱਖ ਪਿੰਜਰੇ ਵੱਲ ਹੋਵੇ, ਬਸ ਇਹੀ ਮੇਰੀ ਆਖਰੀ ਇੱਛਾ ਹੈ। ਤੁਸੀਂ ਵੀ ਇਹ ਗੱਲ ਕਹਿ ਦਿਓ ਕਿ ਸਾਡਾ ਮੁੱਖ ਸ੍ਰੀ ਅਕਾਲ ਤਖਤ ਸਾਹਿਬ ਵੱਲ ਹੋਵੇ ਤੇ ਦਿੱਲੀ ਵੱਲ ਨੂੰ ਪੇਠੋ ਹੋਵੇ, ਤਾਂ ਆਜ਼ਾਦੀ ਮਿਲ ਸਕਦੀ ਹੈ, ਨਹੀਂ ਤਾਂ ਸਾਨੂੰ ਆਜ਼ਾਦੀ ਨਹੀਂ ਮਿਲਣੀ। ਇੰਨੀਆਂ ਬੇਨਤੀਆਂ ਨਾਲ ਮੈਂ ਆਪਣੇ ਵੀਰ ਰੁਪਿੰਦਰ ਸਿੰਘ ਤੇ ਅੰਗਰੇਜ਼ ਸਿੰਘ ਤੇ ਭੋਲਾ ਸਿੰਘ ਦਾ ਧੰਨਵਾਦ ਕਰਦਾ ਹੋਇਆ, ਜ਼ਿਲ੍ਹਾ ਜਥੇਦਾਰ ਬਲਰਾਜ ਸਿੰਘ ਦਾ ਧੰਨਵਾਦ ਕਰਦਾ ਹੋਇਆ, ਗਗੜਾ ਸਾਹਿਬ ਦਾ ਧੰਨਵਾਦ ਕਰਦਾ ਹੋਇਆ ਫਤਿਹ ਅਰਜ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਬਲੇਰ ਸਾਹਿਬ ਦਾ। ਸਾਡੇ ਵਿੱਚ ਪਹੁੰਚੇ ਨੇ ਬਲਵੰਤ ਸਿੰਘ ਜੀ ਗੋਪਾਲਾ, ਅਮਰੀਕ ਸਿੰਘ ਜੀ ਨੰਗਲ, ਲਖਵਿੰਦਰ ਸਿੰਘ ਜੀ ਸੁੱਪਰ, ਨਰਾਇਣ ਸਿੰਘ ਜੀ ਚੌੜਾ, ਪਰਮਜੀਤ ਸਿੰਘ ਜੀ ਮੱਲੂ ਬਾਣੀਆ, ਕੁਲਵੰਤ ਸਿੰਘ ਜੀ ਲਾਡੀ, ਬਲਰਾਜ ਸਿੰਘ ਜੈਮਲਵਾਲਾ, ਰਾਜਵਿੰਦਰ ਕੌਰ ਚੰਨੂਵਾਲ, ਚਮਕੌਰ ਸਿੰਘ ਸਮਾਲਸਰ, ਬੀਬੀ ਹਲਪਾਲ ਕੌਰ, ਮੀਤ ਪ੍ਰਧਾਨ ਅਕਬਾਲ ਸਿੰਘ ਜੀ ਬਰੀਵਾਲਾ, ਬਲਦੇਵ ਸਿੰਘ ਜੀ ਵੜਿੰਗ, ਸਾਰੇ ਵੱਡੇ ਜਥੇਦਾਰ ਨੇ, ਵੱਡੇ ਜਥੇ ਲੈ ਕੇ ਆਏ ਨੇ। ਹਰਵਿੰਦਰ ਸਿੰਘ ਜੀ ਅਹਿਮਦਗੜ੍ਹ ਤੋਂ ਪਹੁੰਚੇ ਨੇ, ਵੱਡਾ ਜਥਾ। ਦਰਸ਼ਨ ਸਿੰਘ ਜੀ ਦੇੜਕਾ, ਸੁਖਜਿੰਦਰ ਸਿੰਘ ਜੀ ਲਾਲੀ, ਮੀਤ ਪ੍ਰਧਾਨ ਕਪੂਰਥਲਾ, ਬਲਦੇਵ ਸਿੰਘ ਜੀ ਗੰਗੋਹਰ ਪਹੁੰਚੇ ਨੇ, ਵੱਡਾ ਜਥਾ। ਸੀਨੀਅਰ ਮੀਤ ਪ੍ਰਧਾਨ ਹਰਭਜਨ ਸਿੰਘ ਜੀ ਗੋਲੇਵਾਲਾ ਵੱਡਾ ਜਥਾ ਲੈ ਕੇ ਆਏ ਨੇ, ਧੰਨਵਾਦ ਕਰਦੇ ਹਾਂ। ਗੁਰਚਰਨ ਸਿੰਘ ਜੀ ਬਰਨਾਲਾ ਮੁਲਾਜ਼ਮ ਵਿੰਗ, ਬਹੁਤ ਧੰਨਵਾਦ ਹੈ। ਬਲਜੀਤ ਸਿੰਘ ਜੀ ਗਿੱਲ, ਬਲਵਿੰਦਰ ਸਿੰਘ ਚੀਮਾ, ਬਹੁਤ ਧੰਨਵਾਦ ਹੈ। ਪਰਮਜੀਤ ਸਿੰਘ ਜੀ ਪੰਜਾਬ ਪ੍ਰਧਾਨ, ਸ਼ਮਸ਼ੇਰ ਸਿੰਘ ਜੀ ਨੰਬਰਦਾਰ ਪਿੰਡ ਨਿਹਾਲਗੜ੍ਹ, ਸਰਦਾਰ ਸੰਦੀਪ ਸਿੰਘ ਜੀ ਖਾਲਸਾ ਜਨਰਲ ਸਕੱਤਰ ਯੂਥ ਵਿੰਗ ਪੰਜਾਬ, ਮਲਕੀਤ ਸਿੰਘ ਜੀ ਨਾਈਵਾਲਾ, ਸ਼ਹੀਦ ਭਾਈ ਹਰਬੰਸ ਸਿੰਘ ਸੁਹਾਣਾ ਦੇ ਭਰਾਤਾ ਭਾਈ ਬਲਵੀਰ ਸਿੰਘ, ਜਹੇਦਾਰ ਬਲਜੀਤ ਸਿੰਘ ਜੀ ਧੂਰਕੋਟ ਪਹੁੰਚੇ ਨੇ, ਵੱਡੇ ਜਥੇ ਦੇ ਨਾਲ ਧੰਨਵਾਦ। ਸ਼ਹੀਦ ਪ੍ਰਗਟ ਸਿੰਘ ਫੌਜੀ ਸੰਗਤਪੁਰਾ, ਉਹਨਾਂ ਦਾ ਪਰਿਵਾਰ ਆਇਆ, ਬਹੁਤ ਧੰਨਵਾਦ। ਭੁਪਿੰਦਰ ਸਿੰਘ ਲੋਪੋ ਪਹੁੰਚੇ ਨੇ, ਬਹੁਤ ਧੰਨਵਾਦ। ਕੁਲਵਿੰਦਰ ਸਿੰਘ ਢਿੱਲਵਾਂ ਪਹੁੰਚੇ ਨੇ, ਬਹੁਤ ਧੰਨਵਾਦ। ਹਲਕਾ ਦਿੜਬਾ ਤੋਂ ਹਰਮਿੰਦਰ ਸਿੰਘ ਜੇਜੀਆ ਜ਼ਿਲ੍ਹਾ ਪ੍ਰਧਾਨ, ਮੀਤ ਪ੍ਰਧਾਨ ਪਹੁੰਚੇ ਨੇ, ਬਹੁਤ ਧੰਨਵਾਦ। ਮੁਕਤਸਰ ਸੈਨਾ ਜ਼ਿਲ੍ਹਾ ਬਲਦੇਵ ਸਿੰਘ ਵੜਿੰਗ ਪਹੁੰਚੇ ਨੇ, ਬਹੁਤ ਧੰਨਵਾਦ। ਪਿੰਡ ਕੋਕਰੀ ਕਲਾ ਤੋਂ ਜਸਵੀਰ ਸਿੰਘ ਜੀ ਜਥਾ ਲੈ ਕੇ ਆਏ ਨੇ, ਧੰਨਵਾਦ। ਹਰਵਿੰਦਰ ਸਿੰਘ ਜੀ ਪੈਗੀ ਪਹੁੰਚੇ ਨੇ, ਧੰਨਵਾਦ। ਹਰਦੀਪ ਸਿੰਘ ਹਿੰਮਤਪੁਰਾ ਵੱਡਾ ਜਥਾ ਲੈ ਕੇ ਆਏ ਨੇ। ਸੰਤੋਖ ਸਿੰਘ ਸਰਕਲ ਪ੍ਰਧਾਨ, ਪਿੱਪਲ ਸਿੰਘ ਫਤਿਹਗੜ੍ਹ ਪੰਜਤੂਰ ਤੋਂ ਆਏ ਨੇ। ਇੱਕ ਬੱਸ ਪੰਧੇਰ ਤੋਂ ਆਈ ਹੈ। ਇੱਕ ਸਟੇਜ ਤੇ ਛੋਟਾ ਜਿਹਾ ਮੋਬਾਈਲ ਪਹੁੰਚਿਆ, ਜਿਸ ਦਾ ਵੀ ਹੋਵੇ ਨਿਸ਼ਾਨੀ ਦੱਸ ਕੇ ਇੱਥੋਂ ਲੈ ਲੈਣ। ਨਰਿੰਦਰ ਸਿੰਘ ਜੀ ਕਾਲਾਬੂਲਾ ਤੇ ਉਹਨਾਂ ਦੀ ਟੀਮ ਪਹੁੰਚੀ ਹੈ, ਬਹੁਤ ਧੰਨਵਾਦ। ਜਹੇਦਾਰ ਵਿਸਾਖਾ ਸਿੰਘ ਪਹੁੰਚੇ ਨੇ, ਬਹੁਤ ਧੰਨਵਾਦ। ਲਖਵਿੰਦਰ ਸਿੰਘ ਸੁੱਪਰ ਹਲਕਾ ਜੀਰੇ ਤੋਂ ਪਹੁੰਚੇ ਨੇ। ਹਰਜੀਤ ਸਿੰਘ ਜੀ ਸੰਜਮਾ ਵੱਡੇ ਜਥੇਦਾਰ ਨੇ ਪਾਰਟੀ ਦੇ, ਵੱਡੀ ਸੰਜੂਮਾ ਸਾਹਿਬ ਵੱਡੀ ਟੀਮ ਤੇ ਵੱਡਾ ਜਥਾ ਲੈ ਕੇ ਆਏ ਨੇ, ਧੰਨਵਾਦ। ਹਰਦੀਪ ਸਿੰਘ ਜੀ ਸਹਿਜਪੁਰਾ ਪ੍ਰਧਾਨ, ਧੰਨਵਾਦ। ਚਮਕੌਰ ਸਿੰਘ ਜੀ ਮਨਸੂਰਵਾਲ, ਮਨਜੀਤ ਸਿੰਘ ਜੀ ਰੇਰੂ ਆਪਣੀ ਟੀਮ ਨਾਲ ਵੱਡਾ ਜਥਾ ਲੈ ਕੇ ਆਏ ਨੇ, ਧੰਨਵਾਦ। ਦਵਿੰਦਰ ਸਿੰਘ ਜੀ ਚੁਰੀਆਂ ਪਹੁੰਚੇ ਨੇ, ਧੰਨਵਾਦ। ਜਗਦੀਸ਼ ਸਿੰਘ ਜੀ ਮੱਕੂਵਾਲਾ ਪਹੁੰਚੇ ਨੇ, ਬਹੁਤ ਧੰਨਵਾਦ। ਸੁਖਵਿੰਦਰ ਸਿੰਘ ਹਲਕਾ ਇੰਚਾਰਜ ਸੁਤਰਾਣਾ ਪਹੁੰਚੇ ਨੇ, ਬਹੁਤ ਧੰਨਵਾਦ। ਗਗਨਦੀਪ ਸਿੰਘ ਲੰਗੇਆਣਾ ਪਹੁੰਚੇ ਨੇ, ਬਹੁਤ ਧੰਨਵਾਦ। ਕਾਰਜਕਾਰੀ ਪ੍ਰਧਾਨ ਦਲਬਾਗ ਸਿੰਘ ਸ਼ੇਰੋਂ ਤਰਨਤਾਰਨ ਵਾਲੇ ਵੱਡੀ ਟੀਮ ਲੈ ਕੇ ਪਹੁੰਚੇ ਨੇ, ਬਹੁਤ ਧੰਨਵਾਦ। ਸਤਪਾਲ ਸਿੰਘ ਜੀ ਚੀਮਾ ਪਹੁੰਚੇ ਨੇ, ਬਹੁਤ ਧੰਨਵਾਦ। ਸੁਖਵਿੰਦਰ ਸਿੰਘ ਪੱਪੂ ਮਹਿਲਕਣਾ ਤੇ ਉਹਨਾਂ ਦੀ ਟੀਮ ਵੱਡਾ ਜਥਾ ਲੈ ਕੇ ਆਈ ਹੈ, ਬਹੁਤ ਧੰਨਵਾਦ।
ਜੀਤ ਸਿੰਘ ਜੀ ਮੰਗੇਵਾਲ, ਮਨਜੀਤ ਸਿੰਘ ਧਾਮੀ, ਮਹਿੰਦਰ ਸਿੰਘ ਸਹਿਜੜਾ, ਮਲਕੀਤ ਸਿੰਘ ਮਹਿਲ ਖੁਰਦ, ਡਾਕਟਰ ਸਤਪਾਲ ਸਿੰਘ ਚੀਮਾ, ਜਗਦੇਵ ਸਿੰਘ ਚੀਮਾ, ਸਰਪੰਚ ਗੁਮਟੀ। ਮੇਰੇ ਕੋਲ ਹਾਜ਼ਰੀ ਲਵਾਉਂਦਿਆਂ ਜੇ ਕਿਸੇ ਦਾ ਨਾਮ ਰਹਿ ਜਾਵੇ ਤਾਂ ਸਮੁੱਚੇ ਰੂਪ ਵਿੱਚ ਸਾਰੀ ਸੰਗਤ ਦਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ ਕਿ ਸਾਰਿਆਂ ਦੀ ਹਾਜ਼ਰੀ ਗੁਰੂ ਸਾਹਿਬ ਜਾਣਦੇ ਨੇ। ਵਸਵੀਰ ਸਿੰਘ ਭੁੱਲਰ, ਸਿੰਗਾਰਾ ਸਿੰਘ ਬਟਲਾ, ਜਹੇਦਰ ਗੁਲਦੇਵ ਸਿੰਘ, ਬੀਬੀ ਕੁਲਵਿੰਦਰ ਕੌਰ, ਪਿੰਡ ਇੰਦਗੜ੍ਹ ਤੋਂ 2 ਬੱਸਾਂ ਦਾ ਜਥਾ, ਜਗਤਾਰ ਸਿੰਘ ਇੰਦਗੜ੍ਹ, ਜਗਜੀਤ ਸਿੰਘ ਇੰਦਗੜ੍ਹ ਲੈ ਕੇ ਪਹੁੰਚੇ ਨੇ। ਹਰਵੰਸ ਸਿੰਘ ਪਹਿਲੀ, ਗੁਰਚੰਦ ਸਿੰਘ ਕੋਟਲੀ, ਮਹਿੰਦਰ ਸਿੰਘ ਬੋਗੇਵਾਲਾ, ਸਾਰੀ ਜਥੇ ਆਏ ਨੇ, ਸਾਰਿਆਂ ਦਾ ਬਹੁਤ ਧੰਨਵਾਦ। ਅਗਲੀ ਕਾਰਵਾਈ ਸਰਦਾਰ ਪਸੌੜ ਸਾਹਿਬ ਕਰਨਗੇ। ਗੁਰੂ ਰੂਪ ਖਾਲਸਾ ਜੀ, ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਮਨਦੀਪ ਸਿੰਘ ਜੀ ਸਿੱਧੂ, ਜੋ ਕਿ ਦੀਪ ਸਿੱਧੂ ਦੇ ਭਰਾ ਨੇ। ਆਪਾਂ ਨੂੰ ਪਤਾ ਹੈ ਕਿ ਉਹਨਾਂ ਨੂੰ ਵੀ ਹਰਿਆਣੇ ਦੀ ਧਰਤੀ ਤੇ ਇਸ ਇੰਡੀਅਨ ਹਕੂਮਤ ਨੇ ਕਤਲ ਕਰਵਾਇਆ ਹੈ। ਉਹ ਸਾਡੇ ਸ਼ਹੀਦ ਨੇ, ਉਹਨਾਂ ਨੇ ਸਾਡੀ ਨੌਜਵਾਨੀ 'ਚ ਬਹੁਤ ਹੀ ਜ਼ਿਆਦਾ ਚਿਣਗ ਲਾਈ। ਸੋ ਉਹਨਾਂ ਦੇ ਭਰਾ ਸਰਦਾਰ ਮਨਦੀਪ ਸਿੰਘ ਜੀ ਸਿੱਧੂ ਉਹ 5 ਮਿੰਟ ਲਈ ਆਪਣੇ ਵਿਚਾਰ ਸਾਂਝੇ ਕਰਨਗੇ। ਆਓ ਜੀ। भाई दीप सिद्धू अमर रहे, भाई दीप सिद्धू अमर रहे। श्रोमणी अकाली दल अंमृतसर बोले सो निहाल। पिंड दीने दी धरती ते गुरु महाराज की हाजरी विच जुड़ बैठी संगत जी, सब तो पहला फतेह की सांझ पा लईए। वाहेगुरु जी का खालसा, वाहेगुरु जी की फतेह। अज तुसी सारे इस धरती ते इकट्ठे होए हो। यह एक रोस आ सरकारां प्रति, गुलामी प्रति, जिहड़ा अपने नाल धोखा होया समय समय ते। ਜਦੋਂ ਆਪਣਾ ਖਾਲਸਾ ਰਾਜ ਖੁੱਸਿਆ ਆਪਣੇ ਤੋਂ, ਉਹ ਵੀ ਧੋਖੇ ਨਾਲ, ਤੇ ਉਸ ਤੋਂ ਬਾਅਦ ਜਦੋਂ ਇਸ ਦੇਸ਼ ਦੀ ਆਜ਼ਾਦੀ ਹੁੰਦੀ ਆ ਤਾਂ ਆਪਣੇ ਨਾਲ ਉਦੋਂ ਵੀ ਧੋਖੇ ਹੋਏ, ਆਪਣੀ ਲੀਡਰਸ਼ਿਪ ਨੇ ਆਪਣੇ ਨਾਲ ਕੀਤੇ। ਪਰ ਆਪਾਂ ਇਸੇ ਤਰ੍ਹਾਂ ਡਟ ਕੇ ਪਹਿਲਾਂ ਤੋਂ ਹੀ ਪੁਰਾਤਨ ਸਮਿਆਂ ਤੋਂ ਇਸ ਦਾ ਵਿਰੋਧ ਕਰਦੇ ਰਹੇ ਆ ਤੇ ਆਪਦੇ ਖਾਲਸਾ ਰਾਜ ਦੀ ਸਥਾਪਨਾ ਲਈ ਵੱਧ ਚੜ ਕੇ ਹਿੱਸਾ ਪਾਉਂਦੇ ਰਹੇ ਆ। ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਜੋ ਅੱਜ ਖਾਲਸਾ ਰਾਜ ਦੀ ਸਥਾਪਨਾ ਲਈ, ਆਪਦੀ ਆਜ਼ਾਦੀ ਲਈ ਇੱਥੇ ਇਕੱਤਰ ਹੋਏ ਹੋ। ਤੇ ਇਹ ਉਹ ਧਰਤੀ ਆ ਜਿੱਥੇ 10ਵੇਂ ਪਾਤਸ਼ਾਹ ਨੇ ਜਫਰਨਾਮਾ, ਇੱਕ ਜਿੱਤ ਦੀ ਚਿੱਠੀ ਉਸ ਹੰਕਾਰੀ, ਮੈਂ ਕਹੂੰਗਾ ਰਾਜੇ ਨੂੰ ਭੇਜੀ ਸੀ, ਜਿਸ ਨੇ ਉਹ ਚਿੱਠੀ ਜਦੋਂ ਉਸ ਨੂੰ ਮਿਲੀ ਉਹ ਪੜ੍ਹਨ ਸਾਰ ਢਹਿ ਢੇਰੀ ਹੋ ਗਿਆ। ਇਹ ਗੱਲ ਉਹ ਆ ਵੀ 100 ਬੰਦੂਕਾਂ ਰਲ ਕੇ ਇੱਕ ਕਲਮ ਨਹੀਂ ਤਿਆਰ ਕਰ ਸਕਦੀਆਂ, ਪਰ ਇੱਕ ਕਲਮ 100 ਬੰਦੂਕਾਂ ਵਾਲੇ ਯੋਧੇ ਤਿਆਰ ਕਰ ਸਕਦੀ ਆ। ਤੇ ਉਹੀ ਗੁਰੂ ਸਾਹਿਬ ਨੇ ਆਪਾਂ ਨੂੰ ਉਸ ਜਫਰਨਾਮੇ ਰਾਹੀਂ ਦੱਸਤਾ। ਆਪਾਂ ਆਪਣੀ ਆਜ਼ਾਦੀ ਦੀ ਗੱਲ ਹਮੇਸ਼ਾ ਕਰਦੇ ਰਹਿੰਦੇ ਆ, ਕਿਵੇਂ ਆਪਣੇ ਨਾਲ ਆਜ਼ਾਦੀ ਟਾਈਮ ਤੇ ਜਦੋਂ ਇਹ ਦੇਸ਼ ਆਜ਼ਾਦ ਹੁੰਦਾ ਕਿਵੇਂ ਆਪਣੀ ਲੀਡਰਸ਼ਿਪ ਨੇ ਆਪਣੇ ਨਾਲ ਧੋਖਾ ਕੀਤਾ, ਉਸ ਤੋਂ ਬਾਅਦ ਕਿਵੇਂ ਆਪਾਂ ਇਸ ਦਾ ਸੰਘਰਸ਼ ਵਿੱਢਿਆ, ਕਿਵੇਂ ਸਰਦਾਰ ਕਪੂਰ ਸਿੰਘ ਨੇ ਆਪਣੇ ਵਿੱਚ ਇੱਕ ਆਨੰਦਪੁਰ ਦਾ ਮਤਾ ਰੱਖਿਆ। ਆਪਣਾ ਉਹ ਪੂਰਨ ਹੱਕ ਨਹੀਂ ਸੀ, ਪਰ ਕੁਝ ਹੱਦ ਤੱਕ ਉਹ ਆਪਣੇ ਹੱਕਾਂ ਦੀ ਗੱਲ ਪੂਰਦਾ ਸੀ। ਜੇ ਆਪਾਂ ਨੂੰ ਉਹ ਹੱਕ ਉਸ ਟਾਈਮ ਤੇ ਇੱਥੋਂ ਦੀ ਸੈਂਟਰ ਸਰਕਾਰ ਦੇ ਦਿੰਦੀ ਤਾਂ ਉਹ ਭਲੀ ਭਾਂਤੀ ਜਾਣਦੀ ਸੀ ਜੇ ਅੱਜ ਇਹਨਾਂ ਨੂੰ, ਇਹ ਜਰਾਇਮ ਪੇਸ਼ਾ ਕੌਮ ਨੂੰ ਅਸੀਂ ਇਹ ਹੱਕ ਦੇਤੇ ਤਾਂ ਇਹਨਾਂ ਨੇ ਇਸ ਤੋਂ ਬਾਅਦ ਵਾਲੀ ਗੱਲ ਕਰਨੀ ਆ। ਬਾਅਦ ਵਾਲੀ ਗੱਲ ਉਹੀ ਆ ਪੂਰੇ ਤੌਰ ਤੇ ਆਜ਼ਾਦੀ। ਤਾਂ ਉਹਨਾਂ ਨੇ ਆਪਾਂ ਨੂੰ ਆਪਣੇ ਵਿੱਚ ਹੀ ਆਪਸ ਵਿੱਚ ਵੰਡਤਾ
ਤੇ ਆਪਾਂ ਨੂੰ ਇੱਕ ਦੂਜੇ ਦੇ ਵਿਰੋਧੀ ਕਰਤਾ ਵੀ ਕੋਈ ਘੱਟ ਆਜ਼ਾਦੀ ਮੰਗਦਾ, ਕੋਈ ਵੱਧ ਆਜ਼ਾਦੀ ਮੰਗਦਾ। ਆਪਾਂ ਉਸ ਭੰਬਲ ਭੂਸੇ ਵਿੱਚ ਪੈ ਗਏ। ਫਿਰ 1984 ਦਾ ਦੌਰ ਆਇਆ। ਉਸ ਕਿਵੇਂ ਆਪਣੇ ਨੌਜਵਾਨਾਂ ਨੇ, ਆਪਣੇ ਸਿੱਖ ਯੋਧਿਆਂ ਨੇ ਆਪਦੀਆਂ ਜਾਨਾਂ ਦੀ ਪਰਵਾਹ ਨਾ ਕਰਦੇ ਹੋਏ ਉਸ ਅਕਾਲ ਤਖਤ ਦਾ ਮੈਂ ਕਹੂੰਗਾ ਮਰਿਆਦਾ ਬਚਾਉਣ ਲਈ ਆਪਦੇ ਜਵਾਨੀਆਂ ਜੀਵਨ ਗਾਲ ਤੇ ਦਾਅ ਤੇ ਲਾਤੇ। ਉਸ ਤੋਂ ਬਾਅਦ ਵੀ ਕਿਵੇਂ ਮਾਨ ਸਾਹਿਬ ਨੇ ਉਸ ਤੋਂ ਬਾਅਦ ਸੰਘਰਸ਼ ਵਿੱਢਿਆ, ਤੁਸੀਂ ਸਾਰੇ ਭਲੀ ਭਾਂਤੀ ਜਾਣਦੇ ਹੋ। ਆਓ ਹੁਣ ਵੀ ਆਉਣ ਵਾਲਾ ਸਮਾਂ ਆਪਣਾ ਹੋ ਸਕਦਾ ਜੇ ਆਪਾਂ ਇਕੱਠੇ ਹੋ ਕੇ ਚੱਲੀਏ। ਐਸੇ ਭਾਰੇ ਇਕੱਠ ਦੇ ਰੂਪ ਵਿੱਚ ਅੱਗੇ ਤੋਂ ਆਪਾਂ ਇਕੱਤਰ ਹੋਈਏ, ਇਕੱਠੇ ਹੋ ਕੇ ਇਹਨਾਂ ਦਾ ਸਾਥ ਦਈਏ ਤਾਂ ਆਉਣ ਨੂੰ ਜਿਹੜਾ ਸਮਾਂ ਆਪਣਾ ਰਾਜ ਆਉਣ ਤੋਂ ਆਪਾਂ ਨੂੰ ਕੋਈ ਨਹੀਂ ਰੋਕ ਸਕਦਾ। ਬਸ ਇੱਥੋਂ ਇੱਕ ਪ੍ਰਣ ਕਰਕੇ ਜਾਇਓ ਵੀ ਜਿਵੇਂ ਵੀ ਆ ਆਪਦੇ ਰਾਜ ਲਈ, ਆਪਦੀ ਆਜ਼ਾਦੀ ਲਈ ਅਸੀਂ ਦਿਨ ਰਾਤ ਇੱਕ ਕਰ ਦਾਂਗੇ ਤੇ ਇਕੱਠੇ ਹੋ ਕੇ ਚੱਲਾਂਗੇ। ਤੁਹਾਡਾ ਇੱਥੇ ਸਾਰਿਆਂ ਦਾ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਆ ਤੇ ਤੁਸੀਂ ਸਾਰੇ ਹੀ ਬਹੁਤ ਮੈਂ ਕਹੂੰਗਾ ਵਧਾਈ ਦੇ ਵੀ ਪਾਤਰ ਹੋ ਜਿਹੜੇ ਆਪਦੀ ਆਜ਼ਾਦੀ ਲਈ ਇੱਥੇ ਇਕੱਤਰ ਹੋਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਜੀ। ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਗੁਰਦੀਪ ਸਿੰਘ ਜੀ ਬਠਿੰਡਾ, ਜੋ ਕਿ ਬਹੁਤ ਹੀ ਪੁਰਾਣੇ ਸਿੱਖ ਲੀਡਰ ਨੇ, ਉਹਨਾਂ ਨੂੰ ਕਿ ਉਹ ਵੀ 5 ਮਿੰਟ ਲਈ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਸਰਦਾਰ ਗੁਰਦੀਪ ਸਿੰਘ ਜੀ ਬਠਿੰਡਾ। 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਨਾਲ ਪਵਿੱਤਰ ਹੋਈ ਧਰਤੀ ਤੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਕੌਮ ਦੇ ਜਰਨੈਲ ਸਰਦਾਰ ਸਿਮਰਜੀਤ ਸਿੰਘ ਮਾਨ, ਸਰਦਾਰ ਇਮਾਨ ਸਿੰਘ ਜੀ, ਉਹਨਾਂ ਦੀ ਸਮੁੱਚੀ ਟੀਮ, ਸਰਦਾਰ ਮਹਿੰਦਰਪਾਲ ਸਿੰਘ ਕੱਟੂ ਸਾਹਿਬ, ਬਲੇਅਰ ਸਾਹਿਬ ਅਤੇ ਸਮੂਹ ਜੁਝਾਰੂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਬਹੁਤ ਸੀਮਿਤ ਸਮੇਂ 'ਚ ਕੁਝ ਬੇਨਤੀਆਂ ਤੁਹਾਡੇ ਚਰਨਾਂ 'ਚ ਕਰਨੀਆਂ ਚਾਹੁੰਦੇ ਹਾਂ। ਜਿੱਥੋਂ ਤੱਕ ਜਿਸ ਅੱਜ ਅਸੀਂ ਸਤਿਗੁਰੂ ਦੇ ਮਹਾਨ ਸ਼ਹਾਦਤ ਦੇ ਦਿਵਸ ਨੂੰ ਸਮਰਪਿਤ ਅੱਜ ਦਾ ਇੱਕ ਬਹੁਤ ਵੱਡਾ ਸਮਾਗਮ ਕਰ ਰਹੇ ਹਾਂ, ਉਹ ਦੁਨੀਆ ਦੀ ਕਿਤੇ ਵੀ ਕੋਈ ਇਤਿਹਾਸ 'ਚ ਅਜਿਹੀ ਉਦਾਹਰਨ ਨਹੀਂ। ਆਪੋ ਆਪਣੇ ਸਿਧਾਂਤਾਂ ਲਈ, ਆਪੋ ਆਪਣੇ ਧਰਮ ਲਈ ਸੰਸਾਰ ਦੇ ਰਹਿਬਰਾਂ ਨੇ, ਸੰਸਾਰ ਦੇ ਲੋਕਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ, ਪਰ ਕਿਸੇ ਦੂਸਰੇ ਧਰਮ ਦੀ ਰੱਖਿਆ ਲਈ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਜੋ ਸ਼ਹਾਦਤ ਦਿੱਤੀ, ਉਹ ਸੰਸਾਰ ਦੀ ਇੱਕ ਵਿਲੱਖਣ ਉਦਾਹਰਨ। ਅੱਜ ਤੱਕ ਦਾ ਇਤਿਹਾਸ ਦੇ ਵਿੱਚ ਕੋਈ ਅਜਿਹੀ ਉਦਾਹਰਨ ਨਹੀਂ ਮਿਲਦੀ। ਦੂਜੀ ਮੈਂ ਬੇਨਤੀ ਕਰਾਂ, ਇਸ ਜ਼ਫਰਨਾਮਾ ਦੀ ਧਰਤੀ ਤੇ ਜਿੱਥੇ ਜਿਹੜੀ ਚਿੱਠੀ ਜ਼ਫਰਨਾਮਾ ਔਰੰਗਜ਼ੇਬ ਨੂੰ ਲਿਖੀ ਗਈ, ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਧਰਤੀ ਦੇ ਉੱਤੇ ਉਸ ਦੀ ਇੱਕ ਇਤਿਹਾਸਕ ਘਟਨਾ ਜਿਹੜੀ ਇਤਿਹਾਸ ਦੇ ਵਿੱਚ ਆਉਂਦਾ ਹੈ, ਉਹ ਮੈਂ ਸਾਂਝੀ ਕਰਨੀ ਚਾਹੁੰਦਾ ਤੁਹਾਡੇ ਨਾਲ। ਜਦੋਂ 10ਵੇਂ ਪਾਤਸ਼ਾਹ ਨੇ ਇੱਥੋਂ ਜ਼ਫਰਨਾਮਾ ਲਿਖਿਆ, ਸਾਧ ਸੰਗਤ ਤੋਂ ਪੁੱਛਿਆ ਕਿ ਖਾਲਸਾ ਜੀ ਦੱਸੋ, ਔਰੰਗਜ਼ੇਬ ਨੂੰ ਕਲਮ ਨਾਲ ਮਾਰ ਦਿੱਤਾ ਜਾਵੇ ਜਾਂ ਤਲਵਾਰ ਨਾਲ ਮਾਰ ਦਿੱਤਾ ਜਾਵੇ? ਜਿਹੜੀ ਸੰਗ ਸੀ ਉਹਨਾਂ ਨੇ ਕਿਹਾ, ਸਤਿਗੁਰੂ ਜੀ ਕਲਮ ਨਾਲ ਜੇ ਮਰਦਾ ਕਲਮ ਨਾਲ ਮਾਰ ਦਿਓ। ਉਹ ਸ਼ੰਕਾ ਨਿਵਰਤ ਕਰਨ ਲਈ ਗੁਰੂ ਸਾਹਿਬ ਨੇ ਇੱਕ ਸਵਾਲ ਸਾਡੇ ਸਾਹਮਣੇ ਰੱਖਿਆ ਸੀ। ਉਹ ਸਵਾਲ ਸੀਗਾ, ਸੰਗਤ ਨੇ ਗੁਰੂ ਸਾਹਿਬ ਤੋਂ ਪੁੱਛਿਆ ਕਿ ਜੇਕਰ ਕਲਮ ਨਾਲ ਮਰਦਾ ਹੀ ਫਿਰ ਆਪਾਂ ਇੰਨੀਆਂ ਲੜਾਈਆਂ ਕਿਉਂ ਲੜੀਆਂ? ਗੁਰੂ ਸਾਹਿਬ ਨੇ ਉਹ ਇਤਿਹਾਸ 'ਚ ਜਵਾਬ ਦਿੱਤਾ, ਜਿਹੜਾ ਗੁਰੂ ਸਾਹਿਬ ਦਾ ਕੋਈ ਵਚਨ, ਕੋਈ ਘਟਨਾ, ਉਹ ਕਿਸੇ ਕਾਲ ਨਾਲ ਸੰਬੰਧਿਤ ਨਹੀਂ, ਉਹ ਹਮੇਸ਼ਾ ਜਿੰਨਾ ਚਿਰ ਇਹ ਸੰਸਾਰ ਰਹੇਗਾ ਉਹ ਘਟਨਾਵਾਂ ਉਹਨਾਂ ਨਾਲ ਸੰਬੰਧਿਤ ਆ, ਸਾਡੇ ਲਈ ਦਿਸ਼ਾ ਨਿਰਦੇਸ਼ ਆ, ਹੁਕਮ। ਮਹਾਰਾਜ ਨੇ ਕਿਹਾ ਕਿ ਅੱਜ ਇਹ ਕਲਮ ਨਾਲ ਵੀ ਨਹੀਂ ਮਰਨਾ, ਤਲਵਾਰ ਨਾਲ ਵੀ ਨਹੀਂ ਮਰਨਾ, ਇਹਦੇ ਪਾਪਾਂ ਨੇ ਇਹਨੂੰ ਮਾਰਨਾ। ਅੱਜ ਭਾਵੇਂ ਕਿਰਪਾਨ ਚੱਕ ਲਓ ਤੇ ਭਾਵੇਂ ਤਲਵਾਰ ਚੱਕ ਲਓ। ਮੈਂ ਅੱਜ ਦੀ ਹਕੂਮਤ ਨੂੰ ਵੀ ਕਹਿਣਾ ਚਾਹੁੰਦਾ ਕਿ ਅੱਜ ਦੀ ਹਕੂਮਤ ਜੋ ਸਤਿਗੁਰੂ ਸ੍ਰੀ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਆ, ਸਾਰੇ ਸਿੱਖਾਂ ਦੀ ਸ਼ਹਾਦਤ ਆ, ਮੁਗਲ ਰਾਜ ਤੋਂ ਅੰਗਰੇਜ਼ ਸਮੇਂ ਤੋਂ ਲੈ ਕੇ ਤੇ ਜੋ 78 ਸਾਲਾਂ ਦੇ ਵਿੱਚ ਸਾਡੇ ਨਾਲ ਵਾਪਰਿਆ, ਮੈਂ ਇਤਿਹਾਸ 'ਚ ਨਾ ਜਾਵਾਂ। ਬਲੇਅਰ ਸਾਹਿਬ ਉਹਨਾਂ ਦਰਦਾਂ ਦੀ ਕਹਾਣੀ ਸੁਣਾ ਰਹੇ ਸੀ।
ਬਹੁਤ ਲੰਮੀਆਂ ਕਹਾਣੀਆਂ ਹੈ ਜਿਹੜੀ ਇੱਥੇ ਸੰਗਤ ਬੈਠੀ ਹੈ, ਇਹ ਜੋ ਬਹੁਤ ਵੱਡੀ ਗਿਣਤੀ 'ਚ ਉਹਨਾਂ ਨੇ ਆਪਦੇ ਪਿੰਡੇ 'ਤੇ ਹੰਡਾਈਆਂ ਜਾਂ ਅੱਖੀ ਵੇਖੀਆਂ ਹੋਈਆਂ ਹਨ। ਖਾਲਸਾ ਜੀ ਇਸ ਪਾਸੇ ਆਪਾਂ ਨਾ ਜਾਈਏ। ਅੱਜ ਦੀ ਹਕੂਮਤ ਦੀ ਵੀ ਜਿਹੜੀ ਅਕਿਰਤਕੰਤ ਹੈ, ਕਿਉਂਕਿ ਗੁਰੂ ਦਾ ਸਿਧਾਂਤ ਭਾਈ ਗੁਰਦਾਸ ਦੀਆਂ ਵਾਰਾਂ ਵਿੱਚ ਇਹ ਗੱਲ ਆਉਂਦੀ ਹੈ ਕਿ ਧਰਤੀ ਦੇ ਉੱਤੇ ਨਾ ਸਮੁੰਦਰਾਂ ਦਾ ਭਾਰ ਹੈ, ਨਾ ਪਹਾੜਾਂ ਦਾ ਭਾਰ ਹੈ, ਇੱਥੇ ਅਕਿਰਤ ਕਣਾਂ ਦਾ ਭਾਰ ਹੈ। ਅੱਜ ਦੀ ਹਕੂਮਤ ਇਸ ਧਰਤੀ ਨਾਲ, ਪੰਜਾਬ ਦੇ ਖਿੱਤੇ ਨਾਲ, ਸਿੱਖ ਭਾਈਚਾਰੇ ਨਾਲ ਅਕਿਰਤ ਘੰਤਾ ਕਰ ਰਹੀ ਹੈ। ਜੋ ਪਾਪਾਂ ਦਾ ਭਾਂਡਾ ਭਰਿਆ ਉਹ ਭਰ ਜਾਣਾ ਤੇ ਟੁੱਟ ਜਾਣਾ। ਆਪਾਂ ਆਪਣੇ ਫਰਜ਼ ਪਛਾਣੀਏ। ਖਾਲਸਾ ਜੀ, ਬਹੁਤ ਲੰਮੀਆਂ ਮੈਂ ਇਤਿਹਾਸ 'ਚ ਨਾ ਜਾਵਾਂ। ਮੈਂ ਅੱਜ ਦੇ ਸਫਲ ਪ੍ਰੋਗਰਾਮ ਲਈ ਜਿੱਥੇ ਸਰਦਾਰ ਮਾਨ ਸਾਹਿਬ ਨੂੰ ਵਧਾਈ ਦੇਣ ਆਇਆ, ਸਮੁੱਚੀ ਪਾਰਟੀ ਨੂੰ ਵਧਾਈ ਦੇਣ ਆਇਆ ਅਤੇ ਧੰਨਵਾਦ ਕਰਨ ਲਈ ਆਇਆ। ਉੱਥੇ ਮਾਨ ਸਾਹਿਬ ਇੱਕ ਗੱਲ ਸੁਣਾਉਂਦੇ ਹੁੰਦੇ ਆ। ਉਹ ਕਹਿੰਦੇ ਵੀ ਜਦੋਂ ਪੋਪ ਦੀ ਚੋਣ ਹੁੰਦੀ ਹੈ, ਉਸ ਚੋਣ ਦੇ ਵਿੱਚ ਬੜੇ ਉਹਨਾਂ ਦੇ ਵਿੱਚ ਵੀ ਰੌਲੇ ਆ, ਪਰ ਉਹ ਇੱਕ ਬੰਦ ਕਰ ਲੈਂਦੇ ਆ, ਭਾਵੇਂ 2 ਦਿਨ ਲੱਗਣ, ਭਾਵੇਂ 4 ਦਿਨ ਲੱਗਣ। ਉਹ ਆਪਦੇ ਮਤਭੇਦ ਭੁਲਾ ਕੇ ਬਾਹਰ ਆ ਕੇ ਜਦੋਂ ਇੱਕ ਉੱਥੋਂ ਧੂੰਆਂ ਛੱਡਦੇ ਆ, ਉਸ ਸਮੇਂ ਉਹ ਸਾਰੇ ਸਹਿਮਤੀ ਹੋ ਕੇ ਸਾਰੇ ਇੱਕ ਫੈਸਲਾ ਕਰਦੇ ਆ। ਸਾਡੀ ਕੌਮ ਨੂੰ ਵੀ, ਭਾਵੇਂ ਅੰਗਰੇਜ਼ਾਂ ਦਾ ਸਮਾਂ ਸੀ, ਮੁਗਲਾਂ ਦਾ ਸਮਾਂ ਸੀ, ਜੇ 1839 ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਸਾਡੀ ਬਹੁਤ ਵੱਡੀ ਹਕੂਮਤ, ਏਸ਼ੀਆ ਦੀ ਸਭ ਤੋਂ ਵੱਡੀ ਹਕੂਮਤ ਡਿੱਗੀ, ਤਾਂ ਉਹਦਾ ਇੱਕ ਕਾਰਨ ਹੋਰ ਵੀ ਬਹੁਤ ਸੀ। ਮੈਂ ਇੱਕ ਕਾਰਨ ਦੀ ਗੱਲ ਕਰਾਂ, ਉਹ ਆਪਸੀ ਬੇਵਿਸ਼ਵਾਸੀ, ਆਪਸੀ ਦੂਸ਼ਣਬਾਜ਼ੀ ਅਤੇ ਆਪਸੀ ਫੁੱਟ ਸੀ। ਅਤੇ 1839 ਤੋਂ 1849 ਦਾ ਇਤਿਹਾਸ ਇਸ ਧਰਤੀ ਦੇ ਉੱਤੇ ਵਾਰ-ਵਾਰ ਦੁਹਰਾਇਆ ਜਾ ਰਿਹਾ ਹੈ। ਮਾਨ ਸਾਹਿਬ ਸਾਥੋਂ ਸਭ ਤੋਂ ਵੱਡੇ ਵੀ ਹਨ, ਕੁਰਬਾਨੀ ਵੀ ਬਹੁਤ ਵੱਡੀ ਹੈ। ਮੈਂ ਇਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਉਹ ਵੀ ਪੋਪ ਵਾਂਗੂ ਇੱਕ ਸਾਰਿਆਂ ਨੂੰ ਇਕੱਠੇ ਕਰਕੇ 2 ਦਿਨ ਲੱਗਣ, 4 ਦਿਨ ਲੱਗਣ, ਇਹ ਇਕੱਠੇ ਕਰਕੇ ਆਪਾਂ ਜਿਹੜੀ ਆਪਣੀਆਂ ਕਮਜ਼ੋਰੀਆਂ ਉਹਨਾਂ ਨੂੰ ਦੂਰ ਕਰੀਏ। ਕਿਉਂਕਿ ਸਤਿਗੁਰੂ ਸ਼੍ਰੀ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਆਪਾਂ ਦਿਵਸ ਮਨਾ ਰਹੇ ਹਾਂ। ਉਹਨਾਂ ਨੇ ਆਪਣੀ ਬਾਣੀ ਦੇ ਵਿੱਚ ਲਿਖਿਆ, ਬਲ ਛੁਟਕਿਓ ਬੰਧਨ ਭਰੇ, ਅਤੇ ਉਹਦਾ ਜਵਾਬ ਵੀ ਅੱਗੇ ਦਿੱਤਾ ਕਿ ਬਲ ਹੋਇਆ ਬੰਧਨ ਛੁਟਕਿਓ। ਜੇ ਸਾਡੀ ਤਾਕਤ ਘਟੀ ਹੈ, ਉਹ ਤਾਕਤ ਘਟਣ ਦੇ ਬੜੇ ਕਾਰਨ, ਮੈਂ ਸਮੇਂ ਵਿਸਤਾਰ 'ਚ ਨਾ ਜਾਵਾਂ। ਇੱਕ ਕਾਰਨ ਸਾਡੀ ਬੇਵਿਸ਼ਵਾਸੀ ਅਤੇ ਫੁੱਟ ਵੀ ਹੈ, ਉਹਨੂੰ ਦੂਰ ਕਰੀਏ ਅਤੇ ਬਲ ਪ੍ਰਾਪਤ ਕਰੀਏ। ਬਲ ਪ੍ਰਾਪਤ ਕਰਨ ਦਾ ਸਾਧਨ ਹੈ ਜਿਹੜਾ, ਉਹ ਏਕਤਾ ਵੀ ਹੈ, ਗੁਰਬਾਣੀ ਵੀ ਹੈ। ਉਹ ਆਪਾਂ ਗੁਰੂ ਦੇ ਉੱਤੇ ਜੁੜੀਏ। ਮੈਂ ਇੱਕ ਗੱਲ ਬੜੇ ਭਰੋਸੇ ਨਾਲ ਕਹਿ ਸਕਦਾ ਕਿ ਜੇ ਸਮੁੱਚੀ ਕੌਮ ਸਾਡੀ ਸਾਰੇ ਸੰਸਾਰ 'ਚ 3 ਕਰੋੜ ਤੋਂ ਉੱਪਰ ਵਸੋਂ ਆ, ਅਸੀਂ ਇੱਕ ਦਿਨ ਵੀ ਜ਼ਿਆਦਾ ਹੈ, ਇੱਕ ਘੰਟਾ ਵੀ ਜ਼ਿਆਦਾ ਹੈ, ਜੇ ਅਸੀਂ 5 ਮਿੰਟ ਆਪਦੇ ਘਰਾਂ ਦੇ ਉੱਤੇ ਝੰਡੇ ਚੜਾ ਕੇ ਕਹਿ ਦਈਏ ਕਿ ਸਾਨੂੰ ਇਸ ਦੇਸ਼ ਤੋਂ ਇਨਸਾਫ ਨਹੀਂ ਮਿਲ ਰਿਹਾ, ਜੋ ਕਹਿਣਾ ਆਪਾਂ ਮੰਗਣਾ, ਭਾਵੇਂ ਖਾਸ ਤਨ ਮੰਗ ਲਓ, ਉਦੋਂ ਘੱਟ ਮੰਗ ਲਓ, ਸਾਡੇ ਪੈਰਾਂ 'ਚ ਦੂਜੇ ਦਿਨ ਆ ਜਾਏਗਾ। ਇਹਦੇ 'ਤੇ ਸਾਡਾ ਕੋਈ ਜ਼ੋਰ ਨਹੀਂ ਲੱਗਦਾ, ਪਰ ਆਪਸੀ ਬੇਵਿਸ਼ਵਾਸੀ, ਆਪਦੀ ਦੂਸ਼ਣਬਾਜ਼ੀ ਅਤੇ ਆਪਦੀ ਏਕਤਾ, ਇਸ ਵੱਲ ਸਾਨੂੰ ਕਦਮ ਕਰਨੇ ਚਾਹੀਦੇ ਹੈ। ਅਤੇ ਮਾਨ ਸਾਹਿਬ ਨੂੰ ਵੀ ਮੈਂ ਇੱਕ ਹੋਰ ਗੱਲ ਬੇਨਤੀ ਕਰਕੇ ਖਿਮਾ ਚਾਹਾਂਗਾ ਕਿ ਭਾਵੇਂ 2027 ਦੀਆਂ ਚੋਣਾਂ ਸਾਡੀ ਸੰਪੂਰਨ ਜਿਹੜੀਆਂ ਮੰਗਾਂ ਜਾਂ ਸੰਪੂਰਨ ਜਿਹੜੇ ਸਾਡੇ ਉਦੇਸ਼ ਹੈ ਜਾਂ ਆਜ਼ਾਦੀ ਦਾ ਉਹ ਨਹੀਂ ਪ੍ਰਾਪਤ ਹੁੰਦੀਆਂ, ਪਰ ਬਹੁਤ ਕੁਝ ਪ੍ਰਾਪਤ ਕੀਤਾ ਜਾ ਸਕਦਾ ਹੈ। ਜਿਨ੍ਹਾਂ ਲੋਕਾਂ ਨੇ ਪੰਜਾਬ ਨੂੰ ਲੁੱਟਿਆ, ਪੰਜਾਬ ਦੇ ਵਿੱਚ ਕਤਲੇਆਮ ਕੀਤਾ ਹੈ, ਅਤੇ ਜਿਨ੍ਹਾਂ ਲੋਕਾਂ ਨੇ, ਜਿਹੜੇ ਬਹਾਦਰ ਲੋਕ ਆ ਸਾਡੇ ਜੇਲ੍ਹਾਂ 'ਚ ਬੈਠੇ ਆ, ਉਹਨਾਂ ਨੂੰ ਬਾਹਰ ਲਿਆਂਦਾ ਜਾ ਸਕਦਾ ਹੈ ਅਤੇ ਇਹਨਾਂ ਨੂੰ ਜੇਲ੍ਹਾਂ 'ਚ ਧੱਕਿਆ ਜਾ ਸਕਦਾ ਹੈ, ਗੁਲਾਮਿਆਂ ਤੋਂ ਫੜ ਕੇ। ਉਸ ਪਾਸੇ ਵੀ ਇਹ ਧਿਆਨ ਦੇਣ। ਇੰਨੇ ਹੀ ਲਫ਼ਜ਼ਾਂ ਨਾਲ ਮੈਂ ਇਸ ਧਰਤੀ ਦੇ ਉੱਤੇ ਫਿਰ ਸਾਰੇ ਪਵਿੱਤਰ ਧਰਤੀ 'ਤੇ ਤੁਸੀਂ ਆਏ ਹੋ, ਸਮੁੱਚੀ ਪਾਰਟੀ ਨੂੰ ਵਧਾਈ ਦਿੰਦਾ ਹੋਇਆ, ਧੰਨਵਾਦ ਕਰਦਾ ਹੋਇਆ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਭਾਈ ਗੁਰਦੀਪ ਸਿੰਘ ਜੀ ਬਠਿੰਡਾ ਸਾਹਿਬ ਦਾ। ਮੈਂ ਧੰਨਵਾਦ ਕਰਨਾ ਚਾਹੁੰਦਾ ਜਿਹੜੀ ਇੱਥੇ ਸਾਡੇ ਪ੍ਰੈਸ ਪਹੁੰਚੀ ਹੈ। ਖਾਸ ਤੌਰ 'ਤੇ ਧੰਨਵਾਦ ਹੈ ਭਾਈ ਰਾਜਪਾਲ ਸਿੰਘ ਜੀ, ਜੋ ਇਸ ਗੁਰਦੁਆਰਾ ਸਾਹਿਬ ਦੇ ਮੈਨੇਜਰ ਨੇ, ਜਿਨ੍ਹਾਂ ਨੇ ਵੱਡਾ ਸਾਥ ਸਾਡਾ ਇਸ ਸਾਰੇ ਪ੍ਰੋਗਰਾਮ ਵਿੱਚ, ਲੰਗਰ ਚਾਹ ਪਾਣੀ ਅਤੇ ਸਾਰੇ ਪ੍ਰਬੰਧਾਂ ਦੇ ਵਿੱਚ ਦਿੱਤਾ ਹੈ। ਸਾਡੇ ਕੋਲ ਸਾਡੇ ਜਥੇਦਾਰ ਪਹੁੰਚੇ ਨੇ, ਸੁਖਦੇਵ ਸਿੰਘ ਜੀ ਲੰਡੇਕੇ, ਬਿਸ਼ਨ ਸਿੰਘ, ਗਗਨਦੀਪ ਸਿੰਘ ਲਖਵੀਰਵਾਲਾ, ਸ਼ਾਹਬਾਜ਼ ਸਿੰਘ ਜੀ ਡਸਕਾ, ਭੋਲਾ ਸਿੰਘ ਡਰੋਲੀ, ਬਾਬਾ ਮੱਖਣ ਸਿੰਘ, ਹਰਭਜਨ ਸਿੰਘ, ਮਨਦੀਪ ਸਿੰਘ ਜੀ ਪਹੁੰਚੇ ਨੇ ਜਿਨ੍ਹਾਂ ਨੇ ਤਰਨਤਾਰਨ ਤੋਂ ਇਲੈਕਸ਼ਨ ਲੜਿਆ, ਕੁਲਵੰਤ ਸਿੰਘ ਜੀ ਮਜੈਲ ਪਹੁੰਚੇ ਨੇ, ਦਾਰਾ ਸਿੰਘ ਸਦਰਕੋਟ, ਰਣਜੀਤ ਸਿੰਘ ਵਾਂਦਰ, ਪ੍ਰਦੀਪ ਕੌਰ ਸੰਧੂ ਬਰਨਾਲਾ, ਸਕੱਤਰ ਜਨਰਲ ਪੰਜਾਬ ਬੀਬੀ ਮਨਜੀਤ ਕੌਰ ਮਾਨਕੀ, ਪ੍ਰਧਾਨ ਪੰਜਾਬ ਬਲਜੀਤ ਸਿੰਘ ਜੀ ਗਿੱਲ ਅਤੇ ਉਹਨਾਂ ਦੀ ਟੀਮ ਪਹੁੰਚੀ ਹੈ, ਬਹੁਤ ਧੰਨਵਾਦ। ਨਰਿੰਦਰ ਸਿੰਘ ਖਾਲਸਾ ਪਹੁੰਚੇ ਨੇ, ਬਹੁਤ ਧੰਨਵਾਦ। ਚਮਕੌਰ ਸਿੰਘ ਜੀ ਪਹੁੰਚੇ ਨੇ, ਬਹੁਤ ਧੰਨਵਾਦ। ਬੀਬੀ ਮਨਜੀਤ ਕੌਰ ਮਾਨਕੀ ਪਹੁੰਚੇ ਨੇ, ਬਹੁਤ ਧੰਨਵਾਦ। ਸਮਾਣੇ ਤੋਂ ਵੱਡਾ ਜਥਾ ਸਤਨਾਮ ਸਿੰਘ ਸਮਾਣਾ, ਹਰਜੀਤ ਸਿੰਘ ਜੀ ਲੈ ਕੇ ਆਏ ਨੇ, ਬਹੁਤ ਧੰਨਵਾਦ। ਅਕਬਾਲ ਸਿੰਘ ਜੀ ਵਰਕਿੰਗ ਕਮੇਟੀ ਮੈਂਬਰ ਗੁਰੂ ਹਰਸਾਏ ਤੋਂ ਆਏ ਨੇ, ਬਹੁਤ ਧੰਨਵਾਦ। ਬੂਟਾ ਸਿੰਘ ਜੀ ਕਰੀਵਾਲਾ ਸਰਕਲ ਪ੍ਰਧਾਨ ਗੁਰੂ ਹਰਸਾਏ ਪਹੁੰਚੇ ਨੇ। ਬੀਬੀ ਜਸਪੀਰ ਕੌਰ ਪ੍ਰਧਾਨ ਪਹੁੰਚੇ ਨੇ, ਬਹੁਤ ਧੰਨਵਾਦ। ਬੂਟਾ ਸਿੰਘ ਕਰੀਵਾਲਾ, ਇਕਬਾਲ ਸਿੰਘ ਰੂ ਹਰਸਾਏ, ਲਖਵਿੰਦਰ ਸਿੰਘ ਜੀ ਸੁੱਪਰ,
ਹਰਮੀਤ ਸਿੰਘ ਜੀ ਸੋਢੀ ਮੀਤ ਪ੍ਰਧਾਨ ਯੂਥ ਵਿੰਗ ਪੰਜਾਬ, ਸੁਖਵਿੰਦਰ ਸਿੰਘ ਬਿਸ਼ਨਗੜ੍ਹ ਮੀਡੀਆ ਇੰਚਾਰਜ ਮਲੇਰਕੋਟਲਾ, ਨੌ ਨਿਹਾਲ ਸਿੰਘ, ਸਾਰੀ ਟੀਮ ਪਹੁੰਚੀ ਹੈ, ਬਹੁਤ ਧੰਨਵਾਦ। ਮੜਵਰ ਤੋਂ ਮਨਜੀਤ ਸਿੰਘ ਜੀ ਮੱਲੀ, ਦਰਸ਼ਨ ਸਿੰਘ, ਮਹਿੰਦਰ ਸਿੰਘ, ਦਲੇਰ ਸਿੰਘ, ਬਹੁਤ ਧੰਨਵਾਦ ਹੈ ਜੀ। ਪ੍ਰਗਟ ਸਿੰਘ ਹਲਕਾ ਲਹਿਰਾ, ਕੁਲਦੀਪ ਸਿੰਘ ਪਟਾਲ, ਜਸਵਿੰਦਰ ਸਿੰਘ ਹਲਕਾ ਅਮਰਗੜ੍ਹ ਤੋਂ 5 ਵੱਡੀਆਂ ਬੱਸਾਂ ਲੈ ਕੇ ਕਰਨੈਲ ਸਿੰਘ ਨਾਰੀ ਕੇ ਸੰਗਤ ਸਮੇਤ ਪਹੁੰਚੇ ਹੈ। ਪਹਿਲੀ ਬੱਸ ਅਮਰਗੜ੍ਹ ਤੋਂ, ਜਾਗੋਵਾਲ ਤੋਂ, ਰੁੜਕੀ, ਨਾਰੀ ਕੇ, ਗਵਾਰਾ ਸਾਰੇ ਪਿੰਡਾਂ ਤੋਂ ਵੱਡੀ ਟੀਮ ਨਾਰੀ ਕੇ ਸਾਹਿਬ ਦੇ ਨਾਲ ਆਈ ਹੈ। ਬੀਬੀ ਬਲਜੀਤ ਕੌਰ ਜੀ ਇਸਤਰੀ ਪ੍ਰਧਾਨ ਸੰਗਰੂਰ ਪਹੁੰਚੇ ਨੇ, ਸੁਖਦੇਵ ਸਿੰਘ ਸੁੱਖਾ ਬੱਬਰ ਨਿਹਾਲ ਸਿੰਘ ਵਾਲਾ ਪਹੁੰਚੇ ਨੇ, ਬਲਵਿੰਦਰ ਸਿੰਘ ਬਾਜਾ ਮਰਾੜ ਪਹੁੰਚੇ ਨੇ, ਕੁਲਵੰਤ ਸਿੰਘ ਮਜਾਇਲ, ਹਰਜੀਤ ਸਿੰਘ ਨਿਹੰਗ, ਸਰਦਾਰ ਸੇਵਾ ਸਿੰਘ ਠੀਕਰੀਵਾਲ ਜਥਾ ਲੈ ਕੇ ਪਹੁੰਚੇ ਨੇ, ਨਾਲ ਉਹਨਾਂ ਦੀ ਟੀਮ ਹੈ। ਮਨਜੀਤ ਸਿੰਘ ਜੀ ਪਹੁੰਚੇ ਨੇ, ਸਰਬਜੀਤ ਸਿੰਘ ਜੀ ਖਾਲਸਾ ਪਹੁੰਚੇ ਨੇ, ਹਰਪਾਲ ਸਿੰਘ ਜੀ ਕੁੱਸਾ ਸਾਥੀ ਆਏ, ਜਸਪਾਲ ਸਿੰਘ, ਸਰਬਜੀਤ ਸਿੰਘ, ਬਲਕਾਰ ਸਿੰਘ, ਗੁਰਜੰਟ ਸਿੰਘ, ਧੰਨਾ ਸਿੰਘ, ਬਲਵੀਰ ਸਿੰਘ, ਜਥਾ ਹੰਡਿਆਇਆ, ਬਾਬਾ ਨਰਿੰਦਰ ਸਿੰਘ ਸੈਣਾ, ਸਾਰਾ ਜਥਾ ਪਹੁੰਚਿਆ, ਬਹੁਤ ਧੰਨਵਾਦ ਹੈ। ਗੁਰਮੇਲ ਸਿੰਘ ਥਾਣੇਦਾਰ, ਸਰਪੰਚ ਸੁਖਬਾਲ ਸਿੰਘ ਛੰਨਾ, ਜੈਬ ਸਿੰਘ ਭੈਣੀ ਫੱਤਾ, ਸਾਧੂ ਸਿੰਘ ਪੰਦੇਰ, ਸਾਰੀ ਟੀਮ ਪਹੁੰਚੀ ਹੈ, ਬਹੁਤ ਧੰਨਵਾਦ। ਜਹੇਦਰ ਓਂਕਾਰ ਸਿੰਘ ਬਰਾੜ, ਸੁਖਪਾਲ ਸਿੰਘ ਛੰਨਾ, ਜੈਬ ਸਿੰਘ ਭੈਣੀ ਫੱਤਾ, ਗੁਰਵੇਲ ਸਿੰਘ ਅਸਪਾਲ, ਗੁਰਜੀਤ ਸਿੰਘ ਸੈਣਾ, ਗੁਰਜੀਤ ਸਿੰਘ ਧਰਮੀ ਫੌਜੀ, ਜਰਨੈਲ ਸਿੰਘ ਤਲਵੰਡੀ, ਤਪੇ ਤੋਂ ਗੋਗੀ ਗਿੱਲ ਜੀ ਗੱਡੀਆਂ ਦਾ ਵੱਡਾ ਕਾਫਲਾ ਲੈ ਕੇ ਆਏ ਨੇ, ਸਾਰਿਆਂ ਦਾ ਧੰਨਵਾਦ ਜੀ ਆਏ ਆਖਦੇ ਹਾਂ। ਗੁਰੂ ਰੂਪ ਖਾਲਸਾ ਜੀ। ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਨਰੈਣ ਸਿੰਘ ਜੀ ਚੌੜਾ, ਜਿਹੜੇ ਕੋਈ ਜਾਣ ਪਛਾਣ ਦੇ ਮੁਹਤਾਜ ਨਹੀਂ, ਜਿਨ੍ਹਾਂ ਨੇ ਬੜੇ ਲੰਬੇ ਸਮੇਂ ਤੋਂ ਜੋ ਖਾਲਿਸਤਾਨ ਦਾ ਸੰਘਰਸ਼ ਚੱਲਿਆ, ਬਹੁਤ ਵੱਡਾ ਯੋਗਦਾਨ ਜਿਨ੍ਹਾਂ ਨੇ, ਜਦੋਂ ਸਾਡੇ ਕੌਮ ਦੇ ਹਵਾਰਾ ਸਾਹਿਬ ਜੇਲ੍ਹ ਤੋੜ ਕੇ ਬਾਹਰ ਗਏ ਨੇ, ਉਹ 'ਚ ਵੀ ਇਹਨਾਂ ਦਾ ਵੱਡਾ ਯੋਗਦਾਨ ਸੀ। ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ 5 ਮਿੰਟ ਲਈ ਆਪਣੇ ਵਿਚਾਰ ਸਾਂਝੇ ਕਰਨਗੇ। ਨਰੈਣ ਸਿੰਘ ਜੀ ਚੌੜਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਦੀਨਾ ਕਾਂਗੜ ਦੀ ਉਸ ਧਰਤੀ ਦੇ ਉੱਤੇ ਜੁੜ ਬੈਠੇ ਗੁਰੂ ਰੂਪ ਖਾਲਸਾ ਜੀਓ, ਜਿੱਥੋਂ ਦਸਮ ਪਾਤਸ਼ਾਹ ਨੇ ਜ਼ਫਰਨਾਮਾ ਲਿਖ ਕੇ ਜ਼ਾਲਮ ਹਕੂਮਤ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਭੇਜਿਆ ਸੀ, ਉੱਥੇ ਜੁੜ ਬੈਠੇ ਗੁਰੂ ਰੂਪ ਖਾਲਸਾ ਜੀ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ ਲਿਖਿਆ ਹੈ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦਿਆ। ਨੌਵੇਂ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਦਿਹਾੜਾ ਮਨਾਉਣ ਲਈ ਜੁੜ ਬੈਠੇ ਹਾਂ, ਤੇ ਉਸ ਮਹਾਨ ਕੁਰਬਾਨੀ ਨੂੰ, ਮਹਾਨ ਸ਼ਹਾਦਤ ਨੂੰ, ਜਿਸ ਬਾਰੇ ਦਸ਼ਮੇਸ਼ ਪਿਤਾ ਜੀ ਦੇ ਹਜ਼ੂਰੀ ਕਵੀ ਸੈਨਾਪਤੀ ਜੀ ਨੇ ਲਿਖਿਆ ਹੈ, ਉਸ ਨੂੰ ਸੁਣਨ ਦੀ ਥਾਂ ਉਸ ਉੱਤੇ ਆਪਣੀ ਲਸਾਨੀ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਨੂੰ ਵੇਖਣ ਦੀ ਥਾਂ ਅਸੀਂ ਕੀ ਸੁਣ ਰਹੇ ਹਾਂ? ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਤੇ ਖਾਲਸਾ ਹਿੰਦੂਆਂ ਦੀ ਰਾਖੀ ਲਈ ਸਾਜਿਆ ਗਿਆ। ਖਾਲਸਾ ਜੀ, ਇਸ ਹਕੂਮਤ ਦੀ ਚਾਲ ਨੂੰ ਸਮਝੀਏ। ਨੌਵੇਂ ਪਾਤਸ਼ਾਹ ਨੇ ਸ਼ਹਾਦਤ ਕਿਸ ਵਾਸਤੇ ਦਿੱਤੀ ਸੀ? ਉਹਨਾਂ ਦੀ ਸ਼ਹਾਦਤ ਨੇ ਕੱਲੇ ਹਿੰਦੂਆਂ ਦੇ ਧਰਮ ਦੀ ਰਾਖੀ ਨਹੀਂ ਸੀ ਕੀਤੀ, ਪੂਰੀ ਸ੍ਰਿਸ਼ਟੀ ਦੇ ਧਰਮਾਂ ਦਾ ਬਚਾਓ ਕੀਤਾ ਸੀ। ਕਵੀ ਸੈਨਾਪਤੀ ਜੀ ਲਿਖਦੇ ਹਨ, ਪ੍ਰਗਟ ਭਏ ਗੁਰ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ।
ਹਿੰਦ ਦੀ ਚਾਦਰ ਨਹੀਂ, ਸਾਰੀ ਸ੍ਰਿਸ਼ਟੀ ਦੀ, ਸਾਰੀ ਮਨੁੱਖਤਾ ਦੀ ਚਾਦਰ ਸਨ ਨੌਵੇਂ ਪਾਤਸ਼ਾਹ ਜੀ। ਤੇ ਬਚਿੱਤਰ ਨਾਟਕ ਵਿੱਚ ਕੀ ਲਿਖਿਆ ਹੈ? ਜਦੋਂ 22 ਧਾਰ ਦੇ ਰਾਜਾ ਨੇ ਔਰੰਗਜ਼ੇਬ ਦਾ ਸਾਥ ਦਿੱਤਾ ਤਾਂ ਬਚਿੱਤਰ ਨਾਟਕ ਦੀ ਸ਼ਬਦਾਵਲੀ ਹੈ, ਤਿਲਕ ਜੰਜੂ ਰਾਖਾ ਪ੍ਰਭ ਤਾਂਕਾ। ਓਏ ਬਾਹਮਣੋ, ਤੁਹਾਡਾ ਤਿਲਕ ਤੇ ਜੰਜੂ ਕਿਹਦਾ ਰੱਖਿਆ, ਕਿਹਦਾ ਬਚਾਇਆ? ਓਏ ਤੁਹਾਡਾ। ਤੇ ਤੁਸੀਂ ਕੀ ਕਹਿਰ ਕਮਾਰੇ ਜੇ? ਉਸ ਜ਼ਾਲਮ ਹਕੂਮਤ ਦਾ ਸਾਥ ਦੇ ਰਹੇ ਜੇ। ਉਹ ਕੁਰਾਨ ਸ਼ਰੀਫ ਦੀ ਸਹੁੰ ਖਾ ਰਿਹਾ ਤੇ ਤੁਸੀਂ ਗਊ ਦੀ ਸਹੁੰ ਖਾ ਰਹੇ ਜੇ। ਇਸ ਚਾਲ ਨੂੰ ਸਮਝੀਏ। ਜਿੰਨਾ ਚਿਰ ਇਸ ਚਾਲ ਨੂੰ ਨਹੀਂ ਸਮਝਦੇ, ਆਪਣੇ ਇਤਿਹਾਸ ਨੂੰ ਖਾਲਸਾਈ ਪਰਫੇਕ ਦੇ ਵਿੱਚ ਨਹੀਂ ਜਾਣਦੇ, ਤੇ ਜ਼ਾਲਮ ਹਕੂਮਤਾਂ ਤੇ ਉਹ ਹਕੂਮਤ ਜਿਹੜੀ ਸਿੱਖ ਕੌਮ ਨੂੰ 47 ਤੋਂ ਹੀ ਦੁਸ਼ਮਣ ਡਿਕਲੇਅਰ ਕਰ ਚੁੱਕੀ ਹੈ, ਅੱਜ ਅੱਤਵਾਦੀ ਕਹਿੰਦੀ ਹੈ ਤੇ ਉਦੋਂ ਜਰੈਮ ਪੈਸ਼ਾ ਕਿਹਾ ਸੀ। ਇਸ ਚਾਲ ਨੂੰ ਸਮਝੀਏ। ਪ੍ਰਗਟ ਭਏ ਗੁਰ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ, ਕਰਮ ਧਰਮ ਦੀ ਜਿਨ ਪਤ ਰਾਖੀ, ਅਟਲ ਕਰੀ ਕਲ ਯੁਗ ਮੈਂ ਸਾਖੀ। ਇਹ ਸ਼ਹਾਦਤ ਮਾਮੂਲੀ ਨਹੀਂ, ਇਹ ਇਸ ਯੁੱਗ ਦੇ ਵਿੱਚ ਅਟਲ ਹੈ। ਸਾਕਾ ਕਿਹਨੂੰ ਕਿਹਾ ਜਾਂਦਾ? ਇੱਕ ਸਾਕਾ ਹੁੰਦਾ, ਇੱਕ ਪ੍ਰਸੰਗ ਹੁੰਦਾ, ਇੱਕ ਵਾਰ ਹੁੰਦੀ ਆ। ਸਾਕਾ ਉਹ ਹੁੰਦਾ ਜਿਹਨੂੰ ਸਰੋਤੇ ਆਪਣੀਆਂ ਅੱਖਾਂ ਸਾਹਮਣੇ ਸੁਣਾਉਣ ਵਾਲੇ ਤੋਂ ਵਾਪਰਿਆ ਵੇਖਣ। ਤੇ ਇਹ ਸਾਕਾ ਕਿਹੜਾ ਸੀ? ਜਿਹਨੂੰ ਸਾਰੀ ਸ੍ਰਿਸ਼ਟੀ ਆਪਣੀਆਂ ਅੱਖਾਂ ਸਾਹਮਣੇ ਅੱਜ ਵੀ ਵਾਪਰਿਆ ਦੇਖ ਰਹੀ ਹੈ। ਇਹ ਉਹ ਸਾਕਾ ਹੈ। ਜੇ ਤੇ ਸਰਬ ਧਰਮ ਬਚਾਇਓ, ਉਹਨਾਂ ਇੱਕ ਤਿਲਕ ਤੇ ਜੰਜੂ ਦੀ ਕੱਲੀ ਰਾਖੀ ਨਹੀਂ ਕੀਤੀ। ਉਹ ਆਏ ਸੀ, ਉਹ ਸਵਾਲੀ ਬਣੇ, ਅਰਜ਼ੋਈ ਕੀਤੀ, ਲਿੜਕਲੀਆਂ ਲਈਆਂ, ਤਰਲੇ ਪਾਏ। ਇਸੇ ਲਈ ਹੀ ਬਚਿੱਤਰ ਨਾਟਕ ਵਿੱਚ ਲਿਖਿਆ, ਤਿਲਕ ਜੰਜੂ ਰਾਖਾ ਪ੍ਰਭ ਤਾਂਕਾ, ਉਹ ਪੰਡਤੋ ਤੁਹਾਡਾ। ਇਹ ਗੱਲ ਨੂੰ ਸਮਝੀਏ। ਗੁਰੂ ਪਾਤਸ਼ਾਹ ਹਿੰਦ ਦੀ ਚਾਦਰ ਨਹੀਂ, ਉਹ ਧਰਮ ਦੀ ਚਾਦਰ ਹਨ। ਕਿਉਂਕਿ ਉਹਨਾਂ ਦਾ ਸਾਕਾ ਕੀ ਹੈ? ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦਿਆ। ਉਹਨਾਂ ਦਾ ਪਰਖਿਆ ਗਿਆ ਸਿਰ, ਲਾਲਚ ਵੀ ਦਿੱਤੇ। ਇਤਿਹਾਸ ਵਿੱਚ ਜ਼ਿਕਰ ਹੈ ਔਰੰਗਜ਼ੇਬ ਨੇ ਆਪਣੀ ਧੀ ਦਾ ਡੋਲਾ ਦੇਣ ਦੀ ਵੀ ਪੇਸ਼ਕਸ਼ ਕੀਤੀ। ਫਿਰ ਡਰਾਉਣ ਲਈ, ਧਮਕਾਉਣ ਲਈ ਹਰ ਹਰਬਾ ਵਰਤਿਆ। ਪਹਿਲਾਂ ਤਿੰਨਾਂ ਸਿੰਘਾਂ ਨੂੰ, ਭਾਈ ਮਤੀ ਦਾਸ ਨੂੰ ਸੀਸ ਤੇ ਆਰਾ ਰੱਖ ਕੇ ਚੀਰਿਆ ਤੇ ਪੁੱਛਿਆ, ਤੇਰੀ ਆਖਰੀ ਖਾਸ ਕੀ ਹੈ? ਸੋਚਦੀ ਸੀ ਹਕੂਮਤ ਜ਼ਾਬਰ ਜ਼ਾਲਮ ਔਰੰਗਜ਼ੇਬ ਕਿ ਡੋਲ ਜਾਏਗਾ। ਉਸਨੇ ਕੀ ਜਵਾਬ ਦਿੱਤਾ ਸੀ? ਆਰਾ ਸੀਸ ਤੇ ਰਿਹਾ ਜਾਂ ਚੱਲ ਹੋਵੇ, ਮੇਰੀ ਪਿੱਠ ਨਾ ਗੁਰਾਂ ਦੇ ਵੱਲ ਕਰਿਓ, ਮੇਰਾ ਮੁਖ ਗੁਰ ਚਰਨਾਂ ਦੇ ਵੱਲ ਹੋਵੇ। ਖਾਲਸਾ ਜੀ ਭਾਈ ਮਤੀ ਦਾਸ ਨੂੰ ਵਾਰੇ ਨਾਲ ਚੀਰ ਦਿੱਤਾ, ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲ ਦਿੱਤਾ, ਭਾਈ ਮਤੀ ਦਾਸ ਨੂੰ, ਭਾਈ ਸਤੀ ਦਾਸ ਨੂੰ ਰੂਹ ਵਿੱਚ ਲਪੇਟ ਕੇ ਸਾੜ ਦਿੱਤਾ। ਇਹ ਸਭ ਤੋਂ ਘਿਨਾਉਣਾ ਜ਼ੁਲਮ ਸੀ ਜਿਹੜਾ ਕਹਿਰ ਕਮਾ ਕੇ ਔਰੰਗਜ਼ੇਬ ਨੇ ਨੌਵੇਂ ਪਾਤਸ਼ਾਹ ਨੂੰ ਡਰਾਉਣ ਦਾ ਯਤਨ ਕੀਤਾ। ਪਰ ਉਹ ਗੁਰੂ ਜਿਸ ਦਾ ਬਚਨ ਹੈ, ਭੈ ਕਾਹੂ ਕੋ ਦੇਤ ਨੇ ਨੈ ਭੈ ਮਾਨਤ ਆਣ, ਉਹਨਾਂ ਨੂੰ ਡਰਾਉਣ ਵਾਲਾ, ਉਹਨਾਂ ਨੂੰ ਥੜਕਾਉਣ ਵਾਲਾ ਕਿਹੜਾ ਹੋ ਸਕਦਾ ਸੀ? ਤੇ ਕਵੀ ਸੈਨਾਪਤੀ ਲਿਖਦਾ ਹੈ, ਸਤਿਗੁਰ ਪੈਜ ਰਾਖ ਇਸ ਲਈ, तीन लोक में जय जय भई,
ਸਤਿਗੁਰ ਪੈਜ ਰਾਖ, ਇਸ ਲਈ ਤਿਲਕ ਜਨੇਊ ਘਰ ਧਰਮਸਾਲ, ਤਿਲਕ ਜਨੇਊ ਅਰ ਧਰਮਸਾਲ, ਅਟਲ ਕਰੀ ਗੁਰ ਭਏ ਦਿਆਲ, ਧਰਮ ਹੇਤ, ਧਰਮ ਹੇਤ ਸਿਰਫ ਤਿਲਕ ਜੰਗੂ ਜੀ ਲਈ ਨਹੀਂ, ਧਰਮ ਹੇਤ ਪ੍ਰਭ ਪੁਰੇ ਸਧਾਏ, ਗੁਰੂ ਗੋਬਿੰਦ ਸਿੰਘ ਤਬ ਗੁਰੂ ਕਹਿਲਾਏ। ਨੌਵੇਂ ਪਾਤਸ਼ਾਹ ਨੇ ਗੁਰਿਆਈ ਬਖਸ਼ ਦਿੱਤੀ ਦਸ਼ਮੇਸ਼ ਪਿਤਾ ਨੂੰ। ਕਿੰਨੀ ਉਮਰ ਸੀ? 9 ਸਾਲ। ਤੇ ਗੁਰੂ ਨਾਨਕ ਪਾਤਸ਼ਾਹ ਦੀ ਕਿੰਨੀ ਸੀ? 9 ਸਾਲ। ਜਦੋਂ ਉਹਨਾਂ ਕਿਹਾ ਤਿਲਕ ਤੇ ਜੰਜੂ ਪਾਉਣਾ ਨਹੀਂ, ਤੇ ਨੌਵੇਂ ਪਾਤਸ਼ਾਹ ਨੇ ਦਸ਼ਮੇਸ਼ ਪਿਤਾ ਨੇ ਨੌਵੇਂ ਪਾਤਸ਼ਾਹ ਨੂੰ ਕਿਹਾ ਸੀ ਇਹ ਹੁਣ ਲੈਣ ਨਹੀਂ ਦੇਣਾ, ਕਿਉਂਕਿ ਮਨੁੱਖੀ ਹੱਕਾਂ ਦਾ ਹਨਨ ਹੈ, ਮਨੁੱਖੀ ਅਧਿਕਾਰਾਂ ਦਾ ਘਾਣ ਹੈ, ਇਹ ਘਾਣ ਨਹੀਂ ਹੋਣ ਦੇਣਾ। ਤੇ ਜੇ ਨਾਲ ਹੀ ਕਵੀ ਨੇ ਲਿਖਿਆ ਮੁਸਲਮਾਨ ਵੀ ਨਾਨਕ ਦੇ ਦਰ ਉੱਤੇ ਜੇਕਰ ਆਉਂਦੇ ਤਾਂ ਅਸੀਂ ਅਸੀਸ ਦਿੰਦੇ, ਧੱਕਾ ਹੁੰਦਾ ਇਸਲਾਮ ਦੇ ਨਾਲ ਜੇਕਰ, ਉਸ ਵਾਸਤੇ ਵੀ ਆਪਣਾ ਸੀਸ ਦਿੰਦੇ। ਸੋ ਗੁਰੂ ਮਹਾਰਾਜ ਦੀ ਇਹ ਸ਼ਹਾਦਤ ਵਿਲੱਖਣ ਸ਼ਹਾਦਤ ਹੈ। ਪੰਜਵੇਂ ਪਾਤਸ਼ਾਹ ਦੀ ਆਪਣੇ ਧਰਮ ਲਈ ਸੀ, ਨੌਵੇਂ ਪਾਤਸ਼ਾਹ ਦੀ ਪਰਉਪਕਾਰ ਲਈ ਸੀ, ਮਨੁੱਖੀ ਹੱਕਾਂ ਦੀ ਰਾਖੀ ਲਈ ਸੀ। ਮਨੁੱਖੀ ਹੱਕ ਕੀ ਹਨ? ਸਭ ਤੋਂ ਪਹਿਲਾ ਹੈ ਵਿਸ਼ਵਾਸ, ਦੂਜਾ ਹੈ ਧਰਮ, ਤੇ ਬਾਕੀ ਅੱਗੇ ਹੋਰ ਸਾਰੇ ਜੋ ਮਨੁੱਖੀ ਅਧਿਕਾਰ ਨੇ ਉਹਨਾਂ ਸਾਰਿਆਂ ਦੀ ਗਿਣਤੀ ਕਰਨ ਲੱਗਿਆ ਦੇਰ ਲੱਗ ਜਾਏਗੀ। ਉਹ ਧਰਮ ਦੀ ਖਾਤਰ ਉਹਨਾਂ ਨੇ ਆਪਣਾ ਸੀਸ ਵਾਰਿਆ, ਧਰਮ ਪਾਲਿਆ, ਤੇ ਸਾਨੂੰ ਧਰਮ ਪਾਲਣ ਦੀ ਜਾਚ ਸਿਖਾਈ। ਦਸ਼ਮੇਸ਼ ਪਿਤਾ ਜੀ ਦਾ ਹੁਕਮ ਹੈ ਚੂਕਾਰ ਅਜ਼ਮਾ ਹੀਰ ਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾਦ ਸ਼ਮਸ਼ੀਰ ਦਸਤ। ਕਈ ਇਸ ਗੁਰੂ ਪਾਤਸ਼ਾਹ ਦੇ ਜ਼ਫਰਨਾਮੇ ਦੇ ਸ਼ੇਰ ਨੂੰ ਵਿਗਾੜ ਕੇ ਪੇਸ਼ ਕਰਦੇ ਹਨ, ਗੁਲਸਤਾਂ ਬੋਸਤਾਂ ਦੇ ਨਾਲ ਜੋੜਦੇ ਹਨ। ਉੱਥੇ ਜ਼ਮੀਨ ਅਸਮਾਨ ਦਾ ਫਰਕ ਹੈ, ਉੱਥੇ ਹੈ ਤੂੰ ਦਸਤ, ਇੱਥੇ ਹੈ ਚੂਕਾਰ, ਉੱਥੇ ਹੈ ਗੁਜ਼ਸ਼ਤ, ਇੱਥੇ ਹੈ ਗਜ਼ਸ਼ਤ। ਇਹ ਫਰਕ ਹੈ। ਉਹ ਕਹਾਣੀ ਕਿਸ ਵਾਸਤੇ ਹੈ ਉਹ ਇੱਥੇ ਟਾਈਮ ਨਹੀਂ, ਪਰ ਦਸਮ ਪਾਤਸ਼ਾਹ ਦਾ ਹੁਕਮ ਹੈ ਜਦੋਂ ਸਾਰਿਆਂ ਹੀਲਿਆਂ ਤੋਂ ਗੱਲ ਲੰਘ ਜਾਵੇ, ਤੇਗ ਦੀ ਮੁੱਠ ਤੇ ਹੱਥ ਧਰਨਾ ਖਾਲਸੇ ਦਾ ਫਰਜ਼ ਹੈ, ਧਰਮ ਲਈ ਜਾਇਜ਼ ਹੈ। ਤੇ ਉਹ ਹੱਥ ਰੱਖਿਆ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ, ਤੇ ਉਹ ਹੱਥ ਰੱਖਿਆ ਸੀ ਜੁਝਾਰੂ ਯੋਧਿਆਂ ਨੇ, ਜਿਨ੍ਹਾਂ ਨੇ ਜ਼ੁਲਮ ਕਮਾਉਣ ਵਾਲੀ ਔਰੰਗਜ਼ੇਬ ਤੇ ਜ਼ਫਰਨਾਮੇ ਨੂੰ ਪੜ੍ਹਦੇ ਥਿੜ ਗਿਆ ਸੀ, ਹਿੱਲ ਗਿਆ ਸੀ। ਤੇ ਉਹਨਾਂ ਸੂਰਬੀਰਾਂ ਯੋਧਿਆਂ ਨੇ, ਜੁਝਾਰੂਆਂ ਨੇ ਇੰਦਰਾ ਗਾਂਧੀ ਨੂੰ ਵੀ ਸੌਦਾ ਲਾਤਾ, ਜਨਰਲ ਵੈਦਿਆ ਨੂੰ ਵੀ ਲਾਤਾ, ਬੇਅੰਤ ਸਿੰਘ ਨੂੰ ਵੀ ਲੈਤਾ। ਖਾਲਸਾ ਜੀ ਦੁਸ਼ਮਣ ਪਹਿਚਾਣੀਏ, ਇੱਕ ਸੁਰਤਾ ਵਿੱਚ ਆਈਏ, ਪੰਥ ਲਈ ਇੱਕ ਸੁਰਤਾ ਧਾਰੀਏ, ਇੱਕ ਸੁਰਤਾ ਧਾਰਾਂਗੇ ਤੇ ਦੁਨੀਆ ਦੀ ਕੋਈ ਤਾਕਤ ਸਾਨੂੰ ਹਰਾ ਨਹੀਂ ਸਕਦੀ, ਕੋਈ ਡਰਾ ਨਹੀਂ ਸਕਦੀ, ਧਮਕਾ ਨਹੀਂ ਸਕਦੀ। ਜਿੱਤ ਕਿਹਦੀ ਹੋਵੇਗੀ? ਰਾਜ ਖਾਲਸੇ ਦਾ ਹੋਵੇਗਾ। ਇਹ ਦਸ਼ਮੇਸ਼ ਪਿਤਾ ਜੀ ਦਾ ਵਾਕ ਹੈ, ਦੋਵੇਂ ਵੇਲੇ ਅਰਦਾਸ ਚ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਆਕੀ ਕਿਸੇ ਨੇ ਰਹਿਣਾ ਨਹੀਂ, ਰਾਜ ਖਾਲਸੇ ਦਾ ਆਉਣਾ ਭਵਿੱਖਤ ਵਾਕ ਹੈ। ਲੇਕਿਨ ਮਿਲੇਗਾ ਤਾਂ ਜੇ ਖੁਆਰ ਹੋਏ ਸਭ ਮਿਲेंगे, ਬਚੇ ਸ਼ਰਨ ਜੋ ਹੋਏ ਗੁਰੂ ਦੀ ਸ਼ਰਨ ਆਈਏ। ਇਹੀ ਨੌਵੇਂ ਪਾਤਸ਼ਾਹ ਦੀ 350 ਸਾਲਾ ਸ਼ਹੀਦੀ ਦਿਹਾੜੇ ਤੋਂ ਆਪਾਂ ਸਿੱਖ ਕੇ ਜਾਈਏ ਕਿ ਮੌਕਾ ਮਿਲੇ ਤਾਂ ਸ਼ਹਾਦਤ ਤੋਂ ਪਿੱਛੇ ਨਹੀਂ ਹਟਣਾ। ਜ਼ੁਲਮ ਦੇ ਨਾਸ ਲਈ, ਮਜ਼ਲੂਮ ਦੀ ਰਾਖੀ ਲਈ, ਸਰਬੱਤ ਦੇ ਭਲੇ ਲਈ, ਪੰਥ ਦੀ ਅਣਖ ਲਈ ਤੇ ਆਜ਼ਾਦੀ ਲਈ ਜੂਝਦੇ ਰਹਿਣਾ। ਤਿਆਰ ਬਰ ਤਿਆਰ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅਵਤਾਰ ਸਿੰਘ ਖੰਡਾ ਅਮਰ ਹੈ, ਭਾਈ ਅਵਤਾਰ ਸਿੰਘ ਖੰਡਾ ਅਮਰ ਹੈ। ਦੀਪ ਸਿੱਧੂ ਤੇਰੀ ਸੋਚ ਤੇ ਸੰਤ ਜਰਨੈਲ ਸਿੰਘ ਜੀ ਪਿੰਡਰਾਂ ਵਾਲੇ ਜਿੰਦਾਬਾਦ, ਸੰਤ ਜਰਨੈਲ ਸਿੰਘ ਜੀ ਪਿੰਡਰਾਂ ਵਾਲੇ ਜਿੰਦਾਬਾਦ।
ਗੁਰੂ ਰੂਪ ਖਾਲਸਾ ਜੀ। ਹੁਣ ਮੈਂ ਬੇਨਤੀ ਕਰੂੰਗਾ ਦਲ ਖਾਲਸਾ ਤੋਂ ਭਾਈ ਪਰਮਜੀਤ ਸਿੰਘ ਮੰਡ, ਕਮਰਪਾਲ ਸਿੰਘ ਜੀ ਵੀ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੰਡ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ 10 ਮਿੰਟ ਲਈ ਆਪਣੇ ਵਿਚਾਰ ਸਾਂਝੇ ਕਰਨਗੇ। ਭਾਈ ਪਰਮਜੀਤ ਸਿੰਘ ਮੰਡ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਗੁਰੂ ਰੂਪ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਫਤਿਹ ਦਾ ਜਵਾਬ ਗੱਜ ਕੇ ਦਿਆ ਜੇ, ਦੁਬਾਰਾ ਨਾ ਸਾਨੂੰ ਕਹਿਣਾ ਪਏ ਵੀ ਆਵਾਜ਼ ਨਹੀਂ ਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਬਾਰੇ ਜਿਹੜਾ ਭੰਬੜ ਭੂਸਾ ਪਾਇਆ ਜਾ ਰਿਹਾ ਸਟੇਟ ਵੱਲੋਂ, ਉਹਦੇ ਬਾਰੇ ਭਾਈ ਨਰੈਣ ਸਿੰਘ ਹੁਣਾਂ ਨੇ ਬਖੂਬੀ ਤੁਹਾਡੇ ਸਾਹਮਣੇ ਸੱਚ ਸਾਹਮਣੇ ਰੱਖਤਾ ਹੈ ਕਿ ਅਸਲ ਦੇ ਵਿੱਚ ਉਹ ਕੋਈ ਹਿੰਦ ਦੀ ਚਾਦਰ ਨਹੀਂ ਆ। ਸਿਰਫ ਉਹਦੇ 'ਚ ਇੱਕ ਲਾਈਨ ਮੈਂ ਹੋਰ ਐਡ ਕਰ ਦੇਣਾ ਚਾਹੁੰਦਾ ਵੀ ਕਿਉਂ ਹਿੰਦ ਦੀ ਚਾਦਰ ਨਹੀਂ ਗਏ, ਸ੍ਰਿਸ਼ਟੀ ਦੀ ਚਾਦਰ ਹੀ ਕਿਉਂ ਨੇ। ਜਿੰਨੀ ਕਿ ਮੈਨੂੰ ਸਮਝ ਆਈ ਉਹ ਇਹ ਆ ਕਿ ਹਿੰਦੁਸਤਾਨ ਸਦੀਵੀ ਨਹੀਂ ਗਾ। ਅੱਜ ਹਿੰਦੁਸਤਾਨ ਹੈ, ਕੱਲ ਨੂੰ ਰਵੇ ਨਾ ਰਵੇ ਕਿਹਨੂੰ ਪਤਾ। ਮੁਲਕ ਬਣਦੇ ਰਹਿੰਦੇ ਨੇ, ਟੁੱਟਦੇ ਰਹਿੰਦੇ ਨੇ, ਹੱਦਾਂ ਵੱਧਦੀਆਂ ਘਟਦੀਆਂ ਰਹਿੰਦੀਆਂ ਨੇ, ਤੇ ਜੇ ਕੱਲ ਨੂੰ ਹਿੰਦੁਸਤਾਨ ਇਸ ਧਰਤੀ ਤੇ ਮੁਲਕ ਰਵੇ ਨਾ ਤੇ ਦੱਸੋ ਜੀ ਗੁਰੂ ਤੇਗ ਬਹਾਦਰ ਕਾਹਦੀ ਚਾਦਰ ਰਹਿਣੀ। ਇਸ ਕਰਕੇ ਸ੍ਰਿਸ਼ਟੀ ਦੀ ਚਾਦਰ ਆ ਤੇ ਸ੍ਰਿਸ਼ਟੀ ਸਦੀਵ ਕਾਲ ਤੱਕ ਰਹਿਣੀ ਆ। ਉਹ ਕੱਲੀ ਇਸ ਧਰਤੀ ਤੱਕ ਸੀਮਤ ਨਹੀਂ ਗੀ, ਉਹ ਲੱਖ ਜਿਹੜੀਆਂ ਆਕਾਸ਼ ਪਾਤਾਲਾਂ ਦੀ ਗੱਲ ਹੁੰਦੀ ਆ ਜਿਹਦੀ ਕੋਈ ਗਿਣਤੀ ਨਹੀਂ ਗੀ, ਉੱਥੇ ਤੱਕ ਸੀਮਤ ਆ। ਤੇ ਗੁਰੂ ਤੇਗ ਬਹਾਦਰ ਉਸ ਸਾਰੀ ਸ੍ਰਿਸ਼ਟੀ ਦੀ ਚਾਦਰ ਰਹਿਣੇ। ਦੂਸਰੀ ਗੱਲ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਚਰਨ ਛੋਹ ਧਰਤੀ ਦੇ ਉੱਤੇ ਅਸੀਂ ਇਕੱਤਰ ਹੋਏ ਹਾਂ। ਗੁਰੂ ਮਹਾਰਾਜ ਨੇ ਸਾਨੂੰ 2 ਨਾਮ ਬਖਸ਼ੇ। ਇੱਕ ਜਦੋਂ ਸਾਡੇ ਨਾਮ ਦੇ ਮਗਰ ਸਿੰਘ ਤੇ ਕੌਰ ਲਾਇਆ, ਦੂਸਰਾ ਇੱਕ ਸ਼ਬਦ ਸਾਨੂੰ ਹੋਰ ਦਿੱਤਾ ਹੈ ਖਾਲਸੇ ਨੂੰ। ਸਾਡੇ ਘਰ ਕੋਈ ਨਿਆਣਾ ਪੈਦਾ ਹੋਵੇ, ਮੁੰਡਾ ਪੈਦਾ ਹੋਵੇ, ਇਹ ਕਹਿੰਦੇ ਭੁਚੰਗੀ ਪੈਦਾ ਆ। ਕੋਈ ਬੱਚੀ ਪੈਦਾ ਹੋਵੇ, ਲੜਕੀ ਪੈਦਾ ਹੋਵੇ, ਇਹ ਕਹਿੰਦੇ ਭੁਚੰਗਣ ਪੈਦਾ ਹੋਈ। ਭੁਚੰਗ ਸ਼ਬਦ ਆ ਸੱਪ। ਸੱਪ ਕਿਆ ਹੁਣ ਕਿੱਥੇ ਗੁਰੂ ਮਹਾਰਾਜ ਸਾਨੂੰ ਸ਼ੇਰ ਕਹਿ ਰਹੇ, ਦੂਜੇ ਪਾਸੇ ਸੱਪ ਕਹਿ ਰਹੇ, ਕਹਾਣੀ ਕੀ ਆ? ਇਹਦੇ 'ਚ ਬੜੀ ਡੂੰਘੀ ਰਮਜ ਆ। ਸ਼ੇਰ ਦਾ ਸੁਭਾਅ ਸਾਡੇ ਸਮਾਜ 'ਚ ਬਹੁਤ ਪ੍ਰਚਾਰਿਆ ਗਿਆ, ਪਰ ਸੱਪ ਦਾ ਇੱਕ ਸੁਭਾਅ ਆ ਜਿਹੜਾ ਅਜੇ ਘੱਟ ਪ੍ਰਚਾਰਿਆ ਗਿਆ। ਸੱਪ ਦੁਨੀਆ ਦਾ ਇੱਕ ਐਸਾ ਜੀਵ ਆ ਜਿਹਦੇ ਕੋਲ ਨਾ ਬਾਹਾਂ ਨੇ ਨਾ ਲੱਤਾਂ ਨੇ, ਸਾਰੀ ਉਮਰ ਢਿੱਡ ਦੇ ਭਾਰ ਰਗੜ ਕੇ ਚੱਲਦਾ। ਇੰਨੀ ਵੀ ਉਹਦੇ ਵਿੱਚ ਸਮਰੱਥਾ ਨਹੀਂ ਕਿ ਆਪਣਾ ਘਰ ਬਣਾ ਸਕੇ। ਕੁਦਰਤ ਵੱਲੋਂ ਬਣੀਆਂ ਮੋਰੀਆਂ ਦੇ ਵਿੱਚ ਰਹਿੰਦਾ ਜਾਂ ਚੂਹਿਆਂ ਵੱਲੋਂ ਪੁੱਟੀਆਂ ਗਈਆਂ ਖੱਡਾਂ ਦੇ ਵਿੱਚ ਜਾ ਕੇ ਕਬਜ਼ਾ ਕਰਦਾ, ਇੰਨਾ ਲਾਚਾਰ ਆ। ਪਰ ਉਹਦਾ ਵੀ ਇੱਕ ਸੁਭਾਅ ਆ ਜਿਹੜਾ ਗੁਰੂ ਮਹਾਰਾਜ ਸਾਨੂੰ ਦੱਸਣਾ ਚਾਹੁੰਦੇ ਵੀ ਸਿੱਖਾ, ਜਿੱਥੇ ਸ਼ੇਰ ਵਾਂਗੂ ਬੜਕੀ ਉੱਥੇ ਇੱਕ ਗੱਲ ਹੋਰ ਯਾਦ ਰੱਖੀ, ਤੇਰੀਆਂ ਹੱਥਾਂ ਬਾਹਾਂ ਲੱਤਾਂ ਰਹਿਣ ਨਾ ਰਹਿਣ, ਤੈਨੂੰ ਸਰੀਰਕ ਤੌਰ ਦੇ ਉੱਤੇ ਧਰਤੀ ਤੇ ਰਿੜ ਕੇ ਤੁਰਨਾ ਪਵੇ, ਪਰ ਸੱਪ ਦਾ ਇੱਕ ਸੁਭਾਅ ਹੀ, ਜਿੰਨੇ ਉਹਦੀ ਪੂਛ ਤੇ ਪੈਰ ਰੱਖਿਆ ਅਗਲਾ ਘੁੰਮ ਕੇ ਡੰਗ ਜ਼ਰੂਰ ਮਾਰਦਾ ਹੀ। ਕਿਤੇ ਇਹ ਨਾ ਹੋਵੇ ਕੱਲ ਨੂੰ ਤੇਰਾ ਸਰੀਰ ਹੀ ਸਾਰਾ ਕੁਚਲ ਕੇ ਹਕੂਮਤ ਬੈਠੀ ਹੋਵੇ ਤਾਂ ਤੂੰ ਡੰਗ ਮਾਰਨਾ ਹੀ ਭੁੱਲ ਜੇ। ਪਰ ਸਾਡੇ 'ਚ ਹੋ ਰਿਹਾ ਏ, ਬੜੇ ਸੱਪ ਇਹੋ ਜਿਹੇ ਵੀ ਹੁੰਦੇ ਦੁਨੀਆ ਦੇ ਵਿੱਚ ਜਿਹਦਾ ਜੋਗੀ ਜ਼ਹਿਰ ਕੱਢ ਲੈਂਦੇ ਆ, ਉਹਦਾ ਡੰਗ ਕੱਢ ਲੈਂਦੇ ਤੇ ਨਿਆਣੇ ਗਲਾਂ 'ਚ ਪਾਈ ਫਿਰਦੇ। ਵੇਖਣ ਨੂੰ ਸੱਪ ਉਹ ਵੀ ਲੱਗਦੇ, ਤੇ ਸਿੱਖ ਇਹੋ ਜਿਹੇ ਹਿੰਦੁਸਤਾਨ 'ਚ ਵੀ ਹੈਗੇ ਨੇ ਜਿਨ੍ਹਾਂ ਦੇ ਡੰਗ ਕੱਢ ਲਏ ਗਏ ਨੇ। ਵੇਖਣ ਨੂੰ ਬੜੇ ਖਤਰਨਾਕ ਲੱਗਦੇ ਆ, ਬੜੇ ਅਮੀਰ ਲੱਗਦੇ, ਬੜੀ ਦੁਨੀਆ ਕੇਰੀ ਮਗਰ ਲਾਈ ਫਿਰਦੇ, ਉੱਚੀਆਂ ਅਹੁਦਿਆਂ ਤੇ ਬੈਠੇ। ਸਾਨੂੰ ਲੱਗਦਾ ਜੀ ਅਸਲੀ ਸਿੱਖ ਹੀ ਇਹ ਨੇ, ਪਰ ਅਸਲ 'ਚ ਉਹ ਭਚੰਗੀ ਨੇ, ਉਹ ਸੱਪ ਨੇ ਜਿਨ੍ਹਾਂ ਦੇ ਡੰਗ ਕੱਢ ਲਏ ਗਏ ਆ। ਤੇ ਆ ਉਹ ਖਾਲਸਾ ਬੈਠਾ ਆ, ਭਾਵੇਂ ਜਿਹਦੀ ਹਾਈਟ 1 ਇੰਚ ਦੀ ਹੋਵੇ ਤੇ ਭਾਵੇਂ 10 ਫੁੱਟ ਦੀ ਹੋਵੇ, ਪਰ ਜੇ ਕਿਸੇ ਨੇ ਸਾਡੀ ਪੂਛ ਤੇ ਪੈਰ ਰੱਖਿਆ ਡੰਗ ਵੱਜੇਗਾ ਜ਼ਰੂਰ। ਸਟੇਜ ਤੋਂ 2 ਗੱਲਾਂ ਆਈਆਂ, ਮੈਂ ਉਹਨਾਂ ਬਾਰੇ ਆਪਣੀ ਗੱਲ ਕਹਿ ਕੇ ਤੇ ਤੁਹਾਡੇ ਕੋਲੋਂ ਮਾਫੀ ਮੰਗ ਲੈਣੀ ਆ। 2 ਬੁਲਾਰਿਆਂ ਨੇ 2 ਸ਼ਬਦ ਵਰਤੇ ਸੀ। ਇੱਕ ਬਲੇਰ ਸਾਹਿਬ ਨੇ ਵੀ ਸਾਡਾ ਮੁੱਖ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਹੋਣਾ ਚਾਹੀਦਾ। ਦੂਸਰਾ ਸੀ ਭਾਈ ਮਨਦੀਪ ਨੇ ਜਿਹੜਾ ਸ਼ਬਦ ਵਰਤਿਆ ਹੈ ਵੀ ਭੰਬਲ ਭੂਸੇ ਬੜੇ ਪਏ ਨੇ। ਇਹਨਾਂ 2 ਗੱਲਾਂ ਦੇ ਉੱਤੇ ਮੈਂ ਫੋਕਸ ਕਰਕੇ ਤੁਹਾਡੇ ਤੋਂ ਮਾਫੀ ਮੰਗਾ। ਭੰਬਲ ਭੂਸੇ ਕਾਹਦੇ ਪਏ ਨੇ ਸਾਡੇ 'ਚ? ਇਸੇ ਗੱਲ ਦੇ ਨਾ ਵੀ ਸਾਡੀ ਮੰਜ਼ਿਲ ਕੀ ਆ, ਵੀ ਸਿੱਖ ਕਰੇ ਕੀ ਅੱਜ ਦੀ ਦਿਨ ਦੇ ਵਿੱਚ, ਸਿੱਖ ਤੁਰੇ ਕਿੱਧਰ ਨੂੰ।
ਕੋਈ ਕਹਿੰਦਾ ਜੀ ਅਕਾਲੀ ਦਲ ਨੂੰ ਮਜ਼ਬੂਤ ਕਰ ਦਿਓ ਜੀ, ਪਤਾ ਨਹੀਂ ਕੀ ਹੋ ਜਾਣਾ। ਕੋਈ ਕੁਝ ਕਹਿੰਦਾ, ਕੋਈ ਕਿਸੇ ਪਾਸੇ ਨੂੰ, ਕਿਸੇ ਦਾ ਮੂੰਹ ਕਿਸੇ ਦਾ ਕਿਸੇ ਪਾਸੇ ਨੂੰ। ਇਹੋ ਹੀ ਭੰਬਲ ਭੂਸਾ ਜੀ ਸੰਗਤ ਦੇ ਵਿੱਚ। ਇਹ ਭੰਬਲ ਭੂਸਾ ਦੂਰ ਕਿੱਦਾਂ ਹੋਣਾ? ਜਦੋਂ ਨਿਸ਼ਾਨਾ ਇੱਕ ਦੱਸਾਂਗੇ। ਰਸਤੇ ਭਾਵੇਂ ਜਿਹੜੇ ਮਰਜ਼ੀ ਹੋਣ, ਚਾਹੇ ਇਲੈਕਸ਼ਨ ਦਾ ਹੋਵੇ ਚਾਹੇ ਇਲੈਕਸ਼ਨ ਤੋਂ ਬਾਹਰ ਦਾ ਹੋਵੇ, ਨਿਸ਼ਾਨਾ ਜਦੋਂ ਤੱਕ ਅਸੀਂ ਆਪਣੀ ਸੰਗਤ ਨੂੰ ਛਾਤੀ ਚੌੜੀ ਕਰਕੇ ਤੇ ਬੁਲੰਦ ਆਵਾਜ਼ 'ਚ ਨਾ ਦੱਸ ਸਕੇ ਵੀ ਸਾਡਾ ਨਿਸ਼ਾਨਾ ਖਾਲਿਸਤਾਨ ਆ, ਉਦੋਂ ਤੱਕ ਭੰਬਲ ਭੂਸੇ ਰਹਿਣੇ। ਉਹ ਭੰਬਲ ਭੂਸੇ ਸਾਨੂੰ ਆਪ ਦੂਰ ਕਰਨੇ ਪੈਣੇ। ਸਾਡੇ ਮਨਾਂ 'ਚੋਂ ਡਰ ਨਿਕਲਣਾ ਚਾਹੀਦਾ ਵੀ ਸਾਡੇ ਸਾਹਮਣੇ ਕੈਮਰਾ ਆ ਜੇ ਤੇ ਕੋਈ ਪੁੱਛੇ ਖਾਲਿਸਤਾਨ ਚਾਹੀਦਾ ਕਿ ਨਹੀਂ ਚਾਹੀਦਾ ਤੇ ਸਾਡੀ ਜ਼ੁਬਾਨ ਲੜਖੜਾਉਣ ਲੱਗ ਪਏ। ਭੰਬਲ ਭੂਸੇ ਨਹੀਂ ਚਾਹੀਦੇ। ਆਗੂ ਉਹ ਜਿਹੜਾ ਕਿਸੇ ਵੀ ਰਾਹ ਦਾ ਹੋਵੇ, ਭਾਵੇਂ ਮਾਨ ਸਾਹਿਬ ਵਾਲੀ ਮੰਜ਼ਲ ਦਾ ਹੋਵੇ, ਜਿਸ ਰਸਤੇ ਥਾਣੀ ਇਹ ਜਾਂਦੇ ਨੇ, ਪਰ ਜਦੋਂ ਵੀ ਇਲੈਕਸ਼ਨ ਦੇ ਵਿੱਚ ਜਾਂਦੇ ਨੇ ਪੱਤਰਕਾਰ ਪੁੱਛਦੇ ਨੇ ਵੀ ਜੀ ਦੱਸੋ ਜੀ ਖਾਲਿਸਤਾਨ ਤੋਂ ਬਿਨਾਂ ਤੁਰਨਾ ਕਿ ਨਹੀਂ, ਪਰ ਅਗਲੇ ਹਿੱਕ ਠੋਕ ਕੇ ਕਹਿੰਦੇ ਤੇ ਆਨੇ ਨਾ ਵੀ ਸਾਡੀ ਮੰਜ਼ਿਲ ਖਾਲਿਸਤਾਨ ਆ, ਜਿੰਨੇ ਆਉਣਾ ਨਾਲ ਆ ਕੇ ਰਲੇ। ਇਹ ਭੰਬਲ ਭੂਸਾ ਦੂਰ ਹੋਣਾ ਚਾਹੀਦਾ। ਇਹ ਦੂਰ ਕਿੱਦਾਂ ਹੋਵੇ? ਉਹ ਦੂਰ ਹੋਣਾ ਅਕਾਲ ਤਖਤ ਸਾਹਿਬ ਵੱਲ ਨੂੰ ਮੁੱਖ ਕਰਕੇ। ਤੇ ਅੱਜ ਦੇ ਦਿਨ ਦੇ ਵਿੱਚ ਅਕਾਲ ਤਖਤ ਸਾਹਿਬ ਵੱਲ ਨੂੰ ਮੁੱਖ ਕਰੀਏ ਕਿੱਦਾਂ? ਕਿਉਂਕਿ ਉੱਥੇ ਜਿਹੜੇ ਬੈਠੇ ਨੇ ਉਹਨਾਂ ਦਾ ਤੇ ਆਪਣਾ ਮੁੱਖ ਦਿੱਲੀ ਵੱਲ ਨੂੰ ਆ। ਇਹ ਸਾਡੇ ਹਾਲ ਬਣ ਗਏ। ਪਰ ਅਕਾਲ ਤਖਤ ਸਾਡੀ ਸੰਸਥਾ ਆ। ਅਕਾਲ ਤਖਤ ਕਹਿ ਰਿਹਾ ਮੈਂ, ਉੱਥੇ ਬੈਠੇ ਬੰਦਿਆਂ ਨੂੰ ਨਹੀਂ ਕਹਿ ਰਿਹਾ। ਅਕਾਲ ਤਖਤ ਉਹ ਤਖਤ ਆ ਜਿਹਦੇ ਉੱਤੇ ਖੜੇ ਹੋ ਕੇ ਗੁਰੂ ਮਹਾਰਾਜ ਨੇ ਪਹਿਲਾ ਹੁਕਮ ਇਹ ਦਿੱਤਾ ਸੀ ਵੀ ਅੱਜ ਤੋਂ ਬਾਅਦ ਜਿੰਨੇ ਇੱਥੇ ਆਉਣਾ ਆ ਉਹ ਸੋਹਣੇ ਘੋੜੇ, ਸੋਹਣੇ ਸ਼ਸਤਰ ਤੇ ਜਵਾਨੀਆਂ ਲੈ ਕੇ ਆਉਣ, ਪੈਸਿਆਂ ਦੀ ਲੋੜ ਨਹੀਂਗੀ। ਤੇ ਅੱਜ ਜੇ ਗ੍ਰਾਂਟਾਂ ਪਿੱਛੇ ਵੀ ਸਾਡੀਆਂ ਸੰਸਥਾਵਾਂ ਚੱਲਣਗੀਆਂ ਕਿੱਦਾਂ ਜੀ? ਸਾਡੇ ਜੇ ਅਸੀਂ ਇੱਥੋਂ ਆਹ ਗੱਲ ਕੀਤੀ ਫਲਾਣੇ ਧਰਮ ਦਾ ਬੰਦਾ ਇੱਥੇ ਆਉਂਦਾ ਜੀ, ਆਉਣੋਂ ਹਟ ਜਾਊਗਾ, ਕਾਹਦਾ ਸਾਨੂੰ ਫਿਕਰ ਪਿਆ ਭਾਈ? ਸਾਡਾ ਫਿਕਰ ਇਹ ਨਹੀਂ ਹੋਣਾ ਚਾਹੀਦਾ ਵੀ ਇੱਥੇ ਹਿੰਦੂ ਵੀ ਆਉਂਦਾ ਮੁਸਲਮਾਨ ਵੀ ਆਉਂਦਾ, ਇਸ ਕਰਕੇ ਸੰਤਾਂ ਦੀ ਗੱਲ ਨਹੀਂ ਹੋਣੀ ਚਾਹੀਦੀ। ਸਾਡਾ ਫਿਕਰ ਇਹ ਹੋਣਾ ਚਾਹੀਦਾ ਵੀ ਗੱਲ ਇੱਥੋਂ ਖਾਲਿਸਤਾਨ ਦੀ ਹੋਊਗੀ, ਗੱਲ ਇੱਥੋਂ ਅਕਾਲ ਤਖਤ ਸਾਹਿਬ ਦੀ ਹੋਊਗੀ। ਜੇ ਕਿਸੇ ਨੇ ਆਉਣਾ ਆਵੇ, ਨਹੀਂ ਆਉਣਾ ਨਾ ਆਵੇ, ਸਾਡਾ ਗੁਰੂ ਸਮਰਾਥਿਆ ਸੀ, ਉਹਦੇ ਆਸਰੇ ਜੀਵਾਂਗੇ, ਤੁਹਾਡੀਆਂ ਗੋਲਕਾਂ ਦੇ ਆਸਰੇ ਨਹੀਂ। ਤੇ ਉਹਦੇ ਲਈ ਪਿਛਲੇ ਸਮਿਆਂ ਦੇ ਵਿੱਚ ਆਖਰੀ ਗੱਲ ਮੈਂ ਕਹਿ ਕੇ ਤੁਹਾਡੇ ਤੋਂ ਹੁਣ ਮਾਫੀ ਲੱਗਾ ਮੰਗਣ। ਅੱਜ ਤੋਂ ਤਕਰੀਬਨ 40 ਸਾਲ ਪਹਿਲਾਂ ਜਿਹੜੀ ਗੱਲ ਇੱਥੋਂ ਭਾਈ ਨਰੈਣ ਸਿੰਘ ਚੌੜਾ ਜੀ ਨੇ ਕੀਤੀ ਸੀ ਕਿ ਜਦੋਂ ਸਾਰੇ ਹਸੀਲੇ ਵਸੀਲੇ ਬੰਦ ਹੋ ਗਏ ਤੇ ਉਸ ਗੱਲ ਤੇ ਪਹਿਰਾ ਦਿੱਤਾ ਸੀ ਚੂਕਾ ਰਜ਼ਾਮਾ ਹੀਲ ਤੇ ਆਲੀ ਤੇ ਵੀ ਸੰਤ ਜਰਨੈਲ ਸਿੰਘ ਤੇ ਉਹਦੇ ਸਾਥੀਆਂ ਨੇ ਸ਼ਮਸ਼ੀਰ ਦੇ ਮੁੱਠੇ ਨੂੰ ਹੱਥ ਪਾਇਆ ਤੇ ਉਹ ਸੰਘਰਸ਼ ਅਸੀਂ ਅਗਲੇ 10-15 ਸਾਲ ਲੜਿਆ ਤੇ ਉਸ ਸੰਘਰਸ਼ ਨੇ ਸਾਡੇ ਮੁੱਖ ਅਕਾਲ ਤਖਤ ਸਾਹਿਬ ਵੱਲ ਕਰਤੇ ਸੀ। ਅੱਜ 40 ਸਾਲ ਇੱਕ ਅਹਿਮ ਘਟਨਾ ਨੂੰ ਹੋਣ ਵਾਲੇ ਆ। ਤਕਰੀਬਨ 2 ਮਹੀਨਿਆਂ ਬਾਅਦ ਇੱਕ ਫੋਟੋ ਤੁਸੀਂ ਬਹੁਤ ਵੇਖੀ ਹੋਏਗੀ, ਅੱਜ ਵੀ ਬਹੁਤ ਵਰਤੀ ਜਾਂਦੀ ਆ। ਜਦੋਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਦਿਓੜੀ ਦੇ ਤੱਕ ਲੋਕ ਚੜੇ ਨੇ, ਸੰਗਤਾਂ ਕੇਸਰੀ ਪੱਗਾਂ ਦੇ ਵਿੱਚ ਨੇ, ਕਿਤੇ ਤਿਲ ਸੁੱਟਣ ਨੂੰ ਥਾਂ ਨਹੀਂ ਆ। ਉਹ ਫੋਟੋ ਆ 26 ਜਨਵਰੀ 1986 ਦੇ ਸਰਬੱਤ ਖਾਲਸਾ ਦੀ। ਉਸ ਸਰਬੱਤ ਖਾਲਸਾ ਨੇ ਸਾਰੀ ਕੌਮ ਨੂੰ ਇੱਕ ਥਾਂ ਤੇ ਲਿਆਂਦਾ ਤੇ ਅਗਲਾ ਸੰਘਰਸ਼ ਦੇ ਭੰਬਲ ਭੂਸੇ ਦੂਰ ਕਰਕੇ ਇੱਕ ਰਾਹ ਸਹੀ ਕੀਤਾ ਸੀ। ਮੈਨੂੰ ਇੰਜ ਲੱਗਦਾ ਕਿ ਅੱਜ 40 ਸਾਲਾਂ ਬਾਅਦ ਸਿੱਖਾਂ ਨੂੰ ਇੱਕ ਵਾਰ ਫੇਰ ਆਪਣਾ ਮੁੱਖ ਅਕਾਲ ਤਖਤ ਸਾਹਿਬ ਵੱਲ ਕਰਨਾ ਚਾਹੀਦਾ ਤੇ 40 ਸਾਲ ਪੂਰੇ ਹੋਣ ਤੇ 26 ਜਨਵਰੀ 2026 ਨੂੰ ਇੱਕ ਵਾਰ ਫੇਰ ਕੇਸਰੀ ਦਸਤਾਰਾਂ ਅਕਾਲ ਤਖਤ ਸਾਹਿਬ ਦੇ ਸਨਮੁਖ ਦਿਖਣੀਆਂ ਚਾਹੀਦੀਆਂ ਨੇ। ਸਾਡੇ ਇਕੱਠ ਉੱਥੇ ਦਿਖਣੇ ਚਾਹੀਦੇ ਨੇ। ਮੈਂ ਇਹ ਨਹੀਂ ਕਹਿੰਦਾ ਕਿ ਉਹ ਸਰਬੱਤ ਖਾਲਸਾ ਹੋਵੇ, ਪਰ ਅਸੀਂ ਆਪਣਾ ਨਿਸ਼ਾਨਾ ਉੱਥੋਂ ਤੈਅ ਕਰ ਸਕਦੇ ਹਾਂ। ਅੱਜ ਮੇਰੀ ਲੱਤ 'ਚ ਕਿਸੇ ਨੇ ਡਾਂਗ ਮਾਰਤੀ, ਚੱਕ ਪੰਥ ਇਕੱਠਾ, ਹਜ਼ਾਰਾਂ ਦਾ ਇਕੱਠ। ਕਿਸੇ ਨੇ ਤੁਰੇ ਜਾਂਦਿਆਂ ਠਿੱਪੀ ਲਾਤੀ, ਉਹਦੇ ਜੀ ਬੱਲੇ ਬੱਲੇ ਹਕੂਮਤ ਨੇ ਪਤਾ ਨਹੀਂ ਕੀ ਕਰਤਾ, ਚੱਕ ਇਕੱਠ। ਪਰ ਜਿਸ ਕੰਮ ਲਈ ਇਕੱਠ ਹੋਣਾ ਚਾਹੀਦਾ ਆ ਉਹ ਆ ਸਾਡੀ ਮੰਜ਼ਿਲ ਤੈਅ ਕਰਨ ਦਾ, ਜਿੱਥੋਂ ਸਾਡੇ ਸਾਰੇ ਭੰਬਲ ਭੂਸੇ ਦੂਰ ਹੋਣ ਜਿਹਦੀ ਗੱਲ ਹੋਈ ਆ ਤੇ ਉਹ ਇਕੱਠ ਸਾਨੂੰ ਕਰ ਲੈਣਾ ਚਾਹੀਦਾ। ਸਾਡੀ ਜਿਹੜੀ ਡਿਫੈਂਸਿਵ ਪੋਲਿਟਿਕਸ ਆ, ਡਿਫੈਂਸਿਵ ਸਮਝਦੇ ਹੋ ਪੰਜਾਬੀ ਦੇ ਵਿੱਚ? ਮੈਂ ਦੱਸਾਂ, ਕਈ ਵਾਰ ਮੈਂ ਨਹੀਂ ਕਹਿੰਦਾ ਵੀ ਤੁਹਾਨੂੰ ਸਮਝ ਨਹੀਂ ਆਈ, ਪਰ ਠੇਠ ਸ਼ਬਦ ਜ਼ਰੂਰੀ ਹੁੰਦੇ ਆ। ਪੈਂਦੇ ਖਾਨ ਦੇ ਨਾਲ ਜੰਗ ਲੱਗੀ ਹੋਣ ਤੇ ਗੁਰੂ ਮਹਾਰਾਜ ਨੇ ਕਿਹਾ ਪੈਂਦੇ ਖਾਨ ਵਾਰ ਕਰ। ਉਹ ਜਦੋਂ ਵਾਰ ਲੱਗਾ ਕਰਨ, ਪੈਂਦੇ ਖਾਨ ਕਹਿੰਦਾ ਜੀ ਤੁਸੀਂ ਕਰੋ। ਉਹ ਕਹਿੰਦਾ ਨਹੀਂ, ਚੜ ਕੇ ਤੂੰ ਐ ਵਾਰ ਕਰ। ਜਦੋਂ ਵਾਰ ਕੀਤਾ ਤੇ ਗੁਰੂ ਮਹਾਰਾਜ ਨੇ ਢਾਲ ਦੇ ਕੇ ਡੱਕਿਆ। ਜਦੋਂ ਕੋਈ ਵਾਰ ਕਰੇ ਤੇ ਤੁਸੀਂ ਢਾਲ ਦੇ ਕੇ ਡੱਕੋ, ਉਹਨੂੰ ਕਹਿੰਦੇ ਡਿਫੈਂਸਿਵ ਹੋਣਾ, ਵੀ ਤੁਸੀਂ ਥੋੜਾ ਆਪਣੇ ਆਪ ਦਾ ਬਚਾਅ ਕਰਦੇ ਹੋ। ਉਹ ਪੋਲਿਟਿਕਸ ਹੋਰ ਹੁੰਦੀ ਆ। ਪਰ ਗੁਰੂ ਮਹਾਰਾਜ ਦੀ ਇੱਕ ਸਾਨੂੰ ਅਜ਼ਮਤ ਸਮਝ ਲੈਣੀ ਚਾਹੀਦੀ। ਸਾਨੂੰ ਪੈਰ ਪੈਰ ਤੇ ਸਮਝਾਇਆ
ਇੱਕ ਵਾਰ ਕੀਤਾ, ਗੁਰੂ ਮਹਾਰਾਜ ਕਹਿੰਦੇ ਇੱਕ ਵਾਰ ਹੋਰ ਕਰ, ਫੇਰ ਡੱਕਿਆ, ਕਹਿੰਦੇ ਇੱਕ ਵਾਰ ਹੋਰ ਕਰ, 3 ਵਾਰ ਡੱਕੇ, ਚੌਥੇ ਵਾਰੀ ਕਹਿੰਦੇ ਵਾਰ ਇੰਜ ਨਹੀਂ ਇੰਜ ਕਰੀਦਾ, ਤੇ ਢਾਲ ਸਮੇਤ ਸਰੀਰ ਅੱਧ ਚੋਂ ਪਾੜ ਕੇ ਸੁੱਟਤਾ ਸੀ। ਇਹਦੇ ਵਿੱਚ ਇੱਕ ਗੱਲ ਸਮਝ ਲਓ, ਅਸੀਂ ਵਾਰ-ਵਾਰ ਢਾਲਾਂ ਨਹੀਂ ਡਾਉਣੀਆਂ, ਢਾਲਾਂ ਸਿਰਫ 2 ਜਾਂ 3 ਵਾਰ ਡਾਲੋ, ਚੌਥੀ ਵਾਰ ਕਰਕੇ ਤੇ ਦੁਸ਼ਮਣ ਦਾ ਸਰੀਰ ਪਾੜਨਾ ਹੋਣਾ ਚਾਹੀਦਾ। ਸਾਡੀ ਪੋਲਿਟਿਕਸ ਬਹੁਤ ਹੋ ਗਈ ਵੀ ਸਾਡਾ ਚੰਡੀਗੜ੍ਹ ਖੋਲਿਆ ਚੱਲ ਇਕੱਠ, ਸਾਡਾ ਆਹ ਖੋਲਿਆ ਚੱਲ ਇਕੱਠ, ਸਾਡੇ ਕੋਲੋਂ ਆਹ ਖੋ ਕੇ ਲੈ ਚੱਲੇ ਚੱਲ ਇਕੱਠ। ਇਹ ਬਥੇਰੀ ਹੋ ਗਈ ਡਿਫੈਂਸਿਵ ਪੋਲਿਟਿਕਸ। ਹੁਣ ਇੱਕ ਵਾਰ ਸਾਨੂੰ ਆਪਣੇ ਵੱਖੀ ਦੇ ਵਿੱਚੋਂ ਕੱਢ ਕੇ ਕਰਨਾ ਪਏਗਾ, ਤੇ ਉਹ ਵਾਰ ਕਰਨ ਦੇ ਲਈ ਅਸੀਂ 26 ਜਨਵਰੀ ਨੂੰ ਇਕੱਠੇ ਹੋਈਏ ਤਾਂ ਕਿ ਦੱਸ ਸਕੀਏ ਵੀ ਗੁਰੂ ਦੀ ਸਿੱਖਿਆ ਅਸੀਂ ਅੱਜ ਵੀ ਆਪਣੇ ਵਿੱਚ ਸਮਾਈ ਬੈਠੇ ਹਾਂ। ਸੋ ਉਹਦੇ ਲਈ ਮੈਨੂੰ ਪਤਾ ਹੈ ਕਿ ਗੱਲ ਮੈਂ ਥੋੜੀ ਵੱਡੀ ਕਰ ਗਿਆ, ਪਰ ਮੈਂ ਇਹਦੇ ਲਈ ਹਰ ਇੱਕ ਕੋਲ ਜਾਊਂਗਾ ਜਿਹੜਾ ਆਪਣੇ ਆਪ ਨੂੰ ਪੰਥਕ ਅਖਵਾਉਂਦਾ ਆ, ਜਿਹੜਾ ਕਹਿੰਦਾ ਹੈ ਕਿ ਸਾਨੂੰ ਆਜ਼ਾਦੀ ਚਾਹੀਦੀ ਆ, ਚਾਹੇ ਉਹ ਖਾਲਸਾ ਰਾਜ ਦੀ ਗੱਲ ਕਰਦਾ, ਚਾਹੇ ਸਿੱਧੀ ਆਜ਼ਾਦੀ ਤੇ ਚਾਹੇ ਸਾਡੇ ਵਾਂਗੂ ਸਿੱਧਾ ਠੋਕ ਕੇ ਖਾਲਿਸਤਾਨ ਕਹਿੰਦਾ। ਮੈਂ ਉਹਨਾਂ ਨੂੰ ਇਸ ਸਟੇਜ ਤੋਂ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹ ਇਕੱਠ ਕਿਸੇ ਦਲ ਖਾਲਸਾ ਦਾ ਨਹੀਂ, ਕਿਸੇ ਇੱਕ ਪਾਰਟੀ ਦਾ ਨਾ ਹੋਵੇ, ਇਹ ਨਰੋਲ ਸਿੱਖਾਂ ਦਾ ਹੋਵੇ, ਸਾਰੀਆਂ ਸੰਸਥਾਵਾਂ ਦਾ ਹੋਵੇ, ਤੇ ਉਸ ਦੀ ਮੰਜ਼ਿਲ ਉਹਦੇ ਚੋਂ ਤੈਅ ਕੀਤੀ ਜਾਵੇ। ਇਸ ਦੇ ਲਈ ਜੇ ਮੈਨੂੰ ਤੁਹਾਡੇ ਘਰਾਂ 'ਚ ਆ ਕੇ ਤੁਹਾਨੂੰ ਬੇਨਤੀਆਂ ਕਰਨੀਆਂ ਪਈਆਂ ਤਾਂ ਮੈਂ ਕਰਾਂਗਾ ਵੀ, ਪਰ ਸਭ ਤੋਂ ਅਹਿਮ ਬੇਨਤੀ ਮੇਰੀ ਆਪਣੀ ਸੰਗਤ ਨੂੰ ਆ ਕਿ ਹੁਣ ਮਜਲੂਮਾਂ ਵਾਲੀ ਪੋਲਿਟਿਕਸ ਬੰਦ ਕਰੀਏ। ਜਿਹੜਾ ਗੁਰੂ ਨੇ ਸਾਨੂੰ ਰਾਹ ਦਿੱਤਾ ਆ ਉਹਦੇ ਵੱਲ ਨੂੰ ਇਕੱਠੇ ਹੋ ਕੇ ਤੁਰੀਏ। 40 ਸਾਲ ਦਾ ਸਫ਼ਰ ਬਹੁਤ ਹੁੰਦਾ ਆ, 3 ਪੀੜ੍ਹੀਆਂ ਬਦਲ ਜਾਂਦੀਆਂ ਨੇ, ਤੇ ਸਾਨੂੰ ਦੁਬਾਰਾ ਫੇਰ ਖਿੱਚ ਕੇ 40 ਸਾਲ ਪਿੱਛੇ ਲੈ ਕੇ ਜਾਇਆ ਜਾ ਰਿਹਾ। ਜਦੋਂ ਵਾਰ-ਵਾਰ ਕਿਹਾ ਜਾਂਦਾ ਵੀ ਨਹੀਂ ਜੀ ਆਨੰਦਪੁਰ ਸਾਹਿਬ ਦਾ ਮਤਾ ਚਾਹੀਦਾ, ਵੱਧ ਅਧਿਕਾਰ ਚਾਹੀਦੇ, ਫਲਾਨ ਚਾਹੀਦਾ, ਢੀਂਗ ਚਾਹੀਦਾ, ਇਹ ਸਾਰਾ ਕੁਝ ਸਾਨੂੰ ਉਦੋਂ ਤੱਕ ਚਾਹੀਦਾ ਸੀ ਜਦੋਂ ਤੱਕ ਸਾਡਾ ਅਕਾਲ ਤਖਤ ਸਾਹਿਬ ਇਸ ਧਰਤੀ ਦੇ ਉੱਤੇ ਢਹਿ ਢੇਰੀ ਹੋ ਕੇ ਨਹੀਂ ਸੀ ਡਿੱਗਾ। ਪਰ ਜਦੋਂ ਇਸ ਹਿੰਦੁਸਤਾਨ ਨੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਤਾ ਤੇ ਫਿਰ ਸੰਤ ਜਰਨੈਲ ਸਿੰਘ ਨੇ ਸਾਫ਼ ਕਹਿਤਾ ਸੀ ਵੀ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ, ਤੇ ਨੀਂਹ ਰੱਖੀ ਗਈ ਆ। ਹੁਣ ਉਹਦੀ ਉਸਾਰੀ ਦੇ ਲਈ ਇਕੱਠ ਹੋਣੇ ਚਾਹੀਦੇ ਆ। ਸੋ ਇੰਨੀ ਗੱਲਾਂ ਦੇ ਨਾਲ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਦਾਬਾਦ ਜਿੰਦਾਬਾਦ ਗੁਰੂ ਰੂਪ ਖਾਲਸਾ ਜੀ। ਹੁਣ ਮੈਂ ਬੇਨਤੀ ਕਰੂੰਗਾ ਭਾਈ ਮਨਦੀਪ ਸਿੰਘ ਨੂੰ, ਜਿਹੜੇ ਕਿ ਹੁਣੇ ਜਿਮਨੀ ਚੋਣ ਲੜ ਕੇ ਆਏ ਨੇ, ਔਰ ਸੰਦੀਪ ਸਿੰਘ ਸਨੀ ਦੇ ਭਰਾ ਨੇ, ਜਿਨ੍ਹਾਂ ਨੇ ਉਸ ਬੁੱਚੜ ਨੂੰ, ਜਿਹਨੇ ਬਹੁਤ ਹੀ ਜ਼ੁਲਮ ਸਾਡੇ ਸਿੱਖਾਂ ਤੇ ਸਾਡੇ ਨੌਜਵਾਨਾਂ ਤੇ ਕੀਤਾ, ਝੂਠੇ ਪੁਲਿਸ ਮੁਕਾਬਲੇ ਬਣਾਏ, ਉਹਨੂੰ ਜੇਲ੍ਹ ਦੇ ਅੰਦਰ ਸੋਧਾ ਲਾਇਆ। ਸੋ ਉਹਨਾਂ ਦੇ ਭਰਾ ਮਨਦੀਪ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ 5 ਮਿੰਟ ਲਈ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਸਰਦਾਰ ਮਨਦੀਪ ਸਿੰਘ ਜੀ। ਸਤਿਗੁਰ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਯਾਦ ਸਮਾਗਮ ਵਿੱਚ ਇਕੱਠੇ ਹੋਏ ਹਾਂ। ਪਰ ਦੇਖੋ, ਸਮੇਂ-ਸਮੇਂ ਦੀਆਂ ਸਰਕਾਰਾਂ ਸਾਨੂੰ ਹਜੇ ਵੀ ਗੁਲਾਮੀ ਦਾ ਅਹਿਸਾਸ ਕਰਾ ਰਹੀਆਂ। ਸਾਡੇ ਨੌਜਵਾਨਾਂ ਤੇ ਕਿੰਨੀ ਧੱਕੇਸ਼ਾਹੀ ਹੋ ਰਹੀ ਹੈ। ਸਾਡੇ ਅਕਾਲ ਤਖਤ ਸਾਹਿਬ ਤੇ ਟੈਂਕਾਂ ਗੋਲਿਆਂ ਨਾਲ ਹਮਲਾ ਕੀਤਾ ਗਿਆ। ਉਦੋਂ ਤੋਂ ਲੈ ਕੇ ਹੁਣ ਤੱਕ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਉਂਦੇ ਰਹੇ ਆ। ਜੇ ਕਿਸੇ ਸਿੱਖ ਕੋ ਸ਼ਸਤਰ ਹੋਣ ਤੇ ਸਿੱਖ ਨੂੰ ਡਰਾਉਂਦੇ ਆ ਕਿ ਤੁਹਾਡੇ ਕੋਲ ਸ਼ਸਤਰ ਕਿਉਂ ਆ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਸ਼ਸਤਰ ਬਖਸ਼ੇ ਨੇ। ਇਹ ਜੇ ਅਸੀਂ ਰੱਖਾਂਗੇ ਸਾਡਾ ਬਚਾਅ ਤਾਦੀ ਹੈ। ਜੇ ਅਸੀਂ ਕਹਿ ਦਈਏ ਕਿ ਆਪਾਂ ਖੱਲੇ ਲੰਗਰ ਹੀ ਲਾਉਣੇ ਆ ਤੇ ਸ਼ਸਤਰ ਨਹੀਂ ਚੁੱਕਣੇ, ਤੇ ਅਸੀਂ ਆਪਣੀ ਰੱਖਿਆ ਨਹੀਂ ਕਰ ਪਾਵਾਂਗੇ ਕਦੀ ਵੀ।
ਹੁਣ ਕਈ ਕਹਿੰਦੇ ਆ ਕਿ ਸੰਤ ਗਿਆਨੀ ਜਰਨੈਲ ਸਿੰਘ ਜੀ ਪਿੰਡ ਵਾਲਿਆਂ ਦਾ ਨਾਂ ਕਿਉਂ ਲੈਂਦੇ ਹੋ। ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਉਹ ਸਾਡੇ ਦਿਲਾਂ 'ਚ ਵਸਦੇ ਨੇ। ਉਹ ਕੋਈ ਵੀ ਸਾਨੂੰ ਕਹੇਗਾ ਤੇ ਫੇਰ ਨਹੀਂ ਅਸੀਂ ਲੈ ਸਕਦੇ। ਪਰ ਸੰਤ ਗਿਆਨੀ ਜਰਨੈਲ ਸਿੰਘ ਜੀ ਅਕਸਰ ਕਹਿੰਦੇ ਹੁੰਦੇ ਸੀ ਕਿ ਸਰੀਰ ਦਾ ਮਰਨਾ ਨਹੀਂ ਹੁੰਦਾ, ਜ਼ਮੀਰ ਦਾ ਮਰਨਾ ਹੁੰਦਾ। ਪਰ ਕਹਿ ਲੋ ਕਿ ਬਾਈ ਦੀਪ ਸਿੱਧੂ ਵੀ ਕਹਿੰਦਾ ਕਲਾ ਵਰਤਦੀ ਹੈ। ਆਪ ਸਭ ਨੂੰ ਪਤਾ ਹੋਏਗਾ ਇੱਕ ਸ਼ਿਵ ਸੈਨਾ ਦਾ ਆਗੂ ਹੀ ਸ਼ਰੇਆਮ ਲਲਕਾਰਦਾ ਸੀ 2% ਹੈ ਮਸਲ ਕੇ ਰੱਖ ਦਿਆਂਗੇ। ਫਿਰ ਉਸ ਟਾਈਮ ਤੇ ਕਲਾ ਵਰਤੀ ਸੀ। ਫਿਰ ਇੱਕ ਸੂਬਾ ਸੀ, ਉਹ ਵੀ ਸਿੱਖਾਂ ਨਾਲ ਕਹਿ ਲੋ ਕਿ ਬਹੁਤ ਜ਼ਿਆਦਾ ਉਹਨੇ ਸਿੱਖੀ ਦਾ ਘਾਣ ਕੀਤਾ ਸੀ। ਨੌਜਵਾਨ ਪੀੜ੍ਹੀ ਮਾਝੇ ਦੀ ਇੱਕ ਤੇ ਕਹਿ ਲੋ ਖਤਮ ਕਰਤੀ ਸੀ। ਉਹਦਾ ਵੀ ਕਹਿ ਲੋ ਪਟਿਆਲੇ ਦੀ ਜੇਲ੍ਹ ਅੰਦਰ ਕਲਾ ਵਰਤੀ ਉਦੋਂ ਵੀ। ਤੇ ਕੱਲ ਵੀ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਗਿਆ। ਜਦੋਂ ਮੈਂ ਕੱਲ ਆਪਣੇ ਪਰਿਵਾਰ ਦੇ ਨਾਲ, ਆਪਣੇ ਹਰਦੀਪ ਸਿੰਘ ਭਰਾ ਦੇ ਨਾਲ, ਮਾਤਾ ਜੀ ਦੇ ਨਾਲ, ਸੰਦੀਪ ਸਿੰਘ ਦੀ ਸਿੰਘਣੀ ਦੇ ਨਾਲ ਸੰਦੀਪ ਸਿੰਘ ਦੇ ਬੱਚੇ ਲੈ ਕੇ ਗਏ ਜੇਲ੍ਹ 'ਚ ਮੁਲਾਕਾਤ ਕਰਨ ਵਾਸਤੇ। ਪਰ ਜੇਲ੍ਹ ਦੇ ਸੁਪਰਡੈਂਟ ਨੇ ਸਾਫ਼ ਮਨਾ ਕਰਤਾ ਕਿ ਪਰਿਵਾਰ ਦੀ ਮੁਲਾਕਾਤ ਨਹੀਂ ਹੋ ਸਕਦੀ। ਅਸੀਂ ਉਹਨਾਂ ਨੂੰ ਬਥੇਰਾ ਕਿਹਾ ਕਿ ਛੋਟੇ ਛੋਟੇ ਬੱਚੇ ਆ, ਇਹਨਾਂ ਦੀ ਤਾਂ ਮੁਲਾਕਾਤ ਹੋਣੀ ਬਹੁਤ ਜ਼ਰੂਰੀ ਹੈ। ਇਹ ਸਾਡਾ ਰਾਈਟ ਬਣਦਾ, ਸਾਡਾ ਹੱਕ ਬਣਦਾ। ਪਰ ਸਾਨੂੰ ਕੱਲ ਫੇਰ ਅਹਿਸਾਸ ਕਰਾਇਆ ਗਿਆ ਤੁਸੀਂ ਗੁਲਾਮ ਹੋ। ਜਿੰਨਾ ਚਿਰ ਅਸੀਂ ਇਹ ਗੁਲਾਮੀ ਤੋਂ ਬਾਹਰ ਨਹੀਂ ਆਉਂਦੇ, ਅਸੀਂ ਆਪਣੇ ਹੱਕ ਨਹੀਂ ਮੰਗਦੇ, ਤੇ ਕਹਿ ਲਓ ਕਿ ਸਰਕਾਰਾਂ ਦੇ ਕਦੀ ਕਿਸੇ ਦਾ ਝੰਡਾ ਚੁੱਕ ਲਿਆ, ਕਦੀ ਕਿਸੇ ਦਾ ਝੰਡਾ ਚੁੱਕ ਲਿਆ, ਤੇ ਸਾਨੂੰ ਛਿੱਤਰ ਹੀ ਮਾਰਨਗੇ ਆ। ਤੇ ਅਸੀਂ ਖਾਂਦੇ ਵੀ ਆ ਰਹੇ ਹਾਂ 40 ਤੋਂ 45 ਸਾਲਾਂ ਵਿੱਚ। ਪਰ ਸਾਨੂੰ ਹੁਣ ਆਪਣੀ ਆਵਾਜ਼ ਚੁੱਕਣ ਦਾ ਮੌਕਾ ਮਿਲਿਆ। ਮੈਂ ਤੇ ਸਾਰੇ ਵੀਰ ਭਰਾਵਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਵੀ ਕਰਦਾ ਕਿ ਜਿੱਥੇ ਕਿਤੇ ਵੀ ਹੋ ਗਏ ਆਪਣੇ ਹੱਕਾਂ ਦੀ ਆਵਾਜ਼ ਜ਼ਰੂਰ ਚੁੱਕਿਆ ਕਰੋ। ਕਿਉਂਕਿ ਸਾਨੂੰ ਸਿਰਫ ਇਹ ਡਰਾਉਂਦੇ ਪਏ ਨੇ ਕਿ ਤੁਹਾਡੇ ਤੇ ਪਰਚੇ ਕਰ ਦਿਆਂਗੇ, ਤੁਹਾਨੂੰ ਹਰਾਸਮੈਂਟ ਕਰਾਂਗੇ, ਤੁਹਾਨੂੰ ਤੰਗ ਪਰੇਸ਼ਾਨ ਕਰਾਂਗੇ, ਤੁਹਾਡੇ ਕਾਰੋਬਾਰ ਖਤਮ ਕਰਾਂਗੇ। ਕਰ ਦੋ ਯਾਰ, ਤੁਸੀਂ ਸਿੱਖਾਂ ਦਾ ਕੀਤਾ ਕੀ ਜੇ? ਪਹਿਲਾਂ ਸਿੱਖਾਂ ਨੇ ਪਹਿਲਾਂ ਵੀ ਇੰਨੀ ਧੱਕੇਸ਼ਾਹੀ ਕਰਤੀ ਜੇ ਹੁਣ ਵੀ ਕਰ ਦੋਗੇ ਤਾਂ ਕੀ ਹੋ ਜਾਏਗਾ? ਪਰ ਅਸੀਂ ਆਪਣੀ ਖਾਲਸਾ ਰਾਜ ਦੀ ਮੰਗ ਕਰਦੇ ਆ ਤੇ ਕਰਦੇ ਰਵਾਂਗੇ ਵੀ। ਇਹ ਸਾਨੂੰ ਜਿੰਨਾ ਦਬਾਣਗੇ ਅਸੀਂ ਉਹਨਾਂ ਉੱਭਰ ਕੇ ਅੱਗੇ ਆਵਾਂਗੇ। ਬਾਕੀ ਤੁਸੀਂ ਸਾਰੇ ਸੂਝਵਾਨ ਜੇ। ਮਾਨ ਸਾਹਿਬ, ਸਿਮਰਤ ਸਿੰਘ ਮਾਨ ਸਾਹਿਬ ਸ਼ੁਰੂ ਤੋਂ ਹੀ ਆਪਣੀ ਲਕੀਰ ਖਿੱਚ ਕੇ ਗੱਲ ਦੇ ਉੱਪਰ ਸਟੈਂਡ ਰੱਖਿਆ। ਪਰ ਤੁਸੀਂ ਇੰਨਾ ਵੱਡਾ ਇਕੱਠ ਕਰਕੇ ਦਿਖਾਤਾ ਕਿ ਅਸੀਂ ਮਾਨ ਸਾਹਿਬ ਦੇ ਨਾਲ ਆ। ਤੇ ਜਿੰਨੇ ਵੀ ਤੁਸੀਂ ਵੀਰ ਭਰਾ ਸਾਰੇ ਇਕੱਠੇ ਹੋਏ ਹੋ, ਗਾਂ ਕਿਤੇ ਵੀ ਕੋਈ ਮੌਕਾ ਆਂਦਾ ਤੇ ਆਪਾਂ ਸਾਰੇ ਇਕੱਠੇ ਹੋ ਕੇ ਚੱਲਾਂਗੇ ਤੇ ਫੇਰ ਹੀ ਸਾਡੀ ਜੰਗ ਫਤਿਹ ਹੋਣੀ ਹੈ। ਜੇ ਆਪਾਂ ਵੱਖੋ ਵੱਖ ਵਖਰੇਵੇਂ ਲੈ ਕੇ ਚੱਲਾਂਗੇ ਸਾਡੀ ਜੰਗ ਕਦੇ ਨਹੀਂ ਫਤਿਹ ਹੋਏਗੀ। ਬਸ ਇੰਨੀਆਂ ਕਿ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਭਾਈ ਮਨਦੀਪ ਸਿੰਘ ਜੀ ਦਾ। ਸਾਡੇ ਵਿੱਚ ਪਹੁੰਚੇ ਨੇ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ, ਜੀ ਆਇਆਂ ਆਖਦੇ ਹਾਂ। ਕੰਵਰਪਾਲ ਸਿੰਘ ਜੀ ਬਿੱਟੂ ਦਲ ਖਾਲਸਾ ਵੱਲੋਂ ਪਹੁੰਚੇ ਨੇ। ਸੁਖਵਿੰਦਰ ਸਿੰਘ ਜੀ ਅਬੂਪੁਰ, ਕਰਮਜੀਤ ਕੌਰ ਜੀ ਪਾਪੜਾ, ਜਗਜੀਤ ਸਿੰਘ ਜੀ ਖੋਸਾ, ਗੁਰਨੀਤ ਸਿੰਘ ਮੂਨਕ, ਮਾਨ ਸਿੰਘ, ਜਸਵਿੰਦਰ ਸਿੰਘ ਮੰਡਵੀ, ਅਮਰੀਕ ਸਿੰਘ ਮੰਡਵੀ। ਮੈਂ ਖਾਸ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਇਸ ਪਿੰਡ ਦੇ ਸਰਪੰਚ ਰਣਜੀਤ ਸਿੰਘ ਦਾ, ਜੋ ਪਿੰਡ ਦੇ ਸਰਪੰਚ ਵੀ ਨੇ ਤੇ ਗੁਰੂ ਘਰ ਦੇ ਕੀਰਤਨੀਆਂ ਵੀ ਨੇ। ਰੁਪਿੰਦਰ ਸਿੰਘ ਬਲਾਕ ਸਮਿਤੀ ਮੈਂਬਰ, ਜਿਨ੍ਹਾਂ ਨੇ ਵੱਡਾ ਸਹਿਯੋਗ ਸਾਡਾ ਇਸ ਪ੍ਰੋਗਰਾਮ ਵਿੱਚ ਕੀਤਾ। ਨਿਸ਼ਾਨ ਸਿੰਘ ਜੀ ਮੁਕਤਸਰ ਦੇ ਪ੍ਰਧਾਨ ਨੇ, ਉਹਨਾਂ ਦਾ ਧੰਨਵਾਦ। ਜਸਪਾਲ ਸਿੰਘ ਜੀ ਭਵਾਨੀਗੜ੍ਹ ਪਹੁੰਚੇ ਨੇ। ਗੁਰਮੀਤ ਸਿੰਘ ਜੀ ਸੂਰਕੁਰੀ, ਗੁਰਮੀਤ ਸਿੰਘ ਜੀ, ਜਸਵੀਰ ਸਿੰਘ ਖਾੜਾ, ਜੋਗਿੰਦਰ ਸਿੰਘ ਮੱਲੇਵਾਲ, ਗੁਰਿੰਦਰ ਸਿੰਘ ਭਜੌਲੀ, ਜੋਗਿੰਦਰ ਸਿੰਘ ਮੱਲੇਵਾਲ, ਸੁਖਜੀਤ ਕੌਰ ਕਪੂਰਥਲਾ ਤੋਂ ਪਹੁੰਚੇ ਨੇ। ਸਾਰਿਆਂ ਦਾ ਧੰਨਵਾਦ। ਸ਼ਮਸ਼ੇਰ ਸਿੰਘ ਜੀ ਕੋਟੀ ਸਿੰਘਾਂ, ਨਿਹੰਗਾ ਸਿੰਘਾਂ ਸੌਣੀ ਤੋਂ ਪਹੁੰਚੇ ਨੇ। ਧਰਮ ਸਿੰਘ ਜੀ ਕਲੌੜ ਪਾਰਟੀ ਦੇ ਸੀਨੀਅਰ ਲੀਡਰ ਵੱਡੇ ਜਥੇ ਨਾਲ ਪਹੁੰਚੇ ਨੇ। ਅਵਜੀਤ ਸਿੰਘ ਬਰਾੜ ਐਡਵੋਕੇਟ ਪਹੁੰਚੇ ਨੇ, ਧੰਨਵਾਦ ਹੈ। ਗੋਪਾਲ ਸਿੰਘ ਜੀ ਚੰਡੀਗੜ੍ਹ ਵਾਲੇ ਪਹੁੰਚੇ ਨੇ। ਕੁਸ਼ਲਪਾਲ ਸਿੰਘ ਜੀ ਮਾਨ ਪਹੁੰਚੇ ਨੇ, ਬਹੁਤ ਧੰਨਵਾਦ ਹੈ। ਅਗਲੀ ਕਾਰਵਾਈ ਲਈ ਪਸੌੜ ਸਾਹਿਬ। ਗੁਰੂ ਰੂਪ ਖਾਲਸਾ ਜੀ, ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਇਮਾਨ ਸਿੰਘ ਜੀ ਮਾਨ ਪਾਰਟੀ ਦੇ ਕਾਰਜਕਾਰੀ ਪ੍ਰਧਾਨ, ਉਹ ਵੀ 10 ਮਿੰਟ ਲਈ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਰਾਜਵੀਰ ਸਿੰਘ ਜੀ ਸਮਾਜ ਭਾਈ ਜਿੱਥੇ ਵੀ ਗੇਟ ਅੱਗੇ ਆ ਜਾਣ, ਜਿੱਥੇ ਵੀ ਹੋਣ ਗੇਟ ਅੱਗੇ ਆ ਜਾਣ। ਰਾਜਵੀਰ ਸਿੰਘ ਜੀ ਸਮਾਜ ਭਾਈ ਸਟੇਜ ਤੇ ਆ ਜਾਣ ਜੀ। ਜ਼ਫਰਨਾਮਾ ਸਥਾਨ ਗੁਰਦੁਆਰਾ ਲੋਹਗੜ੍ਹ ਸਾਹਿਬ ਦੀਨਾ ਸਾਹਿਬ ਪਹੁੰਚੀ ਗੁਰੂ ਸਾਹਿਬ ਦੀ ਸੰਗਤ, ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰਯੋਗ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰਿਆਈ ਇੱਕ ਆਜ਼ਾਦੀ ਹੈ। ਜੇ ਸਾਨੂੰ ਇਸ ਧਰਤੀ ਦੇ ਉੱਤੇ 12ਵੀਂ 13ਵੀਂ ਸਦੀ ਦਾ ਹੁਕਮ ਸੰਸਕ੍ਰਿਤ ਤੇ ਵੇਦ ਸ਼ਾਸਤਰ ਸਮ੍ਰਿਤੀਆਂ 'ਚ ਪੰਡਤਾਂ ਨੇ ਲੈਣ ਨੂੰ ਕਿਹਾ, ਦੂਜੇ ਪਾਸੇ ਕਾਜ਼ੀਆਂ ਨੇ ਅਰਬੀ ਭਾਸ਼ਾ ਦੇ ਵਿੱਚ ਸਤਿਕਾਰਯੋਗ ਕੁਰਾਨ ਸ਼ਰੀਫ ਜੀ ਦੇ ਦਰਸ਼ਨ ਲੈਣ ਨੂੰ ਉਹਨਾਂ ਨੇ ਹਦਾਇਤ ਕੀਤੀ, ਤਾਂ ਸ਼ੇਖ ਬਾਬਾ ਫਰੀਦ ਜੀ ਨੇ ਇਸ ਧਰਤੀ ਦੇ ਉੱਤੇ ਸਧਾਰਨ ਇਲਾਕੇ ਦੀ ਬੋਲੀ ਪੰਜਾਬੀ ਦੇ ਵਿੱਚ ਮਨੁੱਖਤਾ ਨੂੰ ਸਿੱਧਾ ਇੱਕੋ ਰੱਬ ਨਾਲ ਜੋੜਤਾ। ਭਗਤਾਂ ਨੇ ਜਾਤ ਪਾਤ ਦੀਆਂ ਜੰਜੀਰਾਂ ਤੋੜੀਆਂ। ਭਗਤ ਕਬੀਰ ਜੀ ਨੇ ਖਾਲਸੇ ਦਾ ਹੁਕਮ ਕੀਤਾ। ਭਗਤ ਰਵਿਦਾਸ ਮਹਾਰਾਜ ਨੇ ਇਹ ਜਾਤ ਪਾਤ ਦੀਆਂ ਜੰਜੀਰਾਂ ਭੰਨਦੇ ਹੋਏ ਸਾਨੂੰ ਬੇਗਮਪੁਰੇ ਦਾ ਹੁਕਮ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤਾ। ਨਾਨਕ ਸਾਹਿਬ ਪਾਤਸ਼ਾਹ ਨੇ ਛੋਟੀ ਉਮਰ 'ਚ, ਜਦ ਅਸੀਂ ਸੋਚ ਨਹੀਂ ਸਕਦੇ ਕਿ ਮਾਪਿਆਂ ਦਾ ਕਹਿਣਾ ਅਸੀਂ ਮੋੜੀਏ, ਇੱਥੇ ਦੇ ਪੁਰੋਹਿਤ ਨੂੰ, ਪੰਡਿਤ ਨੂੰ, ਮਾਪਿਆਂ ਨੂੰ ਸਪਸ਼ਟ ਕਹਿਤਾ ਕਿ ਜਨੇਊ ਮੈਂ ਨਹੀਂ ਪਾੜਨਾ ਹੈਗਾ। ਜਿਸ ਜਨੇਊ ਦੀ ਰੱਖਿਆ ਅੱਜ ਜਿਹੜੇ 9ਵੇਂ ਪਾਤਸ਼ਾਹ ਦੀ ਅਸੀਂ ਗੱਲ ਕਰਨ ਆਏ ਆ, ਉਹਨੂੰ ਜਾਤ ਪਾਤ ਦੇ ਆਧਾਰ ਤੇ ਮਨਾ ਕਰਤਾ। ਜਿਹੜੀ ਸੰਗਤ ਉਹਨਾਂ ਨੇ ਤੋਰੀ, ਨਾਮ ਸਿਮਰਨ ਨਾਲ ਜੋੜੀ, ਸੰਗਤੀ ਰੂਪ ਦੇ ਵਿੱਚ ਰੱਬ ਦਾ ਅਹਿਸਾਸ ਕਰਨ ਵਾਸਤੇ ਉਹਨਾਂ ਨੇ ਸਾਨੂੰ ਨਾਮ ਸਿਮਰਨ ਬਖਸ਼ਿਆ। ਸਾਰੇ ਉਹਨਾਂ ਨੇ ਸ਼ਲੋਕ ਇਕੱਠੇ ਕੀਤੇ, ਭਗਤਾਂ ਦੇ ਸ਼ਲੋਕ ਇਕੱਠੇ ਕੀਤੇ ਤੇ ਨਾਮ ਸਿਮਰਨ ਤੋਂ ਬਾਅਦ ਪੰਗਤ ਤੇ ਲੰਗਰ ਸਾਨੂੰ ਸੰਸਥਾ ਬਖਸ਼ੀ। ਉਦਾਸੀਆਂ ਕਰਕੇ ਸਾਰੇ ਜਹਾਂ ਦੇ ਵਿੱਚ ਨਿਡਰ ਹੋ ਕੇ ਉਹਨਾਂ ਨੇ ਆਪਣੀ ਆਵਾਜ਼ ਬੁਲੰਦ ਕਰਕੇ ਗੁਰਸਿੱਖੀ ਤੋਰੀ। ਮੌਕੇ ਤੇ ਜਦ ਗੁਰਗੱਦੀ ਬਖਸ਼ੀ ਤਾਂ ਆਪਣੇ ਸੁਪੁੱਤਰ ਨੂੰ ਨਹੀਂ ਦਿੱਤੀ, ਭਾਈ ਲਹਿਣਾ ਜੀ ਨੂੰ ਉਹਨਾਂ ਨੇ ਗੁਰੂ ਅੰਗਦ ਸਾਨੂੰ ਬਖਸ਼ੇ, ਜਿਨ੍ਹਾਂ ਨੇ ਉਹ ਲੰਡੀ ਦੀ ਲਿਖੀ ਵਿੱਚ ਗੁਰੂ ਸਾਹਿਬ ਦੀ ਜਿਹੜੀ ਸਿੱਖਿਆ ਸੀ, ਉਹ ਪੋਥੀਆਂ ਸੀ, ਉਹ ਸਾਰੀ ਸਾਨੂੰ ਗੁਰਮੁਖੀ ਦੀ ਲੇਖ ਦੇ ਵਿੱਚ ਵਿਵੇਕ ਦਾਨ ਦਾ ਜਿਹੜਾ ਅਸੀਂ ਅਰਦਾਸ ਕਰਦੇ ਆਂ। ਪੜ੍ਹੀ ਲਿਖੀ ਕੌਮ ਆਪਣੀ ਬੋਲੀ, ਆਪਣੇ ਲਿਪੀ ਦੇ ਨਾਲ ਇੱਕ ਗੁਰੂ ਦੇ ਨਾਲ ਜੋੜਿਆ, ਜਿਹੜਾ ਸਿੱਧਾ ਕਹਿੰਦੇ ਸੀ ਕਿ ਰੱਬ ਨਾਲ ਜੁੜੋ। ਮਾਤਾ ਖੀਵੀ ਜੀ ਦੇ ਲੰਗਰ 'ਚ ਜਿਵੇਂ ਅੱਜ ਕੋਈ ਜਾਤ ਪਾਤ ਨਹੀਂ ਸੀ, ਕੋਈ ਊਚ ਨੀਚ ਨਹੀਂ ਸੀ, ਇੱਕੋ ਬਾਟੇ ਤੇ ਤੁਹਾਨੂੰ ਮਨੁੱਖਤਾ ਨੂੰ ਇੱਕ ਖੜਾ ਕੀਤਾ, ਆਜ਼ਾਦ ਕੀਤਾ ਤੁਹਾਡੀ ਵੰਡਾਂ ਤੋਂ। ਤੇ ਸਾਧ ਸੰਗਤ ਜੀ, ਗੁਰੂ ਅਮਰਦਾਸ ਮਹਾਰਾਜ ਨੇ ਗੋਇੰਦਵਾਲ ਸਾਹਿਬ 'ਚ ਬੋਲੀ ਦਾ ਇਸ਼ਨਾਨ ਕਰਨ ਨੂੰ ਕਿਹਾ। ਉਹਦੇ ਵਿੱਚ ਨਰ ਨਾਰੀ ਜਾਤ ਪਾਤ ਕਿੱਥੇ ਗਿਆ? ਇੱਕੋ ਪਾਣੀ 'ਚ ਇਸ਼ਨਾਨ ਕੀਤਾ, ਫਰਕ ਕੀ ਰਹਿ ਗਿਆ? ਤੇ ਇੱਥੇ ਤਾਂ ਖੂਹ ਵੀ ਵੰਡੇ ਹੋਏ ਸੀਗੇ, ਕੋਈ ਊਚ ਜਾਤੀ ਦਾ, ਕੋਈ ਨੀਚ ਜਾਤੀ ਦਾ। ਤੇ ਸਾਧ ਸੰਗਤ ਜੀ, 22 ਮੰਜੀਆਂ ਜਿਹੜੀਆਂ ਤੁਹਾਡੀਆਂ ਖੜੀਆਂ ਕਰਤੀਆਂ, ਬੀਬੀਆਂ ਨੂੰ ਉਹਨਾਂ ਤੇ ਵਿਰਾਜਮਾਨ ਕੀਤਾ, ਪੀੜੀਆਂ ਵੀ ਉਹਨਾਂ ਨੇ ਸਥਾਪਿਤ ਕੀਤੀਆਂ। ਗੁਰਸਿੱਖੀ ਦਾ ਫਲਾਹ ਇਹੋ ਜਿਹਾ ਕਰਤਾ ਕਿ ਜਦ ਮਹਾਰਾਜ ਰਾਮਦਾਸ ਸਾਹਿਬ ਨੇ ਗੁਰੂ ਕੀ ਨਗਰੀ ਵਸਾਈ, ਸਾਨੂੰ ਸਰੋਵਰ ਬਖਸ਼ੇ, ਤਾਂ ਲਾਹੌਰ ਦਾ ਦਰਬਾਰ ਵੀ ਕਹਿੰਦਾ ਯਾਰ ਇਹ ਕਿਹੋ ਜੀ ਕੌਮ ਹੈ, ਅੱਖ ਨਾਲ ਅੱਖ ਮਿਲਾ ਕੇ ਸਾਡੇ ਨਾਲ ਗੱਲ ਕਰਦੀ ਹੈ, ਨੀਵੀਂ ਨਹੀਂ ਪਾਉਂਦੀ, ਇਹ ਸਮਝਦੀ ਕੀ ਹੈ ਆਪਣੇ ਆਪ ਨੂੰ। ਤੇ ਸਾਧ ਸੰਗਤ ਜੀ, ਉਸ ਸਮੇਂ ਦੇ ਤਖਤ ਦੇ ਭੈ ਨੇ, ਉਸ ਸਮੇਂ ਦੇ ਲਾਹੌਰ ਦੇ ਭੈ ਨੇ ਪੰਚਮ ਪਿਤਾ ਦੀ ਸ਼ਹਾਦਤ ਇਸ ਕਰਕੇ ਕੀਤੀ ਕਿਉਂਕਿ ਤੁਸੀਂ ਗੁਰੂ ਕੇ ਸਿੱਖ ਆਜ਼ਾਦ ਅੱਖ ਨਾਲ ਅੱਖ ਮਿਲਾਉਣ ਜੋਗੇ ਹੋ ਗਏ ਸੀਗੇ। ਇਹ ਗੁਰਿਆਈ ਸੀ ਸਾਡੇ ਗੁਰੂਆਂ ਦੀ। ਸਾਧ ਸੰਗਤ ਜੀ, ਮੁੜ ਕੇ 6ਵੇਂ ਪਾਤਸ਼ਾਹ ਨੇ ਤੁਹਾਨੂੰ ਕਿਹਾ ਕਿ ਤੁਸੀਂ ਐ ਨਹੀਂ ਬਚ ਸਕਦੇ ਜਿਵੇਂ ਕੋਈ ਬੱਕਰੀ ਭੇਡ ਆਪਣੇ
ਕਸਾਈ ਕੋਲੇ ਜਾ ਕੇ ਸੀਸ ਲਹਾ ਦੇ, ਉਹਨਾਂ ਨੂੰ ਸ਼ਸਤਰਧਾਰੀ ਬਣਾ ਕੇ ਘੋੜਿਆਂ ਤੇ ਸਵਾਰ ਕਰਕੇ ਆਪ ਉਹਨਾਂ ਨੇ ਜਿਹੜਾ ਗੁਰਸਿੱਖੀ ਨੂੰ ਪਹਿਰਾਵਾ ਮੀਰੀ ਪੀਰੀ ਦਾ ਦਿੱਤਾ, ਉਹਦੇ ਵਿੱਚ ਹਰਗੋਬਿੰਦਪੁਰ ਸਾਹਿਬ ਤੋਂ ਪਹਿਲਾਂ ਜਿਹੜੀਆਂ ਧਰਮ ਯੁੱਧ ਜੰਗਾਂ ਉਹਨਾਂ ਨੇ ਲੜੀਆਂ, ਦਿੱਲੀ ਦੇ ਕੰਨ ਵੀ ਖੁੱਲ ਗਏ। ਔਰੰਗਜ਼ੇਬ ਨੇ ਖੁਦ ਗੁਰੂ ਸਾਹਿਬ ਨੂੰ ਗਵਾਲੀਅਰ ਦੀ ਜੇਲ੍ਹ ਦੇ ਵਿੱਚ ਅੰਦਰ ਕਰਾਇਆ, ਜਿੱਥੋਂ ਰਿਹਾ ਹੁੰਦੇ ਉਹਨਾਂ ਨੇ ਨਾਲ ਆਪਣੇ 52 ਹਿੰਦੂ ਰਾਜੇ ਵੀ ਕੱਢ ਲਏ। ਆਜ਼ਾਦੀ ਉਹਨਾਂ ਦੇ ਦਿਲ 'ਚ ਬਸਦੀ ਸੀਗੀ, ਜੇ ਗ੍ਰਿਫਤਾਰੀ ਵੀ ਛੱਡੀ ਤਾਂ ਨਾਲ ਆਪਦੇ ਹਿੰਦੂ ਰਾਜੇ ਆਜ਼ਾਦ ਕਰਕੇ ਗਏ। ਸਾਧ ਸੰਗਤ ਜੀ, ਇਹ ਗੁਰਸਿੱਖੀ ਫੇਰ ਜਦ ਆ ਕੇ ਹਰਗੋਬਿੰਦਪੁਰ ਸਾਹਿਬ ਬਸੀ, ਉੱਥੇ ਮਹਾਰਾਜ ਦੇ ਨਾਲ ਫੇਰ ਮੁਸਲਮਾਨ ਟੱਕਰ ਲੈਣ, ਮੁਗਲ ਹਕੂਮਤ ਟੱਕਰ ਲਏ, ਜਾ ਕੇ ਕਰਤਾਰਪੁਰ ਸਾਹਿਬ ਜਾ ਕੇ ਬਸੇ। ਉੱਥੇ ਉਹਨਾਂ ਦੇ ਹੋਣਹਾਰ ਸਪੁੱਤ ਜਿਨ੍ਹਾਂ ਨੂੰ ਆਪਾਂ ਅੱਜ ਯਾਦ ਕਰਦੇ ਆ, ਬਾਬਾ ਤਿਆਗਮਲ ਨੇ ਜੂੰ ਜੰਗਾਂ ਲੜੀਆਂ, ਆਪਣੇ ਪਿਤਾ ਤੋਂ ਤੇਗ ਬਹਾਦਰ ਦਾ ਖਿਤਾਬ ਕਮਾਇਆ। ਫਿਰ ਗੁਰਗੱਦੀ ਕੀਰਤਪੁਰ ਸਾਹਿਬ ਗਈ ਤੇ ਬਾਬਾ ਤਿਆਗਮਲ ਜੋ ਬਾਬਾ ਤੇਗ ਬਹਾਦਰ ਬਣ ਗਏ ਸੀ, ਆਪਣੇ ਪਰਿਵਾਰ ਸਮੇਤ ਪਟਨਾ ਸਾਹਿਬ ਜਾ ਕੇ ਬਸੇ ਔਰ ਉੱਥੇ ਪਰਿਵਾਰ ਨੂੰ ਵਸਾ ਕੇ ਆਪ ਉਦਾਸੀਆਂ 'ਚ ਅਸਾਮ, ਬੰਗਲਾਦੇਸ਼, ਢਾਕਾ ਹੋ ਕੇ ਮੁੜ ਕੇ ਇੱਧਰ ਬਾਬੇ ਬਕਾਲੇ ਦੀ ਧਰਤੀ ਦੇ ਉੱਤੇ ਬਸੇ। ਗੁਰਗੱਦੀ ਬਾਬਾ ਰਾਮ ਰਾਏ ਸਾਹਿਬ ਨੂੰ ਜਾਣੀ ਸੀ, ਪਰ ਉਹ ਜਾ ਕੇ ਦਿੱਲੀ ਦੇ ਸਾਹਮਣੇ ਤਿੜਕ ਗਏ। ਜਿੱਥੇ ਮਿੱਟੀ ਮੁਸਲਮਾਨ ਦੀ ਆਖਣੀ ਸੀ, ਉੱਥੇ ਮਿੱਟੀ ਬੇਈਮਾਨ ਦੀ ਕਹਿਤੀ ਤੇ 6ਵੇਂ ਪਾਤਸ਼ਾਹ ਨੇ ਉਹਨਾਂ ਨੂੰ ਫਿਰ ਗੁਰਗੱਦੀ ਨਹੀਂ ਦਿੱਤੀ। ਉੱਥੇ ਗੁਰੂ ਹਰਰਾਏ ਸਾਹਿਬ ਸਥਾਪਿਤ ਹੋਏ। ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਫਿਰ ਦਿੱਲੀ ਨੇ ਸੱਦ ਲਿਆ ਤੇ ਉੱਥੇ ਸੇਵਾ ਕਰਦੇ ਮਰੀਜ਼ਾਂ ਦੀ। ਗੁਰੂ ਸਾਹਿਬ ਜੋਤੀ ਜੋਤ ਹੁੰਦੇ, ਬਾਬਾ ਬਕਾਲਾ ਦਾ ਇਸ਼ਾਰਾ ਕਰ ਗਏ ਮੱਖਣ ਸ਼ਾਹ ਲੁਹਾੜੇ ਨੇ। ਉੱਥੇ 9ਵੇਂ ਪਾਤਸ਼ਾਹ ਨੂੰ ਉੱਥੇ ਗੁਰੂ ਲਾਧਿਓ ਰੇ ਦਾ ਵਚਨ ਕੀਤਾ। ਗੁਰੂ ਸਾਹਿਬ ਉੱਠ ਕੇ ਨਾਲ ਦੀ ਨਾਲ ਹੀ ਸਾਰੇ ਪੰਜਾਬ, ਮਾਲਵੇ 'ਚ ਸਾਰੇ ਕਿਤੇ ਗੁਰਸਿੱਖੀ ਦਾ ਪ੍ਰਚਾਰ ਕਰਦੇ ਰਹੇ। ਸਾਧ ਸੰਗਤ ਜੀ, ਆਨੰਦਪੁਰ ਦੀ ਧਰਤੀ ਤੇ ਜਿੱਥੇ ਪੰਡਿਤ ਆਏ ਕਸ਼ਮੀਰ ਤੋਂ, ਉੱਥੇ ਉਹਨਾਂ ਨੂੰ ਹੋਰ ਕੋਈ ਨਾ ਦਿਖਿਆ। ਇਹ ਅੱਖ ਨਾਲ ਅੱਖ ਮਿਲਾਉਣ ਵਾਲੀ ਸਿੱਖੀ ਉਹਨਾਂ ਦਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਬੇਨਤੀ ਕੀਤੀ ਕਿ ਮਹਾਰਾਜ ਸਾਡੀ ਰੱਖਿਆ ਕਰੋ। ਤੇ ਉੱਥੇ ਬੈਠੇ ਬਾਬਾ ਗੋਬਿੰਦ ਰਾਏ ਕਹਿੰਦੇ ਕਿ ਮਹਾਰਾਜ ਇਹਨਾਂ ਦਾ ਕੁਝ ਕਰਨਾ ਪੈਣਾ ਹੈ। ਤੇ ਗੁਰੂ ਸਾਹਿਬ ਕਹਿੰਦੇ ਕਿ ਬਹੁਤ ਵੱਡੀ ਕੁਰਬਾਨੀ ਦੇਣੀ ਪੈਣੀ ਹੈ। ਤੇ ਬਾਬਾ ਗੋਬਿੰਦ ਰਾਏ ਕਹਿੰਦੇ ਫਿਰ ਤੁਹਾਡੇ ਤੋਂ ਵੱਡਾ ਕੌਣ ਹੈ? ਤੇ ਜਿਹੜਾ ਬੀੜਾ ਚੱਕਿਆ ਗੁਰੂ ਸਾਹਿਬ ਨੇ, ਸਾਰੇ ਕਿਤੇ ਜਾ ਕੇ ਪ੍ਰਚਾਰ ਕੀਤਾ ਤੇ ਅਖੀਰ 'ਚ ਜਾ ਕੇ ਲਾਲ ਕਿਲੇ ਤੇ ਔਰੰਗਜ਼ੇਬ ਦੇ ਜਲਾਦਾਂ ਕਾਜ਼ੀਆਂ ਨੇ ਉਹਨਾਂ ਨੂੰ ਹਦਾਇਤ ਕੀਤੀ ਕਿ ਧਰਮ ਤਬਦੀਲ ਕਰੋ। ਤੇ ਗੁਰੂ ਸਾਹਿਬ ਨੇ ਮਨਾ ਕਰਤਾ। ਭਾਈ ਸਤੀਦਾਸ ਮਤੀਦਾਸ, ਭਾਈ ਦਿਆਲਾ ਜੀ ਨਾਲ ਸੀਗੇ ਤੇ ਸਾਧ ਸੰਗਤ ਜੀ ਕਹਿੰਦੇ ਚਮਤਕਾਰ ਕਰਕੇ ਦਿਖਾਓ। ਕਹਿੰਦੇ ਇਹ ਨਹੀਂ ਸਾਡੇ ਰੀਤ ਰਿਵਾਜ 'ਚ ਹੈਗਾ। ਸਾਧ ਸੰਗਤ ਜੀ ਫੇਰ ਮੌਤ ਦੀ ਸਜ਼ਾ ਕਾਨੂੰਨੀ ਦਿੱਤੀ ਤਿੰਨਾਂ ਭਾਈਆਂ ਨੂੰ। ਇੱਕ ਨੂੰ ਰੂਹ 'ਚ ਲਪੇਟ ਕੇ ਪਾਣੀ 'ਚ ਉਬਾਲ ਕੇ ਸੀਸ ਚੀਰ ਕੇ ਉਹਨਾਂ ਦੀ ਇੱਕੋ ਮੰਗ ਰਹੀ ਕਿ ਗੁਰੂ ਸਾਹਿਬ ਵੱਲ ਸਾਡਾ ਸਿਰ ਰਹੇ। ਤੇ ਮੁੜ ਕੇ ਉਹ ਸੀਸ ਇਹ ਮੁਗਲ ਹਕੂਮਤ ਨੇ ਤਾਂ ਵੱਢਿਆ ਕਿਉਂਕਿ ਅੱਖ ਨਾਲ ਅੱਖ ਮਿਲਾਉਣ ਦੀ ਜੁਰਤ ਸਾਡੇ ਗੁਰਸਿੱਖੀ ਦੇ ਵਿੱਚ ਗੁਰੂਆਂ ਨੇ, ਉਹ 9ਵੇਂ ਪਾਤਸ਼ਾਹ ਨੇ ਸੀਸ ਗਵਾ ਕੇ ਵੀ ਭਰੀ ਰੱਖੀ। ਤੇ ਸਾਧ ਸੰਗਤ ਜੀ, ਬਾਬਾ ਜੀਵਨ ਸਿੰਘ ਜੀ ਨੇ ਉਹ ਸੀਸ ਲੈ ਕੇ ਜਿੱਥੇ ਲੱਖੀ ਸ਼ਾਹ ਬੰਜਾਰੇ ਸਾਹਿਬ ਨੇ ਆਪਣਾ ਘਰ ਫੂਕ ਕੇ ਆ ਜਿਹੜਾ ਪਾਰਲੀਮੈਂਟ ਬਣਿਆ, ਜਿਹੜੇ ਉੱਥੇ ਧਰਤੀ ਆ ਰਾਇਸੀਨਾ 12 ਖੰਭਾ, ਸਾਰੇ ਉਹ ਲੱਖੀ ਸ਼ਾਹ ਬੰਜਾਰੇ ਦੇ, ਉਹਨਾਂ ਦੇ ਸਾਰੀ ਜਾਇਦਾਦ ਅੱਜ ਅਸੀਂ ਭੁੱਲੀ ਬੈਠੇ ਆ। ਇਹ ਰਾਜ ਨੂੰ ਦੇਈ ਬੈਠੇ ਆ, ਵਾਪਸ ਲੈਣੀ ਹੈ ਕਿਸੇ ਦਿਨ। ਲੱਖੀ ਸ਼ਾਹ ਬੰਜਾਰਾ ਜਿਹੜਾ ਆਪਣਾ ਸਾਰਾ ਕੁਝ ਤਿਆਗ ਕੇ, ਉਹ ਮੈਂ ਤਾਂ ਹੈਰਾਨ ਹੋ ਗਿਆ ਸੁਣ ਕੇ ਕਿ ਭਾਈ ਮਨੀ ਸਿੰਘ ਵੀ ਉਹਨਾਂ ਦੇ ਲੜਕੀ ਮਾਤਾ ਸੀਤੋ ਜੀ ਨੂੰ ਵਿਆਹੇ ਸੀ। ਦੇਖੋ ਕਿਹੋ ਜਿਹੇ ਪਰਿਵਾਰ ਗੁਰੂ ਸਾਹਿਬ ਨਾਲ ਜੁੜੇ। 10,000 ਕਰੋੜ ਦੀ ਜਾਇਦਾਦ ਵਾਲੇ ਉਹਨਾਂ ਨੇ ਵੀ ਗੁਰੂ ਸਾਹਿਬ ਦੇ ਲਾਗੇ ਸਾਰਾ ਕੁਝ ਰੱਖਤਾ। ਸਾਧ ਸੰਗਤ ਜੀ, ਉਹ ਦਸਮ ਪਿਤਾ ਜਿਹਨੂੰ ਅੱਜ ਜਿਸ ਧਰਤੀ ਤੇ ਅਸੀਂ 9ਵੇਂ ਪਿੱਛਾਂ ਨੂੰ ਯਾਦ ਕਰਦੇ ਆਂ, ਆਪਣੇ ਪਿਤਾ ਦਾ ਸੀਸ ਸਵੀਕਾਰ ਕਰਕੇ ਉਹਨਾਂ ਨੇ ਉਹੀ ਧਰਮ ਯੁੱਧ ਆਪਣੇ ਫੇਰ ਤੋਰੇ। ਜਿੱਥੇ ਪਹਾੜੀ ਰਾਜਿਆਂ ਦਾ ਹੰਕਾਰ ਸੀ ਉਹ ਭੰਨਿਆ, ਪਰ ਜਦ ਪਹਾੜੀ ਰਾਜੇ ਨੀਵੇਂ ਹੋ ਕੇ ਆ ਕੇ ਕਹਿੰਦੇ ਗੁਰੂ ਸਾਹਿਬ ਸਾਡੇ ਨਾਲ ਜੰਮੂ ਕਸ਼ਮੀਰ ਦਾ ਸੂਬੇਦਾਰ ਜ਼ਬਰ ਕਰਦਾ ਤੇ ਸਾਡੀ ਰੱਖਿਆ ਕਰੋ, ਨਾਲ ਤੁਰ ਕੇ ਉਹ ਜੰਗਾਂ ਪਹਾੜੀ ਰਾਜਿਆਂ ਦੇ ਪੱਖ 'ਚ ਵੀ ਲੜ ਕੇ ਆਏ। ਆ
ਜਿਵੇਂ ਬਲਾਸਪੁਰੀਆ ਉਹਨਾਂ ਦਾ ਸੀਗਾ ਰਾਜਾ, ਹੋਰ ਸਾਰਿਆਂ ਦੇ ਪੱਖ 'ਚ ਲੜ ਕੇ ਆਏ। ਮੁੜ ਕੇ ਪ੍ਰਭਾਵਿਤ ਉੱਚ ਜਾਤੀ ਦੇ ਰਾਜਪੂਤ ਕਹਿੰਦੇ ਗੁਰੂ ਸਾਹਿਬ ਅਸੀਂ ਤੁਹਾਡੇ ਨਾਲ ਜੁੜਦੇ ਆ, ਤੇ ਗੁਰੂ ਸਾਹਿਬ ਕਹਿੰਦੇ ਜੀ ਆਇਆਂ ਸਦਕੇ ਨੂੰ, ਆਓ ਬੈਠੋ ਸਾਡੇ ਲੰਗਰ 'ਚ ਪ੍ਰਸ਼ਾਦੇ ਛਕੋ। ਕਹਿੰਦੇ ਇਹਨਾਂ ਨਾਲ ਨਾ, ਇਹਨਾਂ ਨਾਲ ਨਹੀਂ, ਅਸੀਂ ਤਾਂ ਉੱਚ ਜਾਤ ਕੇ ਰਾਜੇ ਆ। ਤੇ ਗੁਰੂ ਸਾਹਿਬ ਕਹਿੰਦੇ ਸਤਿ ਸ੍ਰੀ ਅਕਾਲ, ਇਹ ਨਹੀਂ ਨਿਯਮ ਭੰਗ ਕਰਨਾ ਹੈਗਾ। ਉਹੀ ਰਾਜਿਆਂ ਨੇ ਜਾ ਕੇ ਸੂਬੇ ਸਰਹੰਦ ਨਾਲ ਜਾ ਕੇ ਗਿਠਮਿਠ ਕੀਤੀ। ਕੁਰਾਨ ਸ਼ਰੀਫ ਦੇ ਉੱਤੇ ਸੋਹਾਂ ਚੱਕ ਕੇ ਔਰੰਗਜ਼ੇਬ ਤੇ ਉਹਦੇ ਜਰਨੈਲਾਂ ਨੇ ਗੁਰੂ ਸਾਹਿਬ ਨੂੰ ਕਿਹਾ ਆਨੰਦਪੁਰ ਸਾਹਿਬ ਚੋਂ ਨਿਕਲੋ, ਨਾ ਤੁਹਾਡੇ ਪਰਿਵਾਰ ਨੂੰ ਨਾ ਤੁਹਾਡੇ ਫੌਜਾਂ ਨੂੰ ਅਸੀਂ ਕੁਝ ਕਹਿਣਾ ਹੈ। ਤੇ ਉੱਥੋਂ ਜਦ ਨਿਕਲੇ, ਜੋ ਉਹਨਾਂ ਨੇ ਹਮਲੇ ਮਾਰੇ, ਜੋ ਪਰਿਵਾਰ ਵਿਛੋੜਾ ਹੋਇਆ, 2 ਸਾਡੇ ਸਾਹਿਬਜ਼ਾਦੇ ਤੇ ਨਾਲ 5 ਪਿਆਰਿਆਂ ਵਿੱਚੋਂ ਚਮਕੌਰ ਦੀ ਗੜੀ 'ਚ ਸ਼ਹੀਦ ਹੋਏ। 2 ਸਾਡੇ ਸਾਹਿਬਜ਼ਾਦੇ ਫਤਿਹਗੜ੍ਹ ਸਾਹਿਬ 'ਚ, ਮਾਤਾ ਜੀ ਫਤਿਹਗੜ੍ਹ ਸਾਹਿਬ 'ਚ ਗੁਰੂ ਸਾਹਿਬ ਜੰਗਾਂ ਲੜਦੇ ਹੋਏ ਮੁਕਤਸਰੋਂ ਹੋ ਕੇ ਇੱਥੇ ਜਦ ਆ ਕੇ ਉਹਨਾਂ ਨੇ, ਜਿਵੇਂ ਤੁਹਾਨੂੰ ਦੱਸਿਆ ਸਾਡੇ ਹੋਰ ਇਤਿਹਾਸਕਾਰਾਂ ਨੇ, ਉਹਨਾਂ ਨੇ ਆ ਕੇ ਉਰੇ ਆਪਣਾ ਜ਼ਫਰਨਾਮਾ, ਜਿੱਤ ਦਾ ਨਾਮਾ। ਹੁਣ ਭਲਾ ਜਿੱਤ ਕਿਸ ਚੀਜ਼ ਦੀ? ਜਿੱਥੇ ਤੁਹਾਡੀਆਂ ਫੌਜਾਂ ਖਤਮ ਕਰਤੀਆਂ, ਤੁਹਾਡੇ 2 ਸਾਹਿਬਜ਼ਾਦੇ 4 ਸਾਹਿਬਜ਼ਾਦੇ ਮਾਰਤੇ, ਮਾਤਾ ਜੀ ਮਾਰਤੇ, ਖਿੰਡਾਤਾ, ਹਰਾਤਾ, ਉੱਥੇ ਜਿੱਤ ਕਿਸ ਗੱਲ ਦੀ? ਜਿੱਤ ਉਸ ਗੱਲ ਦੀ ਜਿਹੜਾ ਧਰਮ ਯੁੱਧ ਗੁਰੂ ਸਾਹਿਬ ਨੇ ਲੜਿਆ ਸੀ, ਜਿੱਥੇ ਔਰੰਗਜ਼ੇਬ ਆਪਣੇ ਕੁਰਾਨ ਸ਼ਰੀਫ ਤੇ ਜਾ ਕੇ ਸੋਹਾਂ ਚੱਕ ਕੇ ਤੋੜ ਕੇ ਧਰਮ ਨੂੰ ਭੰਗ ਕਰਕੇ ਉਹਨੇ ਜਾ ਕੇ ਹਮਲੇ ਕੀਤੇ। ਉਹਦੇ ਬਰਖਲਾਫ ਗੁਰੂ ਕਦੀ ਆਪਣੇ ਮਿਸ਼ਨ ਤੋਂ ਹਿੱਲਿਆ ਨਹੀਂ। ਇਸ ਕਰਕੇ ਜਿੱਤ ਗੁਰੂ ਸਾਹਿਬ ਦੀ ਸੀ। ਆਪਣੇ ਧਰਮ ਅਧੀਨ ਭਰਪੂਰ ਉਹਨੇ ਆਪਣਾ ਪੂਰਾ ਵਚਨ ਕੀਤਾ ਔਰ ਉਸ ਔਰੰਗਜ਼ੇਬ ਜ਼ਾਲਿਮ ਨੂੰ ਉਹਨਾਂ ਨੇ ਜ਼ਫਰਨਾਮਾ ਲਿਖਣ ਦੀ ਜੁਰਤ ਕੀਤੀ। ਔਰ ਉਸ ਤੋਂ ਬਾਅਦ ਮੁਗਲ ਹਕੂਮਤਾਂ ਨਹੀਂ ਤੁਹਾਨੂੰ ਦਿਖਦੀਆਂ, ਮੁਗਲ ਹਕੂਮਤਾਂ ਨਹੀਂ ਦਿਖਦੀਆਂ। 4 मुए तो क्या हुआ, जीवत हजारों गुरु के सिखो। आप बैठे हो तुसी गुरु गोबिंद सिंह महाराज, आए थोड़ी संगत बड़े सोनिहाल। लो फिर गुरु साहब तुसी सच्चे निकले। साध संगत जी, ये साडी गुरियाई है, ये साडी सोच है। ते जिथे गुरु साहब ने सानू शमशेर चकन दा जफरनामे च जद आता जे आंदा जे उन्होंने हुक्म किया। अज इस स्टेज तो आ देखो थोड़े सामने बलेर साहब बोल के गए हैं, बीबी कुलविंदर कौर मैनू दिखे नहीं। मैं उन्होंने बेनती की सी कि जेड़े पीड़ित परिवार हैं वो सारे लेके आओ, खास करके माझे च बुचड़बाजी हुई है। ये देश दियां करतूतां असी देखियां, असी देखिया किवें जद सानू कहा कि थानू एक उरे आज़ादी दी किरण मिलूगी, सानू इत्थे आके धर्म युद्ध लड़ने पे, सानू इत्थे अपने पानी बचाने पे, पंजाबी बोली वास्ते सानू उरे मोर्चे लाने पे, तां जाके आ पंजाब दा सूबा सूबी सानू हासिल होई है। कोई सानू आज़ादी नहीं मिली। मुड़ के साडे आ देख लो अकाल तख्त साहब दा क्या हाल किया। 1984 च बेकसूर साडे बीबियां बच्चे जिथे संत जरनैल सिंह नूं शहीद किया, उत्थे दर्शन करन गए। बीबियां बच्चे बुजुर्ग पंचम पिता नूं नतमस्तक होण गए सीगे, उन्हां नूं भी गोलियां नाल मार मार के भुन के सुੱਟਤਾ। कई उत्थे जिहड़े उपासक सीगे उन्हां दे हत्थ पिछे बन्ने होए, गोली सिर च मारी हुई, हजारां दी तादाद च गलदियां लाशां ਉਹ ट्रकों ते चक के इस देश ने उत्थे संस्कार कीते हैं। किन्ने हजार उत्थे मारे, कोई इन्हें लेखा जोखा नहीं किया हैगा। जे कला हमला संत जरनैल सिंह दे बरखलाफ सी, फिर साडे पुरातन ग्रंथ क्यों उत्थों चक के लैके गए? साडियां उत्थे तोशेखाना च लुट्टां, सिख रैफरेंस लाइब्रेरी लुट ली, वो चक के लै गए कि तुसी याद नहीं रख सकते, थोड़ी मैमोरोसाइड असी करनी हैगी है। साध संगत जी, फिर जद अगे ਜਿਹੜੇ ਗੁਰੂ ਘਰ ਸੀ ਉਹਨਾਂ ਦੇ ਉੱਤੇ ਰੇਡਾਂ ਪਾਈਆਂ, ਲੱਖ ਤੋਂ ਉੱਤੇ ਸਿੱਖ ਐਨਐਸਏ, ਇਹ ਕਾਨੂੰਨਾ ਕਾਨੂੰਨ ਜਿਹਦੇ ਕਰਕੇ ਜੱਲਿਆਂਵਾਲਾ ਬਾਗ ਬੀਤਿਆ ਸੀਗਾ, ਉਹਦੇ ਅਧੀਨ ਸਿੱਖਾਂ ਨੂੰ ਗ੍ਰਿਫਤਾਰ ਕਰਕੇ ਰਾਜਸਥਾਨ ਦੀਆਂ ਜੇਲ੍ਹਾਂ 'ਚ ਸੁੱਟਿਆ। ਸਾਡੇ ਪਾਣੀ ਚੋਰੀ ਕਰਕੇ ਨਾਨ ਰਿਪੇਰੀਅਨ ਸਟੇਟਸ ਨੂੰ ਉਦੋਂ ਵੀ ਰਾਜਸਥਾਨ, ਹਰਿਆਣਾ, ਦਿੱਲੀ ਨੂੰ ਗਿਆ,
ਹੁਣ ਫੇਰ ਤਿਆਰੀਆਂ ਕਰ ਰਹੇ ਹਾਂ। ਅਮਿਤ ਸ਼ਾਹ ਤੇ ਹੋਰ ਕਹਿੰਦੇ ਆ ਕਿ ਅਸੀਂ ਆ ਪੰਜਾਬ ਦੀਆਂ ਨਦੀਆਂ ਦਾ ਪਾਣੀ ਚੱਕ ਕੇ ਉੱਥੇ ਫੇਰ ਲੈ ਕੇ ਜਾਣਾ ਹੈ। ਕਿਹੜਾ ਕਾਨੂੰਨ, ਕਿਹੜੀ ਸਾਡੇ ਵਾਸਤੇ, ਸਾਡੇ ਰਾਈਟਸ ਵਾਸਤੇ ਇਸ ਦੇਸ਼ ਨੇ ਕੰਮ ਕੀਤਾ ਹੈ। 84 ਦੇ ਅਕਤੂਬਰ ਨਵੰਬਰ ਦੇ ਵਿੱਚ ਹੱਦ ਲਿਆਤੀ। ਜਿੱਥੇ ਆਪਰੇਸ਼ਨ ਸੰਦੂਰ ਹੋਇਆ ਉੱਥੇ 22 ਹਿੰਦੂਆਂ ਦੀ ਮੌਤ ਤੇ ਜਹਾਜ਼ ਉੱਤੇ ਚੜਾਤੇ, ਮਿਸਾਈਲ ਸੁੱਟਤੇ ਪਾਕਿਸਤਾਨ ਤੇ, ਪੰਜਾਬ ਨੂੰ ਮੰਦਾਰੇ ਦੰਗ ਬਣਾਤਾ ਹੈਗਾ। ਤੇ ਸਾਧ ਸੰਗਤ ਜੀ ਇੱਥੇ ਪਰਮਾਣੂ ਸ਼ਸਤਰ ਦਾ ਉਰੇ ਕਦੀ ਵੀ ਬੰਬ ਡਿੱਗ ਸਕਦਾ ਸੀਗਾ, ਪਰਵਾਹ ਨਹੀਂ ਕੀਤੀ, ਕਿਉਂਕਿ ਇੱਥੇ ਤਾਂ ਗੁਰੂ ਕੇ ਸਿੱਖ ਵੱਸਦੇ ਆ। ਇਹ ਹਿੰਦੁਸਤਾਨ ਦਾ ਹਿੱਸਾ ਹੀ ਨਹੀਂ ਮੰਨਦੇ ਸਾਨੂੰ। ਸਾਧ ਸੰਗਤ ਜੀ ਜਿੱਥੇ ਇਹੋ ਜੀ ਕਾਨੂੰਨੀ ਹਰਕਤ ਕਰਨੀ ਸੀ, ਉਹ 5 ਦਿਨ ਜਾਂ ਦਿੱਲੀ 'ਚ ਉਹਨਾਂ ਨੇ ਉਬਾਲਾ ਮਾਰ ਕੇ ਸਿੱਖਾਂ ਦੇ ਗਲਾਂ 'ਚ ਟਾਇਰ ਪਿਆ। ਭਾਟੀਆ ਸਾਹਿਬ ਤੁਹਾਨੂੰ ਦੱਸ ਕੇ ਗਏ ਆ, ਉਦੋਂ ਆਰਮੀ, ਨੇਵੀ, 에ਅਰਫੋਰਸ, BSF, ITBP, CRPF ਆਪਣੇ ਘਰਾਂ ਦੇ ਬੈਰਕਾਂ ਦੇ ਵਿੱਚ ਬੈਠ ਕੇ ਘਗਰੀਆਂ ਪਾ ਕੇ ਨਾਚ ਕਰ ਰਹੀਆਂ ਸੀ ਤੇ ਰਾਜੀਵ ਗਾਂਧੀ ਡਮਰੂ ਉੱਥੇ ਵਜਾਉਂਦਾ ਸੀਗਾ। ਅਮਿਤਾਭ ਬੱਚਨ ਕਹਿੰਦਾ ਸੀ ਖੂਨ ਕਾ ਬਦਲਾ ਖੂਨ। ਉਹਨਾਂ ਉੱਤੇ ਕੋਈ ਕੇਸ ਆਇਆ? ਉਹਨਾਂ ਦੇ ਉੱਤੇ ਕੋਈ ਕਾਰਵਾਈ ਕੀਤੀ? ਅੱਜ ਤੱਕ ਉੱਥੇ ਇਸ ਦੇਸ਼ ਨੇ ਇਨਸਾਫ ਨਹੀਂ ਦਿੱਤਾ ਹੈਗਾ ਸਾਨੂੰ। ਸਾਧ ਸੰਗਤ ਜੀ ਜਿਹੜਾ ਦੌਰ ਪੰਜਾਬ ਦੇ ਵਿੱਚ ਛੱਡਿਆ, ਜਿਹਦੇ ਵਿੱਚ ਸੈਂਟਰ ਨੇ ਰਿਬੇਰੋ ਨੂੰ ਕੱਢ ਕੇ KPS ਗਿੱਲ ਹੋਰੇ ਬੁੱਚੜ ਸਾਰੇ ਕਾਨੂੰਨਾਂ ਦੀਆਂ ਧੱਜੀਆਂ ਉਡਾ ਕੇ ਉਹ ਕਾਨੂੰਨ ਵੀ ਲਾਗੂ ਕਰਤੇ। ਆਰਮਡ ਫੋਰਸਿਸ ਸਪੈਸ਼ਲ ਪ੍ਰੋਟੈਕਸ਼ਨ ਐਕਟ ਫॉर ਪੰਜਾਬ, ਡਿਸਟਰਬਡ ਏਰੀਆ ਐਕਟ ਇੱਥੇ ਲਾਤਾ, ਟਾਡਾ ਲਾਤਾ। ਸਾਧ ਸੰਗਤ ਜੀ ਜੇ ਮੈਂ ਤੁਹਾਨੂੰ ਗੱਲ ਦੱਸਾਂ, ਹਰਪਾਲ ਸਿੰਘ ਬਲੇਰ ਤੁਹਾਨੂੰ ਦੱਸ ਕੇ ਗਿਆ, ਮੁੰਡਾ ਚੱਕਿਆ ਕਿਉਂ? ਦਸਤਾਰ ਬੰਨੀ ਹੋਈ, ਦਾੜਾ ਪ੍ਰਕਾਸ਼ ਹੈਗਾ, ਉਹਨੂੰ ਜਾ ਕੇ ਥਾਣੇ ਲੈ ਕੇ ਟੌਰਚਰ ਕਰਤਾ। ਮਾਈਆਂ ਬਜ਼ੁਰਗ ਜਾਇਦਾਦਾਂ ਗਹਿਣੇ ਵੇਚ ਕੇ SHA ਕੋਲੇ ਗਈ ਕਿ ਜਾ ਕੇ ਸਾਡੇ ਬੱਚੇ ਨੂੰ ਛੱਡ ਦੋ। ਉਹ ਪੈਸੇ ਵੀ ਖਾ ਗਿਆ, ਮੁੜ ਕੇ ਕਹਿੰਦਾ ਮੈਂ ਆਪਣੇ ਅਫਸਰਾਂ ਨੂੰ ਪੁੱਛ ਕੇ ਹੀ ਦੱਸ ਸਕਦਾ ਹੈਗਾ। ਸਾਧ ਸੰਗਤ ਜੀ ਕੋਟੇ ਬੰਨੇ ਹਫਤੇ ਦੇ ਹਫਤੇ ਕਿ ਤੁਸੀਂ ਇੰਨੇ ਮਾਰਨੇ ਹੀ ਮਾਰਨੇ ਆ। ਉਹ ਨੌਜਵਾਨ ਦਾ ਕੋਈ ਦੋਸ਼ ਵੀ ਨਹੀਂ, ਉਹਨੂੰ ਚੱਕ ਕੇ ਕਿਤੇ ਐਨਕਾਊਂਟਰ 'ਚ ਦਿਖਾਤਾ, ਮੁੜ ਕੇ ਸੀਨਾ ਪਾੜ ਕੇ ਆਂਦਰਾਂ ਕੱਢ ਕੇ ਜਾਂ ਤਾਂ ਨਦੀਆਂ 'ਚ ਸੁੱਟਦਾ, ਕੋਈ ਵੇਰਵਾ ਨਹੀਂ, ਜਾਂ ਫਿਰ ਸ਼ਮਸ਼ਾਨ ਘਾਟਾਂ 'ਚ ਅਣਪਛਾਤੀ ਲਾਸ਼ ਦਿਖਾਤੀ। ਤੇ ਜਿਹੜੇ SHO ਤੇ ਸਿਪਾਹੀ ਸੀ ਉਹਨਾਂ ਨੇ ਇਨਾਮ ਲੈ ਲੇ ਕਿ ਤੁਸੀਂ ਬੰਦਾ ਟੈਰਰਿਸਟ ਮਾਰਤਾ ਹੈਗਾ, ਉਹਨਾਂ ਨੂੰ ਤਰੱਕੀਆਂ ਦੇਤੀਆਂ। ਸਾਧ ਸੰਗਤ ਜੀ ਸਾਡੇ ਖੂਨ ਤੇ ਇਹ ਦੇਸ਼ ਦੇ ਸਿਪਾਹੀ ਵੀ ਪਲ ਗਏ ਹੈਗੇ ਆ। ਉਹਨਾਂ ਨੇ ਸਾਡਾ ਸ਼ਿਕਾਰ ਖੇਡਿਆ, ਸਾਡੇ ਮਾਸ ਦੀਆਂ ਤਰੱਕੀਆਂ ਅੱਜ ਉਹਨਾਂ ਦੇ ਬੱਚੇ ਵਧੀਆ ਵਧੀਆ ਸਕੂਲਾਂ 'ਚ ਪੜ੍ਹਦੇ ਹੈਗੇ ਆ, ਕਿਉਂਕਿ ਤੁਹਾਡਾ ਸ਼ਿਕਾਰ ਕੀਤਾ, ਉਹ ਜੰਗਲੀ ਜਾਨਵਰ ਤੁਹਾਨੂੰ ਬਣਾਤਾ। ਸਾਧ ਸੰਗਤ ਜੀ ਇਹ ਹਾਲਾਤ ਦੇ ਵਿੱਚ ਆ ਦੇਖੋ, ਆ ਇੱਕ insaf.org, ਆ ਜਿਹੜੇ ਕਾਗਜ਼ ਤੁਸੀਂ ਸਾਹਮਣੇ ਪਏ ਦੇਖਦੇ ਹੋ, ਇਹਦੇ ਵਿੱਚ 6000 ਤੋਂ ਉੱਤੇ ਜਿਹੜੇ ਕਤਲ ਹੋਏ ਆ। ਅਸੀਂ ਬੜਾ ਯਤਨ ਕੀਤਾ ਕਿ ਅਸੀਂ ਉਹਨਾਂ ਦਾ ਡਾਕੂਮੈਂਟੇਸ਼ਨ ਕਰ ਲਈਏ, ਆ ਤਿਆਰ ਕੀਤਾ ਹੈਗਾ। ਉਹ ਇੱਕੋ ਇੱਕ ਵੈਬਸਾਈਟ insaf.org ਤੋਂ ਅਸੀਂ ਸਾਰਾ ਡੇਟਾ ਲਿੱਤਾ ਹੈ, ਇਹ ਰਾਸ਼ਟਰਪਤੀ ਨੂੰ ਭੇਜਣਾ ਹੈਗਾ। ਆ ਜਿਹੜੀ 1984 ਦੇ ਵਿੱਚ ਕਤਲੇਆਮ ਹੋਇਆ, ਆ ਮਨਜੀਤ H ਸਿੰਘ ਨੇ ਡਾਕੂਮੈਂਟੇਸ਼ਨ ਕੀਤੀ ਆ ਕੱਲੇ ਕੱਲੇ ਕੇਸ ਦੀ, UP 'ਚ, ਬਿਹਾਰ 'ਚ, ਹਿਮਾਚਲ 'ਚ, ਹਰਿਆਣੇ 'ਚ, ਉਹਦਾ ਅਸੀਂ ਇੱਕ ਵੇਰਵਾ ਨਾਲ ਦਵਾਂਗੇ। ਤੇ ਸਾਧ ਸੰਗਤ ਜੀ ਆ ਜਿਹੜੇ ਸਾਡੇ ਸਤਿਕਾਰਯੋਗ ਫੂਲਕਾ ਸਾਹਿਬ, ਉਹਨਾਂ ਨੇ ਲਿਖਿਆ, ਇਹ ਵੀ ਰਾਸ਼ਟਰਪਤੀ ਨੂੰ ਭੇਜਦੇ ਆ। ਤੇ ਨਾਲ ਉੱਤੇ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜ਼ਫਰਨਾਮਾ ਉਹਦੇ ਉੱਤੇ ਭੇਜਾਂਗੇ। ਸਿੱਖ ਲੋ, ਉਹ ਸਿੱਖ ਲੋ ਭਾਰਤ। ਜਦ ਦਸਮ ਪਿਤਾ ਨੇ ਜ਼ਫਰਨਾਮਾ ਤੁਹਾਨੂੰ ਭੇਜਿਆ ਸੀ, ਮੁਗਲ ਹਕੂਮਤ ਨਹੀਂ ਰਹੀ, ਸਿੱਖ ਤਾਂ ਅੱਜ ਵੀ ਬੈਠੇ ਆ। ਸੋ ਸਾਧ ਸੰਗਤ ਜੀ ਇਹਦੀ ਗੱਲ ਦੀ ਪ੍ਰਵਾਨਗੀ ਆਪ ਜੀ ਸੰਗਤਾਂ ਤੋਂ ਲੈਣੀ ਹੈ, ਪ੍ਰਧਾਨ ਸਾਹਿਬ ਤੋਂ ਸਾਈਨ ਕਰਾ ਕੇ ਆ ਜਿਹੜਾ ਇੱਕ ਜੋ ਬੀਤੀਆਂ ਜਿਹੜੀਆਂ ਗੱਲਾਂ ਕੀਤੀਆਂ ਉਹ ਮੈਮੋਰੈਂਡਮ ਅਸੀਂ ਇਹ ਸੰਗਤ ਵੱਲੋਂ ਦੇਣਾ ਹੈ। ਔਰ ਦੂਜਾ ਉਹੀ ਚੀਜ਼ਾਂ ਅਸੀਂ ਯੂਨਾਈਟਿਡ ਨੇਸ਼ਨ ਦੇ ਹਿਊਮਨ ਰਾਈਟਸ UN ਸਪੈਸ਼ਲ ਰੈਪੋਰਟਰ ਤੇ UN ਹਿਊਮਨ ਰਾਈਟਸ ਕਾਉਂਸਲ ਨੂੰ ਇੱਕ ਆ ਅਸੀਂ ਭੇਜਣਾ ਹੈਗਾ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਅਸੀਂ ਇਹਦੇ ਤੇ ਸੰਗਤ ਗੁਰਦੁਆਰਾ ਲੋਹਗੜ੍ਹ ਸਾਹਿਬ, ਜ਼ਫਰਨਾਮਾ ਸਥਾਨ, ਉੱਥੇ ਦੀਨੇ ਦਾ ਇਹਦੇ ਉੱਤੇ ਵੇਰਵਾ ਪਾ ਕੇ ਭੇਜ ਰਹੇ ਆ। ਤੇ ਜੇ ਤੁਸੀਂ ਜਿਹੜੀਆਂ ਗੱਲਾਂ ਮੈਂ ਕਹੀਆਂ ਉਹਦੇ ਨਾਲ ਸਹਿਮਤੀ ਪ੍ਰਗਟਾਉਂਦੇ ਹੋ, ਤੁਹਾਡੇ ਨਾਂ ਤੇ ਆ ਡਾਕੂਮੈਂਟੇਸ਼ਨ ਭੇਜ ਦੇਣਾ। ਇੱਕ ਸਾਡੀ ਜਿਹੜੀ ਨਾਲ ਦੀ ਸੰਸਥਾ ਹੈਗੀ ਆ ਦਲ ਖਾਲਸਾ, ਉਹਨਾਂ ਦੇ ਮੁਖੀ ਨੇ ਗੁਰੂ ਸਾਹਿਬ ਦੇ ਵਾਸਤੇ ਬੇਨਤੀ ਯੂਨਾਈਟਿਡ ਨੇਸ਼ਨ ਨੂੰ ਭੇਜਣੀ ਹੈ। ਉਹਦੀ
ਉਹ ਪ੍ਰਵਾਨਗੀ ਜ਼ਰੂਰ ਲੈਣਗੇ ਤੇ ਮੈਂ ਵੀ ਉਹਨਾਂ ਵੱਲੋਂ ਜੇ ਹਜੇ ਸੁਣਨਾ ਹੈ ਤੁਸੀਂ ਉਹਦੀ ਪ੍ਰਵਾਨਗੀ ਵੀ ਲੈਣਾ ਹੈ। ਸੋ ਆ ਜਿਹੜੇ ਅਸੀਂ ਰਾਸ਼ਟਰਪਤੀ ਤੇ ਯੂਨਾਈਟਿਡ ਨੇਸ਼ਨ ਨੂੰ ਭੇਜਣਾ ਹੈ, ਇਹਦੀ ਪ੍ਰਵਾਨਗੀ ਲੈਣੀ ਹੈ। ਮੈਂ ਜਕਾਰਾ ਛੱਡੂੰਗਾ ਜੇ ਤੁਸੀਂ ਸਹਿਮਤ ਹੋ, ਦੋਨੋਂ ਹੱਥ ਖੜੇ ਕਰਕੇ ਆਪ ਜੀ ਪ੍ਰਵਾਨਗੀ ਦੇਣਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਜੀ ਸਰਦਾਰ ਇਮਾਨ ਸਿੰਘ ਜੀ ਨੇ ਤੁਹਾਨੂੰ ਬੜੇ ਹੀ ਦਰਦ ਭਰੇ ਬੋਲਾਂ ਦੇ ਵਿੱਚ ਆਪਣੇ ਅੰਦਰਲਾ ਦਰਦ ਤੁਹਾਡੇ ਨਾਲ ਸਾਂਝਾ ਕੀਤਾ ਹੈ। ਇਹ ਕੌਮ ਦਾ ਦਰਦ ਹੈ ਜੋ ਸਾਡੇ ਸਾਰਿਆਂ ਦੇ ਮਨਾਂ ਵਿੱਚ ਹੋਣਾ ਚਾਹੀਦਾ ਹੈ। ਸਾਨੂੰ ਸਾਰਿਆਂ ਨੂੰ ਇਹ ਹਮੇਸ਼ਾ ਹੀ ਦਰਦ ਬਹੁਤ ਤੰਗ ਕਰਦਾ ਹੈ। ਸੋ ਮੈਂ ਬੇਨਤੀ ਕਰੂੰਗਾ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਵੀ ਸਾਡੇ ਕੋਲੇ ਦੋ ਬੁਲਾਰੇ ਨੇ, ਭਾਈ ਜਸਵੀਰ ਸਿੰਘ ਜੀ ਰੋਡੇ ਤੇ ਸਰਦਾਰ ਮਾਨ ਸਾਹਿਬ। ਸਾਰੀਆਂ ਸੰਗਤਾਂ ਜਿਨ੍ਹਾਂ ਨੇ ਲੰਗਰ ਪਾਣੀ ਛਕ ਰਹੀਆਂ ਨੇ ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਭਾਈ ਬੈਠਣ ਦੀ ਕਿਰਪਾਲਤਾ ਕਰੋ। ਹੁਣ ਮੈਂ ਬੇਨਤੀ ਕਰੂੰਗਾ ਭਾਈ ਜਸਵੀਰ ਸਿੰਘ ਜੀ ਰੋਡੇ, ਜਥੇਦਾਰ ਅਕਾਲ ਤਖਤ ਸਾਹਿਬ, ਉਹਨਾਂ ਨੂੰ ਬੇਨਤੀ ਕਰਦਾ ਹੈ ਕਿ ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਸਤਿ ਸ੍ਰੀ ਅਕਾਲ। ਸਤਿਗੁਰੂ ਗਰੀਬ ਨਵਾਜ, ਪਤਿਤ ਪਾਵਨ ਭਗਤ ਵਛਲ, ਚਵਰ ਛਤਰ ਤਖਤ ਦੇ ਮਾਲਕ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਗੁਰਦੁਆਰਾ ਜਫਰਨਾਮਾ ਸਾਹਿਬ ਜੁੜੀ ਹੋਈ ਗੁਰੂ ਸਾਧ ਸੰਗਤ ਜੀ, ਸਰਦਾਰ ਸਿਮਰਜੀਤ ਸਿੰਘ ਮਾਨ ਦੇ ਸੱਦੇ ਤੇ ਬਹੁਤ ਵੱਡੀ ਗਿਣਤੀ 'ਚ ਪੰਜਾਬ ਦੇ ਕੋਨੇ-ਕੋਨੇ ਤੋਂ ਪਹੁੰਚੇ ਹੋਏ ਗੁਰੂ ਖਾਲਸਾ ਜੀ, ਸਾਰੀ ਸੰਗਤ ਨੇ ਫਤਿਹ ਗੱਜ ਕੇ ਬੁਲਾਉਣੀ ਆ, ਕਿਉਂਕਿ ਜਫਰਨਾਮਾ ਦਾ ਅਰਥ ਫਤਿਹ ਦੀ ਚਿੱਠੀ ਆ। ਫਤਿਹ ਨਹੀਂ ਢਿੱਲੀ ਬੁਲਾਉਣੀ, ਸਾਰੇ ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਹਿੰਦੂ ਕੌਮ ਦੇ ਉੱਪਰ ਬਹੁਤ ਵੱਡਾ ਪਰਉਪਕਾਰ ਤੇ ਦੁਨੀਆ ਤੋਂ ਸਭ ਤੋਂ ਵੱਡੀ ਕੁਰਬਾਨੀ, ਕਿਤੇ ਨਹੀਂ ਐਸੀ ਮਿਸਾਲ ਮਿਲਦੀ। ਦੁਨੀਆ 'ਚ ਬਹੁਤ ਪੀਰ ਪੈਗੰਬਰ ਅਵਤਾਰ ਯੋਧੇ ਜਰਨੈਲ ਹੋਏ ਨੇ, ਪਰ ਉਹਨਾਂ ਨੇ ਆਪਣੇ ਧਰਮ ਲਈ, ਆਪਣੀ ਕੌਮ ਲਈ, ਦੇਸ਼ ਲਈ ਕੁਰਬਾਨੀ ਕੀਤੀ ਹੋਵੇਗੀ, ਪਰ ਦੂਸਰੇ ਧਰਮ ਲਈ ਕੁਰਬਾਨੀ ਕਰਨ ਵਾਲੇ ਕੇਵਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਹੈ, ਜਿਸ ਨੂੰ ਅੰਕਿਤ ਕੀਤਾ ਦਸਮ ਪਾਤਸ਼ਾਹ ਜੀ ਨੇ। ਠੀਕਰ ਫੋਰ ਦਲੀਸ ਸਿਰ ਪ੍ਰਭੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਣ। ਕੋਈ ਹੋਰ ਨਹੀਂ ਕਰ ਸਕਿਆ। ਜਦੋਂ ਹਿੰਦੁਸਤਾਨ ਵਿੱਚ ਹਿੰਦੂ ਮਜਲੂਮ ਸੀ, ਡਰਿਆ ਹੋਇਆ ਸੀ, ਘਬਰਾਇਆ ਹੋਇਆ ਸੀ, ਜਿਹਦਾ ਤਿਲਕ ਤੇ ਜੰਜੂ ਲਾਇਆ ਜਾ ਰਿਹਾ ਸੀ, ਉਸ ਸਮੇਂ ਪੰਡਤ ਕਿਰਪਾ ਰਾਮ ਦੀ ਅਗਵਾਈ 'ਚ ਬਹੁਤ ਸਾਰੇ ਮੰਦਰਾਂ ਦੇ ਪੁਜਾਰੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਕੋਲ ਆਏ, ਆ ਕੇ ਫਰਿਆਦ ਕੀਤੀ, ਮਹਾਰਾਜ ਸਾਡਾ ਧਰਮ ਬਚਾਓ। ਮੈਂ ਸੰਖੇਪ ਵਿੱਚ ਬੇਨਤੀ ਕਰਨੀ ਕਿਉਂਕਿ ਸਮਾਂ ਕਾਫੀ ਹੋ ਗਿਆ, ਦਾਸ ਦੀ ਸਿਹਤ ਨਹੀਂ ਠੀਕ ਸੀ, ਮੈਂ ਲੇਟ ਵੀ ਆਇਆ, ਖਿਮਾ ਚਾਹੁੰਦਾ। ਮੈਂ ਸਿਰਫ ਮਾਨ ਸਾਹਿਬ ਨਾਲ ਮੈਂ ਵਾਅਦਾ ਕੀਤਾ ਸੀ ਮੈਂ ਆਊਂਗਾ, ਇਸ ਕਰਕੇ ਮੈਂ ਮਜਬੂਰੀ ਵਸ ਵੀ ਆਇਆ। ਪਰ ਸਾਧ ਸੰਗਤ, ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਤੁਹਾਡਾ ਧਰਮ ਬਚ ਸਕਦਾ ਹੈ, ਕਿਸੇ ਧਰਮੀ ਧਰਮਾਤਮਾ ਦਾ ਸੀਸ ਲੱਗੇਗਾ, ਫਿਰ ਸੀਸ ਤੁਹਾਡਾ ਧਰਮ ਬਚਣਾ ਹੈ। ਸਭ ਨੀਵੀਆਂ ਪੈ ਗਈਆਂ ਵੀ ਹੁਣ ਸੀਸ ਕੌਣ ਲਏਗਾ। 9 ਸਾਲ ਦੀ ਉਮਰ ਵਿੱਚ ਦਸਮ ਪਾਤਸ਼ਾਹ ਜੀ ਨੇ ਇਹ ਭਰਮ ਤੋੜਿਆ ਕਿ ਮਹਾਰਾਜ ਤੁਸੀਂ ਕਿਰਪਾ ਕਰੋ, ਤੁਹਾਡੇ ਤੋਂ ਵੱਡਾ ਧਰਮਾਤਮਾ ਕੌਣ ਹੋ ਸਕਦਾ ਹੈ, ਤੁਸੀਂ ਇਹਨਾਂ ਦਾ ਧਰਮ ਬਚਾਓ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਭਰੋਸਾ ਦਿੱਤਾ, ਜਾਓ ਔਰੰਗਜ਼ੇਬ ਨੂੰ ਕਹਿ ਦਿਓ ਜੇ ਗੁਰੂ ਤੇਗ ਬਹਾਦਰ ਸਾਹਿਬ ਇਸਲਾਮ ਧਰਮ ਨੂੰ ਮੰਨ ਲੈਣ
ਤਾਂ ਹਿੰਦੁਸਤਾਨ ਦਾ ਹਿੰਦੂ ਸਾਰਾ ਹੀ ਮੁਸਲਮਾਨ ਬਣ ਜਾਏਗਾ। ਔਰੰਗਜ਼ੇਬ ਕੋਲੇ ਗੱਲ ਪਹੁੰਚੀ, ਬੜਾ ਪ੍ਰਸੰਨ ਹੋਇਆ ਵੀ ਇਹ ਕੰਮ ਸੌਖਾ ਹੈ ਮੇਰੇ ਲਈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਿੱਲੀ ਬੁਲਾਇਆ, ਹਰ ਤਰ੍ਹਾਂ ਦਾ ਹੀਲਾ ਵਰਤਿਆ, ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਧਰਮ ਤਬਦੀਲਤਾ ਕੀ ਕਰਨਾ ਸੀ। ਉਹਨਾਂ ਨੂੰ ਸਮਝਾਇਆ ਕਿ ਤੁਸੀਂ ਇਸਲਾਮ ਮਤ ਨੂੰ ਵੀ ਨਹੀਂ ਸਮਝਦੇ, ਜਿਹੜੇ ਤੁਹਾਡੇ ਕਾਜੀ ਮਲਾਣੇ ਨੇ, ਔਰੰਗਜ਼ੇਬ ਦੇ ਅਹਿਲਕਾਰ ਨੇ, ਉਹਨਾਂ ਨੂੰ ਪਤਾ ਹੀ ਨਹੀਂ ਕਿ ਇਸਲਾਮ ਕੀ ਹੈ। ਧੰਨ ਗੁਰੂ ਅਰਜਨ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ, ਮੁਸਲਮਾਨ ਮੋਮ ਦਿਲ ਹੋਵੈ, ਅੰਤਰ ਕੀ ਮਲ ਦਿਲ ਤੇ ਧੋਵੈ, ਦੁਨੀਆ ਰੰਗ ਨਾ ਆਵੈ ਨੇੜੇ, ਜਿਉਂ ਕੁਸਮ ਪਾਟ ਕਿਉ ਪਾਕ ਹਰਾ। ਮੁਸਲਮਾਨ ਕਸਾਈ ਨਹੀਂ ਹੁੰਦਾ, ਮੁਸਲਮਾਨ ਇਨਸਾਨੀਅਤ ਦੇ ਨੇੜੇ ਵੀ ਹੁੰਦੇ ਨੇ। ਤੁਸੀਂ ਕਿਹੜੇ ਪਾਸੇ ਤੁਰ ਪਏ? ਮਹਾਰਾਜ ਦੀਆਂ ਖਰੀਆਂ ਗੱਲਾਂ ਸੁਣ ਕੇ ਹੋਰ ਗੁੱਸੇ 'ਚ ਆ ਗਏ, ਸਤਿਗੁਰੂ ਨੂੰ ਪਿੰਜਰੇ ਵਿੱਚ ਬੰਦ ਕਰ ਦਿੱਤਾ। 3 ਗੁਰੂ ਕੇ ਸਿੱਖ ਭਾਈ ਮਾਨ ਸਿੰਘ ਨੇ, ਜਿਨ੍ਹਾਂ ਦਾ ਜ਼ਿਕਰ ਕੀਤਾ ਹੈ, ਭਾਈ ਮਤੀ ਦਾਸ ਤੇ ਭਾਈ ਸਤੀ ਦਾਸ, ਇਹ ਦੋਨੇ ਸਕੇ ਭਰਾ ਸੀ। ਭਾਈ ਮਤੀ ਦਾਸ ਨੂੰ ਆਰੇ ਨਾਲ ਵੱਢਿਆ ਗਿਆ, ਭਾਈ ਸਤੀ ਰਾਮ ਨੂੰ ਰੂਹ ਲਪੇਟ ਕੇ ਸਾੜਿਆ ਗਿਆ, ਭਾਈ ਦਿਆਲੇ ਨੂੰ ਦੇਗ ਵਿੱਚ ਦਬਾਲਿਆ ਗਿਆ, ਪਰ ਧੰਨ ਗੁਰੂ ਕੇ ਸਿੱਖ ਸੀ ਤੱਕ ਨਹੀਂ ਕੀਤੀ, ਬਾਣੀ ਦੇ ਨਾਲ ਜੁੜੇ ਰਹੇ। ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ। ਇਹ ਤਾਂ ਧਰਮ ਬਚਿਆ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨਾ ਬੜੋ ਕੋਲੂ ਮੈਂ ਸਾਕਾ। ਧਰਮ ਐਵੇਂ ਨਹੀਂ ਬਚਿਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਭਾਈ ਜੈਤਾ ਜੀ ਬਹੁਤ ਔਖੇ ਰਸਤਿਆਂ ਤੋਂ ਅਨੰਦਪੁਰ ਸਾਹਿਬ ਪਹੁੰਚੇ। ਸਤਿਗੁਰੂ ਪੁੱਛਦੇ ਨੇ ਕਲਗੀਧਰ ਮਹਾਰਾਜ ਜੈਤਿਆ, ਦਿੱਲੀ ਦੇ ਹਾਲਾਤ ਕਿਹੋ ਜਿਹੇ ਨੇ? ਮਹਾਰਾਜ ਬੜੇ ਭਿਆਨਕ ਹਾਲਾਤ ਨੇ, ਕੋਈ ਚੂੰ ਨਹੀਂ ਕਰਦਾ, ਜ਼ੁਲਮ ਦਾ ਐਡਾ ਰਾਜ ਹੈ। ਭਾਈ ਜੈਤਿਆ ਸਿੱਖ ਵੀ ਹੈਗੇ ਸੀ ਉੱਥੇ, ਕਹਿੰਦਾ ਮਹਾਰਾਜ ਬੜੇ ਸਿੱਖ ਹੋਣਗੇ ਉੱਥੇ, ਪਰ ਕੋਈ ਨਜ਼ਰ ਨਹੀਂ ਆਇਆ, ਸਭ ਡਰੇ ਹੋਏ ਸੀ। ਕਹਿੰਦੇ ਭਾਈ ਜੈਤਿਆ ਹੁਣ ਇਹੋ ਜਿਹਾ ਖਾਲਸਾ ਪੈਦਾ ਕਰ ਦਿਆਂਗੇ, ਡਰੇਗਾ ਨਹੀਂ, ਡਟੇਗਾ, ਜ਼ੁਲਮ ਦੇ ਸਾਹਮਣੇ ਡਟ ਜਾਏਗਾ। ਸਤਿਗੁਰੂ ਪਾਤਸ਼ਾਹ ਜੀ ਨੇ ਬਹੁਤ ਜਲਦੀ, ਹਲੇ ਕਿੰਨੀ ਕੁ ਉਮਰ ਸੀ ਮਹਾਰਾਜ ਦੀ? 9 ਸਾਲ ਦੀ ਉਮਰ ਸੀ ਹਲੇ, ਪਰ ਸਾਰ ਤਿਆਰੀਆਂ ਕੀਤੀਆਂ, ਜੰਗੀ ਸਾਜੋ ਸਮਾਨ ਖਰੀਦਿਆ ਮਹਾਰਾਜ ਨੇ, ਹਾਥੀ ਘੋੜੇ ਖਰੀਦੇ, ਪੰਜਾਬ ਦੀਆਂ ਜਵਾਨੀਆਂ ਨੂੰ ਸੱਦਾ ਦਿੱਤਾ। ਸਤਿਗੁਰੂ ਜੀ ਨੇ ਕਿਲੇ ਉਸਾਰੇ, ਰਣਜੀਤ ਨਗਾਰੇ ਵਜਾਏ, ਧਮਸਿਆਂ ਤੇ ਚੋਟਾਂ ਲੱਗੀਆਂ, ਜਵਾਨੀਆਂ ਦੇ ਡੌਲੇ ਫਰਕੇ। ਮਹਾਰਾਜ ਨੇ 14 ਯੁੱਧ ਲੜੇ, 14 ਯੁੱਧ। 14 ਯੁੱਧਾਂ ਦੇ ਵਿੱਚ 4 ਹੀ ਸਾਹਿਬਜ਼ਾਦੇ, 5 ਭੂਆ ਦੇ ਪੁੱਤਰ, ਮਾਮੇ ਦੇ ਪੁੱਤਰ, ਸਭ ਸ਼ਹੀਦ ਹੋ ਗਏ। ਪਰ ਮਹਾਰਾਜ ਸੱਚੇ ਪਾਤਸ਼ਾਹ ਨੇ ਜ਼ੁਲਮ ਰਾਜ ਦੀਆਂ ਜੜ੍ਹਾਂ ਖਾਰੇ ਸਮੁੰਦਰ 'ਚ ਪਾਤੀਆਂ, ਜੜ੍ਹਾਂ ਪੁੱਟਤੀਆਂ ਔਰੰਗਜ਼ੇਬ ਦੀਆਂ। ਫਿਰ ਸਤਿਗੁਰੂ ਪਾਤਸ਼ਾਹ ਜੀ ਨੇ ਦੇਖੋ ਇਨਸਾਨੀਅਤ ਕਿੱਥੇ ਖੜੀ ਆ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਪਾਸੇ ਨੂੰ ਆ ਰਹੇ ਨੇ, ਜਿੱਥੇ ਤੁਸੀਂ ਸਾਰੀਆਂ ਸੰਗਤਾਂ ਸਜੇ ਹੋ, ਇੱਥੇ ਆ ਕੇ ਕੁਝ ਪੰਚਾਇਤਾਂ ਮਿਲੀਆਂ ਸੀ, ਕੋਈ ਪੱਟੀ ਦੀਆਂ, ਕੁਝ ਲਾਹੌਰ ਦੀਆਂ, ਕੁਝ ਅੰਮ੍ਰਿਤਸਰ ਦੀਆਂ, ਕਿ ਮਹਾਰਾਜ ਅਸੀਂ ਔਰੰਗਜ਼ੇਬ ਨਾਲ ਸਾਂਝ ਗਾਂਝ ਰੱਖਦੇ ਹਾਂ, ਤੁਸੀਂ ਕਿਰਪਾ ਕਰੋ ਤੁਹਾਡੀ ਸੁਲ੍ਹਾ ਕਰਾ ਦਿੰਦੇ ਆ। ਮਹਾਰਾਜ ਕਹਿੰਦੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਕੀਤੇ, ਸੁਲ੍ਹਾ ਕਿਉਂ ਨਾ ਕਰਾਈ ਤੁਸੀਂ? ਜਦੋਂ ਛੋਟੇ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਖੜੇ ਸੀ, ਉਦੋਂ ਸੁਲ੍ਹਾ ਨਾ ਕਰਾਈ? ਜੰਗ ਯੁੱਧ ਦੇ ਵਿੱਚ ਕਹਿੰਦੇ ਇਸ ਤਾਂ ਕਾਇਰਤਾ ਦੀਆਂ ਗੱਲਾਂ ਕਰਦੀਆਂ ਸੋਭਦੀਆਂ ਨਹੀਂ, ਤੁਸੀਂ ਮੇਰਾ ਸਾਥ ਦਿਓ, ਆਪਾਂ ਅਵਸ਼ ਜਿੱਤਾਂਗੇ, ਕੋਈ ਫਿਕਰ ਨਾ ਕਰੋ। ਕਹਿੰਦੇ ਮਹਾਰਾਜ ਸਾਡੇ ਕੋਲ ਸਾਥ ਨਹੀਂ ਦਿੱਤਾ ਜਾਣਾ। ਇਸੇ ਸਥਾਨ ਤੇ ਸਾਧ ਸੰਗਤ ਮਹਾਰਾਜ ਨੇ ਕਹਿਤਾ ਚੰਗਾ ਚਲੇ ਜਾਓ, 2 ਅੱਖਰ ਲਿਖ ਜਾਓ ਵੀ ਤੂੰ ਸਾਡਾ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਇਤਿਹਾਸ ਲੰਬਾ ਹੈ। ਫਿਰ ਭਾਈ ਮਹਾ ਸਿੰਘ ਨੇ ਰਾਹ ਚੋਂ ਹੀ ਮੋੜੇ ਸੀ, ਪਰ ਇਸ ਸਥਾਨ ਤੋਂ ਮਹਾਰਾਜ ਨੇ ਇੱਕ ਪੱਤਰਕਾਰ ਲਿਖੀ ਔਰੰਗਜ਼ੇਬ ਨੂੰ, ਹਦਾਇਤਾਂ ਲਿਖੀਆਂ 5, ਜਿਹੜੇ ਪੜ੍ਹੇ ਲਿਖੇ ਤੁਸੀਂ ਜਫਰਨਾਮਾ ਪੜ੍ਹਿਆ ਹੋ, ਜਿੱਥੇ ਉਹਨਾਂ ਨੇ ਖੁਦਾ ਦੀ, ਵਾਹਿਗੁਰੂ ਦੀ ਉਸਤਤ ਕੀਤੀ। ਕੋਈ ਕਹਿ ਨਹੀਂ ਸਕਦਾ ਕਿ ਮਹਾਰਾਜ ਨੇ ਇਹ ਗੁੱਸੇ ਵਿੱਚ ਚਿੱਠੀ ਲਿਖੀ ਆ। ਫਿਰ ਅਖੀਰ 'ਚ ਮਹਾਰਾਜ ਕਹਿੰਦੇ ਔਰੰਗਜ਼ੇਬ ਤੂੰ ਢੌਂਕ ਕਰਦਾ ਵੀ ਮੈਂ ਧਰਮੀ ਆ, ਤੂੰ ਧਰਮੀ ਨਹੀਂ ਹੈਗਾ, ਤੂੰ ਯੋਧਾ ਵੀ ਨਹੀਂ ਹੈਗਾ, ਤੂੰ ਸੂਰਬੀਰ ਵੀ ਨਹੀਂ ਹੈਗਾ। ਤੂੰ ਜੇ ਯੋਧਾ ਹੁੰਦਾ ਕਿਸੇ ਯੁੱਧ ਵਿੱਚ, 14 ਯੁੱਧਾਂ ਦੇ ਵਿੱਚ ਕਿਸੇ ਯੁੱਧ 'ਚ ਆ ਕੇ ਮੇਰਾ ਸਾਹਮਣਾ ਕਰਦਾ, ਪਰ ਤੂੰ ਆ। ਹੁਣ ਵੀ ਮੈਂ ਤੈਨੂੰ ਦੱਸਦਾ ਵੀ ਇਨਸਾਨੀਅਤ ਕੀ ਹੈ, ਅਕਾਲ ਪੁਰਖ ਦੀ ਹਦਾਇਤ ਕੀ ਹੈ। ਜਿਹੜੇ ਖੁਦਾ ਦਾ ਵਾਸਤਾ ਪਾ ਕੇ ਕੁਰਾਨ ਦੀਆਂ ਕਸਮਾਂ ਖਾ ਕੇ ਤੋੜੀਆਂ, ਉਹ ਕਿੱਡਾ ਕਿ ਗੁਨਾਹ ਹੈ। ਆਹ ਤੈਨੂੰ ਮੈਂ ਦੱਸਦਾ।
ਇਹ ਕੋਈ ਇਨਸਾਨੀਅਤ ਨਹੀਂ ਕਿ 40 ਸਿੱਖਾਂ ਤੇ 10-10 ਲੱਖ ਦਾ ਤੁਸੀਂ ਮਲਖਈਆ ਭੇਜ ਕੇ, ਫੌਜਾਂ ਭੇਜ ਕੇ ਯੁੱਧ ਕਰੋ। ਉਹਦੇ ਵਿੱਚੋਂ ਵੀ ਤੇਰੇ ਵੱਡੇ ਵੱਡੇ ਨਾਰਖਾਂ ਵਰਗੇ ਜਰਨੈਲ ਕਾਇਰਾਂ ਵਾਂਗ ਲੋਕ ਦੀ ਜ਼ਿੰਦਗੀ ਬਚਾ ਗਏ। ਇਹ ਜ਼ਫਰਨਾਮਾ ਲੈ ਕੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਗਏ। ਜਦੋਂ ਔਰੰਗਜ਼ੇਬ ਨੂੰ ਮਿਲਿਆ, ਉਹਦੀ ਬੇਟੀ ਨੇ ਇਹ ਜ਼ਫਰਨਾਮਾ ਪੜ੍ਹ ਕੇ ਸੁਣਾਇਆ। ਪੜ੍ਹਦਿਆਂ ਸਾਰੂ ਦੀ ਮੌਤ ਹੋ ਗਈ ਸੀ। ਸਾਧ ਸੰਗਤ, ਸਤਿਗੁਰੂ ਪਾਤਸ਼ਾਹ ਜੀ ਨੇ, ਮੈਂ 2 ਮਿੰਟ ਸਮਾਪਤੀ ਕਰ ਦੇਣੀ ਆ। ਸਤਿਗੁਰੂ ਨੇ ਉਦੋਂ ਤੋਂ ਬਾਅਦ ਆਪਾਂ ਨੂੰ ਕੁਝ ਹਦਾਇਤਾਂ ਦਿੱਤੀਆਂ ਖਾਲਸਾ ਪੰਥ ਨੂੰ। ਜਦੋਂ ਮਾਤਾ ਸੁੰਦਰੀ ਨੇ ਪੁੱਛਿਆ, ਮਾਤਾ ਨੇ ਕਿ ਪਤੀ ਜੀ ਤੁਹਾਡੇ ਕੋਲ ਉਸੇ ਤਰ੍ਹਾਂ ਦੀ ਫੌਜ ਹੈ, ਬਾਜ ਹੈ, ਤਾਜ ਹੈ, ਜਾਹੋ ਜਲਾਲ ਹੈ, ਪਰ ਮੇਰੇ ਸਾਹਿਬਜ਼ਾਦੇ ਨਜ਼ਰ ਨਹੀਂ ਆਉਂਦੇ। ਮਾਰੇ ਕਹਿੰਦੇ ਨਜ਼ਰ ਨਹੀਂ ਆਉਂਦੇ? ਕਹਿੰਦੇ ਨਹੀਂ, ਮੈਨੂੰ ਅਜੀਤ ਸਿੰਘ, ਜੁਝਾਰ ਸਿੰਘ ਨਜ਼ਰ ਨਹੀਂ ਆਉਂਦੇ। ਮਹਾਰਾਜ ਨੇ ਮੱਥੇ ਵੱਟ ਨਹੀਂ ਪਾਇਆ। ਕਹਿੰਦੇ ਮੇਰੇ 4 ਪੁੱਤਰਾਂ ਨਾਲ ਮੇਰਾ ਸਰਨਾ ਨਹੀਂ ਸੀ। ਇਹਨਾਂ ਲੱਖਾਂ ਦੇ ਉੱਪਰੋਂ ਮੈਂ ਉਹ 4 ਪੁੱਤਰ ਕੁਰਬਾਨ ਕਰਕੇ ਇਹਨਾਂ ਤੇ ਮੋਹਰ ਲਾਤੀ। ਮੈਂ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ 4 ਮੂਏ ਤੋਂ ਕਿਆ ਪਿਆ ਜੀਵਤ ਲੱਖ ਹਜ਼ਾਰ। ਆ ਮੇਰੇ ਪੁੱਤਰ ਵੱਡੀਆਂ ਵੱਡੀਆਂ ਮੁਸੀਬਤਾਂ ਨਾਲ ਟੱਕਰ ਲੈ ਲੈਣਗੇ। ਇਹ ਗੁਰੂ ਨਾਨਕ ਦੇ ਮਿਸ਼ਨ ਨੂੰ ਦੁਨੀਆ 'ਚ ਚਮਕਾਉਣਗੇ। ਸਾਧ ਸੰਗਤ ਜੀ, ਅੱਜ ਛੋਟਾ ਜਿਹਾ ਪੰਜਾਬ ਜਿਹਦੇ ਦਿਵਾਲੇ ਹੋਏ ਨੇ, ਜਿਸ ਵੇਲੇ ਹਿੰਦੁਸਤਾਨ ਦਾ ਹਿੰਦੂ ਮਜਲੂਮ ਸੀ, ਉਦੋਂ ਫਰਿਆਦੀ ਹੋਇਆ। ਅੱਜ ਹਿੰਦੁਸਤਾਨ ਦਾ ਹਿੰਦੂ ਹੁਕਮਰਾਨ ਹੈ। ਅੱਜ ਨੀਅਤ ਬਦਲ ਗਈ, ਨੀਅਤ ਬਦਲ ਗਈ। ਅੱਜ 35 ਸਾਲ ਦੇ ਜੇਲ੍ਹਾਂ 'ਚ ਬੈਠੇ ਗੁਰੂ ਤੇਗ ਬਹਾਦਰ ਦੇ ਸਿੱਖ ਇਹਨਾਂ ਨੂੰ ਨਜ਼ਰ ਨਹੀਂ ਆਉਂਦੇ। ਜਿਨ੍ਹਾਂ ਨੇ ਆਰੀਆਂ ਨਾਲ ਆਪਣੇ ਸਿਰ ਵਢਾ ਕੇ, ਸੀਸ ਕਟਾ ਕੇ, ਤਿਲਕ ਤੇ ਜੰਜੂ ਦੀ ਰਾਖੀ ਕੀਤੀ, ਅੱਜ ਇਹਨਾਂ ਅੱਖਾਂ ਫੇਰ ਲਈਆਂ। ਪਰ ਆਪਾਂ ਨੂੰ ਆਪਣੜੇ ਗਰੀਬਾਨਵੇਂ ਸਿਰ ਨੀਵਾਂ ਕਰ ਦੇਖ। ਸਤਿਗੁਰੂ ਪਾਤਸ਼ਾਹ ਜੀ ਨੇ ਸਿੱਧੇ ਰੂਪ ਵਿੱਚ ਕਿਹਾ ਕਿ ਆ ਮੇਰਾ ਖਾਲਸਾ ਆਪਣੇ ਹੱਕ ਆਪ ਲੈ ਲਏਗਾ। ਇਹੀ ਕਾਰਨ ਹੈ ਸਾਧ ਸੰਗਤ, ਜਿਹੜਾ ਕਿਹਾ ਕਿ ਇਹਦੀ ਪ੍ਰਗਟਾਈ ਦੁਨੀਆ 'ਚ ਹੋਣੀ ਹੈ। ਅੱਜ ਜਿਹੜੇ ਡੈਮੋਕ੍ਰੈਟਿਕ ਦੇਸ਼ ਨੇ, ਇਟਲੀ ਹੈ, ਆਸਟ੍ਰੇਲੀਆ ਹੈ, ਇੰਗਲੈਂਡ ਹੈ, ਕੈਨੇਡਾ ਹੈ, ਅਮਰੀਕਾ ਹੈ, ਜਿਹੜੀਆਂ ਉੱਥੋਂ ਦੀਆਂ ਚੁਣੀਆਂ ਹੋਈਆਂ ਸਰਕਾਰਾਂ ਹੈ, ਉਹਦੇ ਵਿੱਚ ਕੈਬਨਿਟ ਮਿਨਿਸਟਰ ਤੁਹਾਡੇ ਸਰਦਾਰ ਬੈਠੇ ਨੇ, ਦਮਾਲਾ ਧਾਰੀ ਬੈਠੇ ਨੇ, ਕੇਸਾਂ ਧਾਰੀ ਬੈਠੇ ਨੇ। ਕਿਵੇਂ ਦਬਾ ਲੈਣਗੇ? ਹਿੰਦੁਸਤਾਨ ਸਾਨੂੰ ਕਿਵੇਂ ਦਬਾ ਲੇਗਾ? ਕਿਉਂਕਿ ਸਾਧ ਸੰਗਤ, ਇਹ ਛੋਟੀਆਂ ਪਦਵੀਆਂ ਨਹੀਂ, ਇਹਦੇ ਤਸੱਲੇ ਵੀ ਮਿਲਟਰੀ ਦੇ ਵਿੱਚ, ਪੁਲਿਸ ਦੇ ਵਿੱਚ, ਹਰ ਮਹਿਕਮੇ ਵਿੱਚ ਸਿੱਖ ਸਰਦਾਰ ਇੱਕ ਸ਼ਾਨ ਬਣਿਆ, ਦੇਸ਼ਾਂ ਦੀ ਸ਼ਾਨ, ਜਿਹੜੇ ਇਹਨਾਂ ਨੂੰ ਅੱਜ ਉਹ ਵੀ ਚੁੱਭਦੇ ਆ। ਪਰ ਮੈਂ ਬੇਨਤੀ ਕਰਾਂ, ਆਪਣੇ ਲਈ ਇੱਕ ਹੁਕਮ ਹੈ ਮਹਾਰਾਜ ਦਾ ਕਿ ਮੇਰਾ ਖਾਲਸਾ ਕੌਣ ਹੈ? ਖਾਲਸਾ ਖਾਸ ਕਹਾਵੈ ਸੋਈ, ਜਾ ਕੇ ਹਿਰਦੇ ਭਰਮ ਨਾ ਹੋਈ, ਭਰਮ ਪੇਖ ਤੇ ਰਹੇ ਨਿਆਰਾ, ਸੋ ਖਾਲਸਾ ਸਤਿਗੁਰੂ ਹਮਾਰਾ। ਸਾਨੂੰ ਬਹੁਤ ਬਰੀਕੀ ਦੇ ਨਾਲ ਆਪਣੇ ਰਸਤੇ ਤੇ ਚੱਲਣਾ ਚਾਹੀਦਾ, ਕਿਉਂਕਿ ਮਹਾਰਾਜ ਨੇ ਜੋ ਸਾਨੂੰ ਰਾਹ ਦਿੱਤਾ ਹੈ ਉਹ 2 ਚੀਜ਼ਾਂ ਤੇ ਖੜਾ ਹੈ, 2 ਚੀਜ਼ਾਂ ਤੇ ਜੁੜਿਆ ਹੋਇਆ, ਜਿਹੜੀ ਮੰਜ਼ਿਲ ਬੜੀ ਵੱਡੀ ਆ। ਸਤਿਗੁਰੂ ਨੇ ਕਹਿ ਦਿੱਤਾ ਸੀ ਕਿ ਇਹਦੀਆਂ ਪਤਾਲ ਜੜ੍ਹਾਂ ਲਾਉਣ ਵਾਸਤੇ ਮੈਂ ਆਪਣੇ ਪੁੱਤਰਾਂ ਦੀਆਂ ਹੱਡੀਆਂ ਤੇ ਮਿੱਝ ਦਾ ਗਾਰਾ ਬਣਾ ਕੇ ਇਸ ਮਹਿਲ ਦੀ ਉਸਾਰੀ ਕੀਤੀ, ਇਹਨੂੰ ਕੋਈ ਡੇਗ ਨਹੀਂ ਸਕੇਗਾ। ਪਰ ਸਾਧ ਸੰਗਤ, ਜਿਹੜੇ ਦੇ ਵਾਰਸ ਹੈ, ਜਿਨ੍ਹਾਂ ਨੂੰ ਪੁੱਤਰ ਬਣਾਇਆ ਹੈ, ਸਾਡੇ 'ਚ ਕਦੇ ਵੀ ਦੋਗਲੀ ਨੀਤੀ ਨਹੀਂ ਹੋਣੀ ਚਾਹੀਦੀ। ਐਨ ਸਪਸ਼ਟਤਾ, ਜਿਹਦੇ ਨਾਲ ਅਸੀਂ ਆਪਣੀ ਮੰਜ਼ਿਲ ਵੱਲ ਅੱਧਾ ਕਦਮ ਵੀ ਚੱਲੀਏ ਤੇ ਉਹ ਪੈਂਡਾ ਤੈਅ ਹੋ ਜਾਵੇ, ਉਸ ਨੀਤੀ ਤੇ ਚੱਲਣਾ ਚਾਹੀਦਾ ਹੈ। ਸਭ ਤੋਂ ਮੁੱਢਲੀ ਨੀਤ ਹੈ ਸਾਡੀ, ਸਾਨੂੰ ਗੁਰੂ ਕੇ ਅਸੂਲ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋਣਾ ਚਾਹੀਦਾ ਹੈ। ਤੁਹਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈ ਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਭਰੋਸਾ ਰੱਖਣਾ ਚਾਹੀਦਾ ਹੈ, ਤਾਂ ਕਿ ਸਾਡੇ ਵਿੱਚ ਸਵੈਮਾਨ, ਸਾਡੇ ਵਿੱਚ ਸਵੈ ਸ਼ਕਤੀ ਆ ਜਾਏ। ਅੱਜ ਕਿੱਧਰ ਖੜਾ ਪੰਜਾਬ? ਥੋੜੀਆਂ ਛੋਟੀਆਂ ਗੱਲਾਂ ਤੇ ਖੁਦਕਸ਼ੀ ਕਰ ਰਹੇ ਆ। ਸਾਧ ਸੰਗਤ ਜੀ, 25-30% ਸਿੱਖ ਖਾਂਦੇ ਪੀਂਦੇ ਘਰਾਂ ਦੇ ਡਿਪਰੈਸ਼ਨ ਦੇ ਵਿੱਚ ਹੈ। ਕਿਉਂ ਹੈ ਭਾਈ? ਸਿੱਖ ਵੀ ਕਦੇ ਡਿਪਰੈਸ਼ਨ 'ਚ ਹੁੰਦਾ, ਸਿੱਖ ਵੀ ਕਦੇ ਫਿਕਰ ਚਿੰਤਾ 'ਚ ਹੁੰਦਾ ਹੈ, ਖੁਦਕਸ਼ੀ ਕਰਦਾ ਕਦੇ ਨਹੀਂ। ਆਪਣਾ ਨਿਜਬਲ, ਆਪਣਾ ਮਨੋਬਲ ਖਤਮ ਹੋ ਗਿਆ। ਆਪਾਂ ਗੁਰੂ ਨਾਲੋਂ ਟੁੱਟ ਗਏ। ਗੁਰੂ ਨਾਲ ਜੁੜੀਏ, ਸਤਿਗੁਰੂ ਸਾਹਿਬ ਰਹਿਮਤ ਕਰਨਗੇ ਆਪਣੇ ਤੇ। ਮਹਾਰਾਜ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਹੋਵੇਗੀ। ਤੁਹਾਡੇ ਨਿਸ਼ਾਨ ਕੋਈ ਝੁਕਾ ਨਹੀਂ ਸਕਦਾ। ਦੁਨੀਆ 'ਚ ਇੱਕੋ ਇੱਕ ਕੇਸਰੀ ਨਿਸ਼ਾਨ ਹੈ ਜਿਹੜਾ ਕਦੇ ਝੁਕਦਾ ਨਹੀਂ, ਜਿਹੜਾ ਹਰ ਦੇਸ਼ 'ਚ ਝੁੱਲ ਸਕਦਾ ਹੈ। ਸਾਧ ਸੰਗਤ, ਦੁਨੀਆ 'ਚ ਕੋਈ ਹੋਰ ਨਿਸ਼ਾਨ
ਹਰ ਦੇਸ਼ 'ਚ ਨਹੀਂ ਝੁਲ ਸਕਦਾ। ਇਹ ਤੁਹਾਡੇ ਤੇ ਕਿਰਪਾ ਕੀਤੀ ਗੁਰੂ ਨੇ, ਸਤਿਗੁਰੂ ਪਾਤਸ਼ਾਹ ਰਹਿਮਤ ਕਰੇ। ਦਾਸ ਧੰਨਵਾਦੀ ਹੈ ਸਰਦਾਰ ਸਿਮਰਜੀਤ ਸਿੰਘ ਮਾਨ ਦਾ, ਜਿਨ੍ਹਾਂ ਨੇ ਅੱਜ ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਕੱਲ ਨੂੰ ਪਰਸੋਂ ਨੂੰ ਸ਼ਤਾਬਦੀ 350 ਸਾਲਾ ਸ਼ਤਾਬਦੀ ਦਿਵਸ ਹੈ, ਉੱਥੇ ਅੱਜ ਕਲਗੀਧਰ ਮਹਾਰਾਜ ਦਾ ਗੁਰਤਾ ਗੱਦੀ ਦਿਵਸ ਹੈ। ਸਾਰੀ ਦੁਨੀਆ ਦੇ ਸਿੱਖਾਂ ਨੂੰ ਫਖਰ ਹੈ ਇਸ ਗੱਲ ਤੇ ਕਿ ਕਲਗੀਧਰ ਮਹਾਰਾਜ ਨੇ ਗੁਰਤਾ ਗੱਦੀ ਸੰਭਾਲ ਕੇ ਇੱਕ ਖਾਲਸਾ ਪੰਥ ਸਾਜਿਆ ਹੈ ਖੰਡੇ ਦੀ ਧਾਰ ਤੋਂ, ਜਿਹਨੇ ਕਿਹਾ ਹੈ ਇਨ ਗਰੀਬ ਸਿੱਖਣ ਕੋ ਦਿਉ ਪਾਤਸ਼ਾਹੀ, ਯਾਦ ਕਰੇ ਹਮਰੀ ਗਰਿਆਈ, ਇन्हीं को सरदार बनाऊं तबै गोबिंद सिंह नाम कहाऊं। महाराज ਦੇ ਹੁਕਮ ਨੇ। ਇਸ ਕਰਕੇ ਸਾਨੂੰ ਫਖਰ ਹੈ ਸਾਰੇ ਸਿੱਖਾਂ ਨੂੰ ਧੰਨ ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਿਆਈ ਗੱਦੀ ਦੀਆਂ ਬਹੁਤ ਬਹੁਤ ਵਧਾਈਆਂ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਸਰਬੱਤ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਾਧ ਸੰਗਤ ਜੀ, ਅੱਜ ਇੱਥੋਂ ਜਿਹੜਾ ਹੁਕਮ ਦਿੱਲੀ ਨੂੰ ਭੇਜਣਾ, ਦੋਨੋਂ ਹੱਥ ਖੜੇ ਕਰਕੇ ਉੱਚੀ ਆਵਾਜ਼ ਵਿੱਚ, ਤੁਹਾਡੇ ਭੇਜਣ ਤੋਂ ਪਹਿਲਾਂ ਆਵਾਜ਼ ਪਹੁੰਚ ਜਾਵੇ। ਦੋਨੋਂ ਹੱਥ ਖੜੇ ਕਰਕੇ ਉੱਚੀ ਆਵਾਜ਼ 'ਚ ਮੈਂ ਕਹੂੰਗਾ ਸੰਤ ਭਿੰਡਰਾਂ ਵਾਲੇ ਤੁਸੀਂ ਜਿੰਦਾਬਾਦ। ਉੱਚੀ ਆਵਾਜ਼ 'ਚ ਕਹਿਣਾ ਸੰਤ ਭਿੰਡਰਾਂ ਵਾਲੇ, ਸੰਤ ਭਿੰਡਰਾਂ ਵਾਲੇ, ਸੰਤ ਭਿੰਡਰਾਂ ਵਾਲੇ। ਰਾਜ ਕਰੇਗਾ, ਰਾਜ ਕਰੇਗਾ ਪੰਥ ਕੀ ਡਾਗ ਟੈਗ। ਬੋਲੇ ਸੋ ਨਿਹਾਲ। ਖਾਲਿਸਤਾਨ, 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 ਖਾਲਿਸਤਾਨ। ਗੁਰੂ ਰੂਪ ਖਾਲਸਾ ਜੀ, ਹੁਣ ਪ੍ਰਧਾਨ ਸਾਹਿਬ ਨੇ ਬੋਲਣਾ ਹੈ। ਮੈਂ ਸਾਰੇ ਸਟੇਜ ਤੇ ਬੈਠੇ ਸੱਜਣਾਂ ਨੂੰ ਬੇਨਤੀ ਕਰੂੰਗਾ ਕਿ ਪ੍ਰਧਾਨ ਸਾਹਿਬ ਦੇ ਨਾਲ ਹੋਰ ਕਿਸੇ ਨੇ ਨਹੀਂ ਖੜਨਾ। ਪ੍ਰਧਾਨ ਸਾਹਿਬ ਬੋਲਣਗੇ, ਹੋਰ ਕਿਸੇ ਸਿੰਘ ਨੇ ਪ੍ਰਧਾਨ ਸਾਹਿਬ ਦੇ ਨਾਲ ਨਹੀਂ ਖੜਨਾ। ਪ੍ਰਧਾਨ ਸਾਹਿਬ ਦੇ ਬੋਲਣ ਤੋਂ ਪਹਿਲਾਂ ਮੋਗਾ ਜ਼ਿਲ੍ਹੇ ਜਥੇਬੰਦੀ ਪ੍ਰਧਾਨ ਸਾਹਿਬ ਨੂੰ ਸਨਮਾਨਿਤ ਕਰੂਗੀ ਅਤੇ ਗ੍ਰਾਮ ਪੰਚਾਇਤ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਨਗਰ ਵੱਲੋਂ ਦੀਨਾ ਸਾਹਿਬ ਵੱਲੋਂ ਸਰਪੰਚ ਰਣਜੀਤ ਸਿੰਘ ਜੀ, ਰੁਪਿੰਦਰ ਸਿੰਘ ਜੀ ਦੀਨਾ ਮੈਂਬਰ ਬਲਾਕ ਸੰਮਤੀ, ਉਹ ਪ੍ਰਧਾਨ ਸਾਹਿਬ ਦਾ ਸਨਮਾਨ ਕਰਨਗੇ। ਸਟੇਜ ਤੇ ਬੈਠੇ ਸੱਜਣਾਂ ਨੂੰ ਬੇਨਤੀ ਹੈ ਕਿ ਪ੍ਰਧਾਨ ਸਾਹਿਬ ਨਾਲ ਖੜਨ ਦੀ ਹੋਰ ਕੋਈ ਕੋਸ਼ਿਸ਼ ਨਾ ਕਰੇ। ਹੁਣ ਗੁਰਜੰਟ ਸਿੰਘ ਜੀ ਕੱਟੂ, ਜਿਨ੍ਹਾਂ ਨੇ ਮਹਿਲ ਕਲਾ ਹਲਕੇ ਤੋਂ 20 ਗੱਡੀਆਂ ਦਾ ਕਾਫਲਾ ਇਹ ਲੈ ਕੇ ਆਏ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਹ ਵੀ ਆਪਣੀ ਗੱਲ ਕਹਿਣਗੇ। ਅੱਜ ਦੀ ਇਸ ਸਟੇਜ ਤੋਂ ਸਾਡੇ ਦਰਮਿਆਨ ਪੰਜਾਬੀ ਯੂਨੀਵਰਸਿਟੀ ਦੀ ਉਹ ਵਿਦਿਆਰਥਣ ਜਿਨੇ ਵਿਦਿਆਰਥੀ ਸੰਘਰਸ਼ ਦੇ ਦੌਰਾਨ ਪੁਲਿਸ ਦੀ ਅੱਖ ਦੇ ਵਿੱਚ ਅੱਖ ਪਾ ਕੇ ਲਲਕਾਰਾ ਮਾਰਿਆ, ਉਹ ਬੀਬੀ ਹਰਮਨਪ੍ਰੀਤ ਕੌਰ ਸਾਡੇ ਚ ਬਿਰਾਜਮਾਨ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਤਾ ਭਾਵ ਕੌਰ ਦੇ ਐਵਾਰਡ ਦੇ ਨਾਲ ਬੀਬੀ ਹਰਮਨਪ੍ਰੀਤ ਕੌਰ ਦਾ ਸਨਮਾਨ ਕਰਕੇ ਖੁਸ਼ੀ ਮਹਿਸੂਸ ਕਰ ਰਹੀ ਹੈ। ਮੈਂ ਬੇਨਤੀ ਕਰਾਂਗਾ ਪਾਰਟੀ ਪ੍ਰਧਾਨ ਸਰਦਾਰ ਮਾਨ ਸਾਹਿਬ ਨੂੰ, ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀਆਂ ਨੂੰ ਕਿ ਆਉਣ ਬੀਬੀ ਜੀ ਨੂੰ ਅਵਾਰਡ ਦੇਣ। ਬੀਬੀ ਹਰਮਨਪ੍ਰੀਤ ਕੌਰ ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ ਤੋਂ ਜਿਹੜੇ ਆਏ ਨੇ। ਆਓ ਪ੍ਰਧਾਨ ਸਾਹਿਬ ਜੀ। ਬੀਬੀ ਜੀ ਦੇ ਮਾਤਾ ਪਿਤਾ ਜਿਹੜੇ ਨਾਲ ਆਏ ਨੇ ਸਟੇਜ ਤੇ ਨੇ, ਆਜੋ ਪਲੀਜ਼ ਕਿਰਪਾ ਕਰਕੇ। ਉਹਨਾਂ ਨੂੰ ਬੁਲਾਓ, ਉਹਨਾਂ ਦੇ ਫਾਦਰ ਸਾਹਿਬ ਆਏ ਨੇ। ਆਗੇ ਜੀ, ਆਗੇ ਪਿੱਛੇ ਜੀ, ਉਹਨਾਂ ਦੇ ਫਾਦਰ ਸਾਹਿਬ ਨਾਲ ਆਏ। ਆ ਅੱਗੇ ਗ੍ਰੈਂਡ ਆਜੋ ਜੀ, ਇੱਧਰ ਹੀ ਲੰਘ ਜਾਓ। ਹਲੋ ਜੀ ਫਾਦਰ ਸਾਹਿਬ ਨੂੰ ਪਿੰਡ
ਕਾਂਗੜ ਦੀ ਸਮੁੱਚੀ ਦੀਨਾ ਕਾਂਗੜ ਦੀ ਸਾਧ ਸੰਗਤ, ਨਗਰ ਪੰਚਾਇਤ ਦੀਨਾ ਸਾਹਿਬ ਦਾ ਸਮੂਹ ਨਗਰ ਵੱਲੋਂ ਅਤੇ ਜ਼ਿਲ੍ਹਾ ਜਥੇਬੰਦੀ ਮੋਗੇ ਵੱਲੋਂ ਸਰਦਾਰ ਮਾਨ ਸਾਹਿਬ ਦਾ ਸਨਮਾਨ ਹੋਣਾ। ਮੈਂ ਬੇਨਤੀ ਕਰਾਂ ਕਿ ਉਹ ਅੱਗੇ ਆਉਣ। ਬੋਲੇ ਸੋ ਨਿਹਾਲ। ਭਾਈ ਅਵਤਾਰ ਸਿੰਘ ਖੰਡਾ ਅਮਰ ਰਹੇ, ਭਾਈ ਹਰਦੀਪ ਸਿੰਘ ਨੱਜਰ ਅਮਰ ਰਹੇ, ਭਾਈ ਦੀਪ ਸਿੱਧੂ ਜਿੰਦਾਬਾਦ, ਸੰਤ ਜਰਨੈਲ ਸਿੰਘ ਜੀ ਪਿੰਡਰਾਂ ਵਾਲੇ, ਬੋਲੇ ਸੋ ਨਿਹਾਲ। ਕਰੋ ਜੀ ਬਰਾਜ ਸਿੰਘ ਚਲੋ। ਜ਼ਿਲ੍ਹਾ ਜਥੇਬੰਦੀ ਮਾਨ ਸਾਹਿਬ ਜੀਆਂ ਦਾ ਸਨਮਾਨ ਕਰ ਰਹੇ ਨੇ ਤੇ ਆਉਣ ਹਰਪਾਲ ਸਿੰਘ ਜੀ ਕੁੱਸਾ, ਬਲਦੇਵ ਸਿੰਘ ਜੀ ਗਾਗੜਾ, ਜਥੇਦਾਰ ਬਲਰਾਜ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਦੇ ਲਈ। ਲਗਾਤਾਰ 2 ਮਹੀਨਿਆਂ ਤੋਂ ਪਿੰਡ ਪਿੰਡ ਜਾ ਕੇ ਪਾਰਟੀ ਦਾ ਸੁਨੇਹਾ ਲੈ ਕੇ ਗਏ ਨੇ। ਇਸ ਟੀਮ ਦੇ ਅੱਗੇ ਪਾਰਟੀ ਦਾ ਸਿਰ ਝੁਕਦਾ ਹੈ ਤੇ ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਦਾ ਨਾਂ ਨਹੀਂ ਬੋਲਿਆ ਗਿਆ, ਦੂਰੋਂ ਦੀਰੋਂ ਚੱਲ ਕੇ ਆਇਓ, ਹਰ ਪੰਜਾਬ ਦੇ ਕੋਨੇ ਚੋਂ ਪਹੁੰਚਿਓ, ਕਾਫਲੇ ਲੈ ਕੇ ਆਇਓ। ਤੁਹਾਡੇ ਜਿਹੜੇ ਕਦਮ ਅੱਗੇ ਪਾਰਟੀ ਦਾ ਸਿਰ ਝੁਕਦਾ ਹੈ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਸਾਡੇ ਭਾਈ ਰੇਸ਼ਮ ਸਿੰਘ ਜੀ ਨਰੇਗਾ ਫਰੰਟ ਦੇ ਪ੍ਰਧਾਨ ਭਾਈ ਰੇਸ਼ਮ ਜੀ ਕਾਲੋਂ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਹੈ। ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਬੇਨਤੀ ਕਰਦੇ ਹਾਂ, ਪਾਰਟੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਉਹ ਆਉਣ, ਤੁਹਾਡੇ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਪਾਰਟੀ ਪ੍ਰਧਾਨ, ਉਹਨਾਂ ਦਾ ਸਨਮਾਨ ਹੋ ਰਿਹਾ ਹੈ। ਬੋਲੇ ਸੋ ਨਿਹਾਲ। ਇੱਕ ਜ਼ਰੂਰੀ ਜਾਣਕਾਰੀ, ਇੱਕ ਬੜਾ ਅਹਿਮ ਅਵਾਰਡ ਜਿਹੜਾ ਮਾਨ ਸਾਹਿਬ ਵੱਲੋਂ ਪਾਰਟੀ ਵੱਲੋਂ ਦਿੱਤਾ ਜਾਣਾ, ਉਹ ਹੈ ਸਾਡੇ ਪ੍ਰਗਟ ਸਿੰਘ ਜੀ ਗਾਗਾ ਨੂੰ, ਜਿਨ੍ਹਾਂ ਨੇ ਹੜ੍ਹਾਂ ਦੇ ਦੌਰਾਨ ਘੱਗਰ ਦਰਿਆ ਦੀ ਪਹਿਰੇਦਾਰੀ ਕੀਤੀ ਹੈ। ਹਰ ਰੋਜ਼ ਘੱਗਰ ਦੇ ਉੱਤੇ ਗੇੜਾ ਲਾ ਕੇ ਆਉਂਦੇ ਰਹੇ, ਉੱਥੇ ਬੰਨ ਮਜ਼ਬੂਤ ਕੀਤੇ, ਘੱਗਰ ਨੂੰ ਜਿਹੜਾ ਉਭਰ ਨਹੀਂ ਹੋਣ ਦਿੱਤਾ। ਅੱਜ ਪਾਰਟੀ ਉਹਨਾਂ ਨੂੰ ਚਾਂਦੀ ਦੇ ਮੈਡਲ ਦੇ ਨਾਲ ਸਨਮਾਨ ਕਰਕੇ ਖੁਸ਼ੀ ਦਾ ਇਜ਼ਹਾਰ ਕਰਦੀ ਹੈ। ਪ੍ਰਗਟ ਸਿੰਘ ਜੀ ਗਾਗਾ ਨੂੰ ਸੰਗਰੂਰ, ਬਰਨਾਲਾ, ਮਰੇਰਕੋਟਲਾ, ਜਿੱਥੇ ਹਰ ਵਾਰੀ ਘੱਗਰ ਤਬਾਹੀ ਮਚਾਉਂਦਾ ਸੀ, ਇੱਥੇ ਇਸਨੇ ਇਸ ਵਾਰ ਉਹ ਘੱਗਰ ਦੀ ਤਬਾਹੀ ਨੂੰ ਰੋਕਿਆ। ਸਤਿਕਾਰਯੋਗ ਪ੍ਰਗਟ ਸਿੰਘ ਜੀ ਗਾਗਾ, ਉਹਨਾਂ ਦਾ ਸਨਮਾਨ ਚਾਂਦੀ ਦੇ ਮੈਡਲ ਦੇ ਨਾਲ ਕੀਤਾ ਜਾ ਰਿਹਾ ਹੈ। ਉੱਤੇ ਮਾਣ ਹੈ ਕਿ ਘੱਗਰ ਦਰਿਆ ਦਾ ਰਾਖਾ ਪ੍ਰਗਟ ਸਿੰਘ ਗਾਗਾ। ਬੋਲੇ ਸੋ ਨਿਹਾਲ। ਆਓ ਪਾਰਟੀ ਪ੍ਰਧਾਨ ਸਰਦਾਰ ਮਾਨ ਸਾਹਿਬ, ਜਿੱਥੇ ਜਿਹਦੀ ਜਗ੍ਹਾ ਜਿਸ ਨੂੰ ਮਿਲਦੀ ਹੈ ਬਹਿ ਜਾਓ, ਹੱਥ ਬੰਨ ਕੇ ਬੇਨਤੀ ਹੈ, ਜਿੱਥੇ ਵੀ ਜਗ੍ਹਾ ਮਿਲਦੀ ਹੈ ਆਪੋ ਆਪਣੀ ਜਗ੍ਹਾ ਗ੍ਰਹਿਣ ਕਰੋ। ਪਾਰਟੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ। ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਤੁਸੀਂ ਸਾਰੀ ਸੰਗਤ ਜਿਹੜੇ ਆਪਣੇ ਕੰਮਕਾਰ ਛੱਡ ਕੇ ਅੱਜ ਇੱਥੇ ਇਹੋ ਜਿਹੇ ਸਥਾਨ ਤੇ ਪਹੁੰਚੇ ਹੋ ਜਿੱਥੇ 10ਵੇਂ ਪਾਤਸ਼ਾਹ ਨੇ ਆਪਣਾ ਜ਼ਫਰਨਾਮਾ
ਔਰੰਗਜ਼ੇਬ ਨੂੰ ਭੇਜਿਆ। ਆਪਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦਾ ਜ਼ਿਕਰ ਅਸਰ ਹਰੇਕ ਮੀਟਿੰਗ ਦੇ ਵਿੱਚ ਕਰਦੇ ਹਾਂ, ਪਰ ਸ਼ਾਇਦ ਤੁਹਾਨੂੰ ਪਤਾ ਨਹੀਂ ਹੈ ਕਿ 10ਵੇਂ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਲਿਖਿਆ ਸੀ ਜ਼ਫਰਨਾਮੇ 'ਚ ਕਿ ਮੈਂ ਅੱਜ ਇਕੱਲਾ ਨਹੀਂ ਹੈ, ਮੇਰੇ ਨਾਲ ਸਾਰੀ ਬਰਾੜ ਕੌਮ ਮੋਢਾ ਲਾ ਕੇ ਖੜੀ ਹੈ। ਆ ਸਿੰਘ ਸਾਹਿਬ ਜਸਬੀਰ ਸਿੰਘ ਰੋਡੇ ਇੱਥੇ ਆਏ ਹੈ, ਇਹ ਨੁਮਾਇੰਦੇ ਹੈ ਬਰਾੜਾਂ ਦੇ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ, ਤੇ ਅਸੀਂ ਬਹੁਤ ਜ਼ਿਆਦਾ ਮਾਣ ਕਰਦੇ ਹਾਂ ਇਸ ਕੌਮ ਦਾ ਜਿਸ ਨੇ ਸਾਨੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦਿੱਤਾ ਔਰ ਜਿਸ ਨੇ ਸੁੱਤੀ ਹੋਈ ਕੌਮ ਫੇਰ ਜਗਾ ਦਿੱਤੀ। ਇਹੋ ਜਿਹਾ ਹਮਲਾ ਹਿੰਦੁਤਵਾ ਇੰਦਰਾ ਗਾਂਧੀ ਨੇ ਕੀਤਾ, ਜਿਹਦੇ ਵਿੱਚ ਆਪਣੀ ਸਹਿਮਤੀ ਉਸ ਵੇਲੇ ਦੇ ਬੀਜੇਪੀ ਲੀਡਰਾਂ ਨੇ LK ਅਡਵਾਨੀ ਤੇ ਵਾਜਪਾਈ ਨੇ ਵੀ ਦਿਖਾਈ। ਵਾਜਪਾਈ ਤਾਂ ਕਹਿੰਦਾ ਇੰਦਰਾ ਜੀ ਤੁਸੀਂ ਸਾਡੇ ਦੁਰਗਾ ਮਾਤਾ, ਅਡਵਾਨੀ ਕਹਿੰਦਾ ਇੰਦਰਾ ਜੀ ਇਹ ਕੰਮ 6 ਮਹੀਨੇ ਪਹਿਲਾਂ ਕਰ ਦੇਣਾ ਚਾਹੀਦਾ ਸੀ। ਸੋ ਸਾਧ ਸੰਗਤ ਜੀ, ਤੁਸੀਂ ਹੁਣ ਸਮਝ ਗਏ ਹੋਵੋਗੇ ਕਿ ਇਹ ਲੋਕਾਂ ਦਾ ਮਨ ਸਾਡੇ ਪ੍ਰਤੀ ਕੀ ਹੈ। ਇੱਕ ਇੱਕ ਬੱਚਾ ਹੁਣ ਦਿੱਲੀ ਦੇ ਵਿੱਚ ਬੰਬ ਫਟੇ ਹੈ ਤੇ ਤੁਸੀਂ ਦੇਖਦੇ ਹੋ ਕਿ ਪੁਲਿਸ ਤੇ ਫੌਜ ਕਿਵੇਂ ਭੱਜੀ ਫਿਰਦੀ ਹੈ ਕਿ ਅਸੀਂ ਮੁਲਜ਼ਮਾਂ ਨੂੰ ਫੜ ਲਈਏ। ਪਰ 1984 ਦੇ ਵਿੱਚ ਜਦੋਂ ਰਾਜੀਵ ਗਾਂਧੀ ਨੇ ਸਿੱਖਾਂ ਦਾ ਕਤਲੇਆਮ ਕਰਵਾਇਆ, ਉਸ ਵੇਲੇ ਇਹੀ ਫੌਜ ਤੇ ਇਹੀ ਪੁਲਿਸ ਜਿਹੜੇ ਕਾਤਲ ਸੀ ਸਿੱਖਾਂ ਦੇ, ਜਿਨ੍ਹਾਂ ਦੇ ਨਾਂ ਭਾਈ ਸਾਹਿਬ ਰੋਡੇ ਨੇ ਲਏ ਹੈ, ਇਹ ਪੁਲਿਸ ਉਹਨਾਂ ਨੂੰ ਦਿਖਾਉਂਦੀ ਸੀ ਜਾ ਕੇ ਕਿ ਆਹ ਦੇਖੋ ਇੱਥੇ ਵੀ ਸਿੱਖਾਂ ਦੇ ਘਰ ਹੈਗੇ ਆ। ਫਿਰ ਤੁਹਾਨੂੰ ਪਤਾ ਹੈ ਕਿ ਫੌਜ ਦੇਸ਼ ਦੀ ਰੱਖਿਆ ਦੇ ਲਈ ਹੁੰਦੀ ਹੈ, ਪਰ ਫੌਜ ਉਸ ਦਿਨ ਤੇ 2 ਦਿਨ ਬਾਅਦ ਆਪਣੀਆਂ ਬੈਰਕਾਂ ਚੋਂ ਨਹੀਂ ਨਿਕਲੀ ਜਦੋਂ ਸਿੱਖ ਕੌਮ ਦਾ ਕਤਲੇਆਮ ਹੋ ਰਿਹਾ ਸੀ। ਤੇ ਸਭ ਤੋਂ ਵੱਡਾ ਅਫਸਰ ਫੌਜ ਦਾ ਕੌਣ ਸੀ? ਕਮਾਂਡਰ ਇਨ ਚੀਫ ਸਾਡੇ ਗਿਆਨੀ ਜ਼ੈਲ ਸਿੰਘ। ਸੋ ਸਾਡੇ ਵਿੱਚੋਂ ਵੀ ਬਹੁਤ ਵੱਡੇ ਗਰਦਾਰ ਨਿਕਲੇ ਨੇ ਔਰ ਅੱਜ ਵੀ ਬੈਠੇ ਹੈ। 2 ਚੀਜ਼ਾਂ ਜਾਂ ਅੱਜ ਤੀਜੀ ਗੱਲ ਦੀ ਵੀ ਮੈਂ ਕਰ ਦੂੰਗਾ। ਸਿੱਖਾਂ ਦੀ ਮੰਗ ਹੈ ਕਿ 14 ਸਾਲ ਤੋਂ ਸਾਡੀ ਪਾਰਲੀਮੈਂਟ SGPC ਦੇ ਇਲੈਕਸ਼ਨ ਨਹੀਂ ਹੋ ਰਹੇ। ਕੋਈ ਵੀ ਪਾਰਟੀ ਜਿਹੜੀ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ ਉਹਦਾ ਤੁਹਾਨੂੰ ਪਤਾ ਹੈ, ਕੋਈ ਨਹੀਂ ਕਹਿ ਰਹੀ
ਕਿ ਪਾਰਲੀਮੈਂਟ ਸਿੱਖਾਂ ਦੀ SGPC ਨੂੰ ਸੁਰਜੀਤ ਕੀਤਾ ਜਾਵੇ। ਵੋਟ ਜਿਹੜੇ 14 ਸਾਲ ਤੋਂ ਨਹੀਂ ਪਏ ਉਹ ਪਵਾਏ ਜਾਣ। ਫਿਰ ਸਾਧ ਸੰਗਤ ਜੀ, ਦੂਜੀ ਆਫਤ ਸਿੱਖਾਂ ਨੂੰ ਕਾਹਦੀ ਪਈ ਹੈ? ਉਹ ਪਈ ਹੈ ਕਿ ਮੋਦੀ ਸਰਕਾਰ ਨੇ ਤੇ ਉਹਦੇ ਵਜ਼ੀਰਾਂ ਨੇ, ਅਮਿਤ ਸ਼ਾਹ ਨੇ, ਰਾਜਨਾਥ ਸਿੰਘ ਨੇ, ਅਜੀਤ ਡੋਇਲ ਨੇ, ਜੈ ਸ਼ੰਕਰ ਨੇ, ਰਵੀ ਸਨਾ ਰੌ ਦਾ ਬੰਦਾ, ਸਾਬਕਾ ਸਮੰਤ ਗੋਇਲ, ਇਹਨਾਂ ਨੇ ਇੱਕ ਨਵੀਂ ਪਾਲਿਸੀ ਘੜੀ ਹੈ ਕਿ ਜਿਹੜੇ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ ਰਹਿੰਦੇ ਹੈ ਤੇ ਖਾਲਿਸਤਾਨ ਦਾ ਪ੍ਰਚਾਰ ਕਰਦੇ ਹੈ, ਉਹਨਾਂ ਨੂੰ ਉਹਨਾਂ ਮੁਲਕਾਂ ਦੇ ਵਿੱਚ ਵੀ ਜਾ ਕੇ ਕਤਲ ਤੇ ਸ਼ਹੀਦ ਕਰ ਦੋ। ਇਸੇ ਤਰ੍ਹਾਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਕਤਲ ਕਰਤਾ ਮੋਦੀ ਨੇ, ਰਿਪੂ ਦਮਨ ਸਿੰਘ ਮਲਿਕ ਨੂੰ ਕਰਤਾ। ਆ ਜ਼ਿਲ੍ਹਾ ਮੋਗਾ ਇੱਥੋਂ ਦਾ ਸੁਖਦੇਵ ਸਿੰਘ ਕਤਲ ਕਰਤਾ। ਵਿਲਾਇਤ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰਤਾ। ਉਹਨਾਂ ਦੀ ਮਾਤਾ ਇੱਥੇ ਬੈਠੀ ਹੈ, ਹੁਣੇ ਤੁਹਾਡੇ ਨਾਲ ਉਹ ਵਿਚਾਰ ਇੱਥੇ ਕਰਕੇ ਗਏ ਹੈ। ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ ਹੈ ਤੇ ਫਿਰ ਰੋਡੇ ਪਰਿਵਾਰ ਦੇ ਵਿੱਚੋਂ ਲਖਬੀਰ ਸਿੰਘ ਰੋਡੇ ਨੂੰ ਕਤਲ ਕਰਾਤਾ ਹੈ। ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕਤਲ ਕਰਾਤਾ ਹੈ। ਪੰਜਾਬ ਦੇ ਵਿੱਚ ਮੂਸੇਵਾਲ ਨੂੰ ਕਰਤਾ ਹੈ ਤੇ ਹੁਣੇ ਹੁਣ ਗੁਰਪ੍ਰੀਤ ਸਿੰਘ ਹਰੀਨੌ ਨੂੰ ਕਤਲ ਕਰਤਾ ਹੈ। ਇਹ ਹੁਣ ਸਰਕਾਰ ਦੀ ਪਾਲਿਸੀ ਹੈ ਜਿਹਦੇ ਤਹਿਤ ਸਾਨੂੰ ਵਸਣਾ ਪੈਂਦਾ ਹੈ। ਇਹ ਸਾਡੀ ਜਾਨ ਦੇ ਦੁਸ਼ਮਣ ਬਣ ਚੁੱਕੇ हैं ਔਰ ਇਹਨਾਂ ਦੇ ਖਿਲਾਫ ਅਮਨ ਪਸੰਦ ਤਰੀਕੇ ਦੇ ਨਾਲ ਆਪਾਂ ਨੂੰ ਖਹਿਣਾ ਪਊਗਾ। ਕੋਈ ਕਿਸੇ ਕਿਸਮ ਦਾ ਆਪਾਂ ਨੇ ਸ਼ਸਤਰ ਨਹੀਂ ਚੱਕਣਾ, ਕੋਈ ਖੂਨ ਨਹੀਂ ਕਰਨਾ, ਪਰ ਇਹਨਾਂ ਨੂੰ ਦੱਸਣਾ ਪਊਗਾ ਕਿ ਸਿੱਖ ਕੌਮ ਜਿੱਦਣ ਤੁਹਾਡੀ ਲੜਾਈ ਕਿਸੇ ਮੁਲਕ ਦੇ ਨਾਲ ਹੋਗੀ ਤੇ ਸਿੱਖ ਕੌਮ ਤੁਹਾਡੇ ਨਾਲ ਖੜੀ ਨਹੀਂ ਹੋਊਗੀ। ਇਤਿਹਾਸ ਸਾਨੂੰ ਦੱਸਦਾ ਕਿ ਜਦੋਂ ਈਰਾਨ ਤੋਂ ਨਾਦਰ ਸ਼ਾਹ ਆਇਆ ਸੀ, ਅਫਗਾਨਿਸਤਾਨ ਤੋਂ ਅਹਿਮਦ ਸ਼ਾਹ ਅਬਦਾਲੀ ਆਇਆ ਸੀ ਤੇ ਸਿੱਖਾਂ ਨੇ ਮੁਕਾਬਲੇ ਕੀਤੇ ਤੇ ਉਹਨਾਂ ਨੂੰ ਵਾਪਸ ਨਠਾਇਆ। ਉਹ ਸਾਡੀਆਂ ਹਿੰਦੂਆਂ ਦੀਆਂ ਬੀਬੀਆਂ ਕੈਦ ਕਰਕੇ ਲੈ ਕੇ ਗਏ ਕਿ ਉੱਥੇ ਮੁਸਲਮਾਨੀਆਂ ਬਣਾਵਾਂਗੇ, ਪਰ ਕੱਲ ਜਿਹੜੀ ਸ਼ਰਾਰਤ ਕੀਤੀ ਹੈ ਉਹ ਇਹ ਹੈ ਕਿ ਚੰਡੀਗੜ੍ਹ ਨੂੰ ਦਿੱਲੀ ਦੇ ਤਹਿਤ ਕਰ ਦੇਣਾ, ਯੂਨੀਅਨ ਟੈਰੀਟਰੀ ਬਣਾ ਦੇਣੀ ਹੈ। ਜਿਵੇਂ ਜੰਮੂ ਕਸ਼ਮੀਰ ਨੂੰ 2019 ਦੇ ਵਿੱਚ ਉਹਦਾ ਸੂਬੇ ਦਾ ਉਹਦਾ ਖੋ ਕੇ ਯੂਨੀਅਨ ਟੈਰੀਟਰੀ ਬਣਾਤੀ, ਦਿੱਲੀ ਦੇ ਥੱਲੇ ਸਿੱਧਾ ਉਹਦਾ ਰਾਜ ਕਰ ਦਿੱਤਾ।
ਜਦੋਂ ਬੱਬਰੀ ਮਸਜਿਦ ਦੇ ਉੱਤੇ ਹਮਲੇ ਕੀਤੇ, ਬੱਬਰੀ ਮਸਜਿਦ ਮੁਸਲਮਾਨਾਂ ਦੀ ਢਹਿ ਢੇਰੀ ਕਰਤੀ। ਅਡਵਾਨੀ ਨੇ, ਵਾਜਪਾਈ, ਬੀਜੇਪੀ ਨੇ, ਕਾਂਗਰਸ ਪਾਰਟੀ ਵਿੱਚੇ ਸੀ, ਕਿਉਂ ਕਰਕੇ ਉਸ ਵੇਲੇ ਇੰਡੀਆ ਦਾ ਪ੍ਰਾਈਮ ਮਿਨਿਸਟਰ ਨਰਸਿਮਹਾ ਰਾਓ ਸੀ ਕਾਂਗਰਸ ਦਾ। ਉਹ ਮੁਸਲਮਾਨਾਂ ਦੀ ਮਸੀਤ ਨੂੰ ਬਚਾ ਸਕਦਾ ਸੀ, ਪਰ ਉਸ ਨੇ ਵੀ ਬੀਜੇਪੀ ਆਰਐਸਐਸ ਨੂੰ ਹਰੀ ਝੰਡੀ ਦੇਤੀ ਕਿ ਫਨਾਹ ਕਰ ਦੇ ਇਸ ਨੂੰ। ਅਸੀਂ ਕਹਿੰਦੇ ਸੀ ਕਿ ਜੇ ਸਿੱਖਾਂ ਦੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਤੇ ਸਿੱਖ ਉੱਠ ਪਏ ਹੈ, ਇਹ ਮਰਨ ਨੂੰ ਤਿਆਰ ਹੋ ਗਏ ਹੈ। ਜਿਹੜਾ ਮੁਸਲਮਾਨ ਹੈ ਉਹ ਵੀ ਸਾਨੂੰ ਇਤਿਹਾਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਇਹ ਬਹਾਦਰ ਕੌਮ ਹੈ, ਇਹ ਚੁੱਪ ਕਰਕੇ ਕਿਉਂ ਬੈਠੀ ਹੈ। ਪਰ ਜਿੱਦਣ ਦਾ ਕਸ਼ਮੀਰ ਦੇ ਸੂਬੇ ਨੂੰ ਢਾਹ ਕੇ ਦਿੱਲੀ ਦੇ ਮਤਹਿਤ ਬਣਾਤਾ 2019 'ਚ, ਹੁਣ ਤੁਸੀਂ ਦੇਖੋ ਪੜ੍ਹੇ ਲਿਖੇ ਮੁਸਲਮਾਨ, ਡਾਕਟਰ, ਇੰਜੀਨੀਅਰ, ਉਹਨਾਂ ਨੇ ਬੰਬ ਫੜ ਲਏ ਹੈ ਦਿੱਲੀ ਦੇ ਵਿੱਚ। ਇਹੋ ਜਿਹੀ ਬੰਬਬਾਰੀ ਕੀਤੀ ਹੈ ਕਿ ਦੁਨੀਆ ਹੈਰਾਨ ਹੋ ਗਈ ਕਿ ਇਹ ਮੁਸਲਮਾਨ ਤਾਂ ਖਤਮ ਹੋ ਗਏ ਸੀ, ਇਹ ਕਿਵੇਂ ਉੱਠ ਪਏ। ਤੇ ਜੇ ਮੋਦੀ ਜੀ ਮੁਸਲਮਾਨ ਉੱਠ ਪਏ ਹੈ ਕਸ਼ਮੀਰ ਦੀ ਯੂਨੀਅਨ ਟੈਰੀਟਰੀ ਬਣਾਉਣ ਦੇ ਲਈ, ਤੇ ਜਿਹੜਾ ਤੁਸੀਂ ਕਾਨੂੰਨ ਬਣਾ ਰਹੇ ਹੋ ਕਿ ਚੰਡੀਗੜ੍ਹ ਵੀ ਯੂਨੀਅਨ ਟੈਰੀਟਰੀ ਬਣੂਗੀ, ਫਿਰ ਇਹ ਤੁਸੀਂ ਦੇਖ ਲਓ ਕੰਧ ਦੇ ਉੱਤੇ ਕੀ ਲਿਖਿਆ ਹੋਇਆ। मैं ज़्यादा नहीं बोलता, कहते हैं समझने वाले समझ जाते हैं, जो ना समझे अनाड़ी है। सो साध संगत जी, साडी पार्टी एक याद पत्र देगी साडे चीफ मिनिस्टर सरदार भगवंत सिंह नूं। हैगा तो मान है, पर पता नहीं कदे उहदे चों मान दा खून दिखिया नहीं मैनूं। दूसरा, SGPC नूं असीं याद पत्र देवांगे कि जिहड़ा दिल्ली हुण चंडीगढ़ नूं यूनीअन टैरेटरी बना रहा है, ਇਹਦੇ ਬਾਰੇ ਸਾਰੇ ਪਾਰਟੀਆਂ ਨੂੰ ਬੁਲਾਓ, ਸਾਰੀਆਂ ਸੰਸਥਾਵਾਂ ਨੂੰ ਬੁਲਾਓ, ਜ਼ਿਮੀਂਦਾਰਾਂ ਦੇ ਯੂਨੀਅਨਾਂ ਨੂੰ ਬੁਲਾਓ ਤੇ ਮਤਾ ਹੋਣ। ਸਾਡੇ ਜਨਰਲ ਸਕੱਤਰ ਮਹਿੰਦਰਪਾਲ ਸਿੰਘ ਪੜ੍ਹ ਦੇਣਗੇ। ਤੁਸੀਂ ਕਰ ਲਓ ਪੂਰਾ ਕਰੋ, ਤੁਸੀਂ ਕਰ ਲਓ। ਜਿਹੜਾ ਪਾਰਟੀ ਨੇ ਫੈਸਲਾ ਕੀਤਾ, ਜੋ ਪ੍ਰਧਾਨ ਸਾਹਿਬ ਨੇ ਦੱਸਿਆ, ਮੈਂ ਉਹਦੇ ਬਾਰੇ ਕਲੀਅਰ ਕਰਨਾ ਚਾਹੁੰਦਾ ਸੰਗਤ ਨੂੰ। ਪਾਰਟੀ ਸੋਚਦੀ ਹੈ ਕਿ 1947 ਤੋਂ ਲੈ ਕਰਕੇ ਸਾਡੇ ਨਾਲ ਜਿਹੜੀਆਂ ਬੇਵਫਾਈਆਂ ਹੋ ਰਹੀਆਂ ਨੇ, ਸਾਨੂੰ ਆਪਣਾ ਮੁਲਕ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ ਉਹਦੀ ਅਗਲੀ ਕੜੀ ਦੇ ਵਿੱਚ, ਜਿਵੇਂ ਸਾਡੇ ਤੋਂ ਪਾਣੀ ਖੋਲੇ, ਸਾਡੇ ਪੰਜਾਬੀ ਬੋਲਦੇ ਇਲਾਕੇ ਖੋਲੇ। ਅੱਜ ਚੰਡੀਗੜ੍ਹ 1 ਦਸੰਬਰ ਨੂੰ ਜਿਹੜਾ ਇਜਲਾਸ ਬੁਲਾਇਆ ਜਾ ਰਿਹਾ ਪਾਰਲੀਮੈਂਟ ਦਾ, ਉਹਦੇ ਵਿੱਚ ਮਤਾ ਪਾਸ ਕਰ ਰਹੇ ਨੇ ਕਿ ਚੰਡੀਗੜ੍ਹ ਨੂੰ ਯੂਨੀਅਨ ਟੈਰੀਟਰੀ ਬਣਾ ਕੇ ਉਹ ਸਿੱਧਾ ਲੈਫਟੀਨੈਂਟ ਗਵਰਨਰ ਦੇ ਤਹਿਤ ਕਰਕੇ ਸੈਂਟਰ ਦੇ ਨਾਲ ਜੋੜ ਦੇਣਗੇ। ਇਹ ਚੀਜ਼ ਜਿਹੜੀ ਪ੍ਰਧਾਨ ਸਾਹਿਬ ਨੇ ਕਹੀ ਹੈ, ਸਾਡੀ ਪਾਰਟੀ ਕਦੇ ਵੀ ਬਰਦਾਸ਼ਤ ਨਹੀਂ ਕਰੂਗੀ। ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਆ ਕਿ ਜਿਹੜਾ ਕੱਲ 24 ਤਰੀਕ ਨੂੰ ਵਿਸ਼ੇਸ਼ ਇਜਲਾਸ
ਅਨੰਦਪੁਰ ਸਾਹਿਬ ਦੀ ਧਰਤੀ ਤੇ ਬੁਲਾਇਆ ਹੈ, ਉਹਦੇ ਵਿੱਚ ਇੱਕ ਮਤਾ ਪਾਸ ਕਰੇ ਸਾਰੇ ਐਮਐਲਏ ਰਾਹੀਂ ਕਿ ਚੰਡੀਗੜ੍ਹ ਪੰਜਾਬ ਦਾ ਸੀ, ਪੰਜਾਬ ਦਾ ਹੈ ਤੇ ਪੰਜਾਬ ਦਾ ਰਹੂਗਾ। ਜੇ ਪੰਜਾਬ ਸਰਕਾਰ ਇਹ ਮਤਾ ਪਾਸ ਨਹੀਂ ਕਰਦੀ ਤਾਂ ਸਮਝੋ ਪੰਜਾਬ ਸਰਕਾਰ ਸਿੱਖਾਂ ਦੀ, ਪੰਜਾਬ ਦੀ, ਪੰਜਾਬੀਆਂ ਦੀ ਦੁਸ਼ਮਣ ਹੈ। ਦੂਸਰਾ, ਸਾਡਾ ਵਫਦ ਕੱਲ ਐਸਜੀਪੀਸੀ ਨੂੰ ਮਿਲੇਗਾ। ਇਹ ਦੋਵੇਂ ਚੁਣੀਆਂ ਹੋਈਆਂ ਸੰਸਥਾਵਾਂ ਨੇ, ਬੇਸ਼ੱਕ ਅੱਜ ਉਹਦਾ ਸਰੂਪ ਹੈ ਨਹੀਂ, ਪਰ ਅਸੀਂ ਫਿਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਾਡਾ ਵਫਦ ਮਿਲ ਕੇ ਕਹੇਗਾ ਕਿ ਤੁਸੀਂ ਸਾਰੀਆਂ ਧਿਰਾਂ ਨੂੰ ਇਕੱਠੇ ਕਰਕੇ ਆਹ ਜਿਹੜੀ ਲੜਾਈ ਹੈ ਇਹਨੂੰ ਫੈਸਲਾ ਕੁੰਨ ਪੱਧਰ ਤੱਕ ਲੈ ਕੇ ਜਾਓ। ਜੇ ਸ਼੍ਰੋਮਣੀ ਕਮੇਟੀ ਤੇ ਪੰਜਾਬ ਸਰਕਾਰ ਅਸੀਂ ਬਿਨਾਂ ਕਿਸੇ ਸ਼ਰਤ ਦੇ ਹਮਾਇਤ ਦਿੰਦੇ ਆ ਕਿ ਅਸੀਂ ਜੋ ਵੀ ਉਹ ਫੈਸਲਾ ਪੰਜਾਬ ਦੇ ਹੱਕ 'ਚ ਕਰਨਗੇ ਅਸੀਂ ਉਹਦੇ ਨਾਲ ਆ। ਜੇ ਇਹ ਦੋਨੋਂ ਸੰਸਥਾਵਾਂ ਆਪਣਾ ਫਰਜ਼ ਨਹੀਂ ਨਿਭਾਉਣਗੀਆਂ ਅਸੀਂ ਸਾਰੀਆਂ ਧਿਰਾਂ ਨੂੰ ਲੈ ਕੇ ਇੱਕ ਵੱਡਾ ਘੋਲ ਆਰੰਭ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਤੁਹਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅੱਜ ਇਸ ਧਰਤੀ ਤੋਂ, ਜਿੱਥੇ ਜ਼ਫਰਨਾਮਾ 10ਵੇਂ ਪਾਤਸ਼ਾਹ ਨੇ ਪ੍ਰਕਾਸ਼ ਕੀਤਾ ਤੇ ਜਿੱਥੇ ਤੇਗ ਬਹਾਦਰ ਸਾਹਿਬ ਨੇ ਆਪਣੀ ਸ਼ਹਾਦਤ ਦਿੱਤੀ, ਉੱਥੇ ਤੁਸੀਂ ਇਕੱਤਰ ਹੋਏ ਹੋ। ਮੈਂ ਜ਼ਿਆਦਾ ਕੁਝ ਨਹੀਂ ਕਰਨਾ ਚਾਹੁੰਦਾ, ਪਰ ਮੇਰੇ ਮਨ 'ਚ ਫੁਰਨਾ ਆਇਆ ਸੀ ਕਿ ਆਪਾਂ ਦੀਨਾ ਕਾਂਗੜ ਅੱਜ ਇੱਥੇ ਬੈਠੇ ਹਾਂ ਤੇ ਅੱਜ ਤੋਂ ਬਾਅਦ ਮੇਰੀ ਸਿਰਫ ਸਿਫਾਰਿਸ਼ ਹੈ, ਹੁਕਮ ਨਹੀਂ ਹੈ ਕਿ ਜੇ ਆਪਣੇ ਘਰ ਇੱਕ ਬੀਬੀ ਪੈਦਾ ਹੋਵੇ ਉਹਦਾ ਨਾਂ ਦੀਨਾ ਰੱਖ ਦਿਓ। ਜੇ ਕਾਕਾ ਜੰਮੇ ਉਹਦਾ ਨਾਂ ਕਾਂਗੜ ਸਿੰਘ ਰੱਖ ਦਿਓ। ਜਿਹੜਾ ਕਿ ਅੱਜ ਦਾ ਦਿਨ ਮਹਾਰਾਜ ਦੀ ਸ਼ਹੀਦੀ ਦਾ ਦਿਨ ਸਾਨੂੰ ਯਾਦ ਰੱਖੂਗਾ ਔਰ ਅਸੀਂ ਕਦੇ ਵੀ ਆਪਣੀ ਪਿੱਠ ਆਪਣੀ ਕੌਮ ਨੂੰ ਨਹੀਂ ਦਿਖਾਵਾਂਗੇ। ਸੋ ਮੈਂ 3 ਵਾਰੀ ਪੁੱਛੂੰਗਾ ਤੁਹਾਨੂੰ, ਸਿੱਖ ਕੌਮ ਦੀ ਕੀ ਮੰਗ? ਤੁਸੀਂ 3 ਵਾਰੀ ਕਹਿਣਾ ਜੋ ਤੁਹਾਡੇ ਦਿਲ ਦੇ ਵਿੱਚ ਹੈ, ਖਾਲਿਸਤਾਨ। ਉਸ ਤਰ੍ਹਾਂ ਤੁਸੀਂ ਬੋਲਣਾ ਜਿਵੇਂ ਕਬਜੀ ਹੋ ਜਾਂਦੀ ਹੈ ਤੇ ਇਸਬਗੋਲ ਖਾਈਦਾ, ਇਸ ਤਰ੍ਹਾਂ ਜ਼ੋਰ ਲਾਉਣਾ। ਸਿੱਖ ਕੌਮ ਦੀ ਕੀ ਮੰਗ? ਖਾਲਿਸਤਾਨ, ਖਾਲਿਸਤਾਨ, ਸਿੱਖ ਕੌਮ ਦੀ ਕੀ ਮੰਗ? ਖਾਲਿਸਤਾਨ, ਖਾਲਿਸਤਾਨ, ਖਾਲਿਸਤਾਨ। ਹੁਣ ਆਖਰੀ ਹੈ, ਸਿੱਖ ਕੌਮ ਦੀ ਕੀ ਮੰਗ? ਖਾਲਿਸਤਾਨ, ਖਾਲਿਸਤਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਰਾਜ ਸਿੰਘ ਜੀ ਕਰੋ ਅਗਲੇ ਸਾਹਮਣੇ ਕਰੋ, ਤੁਸੀਂ ਬੋਲਣਾ। ਸਾਧ ਸੰਗਤ ਦੀ ਜਾਣਕਾਰੀ ਲਈ ਦੱਸ ਦਈਏ ਕਿ ਅਸੀਂ ਇਹ ਪ੍ਰੋਗਰਾਮ ਹਰ ਸਾਲ ਇੱਥੇ ਕਰਿਆ ਕਰਾਂਗੇ। ਸੋ ਸਾਰੀ ਸੰਗਤ ਜਿੰਨੀ ਆਈ ਹੋਈ ਹੈ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਾਂ, ਇਸ ਤੋਂ ਬਾਅਦ ਆਨੰਦ ਸਾਹਿਬ ਪੜ੍ਹਿਆ ਜਾਣਾ ਹੈ, ਅਰਦਾਸ ਹੋਣੀ ਹੈ, ਦੇਗ ਵਰਤਾਈ ਜਾਣੀ ਹੈ। ਸੰਗਤ ਨੂੰ ਬੇਨਤੀ ਹੈ ਕਿ ਕੁਝ ਸਮੇਂ ਲਈ ਹੋਰ ਬੈਠਣ। ਗੁਰੂ ਰੂਪ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ 14 ਦਸੰਬਰ ਨੂੰ ਡੈਲੀਗੇਟ ਇਜਲਾਸ ਅੰਮ੍ਰਿਤਸਰ ਦੀ ਧਰਤੀ ਤੇ ਕੀਤਾ ਜਾਊਗਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ 14 ਦਸੰਬਰ ਨੂੰ ਡੈਲੀਗੇਟ ਇਜਲਾਸ ਕੀਤਾ ਜਾਊਗਾ। ਹੁਣ ਆਨੰਦ ਸਾਹਿਬ ਦੇ ਪਾਠ ਹੋਣਗੇ, ਫਿਰ ਅਰਦਾਸ ਹੋਊਗੀ, ਦੇਗ ਵਰਤੂਗੀ। ਸਾਰੀਆਂ ਸੰਗਤਾਂ ਨੇ ਦੇਗ ਲੈਣ ਤੋਂ ਬਾਅਦ
ਕਰਤਾ ਸਤਨਾਮ ਸ੍ਰੀ ਵਾਹਿਗੁਰੂ ਜੀ ਰਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ ਆਨੰਦ ਭਇਆ